ਜੁਗ ਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਨਿੱਕੀ ਗੋਦ ਵਿੱਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਤਿਕਾਰੀ ਸਾਧ ਸੰਗਤ, ਸਭ ਤੋਂ ਪਹਿਲਾਂ ਸਤਿਗੁਰੂ ਜੀ ਦੀ ਬਖਸ਼ੀ ਫਤਿਹ ਦੀ ਸਾਂਝ ਪਾਓ। ਸਾਰੇ ਮਾਈ ਭਾਈ ਗੱਜ ਵੱਜ ਕੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਸਨ ਫਰਾਂਸਿਸਕੋ ਸਿਵਕ ਸੈਂਟਰ ਦੀ ਧਰਤੀ ਤੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ, ਜਿਨ੍ਹਾਂ ਬਾਬਤ ਭੱਟ ਸਾਹਿਬਾਨਾਂ ਨੇ ਗੁਰਬਾਣੀ ਵਿੱਚ ਦਰਜ ਕੀਤਾ ਹੈ, ਕਹਿੰਦੇ ਤਤ ਵਿਚਾਰ ਜਹੇ ਜਗ ਬਥਰਾ ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨ ਆਇਓ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਨੂੰ ਜਿੱਥੇ ਆਪਾਂ ਸਜਦਾ ਕਰਨ ਵਾਸਤੇ ਸਨ ਫਰਾਂਸਿਸਕੋ ਦੀ ਧਰਤੀ ਤੇ ਪਹੁੰਚੇ ਆ, ਉੱਥੇ ਨਾਲ ਨਾਲ 1984 ਦੇ ਘੱਲੂਘਾਰੇ ਦੇ ਦੌਰਾਨ ਸ਼ਹਾਦਤਾਂ ਜਿਹੜਾ ਯੋਧਿਆਂ ਨੇ ਪਾਈਆਂ ਔਰ ਜਿਹੜੀਆਂ ਸਿੱਖ ਸੰਗਤਾਂ ਉੱਥੇ ਸ਼ਹੀਦ ਹੋਈਆਂ, ਜਿਹੜੇ ਬੱਚੇ ਨੰਨੇ ਮਾਵਾਂ ਦੇ ਦੁੱਧ ਚੁੰਗਦੇ ਬੱਚੇ ਜਿਹੜੇ ਉੱਥੇ ਹਿੰਦੁਸਤਾਨ ਦੀ ਜਾਬਰ ਗੌਰਮੈਂਟ ਨੇ ਬੂਟਾਂ ਦੇ ਨਾਲ ਲੱਤਾਂ ਤੋਂ ਫੜ ਕੇ ਜਿਹੜੇ ਪਾੜ ਦਿੱਤੇ ਔਰ ਕੰਧਾਂ ਦੇ ਵਿੱਚ ਪਟਕਾ ਕੇ ਮਾਰ ਕੇ ਜਿਹੜੇ ਉਹ ਤੜਫਾ ਕੇ ਮਾਰੇ। ਉਹਨਾਂ ਸੂਰਬੀਰਾਂ, ਉਹਨਾਂ ਯੋਧਿਆਂ ਨੂੰ, ਉਹਨਾਂ ਦੀ ਸ਼ਹਾਦਤ ਨੂੰ ਨਮਸਕਾਰ ਕਰਨ ਲਈ ਆਪਾਂ ਇੱਥੇ ਪਹੁੰਚੇ ਆ। ਗੁਰੂ ਪਿਆਰਿਓ, ਮੜੀ ਤੇ ਜਗਦਾ ਦੀਵਾ ਭਾਵੇਂ ਕਿਸੇ ਰਾਹਗੀਰ ਨੂੰ ਉਹਦਾ ਰਸਤਾ ਨਾ ਦੱਸੇ, ਪਰ ਮੜੀ ਤੇ ਜਗਦਾ ਦੀਵਾ ਇਸ ਗੱਲ ਦਾ ਪ੍ਰਤੀਕ ਹੁੰਦਾ ਕਿ ਇਸ ਮੜੀ ਦੇ ਵਾਰਸ ਜਿੰਦੇ ਹਨ। ਜਿੰਨੇ ਵੀ ਆਪ ਇੱਥੇ ਸਨ ਫਰਾਂਸਿਸਕੋ ਦੀ ਧਰਤੀ ਤੇ ਪਹੁੰਚੇ ਹੋ, ਤੁਹਾਡੇ ਚਰਨਾਂ ਵਿੱਚ ਨਮਸਕਾਰ ਹੈ, ਕਿਉਂਕਿ ਉਹਨਾਂ ਅਦੁੱਤੀ ਸ਼ਹਾਦਤਾਂ ਦੀ ਯਾਦ ਤੁਹਾਨੂੰ ਚੇਤੇ ਹੈ। ਅੱਜ ਦਾ ਇਹ ਇਤਿਹਾਸਕ ਇਕੱਠ ਗੁਰੂ ਪਿਆਰਿਓ, ਜਿੱਥੇ ਇਹ ਪੰਚਾਇਤ ਘਰ ਹੈ, ਇੱਥੇ ਸਨ ਫਰਾਂਸਿਸਕੋ ਦਾ, ਇੱਥੇ ਹਰ ਇੱਕ ਚੀਜ਼ ਜਿਹੜੀ ਦਰਜ ਹੁੰਦੀ ਹੈ, ਰਿਕਾਰਡ ਹੁੰਦੀ ਹੈ। ਇਹ ਵੀ ਅੱਜ ਦਾ ਦਿਨ ਜਿਹੜਾ ਇੱਥੇ ਰਿਕਾਰਡ ਹੋਏਗਾ ਕਿ 15 ਜੂਨ ਦਿਨ ਸ਼ਨੀਚਰਵਾਰ 2024 ਨੂੰ ਗੁਰਸਿੱਖਾਂ ਦੇ ਜਿਹੜੇ ਜਗਦੇ ਦੀਵੇ ਸਨ, ਜਿਨ੍ਹਾਂ ਦੇ ਦਿਲ ਵਿੱਚ 1984 ਦੇ ਘੱਲੂਘਾਰੇ ਦੇ ਸ਼ਹੀਦਾਂ ਦੀ ਯਾਦ ਵਿੱਚ ਜਿਹੜੇ ਇੱਥੇ ਪਹੁੰਚੇ ਸਨ, ਜਿਨ੍ਹਾਂ ਨੇ ਉਹਨਾਂ ਸ਼ਹੀਦਾਂ ਦਾ ਨਾਮ ਲਿਆ, ਉਹ ਇੱਥੇ ਦਰਜ ਹੋਏਗਾ। ਗੁਰੂ ਪਿਆਰਿਓ, ਜਿਵੇਂ ਜਾਬਰ ਸਰਕਾਰ ਨੇ ਇੰਨਾ ਅਤਿਆਚਾਰ ਸਾਡੇ ਉਸ ਮੱਕੇ ਮਦੀਨੇ ਜਿੱਦਾਂ ਧਰਤੀ ਦੇ ਉੱਤੇ ਕੀਤਾ, ਅਸੀਂ ਛੋਟੇ ਹੁੰਦੇ ਸੀ, ਕਵਿਤਾ ਪੜ੍ਹਦੇ ਹੁੰਦੇ ਸੀ, ਕਹਿੰਦੇ 3 ਜੂਨ 84 ਨੂੰ ਫੌਜਾਂ ਸਨ ਸਰਕਾਰੀ ਆਈਆਂ, ਉਹਨਾਂ ਲੈ ਪੋਜੀਸ਼ਨਾਂ ਤੇ ਗੋਲੀਆਂ ਸਿੰਘਾਂ ਉੱਤੇ ਭਰਾਈਆਂ, ਕਰ ਅਰਦਾਸਾ ਖਾਲਸੇ ਨੇ ਆਸਣ ਮੋਰਚਿਆਂ ਵਿੱਚ ਲਾਏ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਿਰ ਨਾਲ ਸਿਦਕ ਨਿਭਾਏ। ਅੱਜ ਕੁਲਦੀਪ ਸਿੰਘ ਬਰਾੜ ਜਿਹੜਾ ਆ, ਉਹ ਬੁੱਕ ਲਿਖ ਰਿਹਾ, ਉਹਦੀ ਬੁੱਕ ਵਿੱਚ ਉਹ ਗੱਲ ਕਰਦਾ, ਉਹਨੂੰ ਕੁਐਸਚਨ ਕਰਦੇ ਆ ਪੱਤਰਕਾਰ, ਕਹਿੰਦੇ ਜਦੋਂ ਤੁਹਾਡੇ ਕੋਲ ਇੰਨੀ ਤਕੜੀ ਆਰਮੀ ਸੀ, ਫੌਜਾਂ ਸਨ, ਤੁਸੀਂ ਕਿਉਂ ਨਹੀਂ ਆਪਣੇ ਕਮਾਂਡੋਆਂ ਨੂੰ ਅੰਦਰ ਭੇਜਿਆ? ਉਹ ਜਾਂਦੇ ਔਰ ਸੰਤ ਜਰਨੈਲ ਸਿੰਘ ਜੀ ਨੂੰ ਫੜ ਕੇ ਲੈ ਆਉਂਦੇ। ਕਹਿੰਦੇ ਐਵੇਂ ਹੀ ਸਾਡਾ ਜਿਹੜਾ ਵਿਚਾਰ ਸੀਗਾ, ਅਸੀਂ ਸਿਰਫ ਇਹ ਸੋਚਿਆ ਸੀ ਕਿ 2 ਘੰਟਿਆਂ ਵਿੱਚ ਇਹ ਜਿਹੜਾ ਆਪਰੇਸ਼ਨ ਜਿਹੜਾ ਖਤਮ ਹੋ ਜਾਏਗਾ। ਔਰ 883 ਕਮਾਂਡੋ ਜਿਹੜੇ ਕਹਿੰਦੇ ਅਸੀਂ ਪਹਿਲੀ ਪੂਰ ਵਿੱਚ ਪਹਿਲੀ ਪਲਟਨ ਜਿਹੜੀ ਹੈ ਉਹ ਸੰਤਾਂ ਨੂੰ ਫੜਨ ਵਾਸਤੇ ਭੇਜੀ ਸੀ। ਕਵੀ ਦਾ ਵਿਚਾਰ ਹੈ, ਕਹਿੰਦੇ ਕਈ ਰੈਂਕ ਵਧਾਵਣ ਲਈ ਜਿਉਂਦੇ ਸੰਤ ਨੂੰ ਫੜਨਾ ਚਾਹੁੰਦੇ, ਫੌਜੀ ਪਹਿਲੀ ਪਲਟਨ ਦੇ ਮਨ ਵਿੱਚ ਇਹ ਵੀ ਬਣਤ ਬਣਾਉਂਦੇ, ਜੋ ਅੱਗੇ ਆਏ ਸੀ ਸਿੰਘਾਂ ਨੇ ਸਭ ਦੇ ਰੈਂਕ ਵਧਾਏ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਿਰ ਨਾਲ ਸਿਦਕ ਨਿਭਾਏ। ਕਹਿੰਦੇ ਫੌਜੀ ਦੂਜੀ ਪਲਟਨ ਨੇ ਪੈਰ ਜਦ ਵਿੱਚ ਪਰਿਕਰਮਾ ਪਾਇਆ, ਖਾ ਗੋਲੀਆਂ ਸੌ ਗਏ ਸੀ, ਉਹਨਾਂ ਨੂੰ ਆਣ ਨਾ ਕਿਸੇ ਜਗਾਇਆ, ਗਏ ਸੰਤ ਨੂੰ ਫੜਨੇ ਸੀ ਜਿਉਂਦੇ ਮੁੜ ਵਾਪਸ ਨਾ ਆਏ,
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਿਰ ਨਾਲ ਸਦਕ ਨਿਭਾਏ। ਕਹਿੰਦੇ ਗੋਲੀ ਚੱਲੇ ਕਹਿਰਾਂ ਦੀ, ਤੋਪਾਂ ਪਈਆਂ ਅੱਗ ਬਰਸਾਵਣ, ਲਾ ਟਿੰਕ ਵੀ ਜ਼ੋਰ ਰਹੇ ਅੱਗੇ ਧੰਦੂਕਾਰ ਮਚਾਵਣ। ਫੇ ਕਰ ਅਰਦਾਸਾ ਖਾਲਸੇ ਨੇ ਆਸਣ ਮੋਰਚਿਆਂ ਵਿੱਚ ਲਾਏ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਿਰ ਨਾਲ ਸਦਕ ਨਿਭਾਏ। ਕਹਿੰਦੇ ਬਈ ਤੱਕ ਜ਼ੁਲਮ ਇੰਦਰਾਂ ਦਾ, ਹਰ ਬੰਦਾ ਸੀ ਘਬਰਾਉਂਦਾ, ਕੋਈ ਇਹਨੂੰ ਸੋਧੇ ਬਈ ਇੱਕ ਨੂੰ ਦੂਜਾ ਪਿਆ ਸੁਣਾਉਂਦਾ। ਫੇਰ ਸ਼ਮਾ ਤੇ ਸਣਨੇ ਲਈ ਦੋ ਪਰਵਾਨੇ ਅੱਗੇ ਆਏ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਿਰ ਨਾਲ ਸਦਕ ਨਿਭਾਏ। ਕਹਿੰਦੇ ਬੇਅੰਤ ਸਤਵੰਤ ਸਿੰਘ ਜੋ ਬੋਡੀਗਾਰਡ ਹੋਏ ਸਨ ਭਰਤੀ, ਸਾਰਾ ਜੱਗ ਜਾਣਦਾ ਏ ਜੋ ਕਮਾਲ ਉਹਨਾਂ ਨੇ ਕਰਤੀ। ਅਤ ਖੁਦਾ ਦਾ ਬੈਰ ਹੁੰਦਾ, ਸਾਡੀ ਬਾਣੀ ਆਖ ਸੁਣਾਏ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਿਰ ਨਾਲ ਸਦਕ ਨਿਭਾਏ। ਉਹਨਾਂ ਮਹਾਨ ਯੋਧਿਆਂ ਨੂੰ ਇੱਕ ਵਾਰ ਫਿਰ ਤੋਂ ਨਮਸਕਾਰ, ਕਿਉਂਕਿ ਜਿਹੜੀਆਂ ਸ਼ਹਾਦਤਾਂ ਹਨ, ਸ਼ਹਾਦਤਾਂ ਤੋਂ ਬਿਨਾਂ ਜਿਹੜਾ ਹੈ ਉਹ ਕੋਈ ਵੀ ਕੌਮ ਜਿਹੜੀ ਚੜ੍ਹਦੀ ਕਲਾ ਵਿੱਚ ਨਹੀਂ ਜਾ ਸਕਦੀ। ਸਤਿਗੁਰ ਜੀ ਨੇ ਇਹ ਜਿਹੜੀ ਦਾਤ ਹੈ ਸਾਨੂੰ ਬਖਸ਼ਿਸ਼ ਕੀਤੀ ਹੋਈ ਹੈ। ਕਹਿੰਦੇ ਮੇਰਾ ਸ਼ੇਰ ਬਹਾਦਰ ਸੂਰਮਾ, ਉਹ ਜਰਨੈਲਾਂ ਦਾ ਜਰਨੈਲ, ਉਸ ਮੌਤ ਬਿਹਾਈ ਹੱਸ ਕੇ, ਉਹਦੇ ਦਿਲ ਵਿੱਚ ਰਤਨਾ ਮੈਲ, ਉਸ ਮਹਾਯੋਧੇ ਸੂਰਵੀਰ ਬਚਨ ਕੇ ਬਲੀ ਨੇ, ਜਿਵੇਂ ਸਤਿਗੁਰ ਜੀ ਦੀ ਬਾਣੀ ਦਾ ਬਚਨ ਹੈ, ਕਬੀਰ ਮਰਨੇ ਤੇ ਕਿਆ ਡਰਪਨਾ ਜਬ ਹਾਥ ਸੰਧੂਰਾ ਲੀਨ। ਕਿਉਂਕਿ ਜਦੋਂ ਸੰਧੂਰਿਆ ਹੋਇਆ ਜਿਹੜਾ ਲਲੇਰ ਹੈ, ਉਹ ਬੀਬੀਆਂ ਜਦੋਂ ਹੱਥ ਵਿੱਚ ਫੜਦੀਆਂ ਹੁੰਦੀਆਂ ਜੀ, ਜਦੋਂ ਸਤੀ ਦੀ ਪ੍ਰਥਾ ਜਦੋਂ ਹੁੰਦੀ ਸੀ, ਉਹ ਪ੍ਰਕਰਮਾ ਕਰਕੇ ਆਪਣੇ ਪਤੀ ਦੀ ਫਿਰ ਬਲਦੀ ਚਿਖਾ ਦੇ ਵਿੱਚ ਅੱਗ ਮਾਰਦੀਆਂ ਹੁੰਦੀਆਂ, ਉਹ ਛਾਲ ਮਾਰਦੀਆਂ ਹੁੰਦੀਆਂ ਸਨ। ਕਹਿੰਦੇ ਤਾਂ ਹੀ ਸਤਿਗੁਰ ਜੀ ਨੇ ਇਹ ਬਚਨ ਲਿਖਿਆ, ਕਬੀਰ ਐਸੀ ਹੋਏ ਪਰੀ ਮਨ ਕੋ ਪਾਵਤ ਕੀਨ, ਮਰਨੇ ਤੇ ਕਿਆ ਡਰਪਣਾ ਹਾਥ ਸੰਧੂਰਾ ਲੀਨ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਪੀ ਨਾ ਜਾਣਿਆ ਕੋਏ, ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੇ ਖੇਤ। ਗੁਰੂ ਪਿਆਰਿਓ, ਉਹਨਾਂ ਮਹਾਨ ਯੋਧਿਆਂ ਨੇ ਉਸ ਬਚਨ ਕੇ ਬਲੀ ਯੋਧੇ ਸੂਰਵੀਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਉਸ ਜਾਬਰ ਸਰਕਾਰ ਨੂੰ ਲੋਹੇ ਦੇ ਚਣੇ ਚਵਾ ਦਿੱਤੇ। ਜਿਵੇਂ ਸੰਤ ਮਹਾਪੁਰਸ਼ ਕਹਿੰਦੇ ਹੁੰਦੇ ਸਨ ਕਿ ਮੈਨੂੰ ਮਤ ਕੋਈ ਸਮਝੇ ਕਿ ਐਵੇਂ ਫੜ ਕੇ ਕੋਈ ਲੈ ਜਾਏਗਾ ਜਿੰਦੇ ਨੂੰ। ਜਦੋਂ ਇਹ ਸਰਕਾਰ ਚੜ ਕੇ ਆਏਗੀ, ਇਹਨਾਂ ਦੀਆਂ ਢੇਰੀਆਂ ਦੇਖਿਓ ਕਿੱਦਾਂ ਮੈਂ ਲਾਉਂਗਾ। ਉਹ ਬਚਨ ਕੇ ਬਲੀ ਸੂਰੇ ਨੇ ਇਸੇ ਤਰ੍ਹਾਂ ਆਪਣੇ ਜੋ ਕੀਤੇ ਹੋਏ ਪ੍ਰਣ ਸਨ। ਕਹਿੰਦੇ ਸੀ ਜ਼ਮੀਰ ਦਾ ਮਰ ਜਾਣਾ ਜਿਹੜਾ ਉਹ ਯਕੀਨਨ ਮੌਤ ਹੈ, ਇਹ ਸਰੀਰ ਨੂੰ ਬੰਨਿਆ ਮੈਂ ਨਹੀਂ ਕਦੇ ਮਰਿਆ ਸਮਝਦਾ। ਗੁਰੂ ਪਿਆਰਿਓ, ਅੱਜ ਦਾ ਇਹ ਪਾਵਨ ਪਵਿੱਤਰ ਦਿਹਾੜਾ, ਜਿੰਨੇ ਵੀ ਆਪ ਸਨ ਫਰਾਂਸਿਸਕੋ ਵਿਖੇ ਪਹੁੰਚੇ ਹੋ, ਆਪ ਦੇ ਚਰਨਾਂ ਵਿੱਚ ਨਮਸਕਾਰ ਹੈ। ਆਪਣੇ ਯੋਧਿਆਂ ਨੂੰ, ਸੂਰਬੀਰਾਂ ਨੂੰ ਸ਼ਰਧਾਂਜਲੀ ਦੇ ਫੁੱਲ ਅਰਪਣ ਕਰਨ ਵਾਸਤੇ ਪਹੁੰਚੇ ਹੋ। ਆਓ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। ਸਭ ਤੋਂ ਪਹਿਲਾਂ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਬਟਾਲਾ ਸਾਹਿਬ ਵਾਲੇ, ਉਹ ਜੋ ਯੂਥ ਤਾਂਤੀ ਸਾਜਾਂ ਨਾਲ ਵੀ ਕੀਰਤਨ ਕਰ ਲੈਂਦੇ ਹਨ, ਉਹਨਾਂ ਨੂੰ ਬੇਨਤੀ ਕਰਾਂਗਾ ਉਹ 15 ਮਿੰਟ ਵਾਸਤੇ ਸੰਗਤਾਂ ਵਿੱਚ ਨਿਰੋਲ ਗੁਰਬਾਣੀ ਕੀਰਤਨ ਦੁਆਰਾ ਹਾਜ਼ਰੀ ਭਰਨਗੇ। ਉਪਰੰਤ ਜਿਹੜਾ ਹੈ ਅਗਲਾ ਪ੍ਰੋਗਰਾਮ ਦੱਸਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। TV 84 ਦੇ ਸਾਰੇ ਦਰਸ਼ਕ ਤੇ ਸਰੋਤੇ ਜਿਹੜੇ ਇਸ ਵਕਤ ਸਾਡੇ ਨਾਲ ਨਾਰਥ ਅਮਰੀਕਾ ਦੇ ਵਿੱਚੋਂ ਜੁੜੇ ਹੋਏ ਆ ਜਾਂ ਫਿਰ ਸੋਸ਼ਲ ਮੀਡੀਆ ਤੇ ਮੈਨੂੰ ਦੁਨੀਆ ਭਰ ਦੇ ਵਿੱਚ ਦੇਖ ਰਹੇ ਆ, ਮੈਂ ਅਮਰਵੀਰ ਸਿੰਘ ਆਪ ਸਭ ਦਾ ਤਹਿ ਦਿਲੋਂ ਸਵਾਗਤ ਕਰਦਾ। ਵਿਊਅਰਸ, ਅੱਜ ਅਸੀਂ ਵੈਸਟ ਕੋਸਟ ਅਮਰੀਕਾ ਦੇ ਵਿੱਚ ਸੈਨ ਫਰਾਂਸਿਸਕੋ ਦੀ ਧਰਤੀ ਤੇ ਪਹੁੰਚੇ ਆ। ਇੱਥੇ ਅੱਜ ਸੈਨ ਫਰਾਂਸਿਸਕੋ ਸ਼ਹਿਰ ਦੇ ਵਿੱਚ ਸਥਿਤ ਜਿਹੜਾ ਸਿਵਿਕ ਸੈਂਟਰ ਹੈ, ਇੱਥੇ ਸਿਵਿਕ ਸੈਂਟਰ ਪਲਾਜ਼ਾ ਦੇ ਵਿੱਚ ਇੱਕ ਵੱਡਾ ਜਿਹੜਾ ਸਮਾਗਮ ਹੈ ਉਹਦਾ ਪ੍ਰਬੰਧ ਕੀਤਾ ਗਿਆ ਆ ਵੈਸਟ ਕੋਸਟ ਦੇ ਗੁਰਦੁਆਰਾ ਸਾਹਿਬਾਨਾਂ ਵੱਲੋਂ। ਫਰੀਮੌਂਟ ਗੁਰਦੁਆਰਾ ਸਾਹਿਬ ਇਸ ਦੀ ਲੀਡ ਕਰ ਰਿਹਾ ਆ ਤੇ ਇਹ ਜਿਹੜਾ ਸਮਾਗਮ ਇੱਥੇ ਕੀਤਾ ਜਾ ਰਿਹਾ, ਇਹ 5ਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਹੈ। ਨਾਲ ਹੀ ਨਾਲ 1984 ਘੱਲੂਘਾਰੇ ਦੇ 84 ਤੋਂ ਲੈ ਕੇ 95 ਤੱਕ ਜਿਹੜੇ ਅਜੋਕੇ ਸਿੱਖ ਸੰਘਰਸ਼ ਦੇ ਸ਼ਹੀਦ ਨੇ, ਉਹਨਾਂ ਦੀ ਯਾਦ ਦੇ ਵਿੱਚ ਇਹ ਸਮਾਗਮ ਜਿਹੜਾ ਆ ਉਹ ਕੀਤਾ ਜਾ ਰਿਹਾ ਹੈ ਤੇ ਇਹ ਸੋਵਰਨਿਟੀ ਰੈਲੀ ਦਾ
ਫਰੀडम ਮਾਰਚ ਦਾ ਇਸ ਨੂੰ ਨਾਂ ਦਿੱਤਾ ਜਾਂਦਾ। ਹਰ ਸਾਲ ਇੱਥੇ ਸੈਨ ਫਰਾਂਸਿਸਕੋ ਸ਼ਹਿਰ ਦੇ ਵਿੱਚ ਹੁੰਦਾ ਆ ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਵੱਡੀ ਗਿਣਤੀ ਦੇ ਵਿੱਚ ਇਸ ਵਕਤ ਸੰਗਤਾਂ ਜਿਹੜੀਆਂ ਨੇ ਉਹ ਜੁੜ ਚੁੱਕੀਆਂ ਨੇ। ਪੰਥਕ ਬੁਲਾਰਿਆਂ ਨੇ ਇੱਥੇ ਅੱਜ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਹੈ। ਜਿੱਥੇ 1984 ਦੇ ਘੱਲੂਘਾਰੇ ਬਾਬਤ ਵਿਚਾਰਾਂ ਹੋਣੀਆਂ ਨੇ, ਉੱਥੇ ਨਾਲ ਹੀ ਨਾਲ ਅੱਜ ਦੀ ਡੇਟ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਮੁੱਖ ਰੱਖਦਿਆਂ ਹੋਇਆਂ ਵਾਸ਼ਿੰਗਟਨ DC ਤੋਂ ਲੈ ਕੇ ਅਸੀਂ ਜਦੋਂ ਲੰਡਨ ਤੱਕ ਦਾ ਦੇਖਦੇ ਹਾਂ, ਜਿਹੜੇ ਪਿਛਲੇ ਸਮੇਂ ਦੇ ਵਿੱਚ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਹੋਵੇ, ਅਵਤਾਰ ਸਿੰਘ ਖੰਡੇ ਦੀ ਸ਼ਹਾਦਤ ਹੋਵੇ, ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ ਹੋਵੇ, ਜਾਂ ਅਮਰੀਕਾ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਮਰਡਰ ਪਲਾਟ ਦੀ ਗੱਲ ਹੋਵੇ, ਜਿਵੇਂ ਇਹ ਸਾਰੇ ਨੇ ਭਾਰਤ ਦੀ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ। ਇਸ ਵਰਤਾਰੇ ਨੇ ਅੱਜ ਇੱਥੇ ਜਿਹੜੇ ਪੰਥਕ ਬੁਲਾਰੇ ਨੇ ਡਾਕਟਰ ਅਮਰਜੀਤ ਸਿੰਘ, ਉਹਨਾਂ ਨੇ ਸ਼ਮੂਲੀਅਤ ਕਰਨੀ ਹੈ। ਡਾਕਟਰ ਇਕਤਦਾਰ ਕਰਾਮਤ ਚੀਮਾ ਜਿਹੜੇ ਕਿ ਯੂਨਾਈਟਿਡ ਨੇਸ਼ਨ ਦੇ ਐਡਵਾਈਜ਼ਰੀ ਪੈਨਲ ਦੇ ਉੱਤੇ ਨੇ, ਤੇ ਨਾਲ ਹੀ ਨਾਲ ਯੂਥ ਐਕਟਿਵਿਸਟ ਜਿਹੜੇ ਹੈਗੇ ਆ ਸ਼ਮਸ਼ੇਰ ਸਿੰਘ ਤੇ ਪ੍ਰਭਜੋਤ ਸਿੰਘ, ਉਹਨਾਂ ਨੇ ਅੱਜ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਹੈ। ਸੋ ਆਓ ਜਿੱਥੇ ਇਸ ਸਮਾਗਮ ਦਾ ਹਿੱਸਾ ਬਣਦੇ ਆ, ਇਸ ਸੋਵਰਨਿਟੀ ਰੈਲੀ ਦਾ, ਨਾਲ ਹੀ ਨਾਲ ਇੱਥੇ ਜਿਹੜੇ ਸੰਗਤ ਹੈਗੀ ਹੈ ਤੇ ਐਕਟਿਵਿਸਟ ਨੇ ਉਹਨਾਂ ਦੇ ਵਿਚਾਰ ਵੀ ਜਾਣਦੇ ਆ। ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਜੀ अरदास हमारी जियो पिंड सब तेरा कहो नानक सब तेरी वड्याई कोई नाम न जाने मेरा पहला मरण कबूल जीवन की छड़ आस हो सबन की रेन का तो आओ हमारे पास प्रेम खेलने का चाहो जो तो प्रेम खेलने का चाहो जो तो प्रेम खेलने का चाहो जो तो प्रेम खेलने का चाहो सिर तार तली गली मेरी आओ सिर तार तली गली मेरी आओ प्रेम खेलने का जाओ जाओ तो प्रेम खेलने का जाओ इतमारे पैर तरी
ਸਿਰ ਦੀ ਜੈ ਕਾਂਡ ਨਾ ਕੀਜੈ ਸਿਰ ਦੀ ਜੈ ਕਾਂਡ ਨਾ प्रेम खेलन का जाओ जाओ तो प्रेम खेलन का जाओ जाओ तो प्रेम खेलन का जाओ सिर तार तली गली मेरी आओ सिर तार तली गली मेरिया प्रेम खेलन का जाओ जाओ तो प्रेम खेलन का प्रेम खेलन का प्रेम खेलन का जाओ रन ते भाग शास्त्रहीन कबहू ना होई शास्त्रहीन कबहू ना होई रहतवंत खालसा सवा लाख से एक लड़ाऊं तब गोविंद सिंह नाम कहाऊं सवा लाख से एक लड़ाऊं तब गोविंद सिंह नाम कहाऊं सवा लाख से एक लड़ाऊं तब गोविंद सिंह नाम कहाऊं चूलिन ने जे हस्ती साजे चूलिन ने जे हस्ती साजे द्वार द्वार पर नौबत बाजे सवा लाख से एक लड़ाऊं तब गोविंद सिंह नाम कहाऊं सवा लाख से एक लड़ाऊं तब गोविंद सिंह नाम कहाऊं बड़ो राम जंगो तीरोत भंगो बड़ो राम जंगो धनक तार अनियर कमांड कोरड़ा धनक तार अनियर कमांड कोरड़ा पांच शस्त्र परवान सुनो नंदलाल पांच शस्त्र परवान सुनो नंदलाल
सवा लाख से एक लड़ाऊं, तब गोविंद सिंह नाम कहाऊं। सवा लाख से एक लड़ाऊं, तब गोविंद सिंह नाम कहाऊं। चूलन ने जय हासी साजे, साजे द्वार द्वार पर नौबत बाजे। सवा लाख से एक लड़ाऊं, तब गोविंद सिंह नाम कहाऊं। सवा लाख से एक लड़ाऊं, तब गोविंद सिंह नाम कहाऊं। सवा लाख से एक लड़ाऊं, तब गोविंद सिंह नाम कहाऊं। चूलन ने जे हासी साजे, द्वार द्वार पर नौबत बाजे। द्वार द्वार पर नौबत बाजे। सवा लाख जब तू खैप लीता, तब खालसा उदय असलो जीता। राज करेगा खालसा आकी रे न कोई, ख्वार हुए सब मिलेंगे बच्चे शरण जो होए। राज करेगा खालसा आकी रे न कोई, ख्वार हुए सब मिलेंगे। उठ गई सपा मलेश की कर कूड़ा पासार, डंका बाजे फतेह का नेक लंक अवतार। नेक लंक हुए उतरसी महाबली अवतार। संतन की रक्षा करे दुष्टा करे शिगार। सवा लाख से एक लड़ाऊं, तब गोविंद सिंह नाम कहाऊं। सवा लाख से एक लड़ाऊं, तब गोविंद सिंह नाम कहाऊं। सवा लाख से एक लड़ाऊं, तब गोविंद सिंह नाम कहाऊं। तब गोविंद सिंह नाम कहा, तब गोविंद सिंह नाम कहाऊं। खड़केगा जरूर खंडा खड़केगा, खड़केगा जरूर खंडा खड़केगा। पंथ करे मंजूर खंडा खड़केगा, पंथ करे मंजूर खंडा खड़केगा।
जिन सब संसार उपाया, ब्रह्मा विष्णु महेश साज खुदा खेल रचाए बनाया। सिंध पर्वत मेदनी बिना थम्मा गगन रवाया, सिरजे दानो देवते दिन अंदर बहादुर, ही दुर्गा साज के दाता दानास, तै तो ही बल राम लखस केसी, तै तो ही बल कृष्ण नाल बाणा दैसुर, तै तो ही बल राम लखस केसी पकड़ गिराया, तै तो ही बल राम कस केसी पकड़ गिराया, कस केसी पकड़ गिराया। खड़केगा जरूर खंडा खड़केगा, खड़केगा जरूर खंडा खड़केगा। पंथ करे मंजूर खंडा खड़केगा, पंथ करे मंजूर खंडा खड़केगा। बड़े बड़े मोन देवते कई जोगतनी तन ताया, किन्नी तेरा अंत न पाया, किन्नी तेरा अंत न पाया। किन्नी तेरा अंत न पाया, किन्नी तेरा खड़केगा जरूर खंडा खड़केगा, खड़केगा जरूर खंडा खड़केगा। पंथ करे मंजूर खंडा खड़केगा, पंथ करे मंजूर खंडा खड़केगा, पंथ करे मंजूर खंडा खड़केगा। भुला चुका लिखे मां। वाहेगुरु जी का खालसा, वाहेगुरु जी की फतेह। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਹੋਏ ਸਨ ਭਾਈ ਸਾਹਿਬ ਭਾਈ ਹਰਜੀਤ ਸਿੰਘ ਜੀ ਬਟਾਲੇ ਵਾਲੇ, ਜਿਨ੍ਹਾਂ ਨੇ ਬਹੁਤ ਰਸ ਭਿੰਨਾ ਕੀਰਤਨ ਕੀਤਾ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਪਿਆਰੇ ਭਾਈ ਸਾਹਿਬ ਭਾਈ ਗੁਰਪੇਜ ਸਿੰਘ ਜੀ ਉਹ ਸਟੇਜ ਤੇ ਆਉਣ, ਜਿਹੜੇ ਬੱਚਿਆਂ ਨੂੰ ਬਹੁਤ ਮੋਟੀਵੇਟ ਕਰਦੇ ਹਨ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਜੋੜਦੇ ਹਨ। ਬੱਚੇ ਇਹਨਾਂ ਦੀ ਗੱਲ ਜਿਹੜੀ ਉਹ ਸਮਝਦੇ ਹਨ, ਵੈਲ ਐਜੂਕੇਟਡ ਹਨ। ਸਤਿਗੁਰ ਜੀ ਦੀ ਅਪਾਰ ਬਖਸ਼ਿਸ਼ ਹੈ, ਰਹਿਮਤ ਹੈ ਇਹਨਾਂ ਤੇ। ਇਸੇ ਤਰ੍ਹਾਂ ਸਤਿਗੁਰ ਜੀ ਇਹ ਰਹਿਮਤ ਜੋ ਬਣਾਈ ਰੱਖਣ। ਗੁਰੂ ਪਿਆਰਿਓ, ਸਾਰੇ ਬੁਲਾਰਿਆਂ ਨੂੰ ਜਿੰਨੇ ਵੀ ਸਟੇਜ ਤੋਂ ਬੋਲਦੇ ਹਨ ਉਹਨਾਂ ਦੇ ਚਰਨਾਂ ਵਿੱਚ ਸਨਿਮਰ ਹੱਥ ਜੋੜ ਕੇ ਬੇਨਤੀ ਹੈ ਕਿ ਸਮੇਂ ਦਾ ਜਿਹੜਾ ਜ਼ਰੂਰ ਖਿਆਲ ਰੱਖਿਆ ਜਾਵੇ, ਕਿਉਂਕਿ ਸਾਰੇ ਬੁਲਾਰਿਆਂ ਨੂੰ ਆਪਾਂ ਥੋੜਾ 5-5 ਮਿੰਟ 7-7 ਮਿੰਟ ਜਿਹੜੇ ਦੇ ਕੇ ਸਾਰਿਆਂ ਦੀ ਹਾਜ਼ਰੀ ਜਿਹੜੀ ਭਰਾਉਣੀ ਹੈ। 15 ਮਿੰਟ ਵਾਸਤੇ ਭਾਈ ਸਾਹਿਬ ਭਾਈ ਗੁਰਪੇਜ ਸਿੰਘ ਜੀ ਖਾਲਸਾ ਆਪਣੇ ਵਿਚਾਰ ਜਿਹੜੇ ਹਨ, ਜੋ ਗੁਰਸ਼ਬਦ ਦੀ ਕਥਾ ਔਰ 1984 ਦੇ ਘੱਲੂਘਾਰੇ ਦੇ ਸ਼ਹੀਦਾਂ ਦੀ ਯਾਦ ਵਿੱਚ ਆਪਣੇ ਜੋ ਸ਼ਬਦ ਕਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਮਸਤਕ ਭੇਟ ਕਰਕੇ ਸਤਿਗੁਰੂ ਦੀ ਯਾਦ ਨੂੰ ਪੂਰੇ ਪ੍ਰੇਮ ਨਾਲ ਸਤਿਗੁਰੂ ਜੀ ਨੂੰ ਹਿਰਦੇ 'ਚ ਕੂਕ ਕਰੀਏ। ਹੇ ਪਿਤਾ, ਦਇਆ ਕਰਿਓ, ਸਾਡੀ ਸਭਨਾਂ ਦੀ ਹਾਜ਼ਰੀ ਪ੍ਰਵਾਨ ਕਰਿਓ। ਆਓ 1 ਮਿੰਟ ਲਈ ਸਤਿਗੁਰੂ ਦਾ ਨਾਮ ਜਪ ਕਰੀਏ। ਹੇ ਪਿਤਾ, ਦਇਆ ਕਰਿਓ। ਵਾਹਿਗੁਰੂ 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 ਮੇਰੇ ਵਾਹਿਗੁਰੂ
ਬਖਸ਼ੋ ਵਾਹਿਗੁਰੂ ਸਿਰਜਣਹਾਰੇ ਗੁਰੂ ਪ੍ਰਾਣ ਧਾਰੇ ਗੁਰੂ ਮੇਰੇ ਪਿਆਰੇ ਗੁਰੂ ਮੇਰੇ ਸ਼ਬਦ ਗੁਰੂ ਮੇਰੇ ਸ਼ਬਦ ਗੁਰੂ हे ਪਿਤਾ हे ਜਰੇ ਜਰੇ ਚ ਵਸਦੇ ਸਾਹਿਬਾ हे ਚੌਰ ਛਤਰ ਤਖਤ ਦੇ ਮਾਲਕ ਪਿਤਾ ਜੀਓ ਸਭ ਤੋਂ ਪਹਿਲੇ ਆਪ ਜੀ ਨੂੰ ਨਮਸਕਾਰ। ਆਪ ਜੀ ਦੇ ਸੋਹਣੇ ਚਰਨ ਕਮਲਾਂ ਦੇ ਵਿੱਚ ਆਪ ਜੀ ਦੇ ਸੋਹਣੇ ਅਲੌਕਿਕ ਦਰਬਾਰ ਦੇ ਵਿੱਚ ਆ ਜੁੜੀ ਆਪ ਜੀ ਦਾ ਹੀ ਇੱਕ ਰੂਪ ਗੁਰੂ ਰੂਪ ਸਾਧ ਸੰਗਤ ਜੀਓ ਆਓ ਪਿਆਰੇ ਸਾਹਿਬਾਂ ਦੇ ਚਰਨਾਂ ਤੇ ਸੀਸ ਨਿਵਾ ਕੇ ਕਲਗੀਧਰ ਮਹਾਰਾਜ ਦੀ ਬਖਸ਼ਿਸ਼ ਫਤਿਹ ਦੀ ਸਾਂਝ ਕਰੀਏ। ਗੱਜ ਕੇ ਬੁਲਾਉਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸਤਿਗੁਰੂ ਪਿਤਾ ਤੋਂ ਬਿਨਾਂ ਅਸੀਂ ਅਧੂਰੇ ਵੀ ਕੀ ਕਿਸੇ ਕੰਮ ਦੇ ਤੇ ਨਹੀਂ। ਸਤਿਗੁਰੂ ਪਿਤਾ ਤੋਂ ਬਿਨਾਂ ਸਾਡੀਆਂ ਮਿਹਨਤਾਂ ਸਾਡੀਆਂ ਕੋਸ਼ਿਸ਼ਾਂ ਸਭ ਬੇਕਾਰ ਜੀਆਂ ਹੀ ਨੇ। ਇਸ ਕਰਕੇ ਸਤਿਗੁਰੂ ਪਿਤਾ ਦੇ ਮਹਿਮਾ ਦੇ ਰੰਗ ਤੋਂ ਹੀ ਸ਼ੁਰੂ ਕਰਦੇ ਹਾਂ। ਅੱਜ ਜਦੋਂ ਪਿਆਰੇ ਜੀ ਇਸ ਦਰਬਾਰ ਦੇ ਅੰਦਰ ਆਏ ਨਾ ਤੇ ਸੱਜੇ ਤੇ ਦੀਨ ਦੁਨੀ ਦੇ ਮਾਲਕ ਪਿਤਾ ਨੇ ਜਿਹੜਾ ਪਹਿਲਾ ਹੁਕਮ ਫਰਮਾਇਆ ਏ ਉਹ ਹੁਕਮ ਏ ਜੈ ਤਨ ਬਾਣੀ ਵਿਸਰ ਜਾਏ ਜਿਉਂ ਪੱਕਾ ਰੋਗੀ ਵਿਲ ਲਾਏ ਕਿ ਜਿਸ ਨੂੰ ਇਹ ਬਾਣੀ ਗੁਰੂ ਵਿਸਰ ਗਏ ਜਿਸ ਨੂੰ ਸਤਿਗੁਰੂ ਦੀ ਬਾਣੀ ਦਾ ਰੰਗ ਵਿਸਰ ਗਿਆ ਉਹ ਇਦਾਂ ਏ ਜਿਵੇਂ ਕੋਈ ਪੱਕਾ ਰੋਗ ਲੱਗ ਗਿਆ ਹੋਵੇ। ਗੁਰੂ ਤੋਂ ਬਿਨਾਂ ਘੋਰ ਅੰਧਾਰ ਏ ਗੁਰੂ ਤੋਂ ਬਿਨਾਂ ਸਮਝ ਪ੍ਰਗਟ ਨਹੀਂ ਹੁੰਦੀ। ਗੁਰੂ ਤੋਂ ਬਿਨਾਂ ਜੀਵਣਾ ਜਿਹੜਾ ਏ ਉਹ ਕੋਈ ਜੀਵਣਾ ਨਹੀਂ ਏ। ਇਸ ਕਰਕੇ ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ। ਆਪ ਜੀ ਸਭਨਾਂ ਦੇ ਚਰਨਾਂ 'ਚ ਬੇਨਤੀ ਏ ਕਿ ਗੁਰੂ ਦੀ ਕਮਾਈ ਦਾ ਜਿਹੜਾ ਰੰਗ ਏ ਗੁਰੂ ਦੇ ਅਭਿਆਸ ਦਾ ਜਿਹੜਾ ਕਰਮ ਏ ਉਹ ਸਾਡੇ ਚੋਂ ਬਹੁਤਾ ਭੁੱਲ ਗਏ ਨੇ। ਮਾਫ ਕਰ ਦੇਣਾ ਪਰ ਕਹਿਣ ਦੇਣਾ ਸੱਚੇ ਹੋਈ ਏ। ਗੁਰੂ ਦੀ ਮਹਿਮਾ ਤੋਂ ਬਿਨਾਂ ਗੁਰੂ ਦੇ ਹੁਕਮ ਨੂੰ ਕਮਾਉਣਾ ਹੁੰਦਾ ਏ ਨਾ ਕਿ ਮੇਰੇ ਸਤਿਗੁਰੂ ਪਿਤਾ ਨੇ ਆ ਕਿਹਾ ਏ ਤੇ ਬਿਲਕੁਲ ਸੱਚ ਕਿਹਾ ਏ। ਜੇ ਮੇਰੇ ਪਿਤਾ ਨੇ ਕਿਹਾ ਏ ਕਿ ਨਿੰਦਾ ਭਲੀ ਕਿਸੇ ਕੀ ਨਹੀਂ ਤੇ ਉਸ ਅਭਿਆਸ ਨੂੰ ਕਮਾਈ ਜਾਣਾ ਏ ਜਿੰਨੀ ਦੇਰ ਤੱਕ ਇਹ ਮਤ ਜਿਹੜੀ ਏ ਨਿੰਦਾ ਕਰਨੋਂ ਹਟ ਨਹੀਂ ਜਾਂਦੀ। ਮਹਾਰਾਜ ਦੇ ਹਰ ਰੰਗ ਨੂੰ ਕਮਾਉਣਾ ਏ। ਮਹਾਰਾਜ ਦੇ ਇੱਕ ਇੱਕ ਹੁਕਮ ਨੂੰ ਕਮਾ ਕੇ ਸ਼ਬਦ ਗੁਰੂ ਨੂੰ ਧਾਰਨ ਕਰਨਾ ਏ। ਉਸ ਸ਼ਬਦ ਗੁਰੂ ਨੂੰ ਧਾਰਨ ਕਰਨਾ ਹੀ ਸਿੱਖੀ ਨੂੰ ਧਾਰਨ ਕਰਨਾ ਏ। ਨਹੀਂ ਤੇ ਹੋਏਗਾ ਕਿ ਆਪ ਜੀ ਵਿਚਰਦੇ ਹੋ ਪਰਿਵਾਰਾਂ ਦੇ ਵਿੱਚ ਆਸ-ਪਾਸ ਦੇ ਵਿੱਚ ਹਰ ਗੁਰਸਿੱਖ ਜਿਹੜਾ ਏ ਉਹ ਮਿਹਨਤ ਨਾਲ ਸਤਿਗੁਰੂ ਜਜ਼ਬਾ ਪਾਉਂਦੇ ਨੇ ਕੌਮ ਦੀ ਸੇਵਾ ਲਈ ਤੁਰਦਾ ਏ। ਫਿਰ ਹੁੰਦਾ ਕਿ ਇਹ ਆਪਣੇ ਲੋਭ ਲਾਲਚ ਕਿਤੇ ਨਾ ਕਿਤੇ ਠੇਡਾ ਲਾ ਜਾਂਦੇ ਤੇ ਕੋਈ ਵੀ ਸੇਵਾ ਜਿਹੜੀ ਏ ਉਹ ਪ੍ਰਵਾਨ ਨਹੀਂ ਹੋ ਰਹੀ। ਸਭ ਤੋਂ ਜ਼ਰੂਰੀ ਏ ਗੁਰੂ ਦੀ ਕਮਾਈ ਕਰਨਾ। ਸਭ ਤੋਂ ਪਹਿਲਾਂ ਘਰਾਂ ਦੇ ਵਿੱਚ ਅਸੀਂ ਗੁਰੂ ਮਹਾਰਾਜ ਦਾ ਜਿਹੜਾ ਏ ਉਹ ਸਿੱਖੀ ਦਾ ਰੰਗ ਬਣਾਈਏ ਭਾਈ। ਜੇ ਮੇਰੀ ਮਤ ਸਿੱਖੀ ਵਾਲੀ ਨਹੀਂ ਏ ਜੇ ਮੇਰਾ ਸੁਭਾਅ ਜਿਹੜਾ ਏ ਉਹ ਸਿੱਖੀ ਵਾਲਾ ਨਹੀਂ ਏ ਜੇ ਮੇਰੇ ਰਿਐਕਸ਼ਨ ਤੇ ਰਿਸਪੌਂਡ ਜਿਹੜੇ ਨੇ ਉਹ ਗੁਰਮਤ ਵਾਲੇ ਨਹੀਂ ਨੇ ਮੇਰੇ ਗੁਰੂ ਤੋਂ ਨਹੀਂ ਆਉਂਦੇ ਤੇ ਫਿਰ ਅਸੀਂ ਭਾਈ ਭਾਈ ਲੜਦੇ ਰਵਾਂਗੇ ਇੱਕ ਦੂਜੇ ਨੂੰ ਸਰਕਾਰੀ ਕਹਿੰਦੇ ਰਵਾਂਗੇ ਇੱਕ ਦੂਜੇ ਨੂੰ ਟੌਟ ਕਹਿੰਦੇ ਰਵਾਂਗੇ ਇੱਕ ਦੂਜੇ ਤੇ ਇਲਜ਼ਾਮ ਲਾਉਂਦੇ ਰਵਾਂਗੇ ਤੇ ਆਪੋ ਚੋਂ ਲੜਦੇ ਰਵਾਂਗੇ। ਸਤਿਗੁਰੂ ਪਿਤਾ ਦੇ ਰੰਗਾਂ ਨੂੰ ਕਮਾਉਣਾ ਜ਼ਰੂਰੀ ਏ। ਆਪਣੇ ਘਰ ਦੇ ਵਿੱਚ ਬੱਚਿਆਂ ਨੂੰ ਇਹ ਅਭਿਆਸ ਕਰਾਉਣਾ ਜ਼ਰੂਰੀ ਏ ਕਿ ਗੁਰੂ ਪਿਤਾ ਦੇ ਹੁਕਮਾਂ ਨੂੰ ਕਮਾਉਣਾ ਏ ਭਾਈ। ਬਿਨਾਂ ਕਮਾਈ ਤੋਂ ਗੰਗੂ ਵੀ ਸੀ ਜਿਹੜਾ ਚੰਦ ਮੋਹਰਾਂ ਤੇ ਡੋਲ ਗਿਆ ਤੇ ਕਮਾਈ ਵਾਲੇ ਪੰਜ ਪਿਆਰੇ ਸਹਿਬਾਨ ਵੀ ਸੀ ਜਿਹੜੇ ਗੁਰੂ ਤੋਂ ਕੁਰਬਾਨ ਹੋ ਗਏ। ਕਮਾਈ ਤੋਂ ਬਿਨਾਂ ਦੁਨੀ ਚੰਦ ਵੀ ਸੀ ਜਿਹੜਾ ਮੌਕੇ ਤੇ ਕੰਧ ਟੱਪ ਕੇ ਦੌੜ ਗਿਆ ਤੇ ਸੱਪ ਲੱਗ ਕੇ ਮਰ ਗਿਆ। ਕਮਾਈ ਵਾਲੇ ਭਾਈ ਬਚਿੱਤਰ ਸਿੰਘ ਵੀ ਜੀ ਹਾਥੀ ਨਾਲ ਮੁਕਾਬਲਾ ਕਰ ਗਏ। ਕਮਾਈ ਵਾਲਿਆਂ ਦੀ ਬਾਤ ਏ
ਜਿਨ੍ਹਾਂ ਸ਼ੂਰਵੀਰ ਸ਼ਹੀਦਾਂ ਦੀ ਆਪ ਜੀ ਯਾਦ 'ਚ ਇਕੱਤਰ ਹੋਏ ਹੋ, ਉਹਨਾਂ ਦੀ ਕਮਾਈ ਬਾਰੇ ਕਦੀ ਸੋਚਣਾ ਕਿ ਕਿੰਨੇ ਸਾਲਾਂ ਦੀ ਜਿਹੜੀ ਏ ਉਹ ਲਗਾਤਾਰ ਕਮਾਈ ਏ। ਕਿਸੇ ਨਾਲ ਬਹੁਤਾ ਬੋਲਣਾ ਨਹੀਂ, ਕਿਸੇ ਦੇ ਨਾਲ ਜਿਹੜਾ ਏ ਉਹ ਬਹੁਤੀ ਵਾਰਤਾ ਨਹੀਂ ਕਰਨੀ, ਇੱਕ ਦੂਜੇ ਦੇ ਔਗਣ ਨਹੀਂ ਚੁੱਕਣੇ। ਜਿਸ ਜਰਨੈਲ ਸੂਰਮੇ ਦੀ ਬਾਤ ਕਰਦੇ ਹੋ, ਉਸ ਦਾ ਤੇ ਇੱਕ ਇੱਕ ਪਲ ਜਿਹੜਾ ਏ ਉਹ ਮਹਾਰਾਜ ਦੀ ਕਮਾਈ ਤੋਂ ਸ਼ੁਰੂ ਹੁੰਦਾ ਹੈ। ਆਪਣੇ ਨਾਲ ਦੇ ਗੁਰਸਿੱਖਾਂ ਨਾਲ ਪ੍ਰੇਮ ਕਰਨਾ, ਉਹਨਾਂ ਦੀਆਂ ਭੁੱਲਾਂ ਨੂੰ ਖਿਮਾ 'ਚ ਰੱਖਣਾ, ਇਹ ਉਹਨਾਂ ਸ਼ੂਰਮਿਆਂ ਦੀਆਂ ਜਿਹੜੀਆਂ ਨੇ ਗੁਣ ਨੇ ਬਹੁਤ ਪਿਆਰੇ, ਜਿਹੜੇ ਸਭ ਤੋਂ ਪਹਿਲਾਂ ਸਾਨੂੰ ਧਾਰਨ ਕਰਨੇ ਪੈਣਗੇ। ਪਿਆਰੇ ਨਾਨਕ ਜੀ ਨੇ ਸਾਨੂੰ 2 ਰੰਗ ਦਿੱਤੇ ਨੇ ਸਿਮਰਨ ਦੇ ਤੇ ਸੇਵਾ ਦੇ। ਸਿਮਰਨ ਨੇ ਉਸ ਪਿਆਰੇ ਦੀ ਯਾਦ 'ਚ ਰਹਿਣਾ, ਉਹਦੇ ਇਸ਼ਕ 'ਚ ਰਹਿਣਾ, ਉਸ ਦੇ ਇਸ਼ਕ ਦੇ ਵਿੱਚ ਰਹਿ ਕੇ ਇਸ ਕਾਇਨਾਤ ਜਿੱਥੇ ਵਸਦਾ ਏ, ਉਹ ਜਿੱਥੇ ਬਲਹਾਰੀ ਕੁਦਰਤ ਵਸਿਆ ਏ, ਇਸ ਬਲਹਾਰੀ ਕੁਦਰਤ ਵਸਦੇ ਹੋਏ ਤੋਂ ਬਲਹਾਰ ਜਾਣਾ। ਤੇ ਬਲਹਾਰ ਜਾਣ ਦੇ ਰੰਗ ਨੂੰ ਜਿਹੜਾ ਏ ਉਹ ਸੇਵਾ ਕਿਹਾ ਜਾਂਦਾ। ਪਰ ਸੇਵਾ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਨੂੰ ਜੇ ਪੁੱਛੀਏ ਕਿ ਸਤਿਗੁਰੂ ਸੇਵਾ ਕੀ ਹੁੰਦੀ ਏ, ਕਿਹੜੀ ਸੇਵਾ ਏ ਜਿਹੜੀ ਤੁਹਾਨੂੰ ਪ੍ਰਵਾਨ ਏ, ਜਿਹਦੇ 'ਚ ਤੁਸੀਂ ਮਿਲ ਜਾਓ ਮੈਨੂੰ, ਤੇ ਸਤਿਗੁਰੂ ਕਹਿੰਦੇ ਨੇ ਸੇਵਾ ਕਰਤ ਹੋਏ ਨੇ ਕਾਮੀ ਤਿਸ ਕੋ ਹੋਤ ਪ੍ਰਾਪਤ ਸਵਾਨ। ਜਿਹੜਾ ਨਿਸ਼ਕਾਮ ਭਾਵ 'ਚ ਜਾਏਗਾ, ਜਿਹੜਾ ਆਪਣੇ ਸਵਾਰਥ ਛੱਡ ਦੇਗਾ, ਜਿਹੜਾ ਆਪਣੀਆਂ ਮਨਸ਼ਾਂ ਵਿੱਚੋਂ ਛੱਡ ਕੇ ਬਿਲਕੁਲ ਨਿਸ਼ਕਾਮ ਭਾਵਨਾ ਨਾਲ ਆਪਣੇ ਗੁਰੂ ਨੂੰ ਖੁਸ਼ ਕਰਨ ਲਈ, ਆਪਣੇ ਗੁਰੂ ਦੀ ਪ੍ਰਾਪਤੀ ਲਈ, ਆਪਣੇ ਸਤਿਗੁਰੂ ਦੀ ਗਲਵਕੜੀ ਲਈ, ਆਪਣੇ ਪਿਆਰੇ ਜੀ ਦੇ ਮਿਲਾਪ ਲਈ ਸੇਵਾ 'ਚ ਉਤਰੇਗਾ। ਇਹ ਤੇ ਸਾਡੇ ਘਰੋਂ ਸ਼ੁਰੂ ਹੋਣਾ ਚਾਹੀਦਾ ਏ। ਮਾਂ ਦੀ ਸੇਵਾ ਕਰਨੀ ਹੈ ਗੁਰੂ ਨੂੰ ਖੁਸ਼ ਕਰਨ ਵਾਸਤੇ, ਸੱਸ ਸਹੁਰੇ ਦੀ ਸੇਵਾ ਕਰਨੀ ਹੈ ਗੁਰੂ ਨੂੰ ਖੁਸ਼ ਕਰਨ ਵਾਸਤੇ, ਪਤੀ ਪਤਨੀ ਨੇ ਇੱਕ ਦੂਜੇ ਦੀ ਸੇਵਾ ਕਰਨੀ ਹੈ ਗੁਰੂ ਤੋਂ ਖੁਸ਼ ਕਰਨ ਵਾਸਤੇ। ਪਰ ਮਾਫ ਕਰ ਦੇਣਾ, ਘਰਾਂ ਦੇ ਵਿੱਚ ਵੀ ਜਿਹੜਾ ਏ ਅਜੇ ਤੇ ਅਸੀਂ ਇਹੋ ਕੁਝ ਹੀ ਏ ਕਿ ਆ ਮੇਰਾ, ਆ ਤੇਰਾ, ਆ ਲੜਾਈ, ਆ ਝਗੜਾ। ਅਜੇ ਮੇਰੇ ਗੁਰੂ ਦੇ ਮਹਾ ਰੰਗ ਅਸੀਂ ਕਮਾਉਣੇ ਨਹੀਂ ਸ਼ੁਰੂ ਕੀਤੇ। ਆ ਬੱਚਿਆਂ ਨਾਲ, ਨੌਜਵਾਨਾਂ ਨਾਲ ਬਹੁਤ ਵਿਚਰਦੇ ਆ, ਕਿਉਂਕਿ ਸਤਿਗੁਰੂ ਨੇ ਕਿਹਾ ਸੀ ਅਗਲੀ ਪੀੜ੍ਹੀ ਲਈ ਵਰਕ ਕਰਨਾ ਹੈ। ਜੇ ਕੌਮ ਨੂੰ ਕੁਝ ਦੇਣਾ ਚਾਹੁੰਦੇ ਆ ਤੇ ਫਿਰ ਇਹ ਬੱਚੇ ਗੁਰਮਤ ਦੇ ਰੰਗ ਦੇ ਵਿੱਚ ਤਿਆਰ ਕਰਕੇ ਕੌਮ ਨੂੰ ਭੇਟ ਕਰਨੇ ਸਭ ਤੋਂ ਉੱਤਮ ਨੇ। ਇਹਨਾਂ ਚੋਂ ਹੀ ਲੀਡਰ ਬਣਨੇ ਨੇ, ਇਹਨਾਂ ਚੋਂ ਹੀ ਸ਼ਹੀਦ ਹੋਣੇ ਨੇ, ਇਹਨਾਂ ਚੋਂ ਹੀ ਇਹਨਾਂ ਨੇ ਇੰਸਟੀਟਿਊਸ਼ਨ ਖੜੇ ਕਰਨੇ ਨੇ, ਇਹਨਾਂ ਨੇ ਹੀ ਸਾਰੇ ਰੰਗ ਕਰਨੇ ਨੇ। ਪਰ ਜੇ ਇਹ ਸੇਵਾ 'ਚ ਤਿਆਰ ਹੋਏ ਤੇ, ਨਹੀਂ ਤੇ ਮਾਫ ਕਰ ਦੇਣਾ ਅੱਜ ਦੇ ਵਾਂਗੂ ਨਹੀਂ ਤੇ ਲੜਦੇ ਰਹਿਣਗੇ। ਅਸੀਂ ਕਿਸੇ ਮੁਸਲਮਾਨ ਵੀਰ ਦੀ ਕੋਈ ਇੰਟਰਵਿਊ ਸੁਣਦੇ ਸੀ, ਸੁਣ ਕੇ ਥੋੜੀ ਸ਼ਰਮ ਆਈ। ਉਹ ਕਹਿੰਦਾ ਏ ਕਿ ਇੱਕ ਵਾਰਾਨਾ ਕੌਮਾਂ ਸੀ, ਸਿੱਖ ਸੀ, ਮੁਸਲਮਾਨ ਸੀ, ਹਿੰਦੂ ਸੀ, ਸਾਰੇ ਇਕੱਠੇ ਹੋਏ। ਉਹ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦੇ ਸੀ ਦੇਵਤਿਆਂ ਦੇ ਦਰਬਾਰ ਦੇ ਵਿੱਚ। ਜਦੋਂ ਹਿੰਦੂ ਉੱਪਰ ਨੂੰ ਜਾਵੇ ਤੇ ਦੇਵਤਾ ਜਿਹੜਾ ਸੀ ਉੱਤੋਂ ਉਹਨੂੰ ਇੱਕ ਛਿੱਤਰ ਮਾਰੇ ਥੱਲੇ ਸੁੱਟ ਦਵੇ। ਦੂਜੇ ਪਾਸੇ ਜਿਹੜਾ ਏ ਉਹ ਮੁਸਲਮਾਨ ਚੜੇ ਤੇ ਉਹਨੂੰ ਵੀ ਮਾਰੇ, ਉਹ ਸੁੱਟ ਦਵੇ, ਤਾਂ ਨਾ ਚੜਨ ਦਵੇ। ਈਸਾਈ ਨਾਲ ਵੀ ਇਦਾਂ ਹੀ ਹੋਇਆ। ਪਰ ਕਹਿੰਦਾ ਹੈਰਾਨੀ ਦੀ ਬਾਤ ਸੀ, ਸਿੱਖਾਂ ਦੇ ਉੱਤੇ ਕੋਈ ਦੇਵਤਾ ਨਹੀਂ ਸੀ ਲਾਇਆ ਉਹਨਾਂ ਨੂੰ ਮਾਰ ਕੇ ਥੱਲੇ ਸੁੱਟਣ ਨੂੰ। ਕਹਿੰਦੇ ਮੈਂ ਪੁੱਛ ਲਿਆ ਕਿ ਇਹਨਾਂ ਦੇ ਉੱਤੇ ਕਿਉਂ ਨਹੀਂ ਲਾਇਆ, ਇਹ ਦਸਤਾਰ ਸਜਾਉਂਦੇ ਨੇ ਗੁਰੂ ਦੀ ਤਾਂ ਕਰਕੇ। ਤੇ ਉਹ ਹੱਸ ਕੇ ਕਹਿੰਦਾ ਏ, ਕਹਿੰਦਾ ਨਹੀਂ ਇਹਨਾਂ ਨੂੰ ਲੋੜ ਨਹੀਂ, ਆਪੇ ਇੱਕ ਦੂਜੇ ਦੀਆਂ ਲੱਤਾਂ ਖਿੱਚ ਕੇ ਠਾਂ ਸੁੱਟ ਲੈਂਦੇ। ਇੱਕ ਮੁਸਲਮਾਨ ਵੀਰ ਦੀ ਬਾਤ, ਦੂਜੀ ਕੌਮ ਦੇ ਵੀਰ ਦੀ ਬਾਤ ਸੁਣ ਕੇ ਜਿਹੜਾ ਏ ਉਹ ਸ਼ਰਮਸਾਰ ਹੋਏ। ਸਭ ਤੋਂ ਜ਼ਰੂਰੀ ਏ ਭਾਈ, ਅਸੀਂ ਗੁਰੂ ਤੋਂ ਜਿਹੜਾ ਏ ਉਹ ਭੇਟ ਹੋ ਕੇ ਗੁਰੂ ਦੀ ਪ੍ਰਾਪਤੀ ਲਈ ਸੇਵਾ ਕਰੀਏ। ਕੌਮ ਦੀ ਸੇਵਾ ਕਰਨੀ ਏ, ਪੰਥ ਦੀ ਸੇਵਾ ਕਰਨੀ ਏ, ਮਾਂ ਬਾਪ ਦੀ ਸੇਵਾ ਕਰਨੀ ਏ, ਗੁਰੂ ਦੀ ਪ੍ਰਾਪਤੀ ਵਾਸਤੇ, ਗੁਰੂ ਦੇ ਮਿਲਾਪ ਵਾਸਤੇ। ਜਦੋਂ ਅਸੀਂ ਗੁਰੂ ਦੀ ਪ੍ਰਾਪਤੀ ਵਾਸਤੇ, ਗੁਰੂ ਦੀ ਖੁਸ਼ੀ ਵਾਸਤੇ ਨਹੀਂ ਕਰਦੇ, ਫਿਰ ਸਾਨੂੰ ਸਾਡੀ ਸੇਵਾ ਪਿਆਰੀ ਹੋ ਜਾਂਦੀ। ਮੈਨੂੰ ਲੱਗਦਾ ਕਿ ਮੇਰੀ ਹੀ ਸੇਵਾ ਸਭ ਤੋਂ ਉੱਤਮ ਹੈ, ਬਾਕੀਆਂ ਦੀ ਨਹੀਂ। ਫਿਰ ਅਸੀਂ ਆਪਣੀ ਸੇਵਾ ਤੇ ਹੰਕਾਰ ਕਰਨ ਲੱਗ ਪੈਨੇ ਤੇ ਲੜਨ ਲੱਗ ਪੈਨੇ। ਅੱਜ ਸ਼ਹੀਦਾਂ ਦੇ ਉਹਨਾਂ ਸੂਰਮਿਆਂ ਦੀ ਯਾਦ ਦੇ ਵਿੱਚ ਜਿੱਥੇ ਇਕੱਤਰ ਹੋਏ ਹੋ, ਜਿਨ੍ਹਾਂ ਨੇ ਜ਼ਾਲਮ ਨਾਲ, ਅਤਿਆਚਾਰੀਆਂ ਨਾਲ ਲੜਨਾ ਜਿਹੜਾ ਏ ਉਹ ਕੌਮ ਦੀ ਸਿੱਖੀ ਦਾ ਉਹ ਰੰਗ ਬਖਸ਼ਿਆ ਜਿਹੜਾ ਗੁਰੂ ਨਾਨਕ ਮਹਾਰਾਜ ਨੇ ਸਮਝਾਇਆ ਸੀ। ਕਿਉਂਕਿ ਸਿੱਖ ਤੇ ਪਰਵਾਨਾ ਹੈ ਨਾ, ਇਹਨੇ ਵਸਦੇ ਹੋਏ ਆਪਣੇ ਪਰਮਾਤਮਾ ਨੂੰ ਜਰੇ ਜਰੇ ਦੇ ਵਿੱਚੋਂ ਕੁਰਬਾਨ ਹੋਣਾ ਹੁੰਦਾ, ਉਸ ਤੋਂ ਬਲਹਾਰੇ ਜਾਣਾ ਹੁੰਦਾ।
ਤੇ ਅਤਿਆਚਾਰੀ ਜਿਹੜਾ ਜ਼ਾਲਮ ਹੈ ਉਸ ਦੇ ਅੱਗੇ ਖਲੋਣਾ ਹੁੰਦਾ ਇਸਨੇ। ਇਹੋ ਰੰਗ ਹੈ ਜਿਹੜਾ ਉਹਨਾਂ ਨੇ ਜੀਵਨ 'ਚ ਸਿੱਖੀ 'ਚ ਧਾਰਨ ਕੀਤਾ, ਉਹ ਕਮਾਇਆ, ਜਿਨ੍ਹਾਂ ਨੂੰ ਸਿਜਦਾ ਕਰਕੇ ਅਸੀਂ ਸਭ ਇਕੱਤਰ ਹੋਏ ਹਾਂ। ਆਪ ਜੀ ਸਭਨਾਂ ਨੂੰ ਬੇਨਤੀ ਹੈ, ਖਾਸ ਕਰਕੇ ਜਿਹੜੇ ਕੌਮ ਦੇ ਸਾਡੇ, ਜਿਨ੍ਹਾਂ ਨੂੰ ਕੌਮ ਨੇ ਆਗੂ ਬਣਾਇਆ ਹੈ, ਜਿਨ੍ਹਾਂ ਨੂੰ ਆਗੂ ਹੋਣ ਦਾ ਸਤਿਕਾਰ ਦਿੱਤਾ ਹੈ, ਜਿਨ੍ਹਾਂ ਨੂੰ ਕੌਮ ਨੇ ਪ੍ਰੇਮ ਬਖਸ਼ਦੀ ਹੈ, ਜਿਨ੍ਹਾਂ ਤੇ ਕੌਮ ਆਸ ਕਰਦੀ ਹੈ, ਖਾਸ ਕਰਕੇ ਉਹਨਾਂ ਸਭਨਾਂ ਨੂੰ ਜਿਹੜਾ ਬੇਨਤੀ ਹੈ ਕਿ ਕਮ ਸੇ ਕਮ ਆਓ ਅੱਜ ਦੇ ਦਿਨ ਇਹ ਪ੍ਰਣ ਕਰੀਏ ਕਿ ਅਸੀਂ ਸਿੱਖ ਭਾਈ ਦੇ ਨਾਲ ਜਿਹੜਾ ਆ ਆਪਸੀ ਨਫ਼ਰਤ 'ਚ ਨਹੀਂ ਜਾਵਾਂਗੇ। ਅਸੀਂ ਕੋਈ ਸਿੱਖੀ ਵਿਰੁੱਧ ਕਰਮ ਹੈ ਉਹਦੇ ਕਰਮ ਦਾ ਵਿਰੋਧ ਕਰਾਂਗੇ, ਪਰ ਅਸੀਂ ਕਿਸੇ ਦੂਜੀ ਜਥੇਬੰਦੀ ਦੇ ਨਾਲ ਵਿਰੋਧ 'ਚ ਨਹੀਂ ਜਾਵਾਂਗੇ। ਇਹ ਨਹੀਂ ਕਿ ਉਹਨੂੰ ਟੌਟ ਕਹਿ ਦਿਓ, ਸਰਕਾਰੀ ਕਹਿ ਦਿਓ, ਫ੍ਰੀ ਦੇ ਸਰਟੀਫਿਕੇਟ ਨੇ ਵੰਡੀ ਜਾਈਏ। ਬਸ ਕਮ ਸੇ ਕਮ ਸਿਰ ਜੋੜੀਏ। ਜਿੰਨੀ ਦੇਰ ਤੱਕ ਇਕੱਠੇ ਨਹੀਂ ਹੁੰਦੇ, ਜਿੰਨੀ ਦੇਰ ਤੱਕ ਇੱਕ ਗੁਰੂ ਤੋਂ ਕੁਰਬਾਨ ਹੋ ਕੇ ਸੇਵਾ 'ਚ ਨਹੀਂ ਜਾਂਦੇ, ਅਸੀਂ ਆਪਸੀ ਵਿਵਾਦ ਹੀ ਨਹੀਂ ਖਤਮ ਕਰ ਸਕਦੇ। ਅਸੀਂ ਬਾਹਰ ਕੀ ਕਰਨਾ? ਆਪ ਜੀ ਸਭਨਾਂ ਨੂੰ ਬੇਨਤੀ ਹੈ, ਆਪ ਜੀ ਦਾ ਬਹੁਤਾ ਸਮਾਂ ਨਹੀਂ ਲੈਣਾ, ਛੋਟੀ ਜੀ ਬਾਤ ਕਹਿ ਕੇ ਸਮਾਪਤੀ ਕਰ ਦੇਣੀ ਹੈ। ਆਪ ਜੀ ਦੇ ਗੁਰੂ ਪਿਤਾ ਜਦੋਂ ਆਪ ਜੀ ਨੂੰ ਹੁਕਮ ਕਰਦੇ ਨੇ, ਜਦੋਂ ਸਤਿਗੁਰੂ ਕਹਿੰਦੇ ਨੇ ਕਿ ਅਹੰਕਾਰੀਆਂ ਨਿੰਦਕਾਂ ਪਿੱਠ ਦੇ ਤੇ ਮਨ ਅੰਦਰ ਝਾਤ ਮਾਰੋ, ਹਿਰਦਾ ਤੜਫਦਾ ਏ, ਕਹਿੰਦਾ ਏ ਸਤਿਗੁਰੂ ਨੂੰ, ਸਤਿਗੁਰੂ ਮੈਂ ਹੰਕਾਰੀ ਵੀ ਆ, ਇਹਦਾ ਮਤਲਬ ਤੂੰ ਮੇਰੇ ਵੱਲ ਪਿੱਠ ਕੀਤੀ ਏ। ਮੈਂ ਨਿੰਦਾ ਵੀ ਮੇਰੇ ਕੋ ਹੋ ਜਾਂਦੀ ਏ, ਇਹਦਾ ਮਤਲਬ ਏ ਤੂੰ ਮੇਰੇ ਵੱਲ ਪਿੱਠ ਕੀਤੀ ਏ। ਜੇ ਤੂੰ ਹੀ ਮੇਰੇ ਵੱਲ ਪਿੱਠ ਕੀਤੀ ਏ ਤੇ ਮੇਰਾ ਕੀਤਾ ਕਰਾਇਆ ਕਿਸ ਕੰਮ ਦਾ? ਮੇਰਾ ਜੀਵਨ ਕਿਸ ਕੰਮ ਦਾ? ਕੀ ਉਹ ਤੜਫ ਜਾਗੀ? ਜਦੋਂ ਸਤਿਗੁਰੂ ਕਹਿੰਦੇ ਨੇ ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰੂ ਤੁਮਰੇ ਕਾਜ ਸਵਾਰੇ, ਤੇ ਅੰਦਰ ਤੜਫ ਜਾਗੀ ਸਤਿਗੁਰੂ ਪਿਤਾ ਤੁਸੀਂ ਮੇਰੇ ਕਾਰਜ ਸਵਾਰੋ, ਦੱਸ ਨਾ ਮੈਂ ਥਿਰ ਕਰਕੇ ਬਹਿਣਾ ਹੈ। ਜਦੋਂ ਸਤਿਗੁਰੂ ਪਿਤਾ ਕਹਿੰਦੇ ਨੇ ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਤੇ ਹਿਰਦਾ ਤੜਫਦਾ ਕਿ ਨਹੀਂ ਤੜਫਦਾ? ਸਤਿਗੁਰੂ ਇਹ ਆਨੰਦ ਕਿਸ ਦੀ ਬਾਤ ਕਰਦੇ ਹੋ? ਮੈਂ ਵੀ ਖੋਜਣਾ। ਕਿ ਜਾਂ ਅਸੀਂ ਪੜ ਜਾਂਦੇ ਆ, ਪਾਣੀ ਪੂਰੀ ਕਰ ਲੈਨੇ, ਫਿਰ ਅਰਦਾਸਾ ਸੋਧ ਕੇ ਚਲੇ ਜਾਂਦੇ। ਗੁਰੂ ਪਿਤਾ ਦੇ ਸ਼ਬਦੀ ਸਵਰੂਪ ਨੂੰ ਸਤ ਕਰਕੇ ਜਾਣਦੇ ਕਿ ਨਹੀਂ, ਖੋਜਦੇ ਕਿ ਨਹੀਂ, ਤੜਫਦੇ ਕਿ ਨਹੀਂ, ਧਾਰਨ ਕਰਦੇ ਕਿ ਨਹੀਂ, ਆਪਣੇ ਹਿਰਦੇ 'ਚ ਜਗ੍ਹਾ ਦਿੰਦੇ ਕਿ ਨਹੀਂ ਦਿੰਦੇ? ਸਭ ਤੋਂ ਜ਼ਰੂਰੀ ਇਹ ਕਰਮ ਹੈ। ਜਦੋਂ ਇਹ ਘਰਾਂ ਦੇ ਵਿੱਚ ਅਸੀਂ ਕਰਨ ਲੱਗ ਪਏ, ਸਾਡੇ ਬੱਚੇ ਕਰਨ ਲੱਗ ਪਏ, ਸਾਡੇ ਪਰਿਵਾਰ ਸੁਖੀ ਹੋਣਗੇ, ਸਾਡੀ ਕੌਮ ਸੁਖੀ ਹੋਏਗੀ, ਸਾਡੇ ਚੋਂ ਆਪਣੇ ਆਪ ਪਰਵਾਨੇ ਪੈਦਾ ਹੋਈ ਜਾਣੇ ਸਾਡੇ ਘਰਾਂ ਦੇ ਵਿੱਚ। ਸਭ ਆਪ ਜੀਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ, ਆਓ ਉਹਨਾਂ ਸ਼ਹੀਦਾਂ ਨੂੰ, ਜਿਨ੍ਹਾਂ ਪਿਆਰਿਆਂ ਦੀ, ਜਿਨ੍ਹਾਂ ਯੋਧਿਆਂ ਨੇ, ਕਈ ਵਾਰ ਕਈ ਗੁਰਸਿੱਖ, ਕਈ ਵੀਰ ਜਿਹੜੇ ਨੇ ਉਹ 84 ਵਾਲੇ ਸਿੰਘਾਂ ਦੇ ਵਿਰੋਧ 'ਚ ਵੀ ਕਰਦੇ, ਕਈ ਤਰ੍ਹਾਂ ਦੇ ਸਵਾਲ ਖੜੇ ਕਰਦੇ, ਉਹਨਾਂ ਸਭਨਾਂ ਨੂੰ, ਚਲੋ ਆਪ ਜੀ ਤੇ ਨਹੀਂ ਹੋ ਜਿਹੜੇ ਇੱਥੇ ਬਿਰਾਜਮਾਨ ਹੋ, ਜਿਹੜੇ ਦੂਰ ਸੁਣਦੇ ਹੋਣਗੇ ਉਹਨਾਂ ਨੂੰ ਬੇਨਤੀ ਹੈ, ਚਲੋ ਮੰਨ ਲਿਆ ਤੁਹਾਡੇ ਮੁਤਾਬਕ ਕੁਝ ਗਲਤੀਆਂ ਹੋਣਗੀਆਂ, ਪਰ ਕੀ ਕੌਮ ਤੋਂ ਕੁਰਬਾਨ ਜਾਣ ਵਾਲਾ ਜਜ਼ਬਾ ਕਿਸੇ ਕੰਮ ਦਾ ਨਹੀਂ? ਕੀ ਕੌਮ ਤੋਂ ਬਲਹਾਰੇ ਜਾਣ ਵਾਲਾ, ਬੱਚਿਆਂ ਨੂੰ ਛੱਡ ਜਾਣ ਵਾਲਾ, ਪਤਨੀ ਨੂੰ ਛੱਡ ਜਾਣ ਵਾਲਾ, ਮਾਤਾ ਪਿਤਾ ਨੂੰ ਜਿਹੜਾ ਇਹ ਸੰਸਾਰ ਤੇ ਫਾਨੀ ਛੱਡ ਜਾਣ ਵਾਲਾ ਜਜ਼ਬਾ ਕਿਸੇ ਕੰਮ ਦਾ ਨਹੀਂ? ਇਹ ਕਿੱਦਾਂ ਦਾ ਕਰਮ ਹੈ ਸਾਡਾ ਕਿ ਇੱਕ ਕਿਸੇ ਔਗਣ ਨੂੰ ਲੈ ਕੇ ਸਾਰੇ ਦੇ ਸਾਰੀ ਸੇਵਾ ਨੂੰ ਜਿਹੜਾ ਹੈ ਉਹ ਕੰਡੈਮ ਕਰ ਦਿੰਨੇ। ਇਹ ਥੋੜਾ ਜਿਹਾ ਸੁਭਾਅ ਨੂੰ ਬਦਲੀਏ, ਸਿਰਫ ਕਰਮ ਨੂੰ ਕਰੀਏ, ਮਨੁੱਖ ਨੂੰ ਜਿਹੜਾ ਹੈ ਉਹਨੂੰ ਤਿਆਗੀਏ ਨਾ, ਰਲ ਮਿਲ ਕੇ ਬੈਠੀਏ, ਰਲ ਮਿਲ ਕੇ ਉਹਨਾਂ ਪਰਵਾਨਿਆਂ ਦੇ ਮਾਰਗ ਤੇ ਚੱਲੀਏ। ਤੇ ਚੱਲਿਆ ਭਾਈ ਤਾਂ ਜਾਣਾ ਜੇ ਇਹ ਸਤਿਗੁਰੂ ਤੋਂ ਭੇਟ ਹੋ ਕੇ ਚੱਲਾਂਗੇ। ਇਸ ਕਰਕੇ ਸਭਨਾਂ ਨੂੰ ਬੇਨਤੀ ਹੈ, ਆਓ ਪਿਆਰੇ ਅੱਗੇ ਜਕਾਰਾ ਛੱਡ ਕੇ ਇਹ ਪ੍ਰਣ ਕਰੀਏ ਕਿ ਸਤਿਗੁਰੂ ਪਿਤਾ ਅੱਜ ਤੋਂ ਬਾਅਦ ਮੇਰਾ ਸਿੱਖ ਭਾਈ ਜਿਹੜਾ ਹੈ ਮੈਂ ਉਸ ਦਾ ਵਿਰੋਧ ਨਹੀਂ ਕਰਾਂਗਾ, ਉਸ ਦੇ ਕਿਸੇ ਮਾੜੇ ਕਰਮ ਦਾ ਵਿਰੋਧ ਕਰਨਾ ਪਵੇ ਕੌਮ ਦੀ ਸੇਵਾ ਲਈ ਮੈਂ ਕਰਾਂਗਾ, ਪਰ ਮੈਨੂੰ ਉਹ ਸਿੱਖ ਭਾਈ ਪਿਆਰਾ ਹੋਏਗਾ, ਚਾਹੇ ਉਹ ਮੇਰੇ ਨਾਲ ਨਫ਼ਰਤ ਕਰਦਾ ਹੋਵੇ, ਚਾਹੇ ਈਰਖਾ ਕਰਦਾ ਹੋਵੇ। ਅੱਜ ਤੋਂ ਬਾਅਦ ਇੱਕ ਦੂਜੇ ਤੇ ਦੂਸ਼ਣ ਲਾਉਣਾ ਜਿਹੜਾ ਹੈ ਉਹ ਬੰਦ ਕਰਾਂਗੇ ਤੇ ਕੌਮ ਦੀ ਸੁਹਿਰਦਤਾ ਵਾਸਤੇ, ਕੌਮ ਦੀ ਰੰਗ ਵਾਸਤੇ ਜਿਹੜਾ ਇਹ ਕੁਝ ਸੋਚਾਂਗੇ। ਆਪ ਜੀ ਸੋਚਦੇ ਹੋ ਪਿਆਰੇ ਹੋ, ਪਰ ਕੁਝ ਕੁ ਜਿਹੜੀਆਂ ਗੜਬੜਾਂ ਨੇ ਉਹ ਹੋ ਰਹੀਆਂ ਨੇ। ਸਤਿਗੁਰੂ ਪਿਤਾ ਸਭਨਾਂ ਤੇ ਰਹਿਮਤ ਕਰਨ, ਸਭਨਾਂ ਨੂੰ ਆਪਣਾ ਮਹਿਮਾ ਦਾ ਰੰਗ ਦੱਸਣ, ਸਭਨਾਂ ਦੇ ਅੰਦਰ ਖਿਮਾ ਦਾ ਗੁਣ ਪ੍ਰਗਟ ਕਰਨ ਜਿੱਥੇ ਸਤਿਗੁਰੂ ਆਪ ਵਸਦੇ ਨੇ। ਆਓ ਜਕਾਰਾ ਛੱਡ ਕੇ ਇੱਕ ਤੇ ਉਹ ਸ਼ਹੀਦਾਂ ਨੂੰ ਨਮਸਕਾਰ ਕਰੀਏ,
ਇੱਕ ਜਿਹੜਾ ਇਹ ਵਾਅਦਾ ਕਰੀਏ ਕਿ ਗੁਰੂ ਪਿਤਾ ਅੱਜ ਤੋਂ ਤੇਰੇ ਕੌਮ ਦੇ ਬੰਦੇ ਦੇ ਖਿਲਾਫ ਜਿਹੜਾ ਉਹ ਮੈਂ ਨਹੀਂ ਬੋਲਾਂਗਾ, ਸਿਰਫ ਉਹਦੇ ਕਿਸੇ ਕਰਮ ਜਿਹੜਾ ਕੌਮ ਦੇ ਵਿਰੁੱਧ ਹੋਏਗਾ ਉਸ ਦੇ ਖਿਲਾਫ ਬੋਲਾਂਗਾ। ਇਹ ਪ੍ਰਣ ਜਿਹੜਾ ਖਾਸ ਕਰਕੇ ਸੰਗਤ ਤੋਂ ਤੇ ਜਿਨ੍ਹਾਂ ਨੂੰ ਸੰਗਤ ਨੇ ਕੌਮ ਦੇ ਆਗੂ ਦਾ ਹੋਣ ਦਾ ਮਾਣ ਬਖਸ਼ਿਆ ਉਹਨਾਂ ਪਿਆਰਿਆਂ ਤੋਂ ਜ਼ਰੂਰ ਚਾਹੁੰਦੇ ਆ ਸਤਿਗੁਰੂ ਪਿਤਾ ਸਭਨਾਂ ਤੇ ਰਹਿਮਤ ਕਰਨ। हे ਗੁਰੂ ਪਿਤਾ ਜੀ, ਸਭਨਾਂ ਦਾ ਵਾਅਦਾ ਆਪ ਮਿਹਰ ਭਰਿਆ ਹੱਥ ਰੱਖ ਕੇ ਨਿਭਾ ਲੈਣਾ, ਕੌਮ ਨੂੰ ਸੋਹਣਾ ਰੰਗ ਬਖਸ਼ਣਾ, ਸੋਹਣੀ ਖੇਡ ਬਖਸ਼ਣੀ। ਆਓ ਪਿਆਰੇ ਜੀਓ ਉਸ ਪਿਆਰੇ ਅੱਗੇ ਜਕਾਰਾ ਛੱਡ ਕੇ ਪ੍ਰਣ ਕਰੀਏ। ਜੋ ਬੋਲੇ ਸੋ ਨਿਹਾਲ। ਆਪ ਜੀ ਦੀ ਸੇਵਾ ਦੇ ਵਿੱਚ ਬੋਲਦਿਆਂ ਬੇਅੰਤ ਭੁੱਲਾਂ ਹੋਈਆਂ ਹੋਣਗੀਆਂ, ਬਖਸ਼ ਲੈਣਾ। ਗੁਰੂ ਪਿਤਾ ਜੀ ਆਪ ਜੀ ਵੀ ਬਖਸ਼ ਲੈਣਾ। ਆਪ ਜੀ ਨੂੰ ਸਭਨਾਂ ਨੂੰ ਕੋਟ ਕੋਟ ਨਮਸਕਾਰ। ਆਓ ਪਿਆਰੇ ਜੀ ਦੀ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਇਹ ਸਨ ਭਾਈ ਗੁਰਭੇਜ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵਿਚਾਰ ਜਿਹੜੇ ਸਾਂਝੇ ਕੀਤੇ ਹਨ ਔਰ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਸਮਰਪਿਤ ਕੀਤੀ ਹੈ। ਮੈਂ ਬੇਨਤੀ ਕਰਾਂਗਾ ਬਾਬਾ ਬਲਵੀਰ ਸਿੰਘ ਜੀ ਹੁਣਾਂ ਨੂੰ ਮੰਟੀਕੇ ਤੋਂ ਜੋ ਕਮੇਟੀ ਹੈ ਉਹ ਭਾਈ ਗੁਰਭੇਜ ਸਿੰਘ ਜੀ ਨੂੰ ਸਿਰੋਂ ਪਾਉ ਦੀ ਦਾਤ ਜਿਹੜੀ ਦੇਣਗੇ। ਉਪਰੰਤ ਜਿਹੜਾ ਹੈ 15 ਮਿੰਟ ਵਾਸਤੇ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਹਜੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ, ਜਿਨ੍ਹਾਂ ਨੇ ਲੰਮਾ ਸਮਾਂ ਕੀਰਤਨ ਦੀਆਂ ਸੇਵਾਵਾਂ ਕੀਤੀਆਂ, ਇਸ ਵੇਲੇ ਅਮਰੀਕਾ ਦੀ ਧਰਤੀ ਤੇ ਭਾਈ ਸਾਹਿਬ ਜੀ ਸੰਗਤਾਂ ਦੇ ਵਿੱਚ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ। ਉਹਨਾਂ ਨੂੰ ਬੇਨਤੀ ਹੈ ਕਿ 15 ਮਿੰਟ ਵਾਸਤੇ ਗੁਰੂ ਪਿਆਰਿਓ ਟਾਈਮ ਦਾ ਜ਼ਰੂਰ ਖਿਆਲ ਰੱਖਿਆ ਜਾਵੇ, ਕਿਉਂਕਿ ਡਾਕਟਰ ਇਕਤਾਰ ਸਿੰਘ ਚੀਮਾ ਔਰ ਭਾਈ ਅਮਰਜੀਤ ਸਿੰਘ ਜੀ ਜਿਨ੍ਹਾਂ ਨੇ ਸ੍ਰੀ ਅਕਾਲ ਜਿਨ੍ਹਾਂ ਨੇ ਕੈਨੇਡਾ ਦੀ ਧਰਤੀ ਤੇ ਜਾ ਕੇ ਵੀ ਸ਼ਹੀਦਾਂ ਦੇ ਜੋ ਪ੍ਰਤੀ ਜੋ ਆਪਣੀਆਂ ਹਾਜ਼ਰੀਆਂ ਲਵਾਉਣੀਆਂ ਹਨ, ਉਹਨਾਂ ਦੀਆਂ ਫਲਾਈਟਾਂ ਹਨ। ਆਪਾਂ ਟਾਈਮ ਦੇ ਨਾਲ ਹੀ ਜਿਹੜਾ ਹੈ ਸਮਾਪਤੀ ਕਰਨੀ ਹੈ। ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਜੋ 15 ਮਿੰਟ ਵਾਸਤੇ ਸੰਗਤਾਂ ਨੂੰ ਨਿਰੋਲ ਗੁਰਬਾਣੀ ਕੀਰਤਨ ਦੁਆਰਾ ਨਿਹਾਲ ਕਰਨਗੇ। ਉਪਰੰਤ ਜਿਹੜਾ ਅਗਲਾ ਪ੍ਰੋਗਰਾਮ ਦੱਸਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਆਵਾਜ਼ ਔਨ ਕਰ ਦਿਓ। तेरे कवन कवन गुण कह कह गावा, तू साहिब गुणी निदाना, तुम्हारी महिमा बरन ना सको, तुम्हारी महिमा बरन सको, तू ठाकुर ऊंच भगवान। धरती उत्ते रुख सिर तलवाया, आप सहंदे
जग बसाया। अब तो जरे मरे सिद्ध पाए, लीनो हाथ सिंदूरा। अब तो जरे मरे सिद्ध पाए, लीनो हाथ सिंदूरा। डगमग शाड रे मन बोरा, डगमग शाड रे मन बोरा। तो जरे मरे सिद्ध पाए, लीनो हाथ सिंदूरा। अब तो जरे मरे सिद्ध पाए, लीनो हाथ सिंदूर। डगमग शाड रे मन बोरा, डगमग शाड रे मन बोरा। अब तो जरे मरे सिद्ध पाए, लीनो हाथ सिंदूरा। अब तो जरे मरे सिद्ध पाए, लीनो हाथ सिंदूरा। मन रे शाडो परम प्रगट होए नाचो, या माया के टांडे, या माया के टांडे। सूर के सन्मुख रण ते डर पे, सती के साचे पांडे, सती के साचे पांडे। अब तो जरे मरे सिद्ध पाए, लीनो हाथ सिंदूरा। अब तो जरे मरे सिद्ध पाए, लीनो हाथ सिंदूरा। डगमग शाड रे मन बोरा, डगमग शाड रे मन बोरा। अब तो जरे मरे सिद्ध पाए, लीनो हाथ सिंदूरा। अब तो जरे मरे सिद्ध पाए, लीनो हाथ सिंदूरा। काम क्रोध माया के लीने, या विद जगत विगूता, या विद जगत विगूता। काम क्रोध माया के लीने, या विद जगत विगूता, या विद जगत विगूता। कह कबीर राजा राम न छोड़ो, सगल ऊंच ते ऊंचा।
ते ऊंचा, अब तो जरे मरे सिद्ध पाए। लीनो हाथ संदोरा, अब तो जरे मरे सिद्ध पाए। लीनो हाथ संदोरा, डगमग छाड़ रे मन बोरा, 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 अब तो जरे मरे सिद्ध पाए। लीनो हाथ संदोरा, अब तो जरे मरे सिद्ध पाए। लीनो हाथ संदोरा, अब तो जरे मरे सिद्ध पाए। लीनो हाथ संदोरा। जाको हर रंग लागो इस युग में, जाको हर रंग लागो इस युग में, सो कहियत है सूरा, सो कहियत है सूरा, सो कहियत है सूरा, सो कहियत है सूरा। जाको हर रंग लागो इस युग में, जाको हर रंग लागो इस युग में, सो कहियत है सूरा, सो कहियत है सूरा, सो कहियत है सूरा, सो कहियत है सूरा। आत्म जिणे सगल वासता के, आत्म जिणे सगल वासता के, जाका सतगुर पूरा, जाका सतगुर पूरा, जाका सतगुर पूरा, जाका सतगुर पूरा। जाको हर रंग लागो इस युग में, जाको हर रंग लागो इस युग में, सो कहियत है सूरा, सो कहियत है सूरा, सो कहियत है सूरा, सो कहियत है सूरा।
संग, सहज समावन संग, सहज समावन संग, सहज समावन संग। जाको हर रंग लागो इस युग में, जाको हर रंग लागो इस युग में। सो कहियत है सूरा, सो कहियत है सूरा, सो कहियत है सूरा, सो कहियत है सूरा। जन के चरण वसै मेरे हियारे, संग पुनीता देहि। जन के चरण वसै मेरे हियारे, संग पुनीता देहि। जन की तू देहो कृपा नित, नानक के सुख एहि। जन की तू देहो कृपा नित, नानक के सुख एहि। नानक के सुख एहि, नानक के सुख एहि, नानक के सुख एहि, नानक के सुख एहि। जाको हर रंग लागो इस युग में, जाको हर रंग लागो इस युग में। सो कहियत है सूरा, सो कहियत है सूरा, सो कहियत है सूरा, सो कहियत है सूरा। आत्म जिणे सगल वसता के, आत्म जिणे सगल वसता के। जाका सतगुर पूरा, जाका सतगुर पूरा, जाका सतगुर पूरा, जाका सतगुर पूरा। जाको हर रंग लागो इस युग में, जाको हर रंग लागो इस युग में। सो कहियत है सूरा, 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 सो कहियत है सूरा। गली मेरी आओ आओ, गली मेरी आओ, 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 गली मेरी आओ आओ, गली मेरी आओ। जो तो प्रेम खिलन का चाओ, सिर तर तली
जो तो प्रेम खिलन का चाओ सिर तर तली गली मेरी आओ जो तो प्रेम खिलन का चाओ सिर तर तली गली मेरी आओ जो तो प्रेम खिलन का चाओ सिर तर तली गली मेरी आओ गली मेरी आओ आओ गली मेरी आओ गली मेरी आओ आओ गली मेरी आओ इत मार्ग पैर तरी जय सिर दीजे कान न कीजे इत मार्ग पैर तरी जय सिर दीजे कान न कीजे सिर दीजे कान न कीजे सिर दीजे कान न कीजे गली मेरी आओ आओ गली मेरी आओ गली मेरी आओ आओ गली मेरी आओ जो तो प्रेम खिलन का चाओ सिर तर तली गली मेरी आओ जो तो प्रेम खिलन का चाओ सिर तर तली गली मेरी आओ गली मेरी आओ आओ गली मेरी आओ गली मेरी आओ आओ गली मेरी आओ गगन दमामा बाजियो परियो निशाने काओ परियो निशाने काओ खेत जो मांडियो सूरमा अब जूझन को दाओ अब जूझन को दाओ खेत जो मांडियो सूरमा अब जूझन को दाओ अब जूझन को दाओ सूरा सो पहचानिए जो लड़े दीन के जो लड़े दीन के पुरजा पुरजा कट मरे कबू न छाड़े खेत कबू न छाड़े खेत कबू न छाड़े खेत कबू न छाड़े खेत गली मेरी आओ आओ गली मेरी आओ गली मेरी आओ आओ गली मेरी आओ जो तो प्रेम खिलन का चाओ सिर तर तली गली मेरी आओ जो तो प्रेम खिलन का चाओ सिर तर तली गली मेरी आओ गली मेरी आओ आओ गली मेरी आओ गली मेरी आओ आओ गली मेरी आओ पहला मरण कबूल जीवन की छड़िया जीवन की छड़िया पहला मरण कबूल जीवन की छड़िया जीवन की छड़िया हो सबना की रेण का तो आओ हमारे पास तो आओ हमारे पास हो सबना की रेण का तो आओ हमारे पास तो आओ हमारे पास तो आओ हमारे पास तो आओ हमारे पास गली मेरी आओ आओ गली मेरी आओ गली मेरी आओ आओ गली मेरी
जो तो प्रेम खिलन का चाओ सिर तर तली गली मेरी आओ जो तो प्रेम खिलन का चाओ सिर तर तली गली मेरी आओ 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 गली मेरी सतनिक सेवा प्रवान कीर्तन करते हुए अपने चुका की खिमा प्यार से फतेह बुलाओ वाहिगुरु जी का खालसा वाहिगुरु जी की फतेह। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਸਾਂਝੀ ਕਰੀਏ। ਕਰੋ ਰਸਨਾ ਪਵਿੱਤਰ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ 1984 ਤੀਸਰਾ ਘੱਲੂਘਾਰਾ, ਜਿਹਦੇ 'ਚ ਭਾਰਤੀ ਹੁਕੂਮਤ ਨੇ ਸਿੱਖਾਂ ਦੀ ਹਸਤੀ ਨੂੰ ਵਟਾਉਣ ਵਾਸਤੇ ਪੁਕਾਰਾ ਕੀਤਾ ਸੀ, ਜਿਸ ਨੂੰ ਅੱਜ 40 ਸਾਲ ਹੋ ਗਏ ਨੇ ਆਪਾਂ ਦੇਸ਼ਾਂ ਵਿਦੇਸ਼ਾਂ ਧਰਤੀਆਂ ਤੇ ਮਨਾ ਰਹੇ ਹਾਂ। ਸੋ ਮੈਂ ਸਭ ਤੋਂ ਪਹਿਲਾਂ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਜੋ ਸਾਨੂੰ ਕੀਰਤਨ ਸਰਵ ਕਰਾ ਰਹੇ ਸਨ, ਜੋ ਤੋਂ ਪ੍ਰੇਮ ਖੇਲਣ ਕਾ ਚਾਓ ਸਿਰ ਤਰ ਤਲੀ ਗਲੀ ਮੇਰੀ ਆਓ ਇਤ ਮਾਰਕ ਪੈਰ ਧਰੀਜੈ ਸਿਰ ਦੀਜੈ ਕਾਣ ਨ ਕੀਜੈ। ਸੋ ਉਹਨਾਂ ਦਾ ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ। ਸੋ ਮੈਂ ਨਾਲ ਹੀ ਬੇਨਤੀ ਕਰਦਾ ਭਾਈ ਕੁਲਵਿੰਦਰ ਸਿੰਘ, ਭਾਈ ਗੁਰਪ੍ਰੀਤ ਸਿੰਘ ਤੇ ਭਾਈ ਰਵਿੰਦਰ ਸਿੰਘ ਐਲ ਸਬਰਾਂਟੇ ਤੋਂ, ਉਹ ਆ ਕੇ ਭਾਈ ਸਾਹਿਬਾਂ ਨੂੰ ਸਨਮਾਨਿਤ ਕਰਨਗੇ। ਸੋ ਉਹਨਾਂ ਨੂੰ ਬੇਨਤੀ ਆ ਕਿ ਉਹ ਸਟੇਜ ਤੇ ਆ ਜਾਣ ਜੀ। ਭਾਈ ਕੁਲਵਿੰਦਰ ਸਿੰਘ, ਭਾਈ ਗੁਰਪ੍ਰੀਤ ਸਿੰਘ ਤੇ ਭਾਈ ਰਵਿੰਦਰ ਸਿੰਘ ਜੀ। ਸੋ ਭਾਈ ਸਾਹਿਬਾਂ ਨੂੰ ਬੇਨਤੀ ਕਰਦੇ ਕਿ ਉਹ ਗੁਰੂ ਸਾਹਿਬਾਂ ਦੇ ਹਜ਼ੂਰ ਆ ਜਾਣ ਤਾਂ ਕਿ ਸਨਮਾਨਿਤ ਕੀਤਾ ਜਾ ਸਕੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸ੍ਰੀ ਅਕਾਲ। ਸੋ ਭਾਈ ਸਾਹਿਬਾਂ ਦਾ ਬਹੁਤ ਬਹੁਤ ਧੰਨਵਾਦ ਆ। ਮੈਂ ਇੱਕ ਬੇਨਤੀ ਕਰਨੀ ਆ ਕਿ ਜੋ ਸੰਗਤ ਦੇ ਵਿੱਚ ਬੈਠੇ ਆ, ਆਪਾਂ ਅੱਜ ਉਹਨਾਂ ਜੋ 40 ਸਾਲ ਹੋ ਗਏ ਨੇ, ਜਿਨ੍ਹਾਂ ਉਹ ਗੁਰੂ ਪਿਆਰਿਆਂ ਨੇ, ਬੀਬੀਆਂ, ਬੱਚਿਆਂ, ਬਿਰਧ ਬਜ਼ੁਰਗਾਂ ਨੇ ਸਾਡੀ ਆਨ ਸ਼ਾਨ ਦੇ ਵਾਸਤੇ, ਅਕਾਲ ਤਖਤ ਦੀ ਆਨ ਸ਼ਾਨ ਦੇ ਵਾਸਤੇ ਹਰਿਮੰਦਰ ਸਾਹਿਬ ਦੇ ਸੀਨੇ ਵਿੱਚ ਲੱਗੀਆਂ ਗੋਲੀਆਂ ਨੂੰ ਉਹਨਾਂ ਜ਼ਖਮਾਂ ਨਾ ਸਹਾਰਦੇ ਹੋਏ ਸ਼ਹੀਦੀਆਂ ਦਿੱਤੀਆਂ ਸੀ। ਤੇ ਅੱਜ ਮੈਂ ਹੁਣ ਦੇਖ ਰਿਹਾ ਜਦੋਂ ਬੋਲੇ ਸੋ ਨਿਹਾਲ ਕਹਿੰਦੇ ਤਾਂ ਮਗਰ ਸਤਿ ਸ੍ਰੀ ਅਕਾਲ ਵੀ ਸਾਡੇ ਮੂੰਹ ਚੋਂ ਨਹੀਂ ਨਿਕਲਦੀ ਨਾ। ਅਸੀਂ ਫਤਿਹ ਬੁਲਾ ਰਹੇ ਗੱਜ ਕੇ, ਕੋਈ ਥੋੜੀ ਜਿਹੀ ਆਪਾਂ ਇੰਨਾ ਹੀ ਕਰੀਏ, ਆਪਾਂ ਹੋਰ ਨਹੀਂ ਕਰ ਸਕਦੇ। ਆਪਾਂ ਫਤਿਹ ਦਾ ਜਵਾਬ ਫਤਿਹ ਵਿੱਚ ਦਿਆ ਕਰੀਏ। ਤੇ ਜਦੋਂ ਆਪਾਂ ਕੋਈ ਵੀ ਸਟੇਜ ਦੇ ਉੱਤੋਂ ਕੋਈ ਵੀ ਬੁਲਾਰਾ ਬੋਲਦਾ, ਕੋਈ ਜਕਾਰਾ ਛੱਡਦਾ, ਆਪਾਂ ਜਕਾਰੇ ਦਾ ਜਵਾਬ ਜ਼ਰੂਰ ਦਈਏ। ਇਹ ਮੇਰੀ ਦਾਸ ਦੀ ਬੇਨਤੀ ਹੱਥ ਜੋੜ ਕੇ ਆਪ ਜੀ ਨੂੰ। ਸੋ ਅੱਜ ਆਪਾਂ ਉੱਥੋਂ ਦੀ ਜੋ ਦਰਬਾਰ ਸਾਹਿਬ ਦੇ ਵਿੱਚ ਅਕਾਲ ਤਖਤ ਨੂੰ ਢਹਿ ਢੇਰੀ ਕੀਤਾ ਸੀ, ਅੱਜ ਆ ਸਾਹਮਣੇ ਜਿਹੜੀ ਤਸਵੀਰਾਂ, ਉਹ ਮੂੰਹ ਬੋਲਦੀ ਤਸਵੀਰ ਆ ਸਾਡੇ ਸਾਹਮਣੇ, ਕਿਵੇਂ ਉੱਥੋਂ ਦੀ ਹੁਕੂਮਤ ਨੇ ਸਾਡੇ ਨਾਲ ਇਹ ਕੀਤਾ ਸੀ। ਸੋ ਅੱਜ ਮੈਂ ਉਹ, ਕਿਉਂਕਿ ਆਪਾਂ ਸਾਰਿਆਂ ਨੇ ਉਹ ਗੱਲਾਂ ਕੀਤੀਆਂ ਨੇ, ਪਰ ਮੈਂ ਗੱਲ ਕਰਨੀ ਆ ਕਿ ਅਸੀਂ ਇਹ ਜਿਹੜਾ ਦਿਨ ਸੀਗਾ, ਅਸੀਂ ਦੁਨੀਆ ਦੇ ਹਰ ਗੁਰਦੁਆਰੇ ਦੇ ਵਿੱਚ ਹਰ ਥਾਂ ਤੇ ਮਨਾਇਆ। ਅਸੀਂ ਹਰ ਥਾਂ ਤੇ ਉੱਥੇ ਢਾਡੀ ਸੱਦੇ, ਇਤਿਹਾਸ ਗਾਇਆ, ਅਸੀਂ ਸਭ ਕੁਝ ਕੀਤਾ। ਪਰ ਅੱਜ ਅਸੀਂ ਇੱਥੇ ਕਿਉਂ ਇਕੱਠੇ ਹੋਏ ਆ? ਅਸੀਂ ਅੱਜ ਇਸ ਧਰਤੀ ਤੇ ਸਰਬਸੰਸਕ੍ਰਿਤ ਧਰਤੀ ਕਿਉਂ ਇਕੱਠੇ ਹੋਏ? ਇਹਦਾ ਕੀ ਮਤਲਬ ਆ? ਸਭ ਤੋਂ ਪਹਿਲਾਂ ਤੇ ਇੱਥੋਂ ਦੀ ਭਾਰਤ ਦੀ ਹਕੂਮਤ ਨੂੰ ਦੱਸਿਆ ਜਾਵੇ ਭਈ ਸਿੱਖ ਜਿਹੜੇ ਹਜੇ ਜਿਉਂਦੇ ਨੇ, ਕਿਉਂਕਿ ਇੱਥੋਂ ਦੀ ਜਿਹੜੀ ਨਿਊਜ਼ ਆ ਹਰ ਥਾਂ ਤੇ ਪਹੁੰਚਣੀ ਆ ਤਾਂ ਕਿ ਦੁਨੀਆ ਨੂੰ ਪਤਾ ਲੱਗੇ ਕਿ ਸਿੱਖ ਜਿਹੜੇ ਹਜੇ ਮਰੇ ਨਹੀਂ ਹੈਗੇ, ਉਹਨਾਂ ਦੀ ਜ਼ਮੀਰਾਂ ਜਾਗਦੀਆਂ ਨੇ। ਦੂਸਰੀ ਗੱਲ ਜਿਹੜੀ ਆ, ਇੱਥੋਂ ਦੇ ਮੀਡੀਆ ਦੇ, ਇੱਥੋਂ ਦੇ ਲੋਕਾਂ ਨੂੰ ਪਤਾ ਲੱਗੇ ਕਿ ਸਾਡੇ ਨਾਲ 40 ਸਾਲ ਪਹਿਲਾਂ ਕੀ ਹੋਇਆ ਸੀ। ਤੀਸਰੀ ਗੱਲ ਜਿਹੜੀ ਆ ਉਹ ਬਹੁਤ ਜ਼ਰੂਰੀ ਆ ਕਿ ਤਾਂ ਕਿ ਅਸੀਂ ਜਿਹੜੇ ਉੱਥੋਂ ਆਪੋ ਆਪਣੇ ਜਿੱਥੋਂ ਤੱਕ ਵਸੀਲੇ ਨੇ ਅਸੀਂ ਉੱਥੇ ਮਨਾ ਰਹੇ ਆ,
ਪਰ ਇਹ ਜਿਹੜਾ ਸ਼ਬਦ ਆ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵਲਾਏ ਹਰ ਨਾਮੇ ਕੇ ਹੋਵੋ ਜੋੜੀ ਗੁਰਮੁਖ ਬੈਸੋ ਸਫਾ ਵਿਚਾਈ। ਅਸੀਂ ਗੁਰੂ ਸਾਹਿਬ ਦੀ ਗੋਦ ਵਿੱਚ ਗੁਰਮੁਖਾਂ ਦੇ ਵਾਂਗੂ ਇਕੱਤਰ ਹੋ ਕੇ ਬੈਠਣਾ ਇਹ ਬਹੁਤ ਜ਼ਰੂਰੀ ਹੈ ਸਾਡੇ ਲਈ, ਕਿਉਂਕਿ ਸਾਡੇ ਵਿੱਚ ਬਹੁਤ ਸਾਰੇ ਮਤਭੇਦ ਹੋਣਗੇ ਗੁਰੂ ਘਰਾਂ ਦੇ ਵਿੱਚ। ਪਰ ਅੱਜ ਗੱਲ ਕਰਨੀ, ਅੱਜ ਅਸੀਂ ਤਾਂ ਗੁਰੂ ਘਰ ਦੇ ਵਿੱਚ ਸਿਮਟ ਕੇ ਰਹਿ ਗਏ ਆ, ਸਾਡੇ ਕੋਲ ਕੋਈ ਰਾਜ ਭਾਗ ਨਹੀਂ ਹੈਗਾ। ਸਿਰਫ ਗੁਰੂ ਘਰ ਦੇ ਉੱਥੇ ਵੀ ਅਸੀਂ ਇਕੱਠੇ ਹੋ ਕੇ ਨਹੀਂ ਬੈਠ ਰਹੇ, ਪਰ ਜਦੋਂ ਅਸੀਂ ਅੱਗੇ ਪ੍ਰੋਗਰਾਮ ਕਰਦੇ ਉਹ ਵੀ ਅਸੀਂ ਇਕੱਠੇ ਹੋ ਕੇ ਨਹੀਂ ਕਰ ਰਹੇ। ਜਾਂ ਤੇ ਅਸੀਂ ਉਹਨਾਂ ਨੂੰ ਸਾਧ ਨਹੀਂ ਸਕਦੇ, ਸਾਡੀ ਗਲਤੀ, ਜਾਂ ਉਹ ਆਉਣਾ ਨਹੀਂ ਚਾਹੁੰਦੇ। ਇਹ ਜਿਹੜੀਆਂ ਗੱਲਾਂ ਨੇ ਸਾਡੇ ਵਿੱਚ ਜਿਹੜੀਆਂ ਇਹਨਾਂ ਨੂੰ ਮਟਾਉਣਾ ਪਵੇ। ਮੈਂ ਇਤਿਹਾਸਕ ਗੱਲ ਕਰਾਂਗਾ। ਆਪ ਜੀ ਨੂੰ ਪਤਾ ਕਿ ਸਿੱਖਾਂ ਦੀਆਂ ਮਿਸਲਾਂ ਹੋਈਆਂ ਨੇ, ਹਰ ਇੱਕ ਮਿਸਲ ਦੀ ਦੂਸਰੀ ਮਿਸਲ ਲੜਾਈ ਸੀ, ਕਿਉਂਕਿ ਉਹਨਾਂ ਨੇ ਉਸ ਖੇਤਰ ਤੇ ਉਸ ਜਿਹੜਾ ਉਹਨਾਂ ਦਾ ਜਗ੍ਹਾ ਸੀ ਉੱਤੇ ਕਬਜ਼ਾ ਕਰਨ ਲਈ ਲੜਾਈਆਂ ਹੁੰਦੀਆਂ ਸੀ। ਪਰ ਜਦੋਂ ਪੰਥਕ ਗੱਲ ਹੁੰਦੀ ਸੀ, ਜਦੋਂ ਪੰਥਕ ਮਸਲੇ ਹੁੰਦੇ ਸੀ, ਸਾਰੇ ਮਤਭੇਦ ਛੱਡ ਕੇ ਇਕੱਠੇ ਹੋ ਜਾਂਦੇ ਸੀ। ਫਿਰ ਉੱਥੇ ਇਹ ਨਹੀਂ ਹੁੰਦਾ ਸੀ ਕਿ ਇਹ ਮੇਰਾ ਗਵਾਂਢੀ ਆ, ਇਹਨੇ ਮੇਰਾ ਇੰਨਾ ਜਿਹੜਾ ਇਲਾਕਾ ਮੱਲਿਆ ਹੋਇਆ, ਇਹ ਗੱਲ ਨਹੀਂ ਸੀ ਉਦੋਂ ਇੱਥੇ ਹੁੰਦੀ ਸੀ ਕਿ ਅੱਜ ਸਾਡੀ ਪੰਥ ਦੀ ਗੱਲ ਆ, ਸਾਡੀ ਸ਼ਾਨ ਦੀ ਗੱਲ ਆ, ਗੁਰੂ ਦੀ ਗੱਲ ਆ, ਉੱਥੇ ਇਕੱਠੇ ਹੋ ਜਾਂਦੇ ਸੀ। ਫਿਰ ਆਪ ਜੀ ਨੂੰ ਇੱਕ ਮੈਂ ਨਾਲ ਹੋਰ ਥੋੜੀ ਗੱਲ ਇੱਥੇ ਦੱਸਦਾ। ਆਪ ਜੀ ਨੂੰ ਪਤਾ ਕਿ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜੀਆ, ਸਰਦਾਰ ਚੜ੍ਹ ਸਿੰਘ, ਸਰਦਾਰ ਬਘੇਲ ਸਿੰਘ, ਬਹੁਤ ਸਾਰੇ ਇਹੋ ਜਿਹੇ ਨਾਮੀ ਜਥੇਦਾਰ ਸਨ। ਜਥੇਦਾਰ ਜਿਹੜਾ ਸਰਦਾਰ ਜੱਸਾ ਸਿੰਘ ਆਹਲੂਵਾਲੀ ਦੇ ਕਮਾਂਡ ਦੇ ਵਿੱਚ ਇਹ ਸਾਰਾ ਜਿਹੜੀਆਂ ਮਿਸਲਾਂ ਸੀ ਉਹ ਚੱਲਦੀਆਂ ਸੀ। ਉਹ ਕੌਮ ਦਾ ਬਾਦਸ਼ਾਹ ਸੀ, ਸੁਲਤਾਨ ਉਨ ਕੌਮ ਉਹਨਾਂ ਨੂੰ ਖਿਤਾਬ ਦਿੱਤਾ ਗਿਆ ਸੀ, ਕੌਮ ਦਾ ਬਾਦਸ਼ਾਹ। ਜਦੋਂ ਸਾਰੀਆਂ ਮਿਸਲਾਂ ਇਕੱਠੀਆਂ ਹੁੰਦੀਆਂ ਸਰਦਾਰ ਆਹਲੂਵਾਲੇ ਦੀ ਕਮਾਂਡ ਦੇ ਥੱਲੇ ਇਕੱਠੀਆਂ ਹੁੰਦੀਆਂ ਸੀ। ਇੱਕ ਵਾਰੀ ਇਹਨਾਂ ਦੇ ਮਤਭੇਦ ਹੋ ਗਏ ਜੱਸਾ ਸਿੰਘ ਰਾਮਗੜੀਏ ਦੇ। ਜੱਸਾ ਸਿੰਘ ਰਾਮਗੜੀਆ ਜਿਹੜਾ ਦੀਨਾ ਬੇਗ ਦੀ ਫੌਜ ਦੇ ਨਾਲ ਰਲ ਗਿਆ। ਰਾਮ ਰੌਣੀ ਦੇ ਕਿਲੇ ਦੇ ਵਿੱਚ ਜੱਸਾ ਸਿੰਘ ਆਹਲੂਵਾਲਾ ਤੇ ਉਹਦੇ ਜਿਹੜੇ ਨਾਲ ਸਾਥੀ ਨੇ, ਪਰ ਬਾਹਰੋਂ ਦੀਨਾ ਬੇਗ ਦੀ ਫੌਜ ਨੇ ਤੇ ਨਾਲ ਜੱਸਾ ਸਿੰਘ ਰਾਮਗੜੀਏ ਨੇ ਬਾਹਰੋਂ ਘੇਰਾ ਪਾ ਲਿਆ। ਹੁਣ ਅੰਦਰ ਜਿਹੜਾ ਸੀ ਰਾਸ਼ਟ ਪਾਣੀ ਬੰਦ ਕਰ ਦਿੱਤਾ। ਅੰਦਰ ਜਿਹੜੇ ਸਿੱਖ ਸੀ, ਸਰਦਾਰ ਸੀ, ਉਹਨਾਂ ਨੇ ਬਹਿ ਕੇ ਮਤਾ ਪਾਸ ਕੀਤਾ, ਗੁਰਮਤਾ ਪਾਇਆ ਕਿ ਕੀ ਹੋਣਾ ਚਾਹੀਦਾ। ਸਲਾਹ ਹੋਈ ਕਿ ਹੁਣ ਆਪਾਂ ਇੱਥੇ ਭੁੱਖੇ ਮਰਦੇ ਰਹਿਣਾ, ਆਪਾਂ ਲੜ ਕੇ ਮਰੀਏ। ਰਾਤ ਨੂੰ ਦਰਵਾਜ਼ਾ ਖੋਲਾਂਗੇ, ਆਪਾਂ ਜਿਹੜੇ ਨਿਕਲ ਸਕਦੇ ਜਾਨ ਬਚਾ ਕੇ ਨਿਕਲ ਜਾਏ, ਉਹਨੇ ਤਾਂ ਆਪਾਂ ਸ਼ਹੀਦੀਆਂ ਪਾ ਜਾਣੀਆਂ ਨੇ। ਹੁਣ ਜਦੋਂ ਅਰਦਾਸਾ ਸੋਧਿਆ ਗਿਆ, ਅਰਦਾਸਾ ਸੋਧਿਆ, ਜਕਾਰੇ ਛੱਡੇ ਗਏ ਨੇ, ਤੇ ਬਾਅਦ ਜੱਸਾ ਸਿੰਘ ਰਾਮਗੜੀ ਨੂੰ ਪਤਾ ਲੱਗ ਗਿਆ ਕਿ ਅੱਜ ਸਰਦਾਰਾਂ ਨੇ ਅੰਦਰ ਜਿਹੜੇ ਇਹਨਾਂ ਦਾ ਕੀ ਮਤਾ ਪਕਾਇਆ, ਕਿਉਂਕਿ ਉਹ ਵੀ ਇਹਨਾਂ ਦੇ ਵਿੱਚੋਂ ਸਾਨੂੰ ਪਤਾ ਸੀ ਕਿ ਹੁਣ ਜਕਾਰੇ ਛੱਡੇ ਗਏ ਨੇ, ਹੁਣ ਜ਼ਿੰਦਗੀ ਮੌਤ ਦੇ ਜਕਾਰੇ ਛੱਡੇ ਗਏ ਨੇ। ਜਦੋਂ ਇਹ ਗੱਲ ਹੋਈ ਤਾਂ ਜੱਸਾ ਸਿੰਘ ਰਾਮਗੜੀਆ ਨਹੀਂ ਚਾਹੁੰਦਾ ਸੀ ਜਿਹੜੀ ਭਰਾ ਮਾਰੂ ਜਿਹੜੀ ਜੰਗ ਇਹ ਕਰੀਏ। ਬਾਹਰ ਵੀ ਸਿੱਖਾਂ ਨੇ ਉਹਨਾਂ ਨੂੰ ਮਾਰਨਾ ਤੇ ਉਹ ਸਾਨੂੰ ਮਾਰਨਗੇ, ਅਸੀਂ ਇਹ ਨਹੀਂ ਕਰਨਾ। ਉਹਨੇ ਰੁਕਾ ਲੈ ਕੇ ਅੰਦਰ ਭੇਜਿਆ ਜੱਸਾ ਸਿੰਘ ਆਹਲੂਵਾਲੇ ਦੇ ਕੋਲ। ਜੱਸਾ ਸਿੰਘ ਆਹਲੂਵਾਲੇ ਨੇ ਰੁਕਾ ਪੜਿਆ, ਉੱਤੇ ਲਿਖਿਆ ਹੋਇਆ ਕਿ ਮੈਂ ਸਾਰੇ ਮਤਭੇਦ ਮਿਟਾ ਕੇ ਤੁਹਾਡੇ ਨਾਲ ਲੜਨਾ ਚਾਹੁੰਦਾ, ਤੁਸੀਂ ਦਰਵਾਜ਼ਾ ਖੋਲ ਦਿਓ, ਅਸੀਂ ਅੰਦਰ ਆਵਾਂਗੇ। ਮੈਂ ਉਹਨੂੰ ਡਿਟੇਲ 'ਚ ਨਹੀਂ ਜਾਣਾ। ਦਰਵਾਜ਼ਾ ਖੋਲਿਆ, ਜੱਸਾ ਸਿੰਘ ਰਾਮਗੜੀਆ ਦੇ ਸਾਥੀ ਅੰਦਰ ਵੜ ਗਏ ਨੇ ਕਿਲੇ ਦੇ, ਜਕਾਰੇ ਛੱਡੇ ਗਏ, ਗਲਵਖੜੀਆਂ ਪਈਆਂ ਨੇ, ਖੁਸ਼ੀ ਦੇ ਜਕਾਰੇ ਛੱਡੇ ਨੇ। ਜਦੋਂ ਇਸ ਗੱਲ ਦਾ ਦੀਨਾ ਬੇਗ ਦੀ ਫੌਜ ਨੂੰ ਪਤਾ, ਉਹ ਘੇਰਾ ਛੱਡ ਕੇ ਭੱਜ ਗਏ, ਲੜੀਆਂ ਨਹੀਂ। ਪਰ ਅਸੀਂ ਵੀ ਜੇ ਕਿਤੇ ਇਕੱਠੇ ਹੋ ਜਾਈਏ ਹੈ ਨਾ, ਕਿਤੇ ਅਸੀਂ ਵੀ ਅੱਜ ਬਾਹਾਂ ਅੱਡ ਕੇ ਇੱਕ ਦੂਜੇ ਨੂੰ ਗਲ ਦੇ ਨਾਲ ਲਾ ਲਈਏ, ਤੇ ਇਹ ਜਿਹੜੀਆਂ ਬਾਹਰ ਸਾਡੇ ਭਾਰਤੀ ਫੌਜਾਂ ਜਾਂ ਹੋਰ ਜਿਹੜੇ ਨੇ, ਇਹ ਏਜੰਸੀ ਨੇ ਆਪੇ ਭੱਜ ਜਾਣਾ। ਇਹ ਸਾਨੂੰ ਸਿੱਖਣ ਦੀ ਜ਼ਰੂਰਤ ਆ, ਤਾਂ ਕਿ ਜਿਹੜਾ ਇਤਿਹਾਸ ਸਾਡੇ ਕੋਲੋਂ ਹੈਗਾ ਪਹਿਲਾਂ ਦਾ, ਅਸੀਂ ਇਤਿਹਾਸ ਨੂੰ ਪੜ੍ਹਿਆ ਕਰੀਏ, ਉਹਨੂੰ ਵਾਚਿਆ ਕਰੀਏ ਕਿ ਇਹ ਇਤਿਹਾਸ ਕਾਹਦੇ ਲਈ ਸਿਰਜਿਆ, ਇਹ ਕਿਉਂ ਲਿਖਿਆ ਗਿਆ। ਅੱਜ ਆਪਾਂ ਉਸ ਗੱਲ ਤੇ ਥੋੜਾ ਪਹਿਰਾ ਦੇਈਏ, ਇਕੱਠੇ ਹੋਈਏ। ਤੇ ਨਾਲ ਇੱਕ ਗੱਲ ਹੋਰ ਕਰਨੀ, ਮੈਂ ਆਪ ਜੀ ਨੂੰ ਪਤਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ 1699 ਦੀ ਵਿਸਾਖੀ ਵਾਲੇ ਦਿਨ ਅੰਮ੍ਰਿਤ ਛਕਾਇਆ, ਉਸ ਤੋਂ ਪਹਿਲਾਂ ਦੂਰ ਦੂਰ ਤੱਕ ਸੁਨੇਹੇ ਭੇਜ ਦਿੱਤੇ ਨੇ ਸਾਰੀਆਂ ਸੰਗਤਾਂ। ਇਸ ਕਰਕੇ ਉੱਥੇ ਪਹੁੰਚ ਗਏ, ਗੁਰੂ ਸਾਹਿਬਾਂ ਨੇ ਸੱਦਾ ਦਿੱਤਾ ਸਾਨੂੰ। ਜਦੋਂ ਧਰਤੀ ਤੇ ਇਕੱਠ ਹੋਇਆ ਤੇ ਉੱਥੇ ਬਹੁਤ ਸਾਰੇ ਜਿਹੜੇ ਏਜੰਸੀਆਂ ਦੇ ਸੂਹੇ ਵੀ ਪਹੁੰਚੇ ਨੇ, ਜਿਹੜੇ ਹਿੰਦੂ ਰਾਜੇ ਪਹਾੜੀ ਰਾਜੇ ਸੀ, ਉਹਨਾਂ ਨੇ ਵੀ ਆਪਣੇ ਬੰਦੇ ਭੇਜੇ ਨੇ, ਆਪ ਵੀ ਉੱਥੇ ਗਏ ਨੇ। ਉਧਰ ਔਰੰਗਜ਼ੇਬ ਨੇ ਆਪਣਾ ਸੂਹਾ ਭੇਜਿਆ ਹੋਇਆ, ਜਿਹੜੀ ਰੋਜ਼ਾਨਾ ਦੀ ਰਿਪੋਰਟ ਰੋਜ਼ ਦੀ ਰੋਜ਼ ਉਹ ਭੇਜਦਾ ਵੀ ਕੀ ਹੋਇਆ ਇੱਥੇ। ਆਖਰੀ ਦਿਨ ਆਇਆ, ਆਖਰੀ ਰਿਪੋਰਟ ਲਿਖੀ ਉਹਨੇ। ਮੈਂ ਪੂਰਾ ਜਿਹੜਾ ਇਤਿਹਾਸ ਆਪ ਨੂੰ ਸਾਨੂੰ ਕੋਲ ਟਾਈਮ ਨਹੀਂ ਸੀਗਾ, ਮੈਂ ਸਿਰਫ ਇੰਨਾ ਦੱਸਣਾ ਕਿ ਹੋਇਆ ਕੀ ਉੱਥੇ। ਹੁਣ ਆਖਰੀ ਰਿਪੋਰਟ ਲਿਖ ਦਿੱਤੀ ਉਹਨੇ, ਅੰਮ੍ਰਿਤ ਛਕਾਇਆ ਉਹਨੇ, ਕਿਵੇਂ ਕਿਵੇਂ ਹੋਇਆ ਉਹਨੇ ਸਾਰਾ ਲਿਖਿਆ। ਸਵੇਰ ਤੋਂ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੰਬੂ 'ਚੋਂ ਆਉਂਦੇ ਨੇ, ਹੱਥ 'ਚ ਨੰਗੀ ਤਲਵਾਰ ਆ, ਕਿਵੇਂ ਉਹ ਕੱਲੇ ਕੱਲੇ ਨੂੰ ਸਾਧਦੇ ਨੇ, ਕਿਵੇਂ ਸਿਰ ਲਾਉਂਦੇ ਨੇ, ਕਿਵੇਂ ਫਿਰ ਉਹਨਾਂ ਸਿਰ ਨਾਲ ਧੜਾਂ ਦੇ ਰੱਖਦੇ ਨੇ, ਅੰਮ੍ਰਿਤ ਤਿਆਰ ਕਰਦੇ ਨੇ। ਫਿਰ ਉਹਨਾਂ ਨੂੰ ਦੁਬਾਰਾ ਜਦੋਂ ਅੰਮ੍ਰਿਤ ਤਿਆਰ ਕਰਕੇ ਭਾਈ ਦਇਆ ਰਾਮ ਦੇ ਮੂੰਹ 'ਚ ਪਾ ਕੇ ਆਖਦੇ ਨੇ, ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਤੇ ਉਹ ਕਹਿੰਦੇ
ਧੜ ਦੇ ਨਾਲੋਂ ਸਿਰ ਲੱਥਾ ਹੋਇਆ ਸੀ। ਪਰ ਜਦੋਂ ਜਕਾਰਾ ਛੱਡਿਆ, ਜਦੋਂ ਉਹਨਾਂ ਨੇ ਫਤਿਹ ਬੁਲਾਈ ਤੇ ਮੋਹਰੇ ਫਤਿਹ ਬੁਲਾ ਦਿੱਤੀ। ਜਦੋਂ ਫਤਿਹ ਬੁਲਾਈ ਉੱਠ ਕੇ ਬੈਠ ਗਏ ਨੇ ਤੇ ਕਹਿੰਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਦੀ ਜੈ ਜੈਕਾਰ ਹੋਣ ਲੱਗ ਪਈ। ਜਿਹੜੇ ਲੋਕ ਦੀਵਾਨ ਚੋਂ ਭੱਜ ਗਏ ਸੀ ਉਹ ਵੀ ਮੁੜ ਕੇ ਵਾਪਸ ਆ ਗਏ ਨੇ। ਉੱਥੇ ਕੀ ਉਹਨੇ ਸਾਰੀ ਰਿਪੋਰਟ ਲਿਖੀ ਆ। ਅਖੀਰ ਦੇ ਵਿੱਚ ਉਹ ਰਿਪੋਰਟ ਦੇ ਵਿੱਚ ਲਿਖ ਦਿੰਦਾ ਕਿ ਗੁਰੂ ਸਾਹਿਬ ਨੇ ਖਾਲਸਾ ਪੰਥ ਸਾਜ ਦਿੱਤਾ, 5 ਪਿਆਰੇ ਸਾਜੇ ਨੇ, ਉਹਨਾਂ ਨੇ ਸਿੰਘਾਂ ਨੂੰ ਸਿੰਘ ਦਾ ਤੇ ਬੀਬੀਆਂ ਨੂੰ ਕੌਰ ਦਾ ਨਾਮ ਦੇ ਦਿੱਤਾ। ਅਖੀਰ 'ਚ ਲਿਖਦਾ, ਕਹਿੰਦਾ ਮੈਂ ਅੱਜ ਤੱਕ ਤੇਰੀ ਨੌਕਰੀ ਕੀਤੀ ਸੀ। ਉਹਦਾ ਨਾਂ ਸੀ ਅਬਦਲ ਟਰਾਨੀ, ਮੇਰਾ ਖਿਆਲ ਜਿਵੇਂ ਨਾਂ ਨਾ ਭੁੱਲਦਾ ਹੋਵਾਂ। ਤੇ ਉਹ ਕਹਿੰਦਾ ਮੈਂ ਤੇਰੀ ਨੌਕਰੀ ਛੱਡ ਦਿੱਤੀ, ਅੱਜ ਤੋਂ ਮੈਂ ਕਲਗੀਧਰ ਪਾਤਸ਼ਾਹ ਸਿੱਖ ਬਣ ਗਿਆ, ਅੱਜ ਤੋਂ ਮੇਰਾ ਨਾਂ ਅਜਮੇਰ ਸਿੰਘ ਹੋ ਗਿਆ, ਮੈਂ ਅੰਮ੍ਰਿਤ ਛਕ ਲਿਆ। ਤੁਸੀਂ ਦੇਖੋ ਉਹਨੇ ਰਿਪੋਰਟ ਦੇ ਵਿੱਚ ਇਹ ਲਿਖ ਦਿੱਤਾ ਸੀ। ਮੈਂ ਇਹ ਬੇਨਤੀ ਕਰਨੀ, ਸਾਡੇ ਵਿੱਚ ਵੀ ਏਜੰਸੀਆਂ ਦੇ ਬੰਦੇ ਬੈਠੇ ਆ, ਸਾਡੀਆਂ ਵੀਡੀਓ ਬਣਾ ਰਹੇ ਨੇ, ਕਿਹੜੇ ਕਿਹੜੇ ਆਏ ਨੇ, ਕੀ ਬੋਲਿਆ। ਉਹਨਾਂ ਨੂੰ ਬੇਨਤੀ ਆ ਕਿ ਕਿਤੇ 40 ਸਾਲ ਪਹਿਲਾਂ ਜੋ ਸਾਡੇ ਨਾਲ ਹੋਇਆ ਸੀ, ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦ ਦੇ ਵਿੱਚ ਆ ਕੇ ਅਰਦਾਸ ਕਰ ਦਿਓ। ਅਖੀਰ ਦੇ ਵਿੱਚ ਤੁਸੀਂ ਵੀ ਰਿਪੋਰਟ ਪਿੰਡੇ ਉੱਤੇ ਲਿਖ ਦਿਓ ਕਿ ਅਸੀਂ ਜਿੰਨਾ ਚਿਰ ਗਲਤੀਆਂ ਕੀਤੇ ਕਰ ਲਈਆਂ, ਅੱਜ ਅਸੀਂ ਕਲਗੀਧਰ ਪਾਤਸ਼ਾਹ ਚਾਲਨ 'ਚ ਵਾਪਸ ਆ ਗਏ ਆ, ਕਿਤੇ ਇਹ ਆਪਾਂ ਵੀ ਕਰ ਲਈਏ। ਸੋ ਇਸ ਕਰਕੇ ਦਾਸ ਦੀ ਬੇਨਤੀ ਆ ਕਿ ਜ਼ਰੂਰ ਆਪਾਂ ਇਸ ਪਾਸੇ ਧਿਆਨ ਦੇਈਏ। ਸੋ ਹੁਣ ਆਪਣੇ ਕੋਲ ਭਾਈ ਹਰਪਾਲ ਸਿੰਘ ਜੀ, ਜੋ ਫਤਿਹਗੜ੍ਹ ਸਾਹਿਬ ਦੀ ਧਰਤੀ, ਜਿੱਥੇ ਉਹ ਛੋਟੇ ਛੋਟੇ ਸਾਹਿਬਜ਼ਾਦੇ ਲਾਲਾ ਨੇ ਕਲਗੀਧਰ ਪਾਤਸ਼ਾਹ ਦੇ ਨੇ, ਜੋ ਸਾਨੂੰ ਉਮਰਾਂ ਨਹੀਂ ਉੱਥੇ ਦੇਖੋ ਤੁਸੀਂ, ਉੱਥੇ ਉਮਰਾਂ ਦੀ ਗੱਲ ਨਹੀਂ ਹੋਈ। ਉੱਥੇ ਅੱਜ ਅਸੀਂ ਉਹਨਾਂ ਆਖਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਉਮਰ 7 ਤੇ 9 ਸਾਲ ਦੀ ਆ। ਉਹਨਾਂ ਨੇ ਉਹ ਕੰਮ ਕਰ ਦਿੱਤੇ ਜਿਹੜੇ ਬਾਬੇ ਵੀ ਉਮਰਾਂ ਦੇ ਹਿਸਾਬ ਨਾਲ ਨਹੀਂ ਕਰ ਸਕਦੇ। ਬਾਬਾ ਆਪਾਂ ਆਖਦੇ ਉਮਰ ਸਿਆਣੀ, ਜਿਹਦੇ ਕੋਲ ਐਕਸਪੀਰੀਅੰਸ ਹੋਵੇ, ਉਹ ਕਾਰਜ ਕਰ ਗਏ ਨੇ ਜਿਹੜੇ ਵੱਡਿਆਂ ਨੇ ਨਹੀਂ ਸੀ ਕਰਨੇ। ਅੱਜ ਉਹਨਾਂ ਸ਼ਹੀਦਾਂ ਦੀ ਉਹ ਧਰਤੀ ਜਿੱਥੇ ਜੋੜ ਮੇਲਾ ਵੀ ਲੱਗਦਾ, ਉਸ ਧਰਤੀ ਤੋਂ ਸਾਡੇ ਕੋਲ ਭਾਈ ਹਰਪਾਲ ਸਿੰਘ ਜੀ ਪਹੁੰਚੇ ਹੋਏ ਨੇ। ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ 15 ਮਿੰਟ ਵਾਸਤੇ, ਹਾਂ ਇੱਕ ਮੈਨੂੰ ਪ੍ਰਬੰਧਕ ਕੋਲ ਬੇਨਤੀ ਹੋਈ ਸੀ ਕਿ ਸਮੇਂ ਦਾ ਆਪਾਂ ਸਾਰਿਆਂ ਖਿਆਲ ਜ਼ਰੂਰ ਰੱਖਣਾ, ਕਿਉਂਕਿ ਇਸ ਕਰਕੇ ਆਪ ਜੀ ਨੂੰ ਫਿਰ ਦੁਬਾਰਾ ਬੇਨਤੀ ਆ ਕਿ ਜ਼ਰੂਰ ਸਮੇਂ ਦੇ ਵਿੱਚ ਰਹਿ ਕੇ ਆਪਾਂ ਸਾਰੇ ਇਹ ਕਾਰਜ ਜੋ ਵੀ ਜਿੰਨਾ ਸਮਾਂ ਹੈ ਉਹਦੇ ਵਿੱਚ ਸੀਮਿਤ ਰਹਿਣਾ। ਸੋ ਨਾਲ ਹੀ ਮੈਂ ਬੇਨਤੀ ਕਰ ਦੇਵਾਂ ਭਾਈ ਜਸਵਿੰਦਰ ਸਿੰਘ ਨਿੱਜਰ, ਭਾਈ ਹਰਵਿੰਦਰ ਸਿੰਘ ਢਾਲੀਵਾਲ, ਤੇ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਇਹਨਾਂ ਤੋਂ ਬਾਅਦ ਇੱਥੇ ਸਟੇਜ ਤੇ ਆ ਜਾਣ ਤਾਂ ਕਿ ਭਾਈ ਸਾਹਿਬ ਨੂੰ ਸਨਮਾਨਿਤ ਕਰਨ ਦਾ ਬੇਨਤੀ ਕਰਦਾ ਜੀ। ਹੁਣ ਭਾਈ ਹਰਪਾਲ ਸਿੰਘ ਜੀ ਜੋ ਫਤਿਹਗੜ੍ਹ ਸਾਹਿਬ ਧਰਤੀ ਦੇ ਹੱਡ ਗ੍ਰੰਥੀ ਨੇ, ਹੁਣ ਆ ਕੇ ਦੇਸ਼ਾਂ ਪ੍ਰਦੇਸ਼ਾਂ 'ਚ ਉਹ ਪ੍ਰਚਾਰ ਕਰਕੇ ਸਿੱਖਾਂ ਨੂੰ ਗੁਰੂ ਦੇ ਚਰਨਾਂ ਜੋੜ ਰਹੇ ਨੇ। ਸੋ ਆਪਾਂ ਉਹਨਾਂ ਦੇ ਪਾਸੋਂ ਆਪਾਂ ਅੱਜ ਦੇ ਵਿਚਾਰ ਸੁਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਗੁਰੂ ਅਸੀਸ ਸਾਂਝੀ ਕਰੋ, ਸਾਰੇ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ ਥੋੜੇ ਜਿਹੀ ਇਧਰ ਇਕਾਗਰਤਾ ਬਣਾਓ। ਸੰਗਤ ਸਹਿਯੋਗ ਦੇ ਰਹੀ ਹੈ, ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ ਤੁਸੀਂ ਥੋੜੀ ਜਿਹੀ ਇਕਾਗਰਤਾ ਬਣਾਓ, ਡਿਸਪਲਿਨ ਚਾਹੋ। ਸਾਧ ਸੰਗਤ, ਅੱਜ ਗੁਰੂ ਹਜ਼ੂਰੀ ਅੰਦਰ ਇਸ ਧਰਤੀ ਤੇ ਇਕੱਠੇ ਹੋਏ ਆ, ਜਿੱਥੇ ਸ਼ਾਇਦ ਮੈਨੂੰ ਲੱਗਦਾ ਤੁਸੀਂ ਜ਼ਿਆਦਾ ਜਾਣਦੇ ਹੋ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨ ਇਸ ਰੂਪ ਵਿੱਚ ਦੀਵਾਨ ਦੇ ਰੂਪ 'ਚ ਪਹਿਲੀ ਵਾਰੀ ਪਏ ਹੋਣਗੇ। ਇਹ ਵੀ ਤੁਹਾਡੀ ਇੱਕ ਪ੍ਰਾਪਤੀ ਹੈ ਕਿ ਸਾਰੀ ਧਰਤੀ ਉੱਤੇ ਖਾਲਸੇ ਪਰਚਮ ਤੁਸੀਂ ਚਲਾਏ, ਤੁਸੀਂ ਮਿਹਨਤਾਂ ਕੀਤੀਆਂ, ਕੱਲਾ ਧਨ ਨਹੀਂ ਕਮਾਇਆ, ਤੁਸੀਂ ਇੱਜ਼ਤ ਵੀ ਕਮਾਈ, ਮਾਨ ਸਨਮਾਨ ਕਮਾਇਆ। ਅਸੀਂ ਆਪਣੇ ਉਹ ਵੱਡਿਆਂ ਪੁਰਖਿਆਂ ਨੂੰ ਨਮਸਕਾਰ ਕਰੀਏ ਜਿਨ੍ਹਾਂ ਨੇ ਇਸ ਧਰਤੀ ਤੇ ਆ ਕੇ ਦੁਨੀਆ ਦੇ ਵਿੱਚ ਵਿਚਰ ਕੇ ਇੱਕ ਪਹਿਚਾਨ ਜਿਹੜੀ ਸੀ ਉਹ ਸਾਡੀ ਬਣਾਈ ਹੈ। ਸੋ ਤੁਹਾਡੇ ਇਸ ਉਦਮ ਨੂੰ ਨਮਸਕਾਰ ਕਰਦਾ। ਸਮੇਂ ਦੀ ਸੀਮਾ ਹੈ ਤੇ ਮੈਂ ਸੀਮਾ ਉਲੰਘਾਂਗਾ ਨਹੀਂ। ਸਾਧ ਸੰਗਤ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਤੋਂ ਲੈ ਕੇ ਅੱਜ ਤੱਕ ਦੇ ਸ਼ਹੀਦਾਂ ਦੀ ਅਸੀਂ ਚਰਚਾ ਕਰ ਰਹੇ ਹਾਂ, ਤੇ ਉਹਦੇ ਲਈ ਇੱਕ ਚੀਜ਼ ਦੀ ਮੰਗ ਕਰਦਾ। ਬੇਨਤੀ ਹੈ ਇਹਨਾਂ ਨੂੰ ਚੁੱਪ ਕਰਾਓ ਪਲੀਜ਼, ਨਾ ਕਰੋ ਵੀਰ, ਨਾ ਕਰੋ ਪਲੀਜ਼ ਨਾ। ਇੱਕ ਤੁਹਾਡਾ ਜਨਰੇਟਰ ਸ਼ੋਰ ਮਚਾ ਰਿਹਾ, ਇੱਕ ਤੁਸੀਂ ਸ਼ੋਰ ਮਚਾ ਰਹੇ ਹੋ, ਪਲੀਜ਼ ਬੇਨਤੀ ਹੈ। ਸਾਊਂਡ ਤੋਂ ਬਿਨਾਂ ਤੁਹਾਡੀ ਆਵਾਜ਼ ਇੱਥੇ ਪਹੁੰਚ ਰਹੀ ਹੈ, ਮਾਈਕ ਤੋਂ ਬਿਨਾਂ। ਨਾ ਚੁੱਪ ਕਰਾਓ ਬੰਦਿਆਂ ਨੂੰ। ਸੰਜੀਦਗੀ ਦੀ ਮੰਗ ਕਰਦਾ ਪਲੀਜ਼।
ਇਹ ਸਮਾਂ ਬਹੁਤ ਕੀਮਤੀ ਹੈ। ਮੈਨੂੰ ਪਤਾ ਤੁਸੀਂ ਕਿਵੇਂ ਘਰਾਂ ਤੋਂ ਨਿਕਲੇ ਹੋ, ਕਿਵੇਂ ਉਦਮ ਕੀਤਾ। ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੂੰ ਅਸੀਂ ਸ਼ਹੀਦਾਂ ਦੇ ਸਰਤਾਜ ਕਹਿੰਦੇ ਆ, ਤੇ ਆਪਣੀ ਕੌਮ ਦੇ ਅੱਜ ਤੱਕ ਦੇ ਹੋਏ ਸ਼ਹੀਦਾਂ ਦੀ ਗੱਲ ਇਸ ਮੈਦਾਨ ਵਿੱਚ ਤੁਸੀਂ ਕਰਨ ਲਈ ਬੈਠੇ ਹੋ। ਜਦੋਂ ਅਸੀਂ ਕਾਰਨ ਲੱਭਾਂਗੇ ਨਾ ਜੀ, 40ਵੀਂ ਵਰ੍ਹੇਗੰਢ ਮਨਾ ਰਹੇ ਹਾਂ ਅਸੀਂ ਤੀਜੇ ਘੱਲੂਘਾਰੇ ਦੀ। ਸਾਰੀ ਦੁਨੀਆ ਉੱਤੇ ਸਿੱਖ ਕੌਮ ਇਸ ਦਿਹਾੜੇ ਨੂੰ ਮਨਾ ਰਹੀ ਹੈ। ਤੇ ਜਦੋਂ ਅਸੀਂ ਕਾਰਨ ਲੱਭਾਂਗੇ ਤੇ ਕਾਰਨ ਇੱਕੋ ਹੀ ਹੈ, ਭਾਵੇਂ ਉਹ ਪੰਚਮ ਪਾਤਸ਼ਾਹ ਜੀ ਦੀ ਸ਼ਹੀਦੀ ਹੈ, ਭਾਵੇਂ ਉਹ ਤੀਜਾ ਘੱਲੂਘਾਰਾ ਹੈ, ਤੇ ਭਾਵੇਂ ਕੌਮ ਦੇ ਅੱਜ ਤੱਕ ਦੇ ਸ਼ਹੀਦ ਨੇ। ਕਾਰਨ ਵਿੱਚ ਪੂਰਨ ਤੌਰ ਤੇ ਸਾਂਝ ਹੈ। ਤੇ ਜਦੋਂ ਤੁਸੀਂ ਕਾਰਨ ਦੀ ਸਾਂਝ ਨੂੰ ਵੇਖੋਗੇ ਤੇ ਫਿਰ ਅਰਥ ਇਹ ਨਹੀਂ ਹੈ ਕਿ ਹਕੂਮਤਾਂ ਕੌਣ ਸਨ, ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਜੀ। ਹਾਕਮ ਕੌਣ ਸਨ, ਸਮਾਂ ਕਿਹੜਾ ਸੀ, ਸਦੀ ਕਿਹੜੀ ਸੀ, ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਉਹ ਕਾਰਨ ਨੂੰ ਸਮਝਾਂਗੇ ਤੇ ਫਿਰ ਸਾਨੂੰ ਪਤਾ ਲੱਗੇਗਾ ਕਿ ਸ਼ਹੀਦੀਆਂ ਕਿਉਂ ਹੋਈਆਂ ਤੇ ਸਾਡਾ ਫਰਜ਼ ਕੀ ਬਣਦਾ। ਸਾਧ ਸੰਗਤ ਜੀ, ਜਦੋਂ ਅਸੀਂ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੀ ਸ਼ਹੀਦੀ ਦੇ ਕਾਰਨ ਵੇਖਦੇ ਹਾਂ ਤੇ ਠੀਕ ਹੈ, ਬਾਹਰੀ ਤੌਰ ਦੇ ਉੱਤੇ ਸਾਨੂੰ ਚੰਦੂ ਦਾ ਕਾਰਨ ਸਮਝ ਵਿੱਚ ਆਉਂਦਾ, ਉਹ ਵੀ ਸਹਿ ਕਾਰਨ ਹੈ। ਸਾਨੂੰ ਸੁਲਹੀ ਖਾਨ, ਸੁਲਭੀ ਖਾਨ, ਪ੍ਰਿਥੀ ਚੰਦ, ਬਹੁਤ ਸਾਰੇ ਕਾਰਨ ਨਜ਼ਰ ਆਉਂਦੇ ਆ। ਉਹ ਸਹਿ ਕਾਰਨ ਨੇ, ਮੂਲ ਕਾਰਨ ਨਹੀਂ ਹੈ। ਤੇ ਜਦੋਂ ਤੁਸੀਂ ਮੂਲ ਕਾਰਨ ਵੇਖੋਗੇ ਤੇ ਉਹ ਹੈ ਮੁਤੱਸਬ। ਮੁਤੱਸਬੀ ਖੇਡ ਖੇਡ ਰਿਹਾ ਬਟਾਲੇ ਦਾ ਰਹਿਣ ਵਾਲਾ ਬੀਰਬਲ। ਦੂਸਰੇ ਪਾਸੇ ਜਹਾਂਗੀਰ ਆਪਣੀ ਲਿਖਤ ਵਿੱਚ ਆਪ ਲਿਖਦਾ, ਉਹ ਕਹਿੰਦਾ ਵੀ ਸਿੱਖੀ ਦੀ ਲਹਿਰ ਇੰਨੀ ਪ੍ਰਚੰਡ ਹੋ ਗਈ ਹੈ, ਇੰਨੀ ਪ੍ਰਫੁੱਲਤ ਹੋ ਗਈ ਹੈ ਕਿ ਬਹੁਤ ਸਾਰੇ ਹਿੰਦੂ ਤੇ ਅਣਭੋਲ ਮੁਸਲਮਾਨ ਜਿਹੜੇ ਆ ਉਹ ਵੀ ਗੁਰੂ ਸਾਹਿਬ ਜੀ ਤੋਂ ਪ੍ਰਭਾਵਿਤ ਹੋ ਰਹੇ ਆ। ਹੁਣ ਗੁਰੂ ਸਾਹਿਬ ਜੀ ਦਾ ਜਿਹੜਾ ਸਿਧਾਂਤ ਸੀ, ਭਰਮ ਤੋਂ ਮੁਕਤ, ਵੰਡ ਵਿਤਕਰਿਆਂ ਤੋਂ ਮੁਕਤ, ਅਗਿਆਨਤਾ ਤੋਂ ਮੁਕਤ, ਇਕਸਾਰਤਾ ਦੀ ਗੱਲ, ਸਰਬੱਤ ਦੇ ਭਲੇ ਦੀ ਗੱਲ, ਉਹਨੇ ਸਾਰੀ ਮਨੁੱਖਤਾ ਨੂੰ ਪਿਆਰ ਕਲਾਵੇ ਚ ਲਿਆ। ਖਾਸ ਕਰਕੇ ਜਦੋਂ ਸ਼ਬਦ ਦਾ ਚਾਨਣ ਹੋਇਆ, ਜਦੋਂ ਗੁਰਬਾਣੀ ਦੀ ਲੋਹ ਹੋਈ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਖਾਲਸਾ ਜੀ ਆਪ ਜੀ ਨਾਲ ਸਾਂਝ ਕਰ ਰਹੇ ਸਨ, ਗੱਲ ਸ਼ਬਦ ਗੁਰੂ ਨਾਲ ਜੁੜਨ ਦੀ ਹੈ। ਉੱਥੇ ਸਰਕਾਰਾਂ ਨੇ ਸਾਜ਼ਿਸ਼ਾਂ ਕੀਤੀਆਂ ਜੀ, ਇਹਨੂੰ ਥੋੜਾ ਜਿਹਾ ਨੋਟ ਕਰ ਲਿਓ। ਸਰਕਾਰਾਂ ਨੇ ਸਾਜ਼ਿਸ਼ਾਂ ਸਾਡੇ ਘਰ ਤੋਂ ਸ਼ੁਰੂ ਕੀਤੀਆਂ। ਸਾਡੇ ਸਰੂਪ ਵਾਲੇ, ਸਾਡੇ ਪਹਿਰਾਵੇ ਵਾਲੇ ਦਿੱਲੀ ਦੇ ਹਾਕਮਾਂ ਨੇ, ਜਹਾਂਗੀਰ ਬਾਦਸ਼ਾਹ ਨੇ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਸਾਹਮਣੇ ਸਰੀਰ ਰੂਪ ਵਿੱਚ ਸਰੀਰ ਨੂੰ ਗੁਰੂ ਬਣਾਉਣਾ ਚਾਹਿਆ। ਸਭ ਤੋਂ ਪਹਿਲਾਂ ਜਿਹੜੀ ਕੋਸ਼ਿਸ਼ ਕੀਤੀ ਗਈ ਉਹ ਵੀ ਸਿੱਖਾਂ ਵਾਲੇ ਸਰੂਪ ਵਿੱਚ ਜੀ। ਪ੍ਰਿਥੀ ਚੰਦ ਨੂੰ ਚੁਣਿਆ ਗਿਆ, ਗੁਰੂ ਦੇ ਘਰ ਵਿੱਚੋਂ ਹੀ ਚੁਣਿਆ ਗਿਆ, ਸਾਡੇ ਪਰਿਵਾਰ ਵਿੱਚੋਂ ਹੀ ਚੁਣਿਆ ਗਿਆ। ਗੁਰੂ ਸਰੀਰ ਕਰਕੇ ਗੁਰੂ ਦਾ ਸ਼ਰੀਕ ਪੈਦਾ ਕੀਤਾ। ਸਿੱਖ ਜਾਗਰੂਕ ਸਨ, ਭਾਵੇਂ ਕਿ ਹਾਲਾਤ ਇਦਾਂ ਦੇ ਬਣਾਏ, ਆਰਥਿਕ ਤੌਰ ਦੇ ਉੱਤੇ, ਸਮਾਜਿਕ ਤੌਰ ਦੇ ਉੱਤੇ। ਇੱਕ ਵਾਰੀ ਗੁਰੂ ਅਰਜਨ ਸਾਹਿਬ ਜੀ ਇਦਾਂ ਜਾਪਦੇ ਸੀ ਜਿਵੇਂ ਅਲੱਗ ਥਲੱਗ ਪੈ ਗਏ। ਲੰਗਰ ਤੱਕ ਮਸਤ ਹੋ ਗਏ ਜੀ ਗੁਰੂ ਘਰ ਦੇ, ਛੋਲਿਆਂ ਦੀ ਮੁੱਠ ਖਾ ਕੇ ਗੁਜ਼ਾਰਾ ਕਰਦੇ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਵਰਗੇ, ਬਾਬਾ ਬੁੱਢਾ ਜੀ ਵਰਗੀਆਂ ਸ਼ਖਸੀਅਤਾਂ ਨੇ ਜ਼ਿੰਮੇਵਾਰੀ ਨਿਭਾਈ ਤੇ ਸਿੱਖਾਂ ਨੂੰ ਭਟਕਣ ਤੋਂ ਰੋਕ ਲਿਆ। ਜਿਹੜੇ ਗੁਰੂ ਦੇ ਸ਼ਰੀਕ ਬਣ ਕੇ ਬੈਠੇ ਸੀ ਉਹਨਾਂ ਨੇ ਸੁਚੇਤ ਕੀਤਾ, ਤੇ ਜਿਹੜਾ ਦੇਹਧਾਰੀ ਗੁਰੂ ਡੰਮ ਚੱਲਣ ਲੱਗਾ ਸੀ ਉਹਨੂੰ ਨੱਥ ਪੈ ਗਈ। ਇੱਥੇ ਬਸ ਨਹੀਂ, ਜਦੋਂ ਸਿੱਖੀ ਦਾ ਕੇਂਦਰ ਸਥਾਪਿਤ ਕੀਤਾ ਹਰਮੰਦਰ ਸਾਹਿਬ, ਆਪਣੇ ਕੋਲੋਂ ਪੈਸਾ ਖਰਚ ਕੇ ਦਿੱਲੀ ਦੇ ਹਾਕਮਾਂ ਨੇ, ਜਹਾਂਗੀਰ ਬਾਦਸ਼ਾਹ ਨੇ ਹਰਮੰਦਰ ਸਾਹਿਬ ਦੇ ਤੁਲ ਬਿਲਕੁਲ ਕੰਪੈਰੀਟਿਵ, ਹਰਮੰਦਰ ਸਾਹਿਬ ਦੇ ਵਾਂਗ ਪਿੰਡ ਹੇਰਾਂ ਦੇ ਵਿੱਚ ਸਰੋਵਰ ਦੇ ਅੰਦਰ ਉਸੇ ਤਰ੍ਹਾਂ ਇੱਕ ਬਿਲਡਿੰਗ ਤਿਆਰ ਕਰਵਾਈ, ਹੂਬਹੂ ਉਸੇ ਤਰ੍ਹਾਂ ਦੇ ਨਾਲ। ਗੁਰੂ ਦੇ ਬਰਾਬਰ ਗੁਰੂ ਸਥਾਪਿਤ ਕੀਤਾ, ਸਿੱਖੀ ਦੇ ਕੇਂਦਰ ਦੇ ਬਰਾਬਰ ਕੇਂਦਰ ਸਥਾਪਿਤ ਕੀਤਾ। ਇੱਥੇ ਬਸ ਨਹੀਂ, ਜਦੋਂ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਾਣੀ ਨੂੰ ਸੰਗ੍ਰਹਿ ਕੀਤਾ, ਜਦੋਂ ਪੋਥੀ ਪਰਮੇਸ਼ਰ ਕੇ ਥਾਨ ਦੇ ਰੂਪ ਵਿੱਚ ਬਾਣੀ ਨੂੰ ਸਥਾਪਿਤ ਕੀਤਾ, ਸਾਧ ਸੰਗਤ ਸਾਰੇ ਮਹਾਂਪੁਰਖਾਂ ਦੀ ਬਾਣੀ ਨੂੰ ਇਕੱਠਿਆਂ ਕਰਕੇ ਚਬਰ ਤਖਤ ਛਤਰ ਦੇ ਮਾਲਕ ਬਣਾ ਕੇ ਬਿਠਾਇਆ, ਤੇ ਫਿਰ ਬਾਣੀ ਦੇ ਬਰਾਬਰ ਬਾਣੀ ਨੂੰ ਲਿਆਂਦਾ ਗਿਆ ਜੀ। ਤੁਸੀਂ ਕਾਰਨਾਂ ਨੂੰ ਸਮਝਣ ਦਾ ਯਤਨ ਕਰੋ। ਕਾਰਨ ਕੀ ਹੈ? ਸਿੱਖਾਂ ਨੂੰ ਦੁਬਧਾ ਵਿੱਚ ਪਾਉਣਾ, ਗੁਰੂ ਨਾਲੋਂ ਤੋੜਨਾ। ਸਰੀਰ ਦੇ ਬਰਾਬਰ ਸਥਿਰ ਸਰੀਰ ਪੈਦਾ ਕੀਤਾ ਗਿਆ, ਕੇਂਦਰ ਦੇ ਬਰਾਬਰ ਕੇਂਦਰ ਪੈਦਾ ਕੀਤਾ ਗਿਆ, ਗ੍ਰੰਥ ਦੇ ਬਰਾਬਰ ਗ੍ਰੰਥ ਪੈਦਾ ਕੀਤਾ ਗਿਆ। ਪ੍ਰਿਥੀ ਚੰਦ ਦਾ ਪੁੱਤਰ ਮਿਹਰਬਾਨ, ਉਹਨੂੰ ਉਤਸ਼ਾਹਿਤ ਕੀਤਾ, ਉਹਨੂੰ ਵਿਦਿਆ ਤੱਕ ਦਿੱਤੀ ਗਈ, ਪੂਰਨ ਟ੍ਰੇਨਿੰਗ ਦਿੱਤੀ ਗਈ। ਤੁਸੀਂ ਵੇਖੋ, ਇਸ ਗੱਲ ਨੂੰ ਨੋਟ ਕਰੋ ਤੁਸੀਂ,
ਪੂਰਨ ਤੌਰ ਤੇ ਟ੍ਰੇਨਿੰਗ ਦੇ ਕੇ ਵਿਦਿਆ ਦੇ ਕੇ ਸਾਡਾ ਇਤਿਹਾਸ ਬੋਲਦਾ ਹੈ, ਮਿਹਰਬਾਨ ਪੁੱਤ ਪਿਰਥੀਏ ਦਾ ਕਵੀਸ਼ਰੀ ਕਰੇ, ਹਿੰਦਵੀ ਪਾਰਸੀ ਨਾਲੇ ਗੁਰਮੁਖੀ ਪੜੇ, ਤਿੰਨ ਭੀ ਬਾਣੀ ਬਹੁਤ ਬਣਾਈ, ਭੋਗ ਗੁਰੂ ਨਾਨਕ ਕਾ ਹੀ ਪਾਈ। ਪਿਰਥੀ ਚੰਦ ਦਾ ਪੁੱਤਰ ਮਿਹਰਬਾਨ ਹੈ, ਉਹ ਬਹੁਤ ਸਾਰੀ ਰਚਨਾ ਰਚ ਰਿਹਾ। ਅੱਜ ਤੱਕ ਸਾਨੂੰ ਉਹਦੀ ਰਚਨਾ ਦੀ ਦੁਬਿਧਾ ਵਿੱਚੋਂ ਫਰਕ ਨਹੀਂ ਨਜ਼ਰ ਆਇਆ। ਪੰਜਾਬ ਦੇ ਪਿੰਡਾਂ ਵਿੱਚ ਜਾਓ ਤੇ 90% ਟਰਾਲੀਆਂ ਦੇ ਉੱਤੇ ਤੁਹਾਨੂੰ ਇੱਕ ਪੰਕਤੀ ਲਿਖੀ ਮਿਲੇਗੀ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਹੁਣ ਸਧਾਰਨ ਸਿੱਖ ਸਮਝਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਨੇ, ਪਰ ਹਕੀਕਤ ਕੀ ਇਦਾਂ ਦੇ ਬਹੁਤ ਕੁਝ ਜੀ ਜਿਹਦੇ ਨਾਲ ਇੰਨਾ ਮੇਲ ਖਾਂਦਾ ਸੀ। ਤੇ ਉੱਥੇ ਸਾਡਾ ਇਤਿਹਾਸ ਕਹਿੰਦਾ ਕਿ ਆਖਰੀ ਪੰਕਤੀ ਨਾਨਕ ਪਦ ਵਰਤਨ ਦਾ ਅਧਿਕਾਰ ਕੇਵਲ ਗੁਰੂ ਜੋਤ ਦੇ ਵਾਰਸ ਸਤਿਗੁਰਾਂ ਨੂੰ ਸੀ ਜੀ। ਜਿਹੜੇ ਗੁਰੂ ਜੋਤ ਦੇ ਵਾਰਸ ਸਨ, ਕੇਵਲ ਉਹਨਾਂ ਨੂੰ ਅਧਿਕਾਰ ਸੀ ਨਾਨਕ ਪਦ ਵਰਤਨ ਦਾ। ਪਰ ਮਿਹਰਬਾਨ ਦਾ ਪੁੱਤਰ ਪ੍ਰਿਥੀ ਚੰਦ ਕੀ ਕਰਦਾ, ਉਹ ਕਵਿਤਾ ਰਚਦਾ ਤੇ ਕਵਿਤਾ ਦੀ ਸਮਾਪਤੀ ਉੱਤੇ ਨਾਨਕ ਪਦ ਦੀ ਵਰਤੋਂ ਕਰਦਾ। ਮਿਹਰਬਾਨ ਪੁੱਤ ਪ੍ਰਿਥੀਏ ਦਾ ਕਵੀਸ਼ਰੀ ਕਰੇ, ਹਿੰਦਵੀ ਪਾਰਸੀ ਨਾਲੇ ਗੁਰਮੁਖੀ ਪੜੇ, ਤਿੰਨ ਭੀ ਬਾਣੀ ਬਹੁਤ ਬਣਾਈ, ਭੋਗ ਗੁਰੂ ਨਾਨਕ ਕਾ ਹੀ ਪਾਈ। ਭੋਗ ਮਤਲਬ ਅੰਤ ਦੇ ਉੱਤੇ ਸਮਾਪਤੀ ਉੱਤੇ ਨਾਨਕ ਪਦ ਦੀ ਵਰਤੋਂ ਕੀਤੀ ਤਾਂ ਕਿ ਸਿੱਖਾਂ ਨੂੰ ਧੋਖਾ ਦਿੱਤਾ ਜਾ ਸਕੇ ਕਿ ਇਹ ਵੀ ਬਾਣੀ ਹੈ, ਜਿਹਦੇ ਤੋਂ ਸਾਨੂੰ ਪਹਿਲਾਂ ਗੁਰੂ ਅਮਰਦਾਸ ਜੀ ਸੁਚੇਤ ਕਰ ਗਏ ਸੀ ਜਦੋਂ ਕਹਿ ਗਏ ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ, ਕਹਿੰਦੇ ਕੱਚੇ ਸੁਣਦੇ ਕੱਚੇ ਕੱਚੀ ਆਖ ਵਖਾਣੀ। ਸਾਨੂੰ ਪਹਿਲਾਂ ਸੁਚੇਤ ਕਰ ਦਿੱਤਾ ਸੀ। ਹੁਣ ਜਦੋਂ ਅਸੀਂ ਸਾਰਾ ਕਿੱਸਾ ਵੇਖਦੇ ਹਾਂ ਤੇ ਜਹਾਂਗੀਰ ਆਪਣੀ ਤੁਜਕ ਵਿੱਚ ਲਿਖਦਾ ਕਿ ਮੈਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਪ੍ਰਚਾਰ ਤੋਂ ਰੋਕਣਾ ਚਾਹੁੰਦਾ ਸੀ। ਉਹ ਕਹਿੰਦਾ ਮੈਂ ਇਸ ਸੋਚ ਨੂੰ ਖਤਮ ਕਰਨਾ ਚਾਹੁੰਦਾ ਸੀ। ਉਹ ਸਿੱਖੀ ਦੇ ਇਸ ਚਸ਼ਮੇ ਨੂੰ ਝੂਠ ਦੀ ਦੁਕਾਨ ਲਿਖਦਾ ਤੇ ਉਹ ਕਹਿੰਦਾ ਮੈਂ ਮੁੱਦਤਾਂ ਤੋਂ ਸੋਚਦਾ ਪਿਆ ਸੀ ਕਿ ਮੈਂ ਇਸ ਸੋਮੇ ਨੂੰ ਸਦਾ ਵਾਸਤੇ ਬੰਦ ਕਰ ਦਿਆਂ। ਜਦੋਂ ਉਹ ਇਸ ਤਰ੍ਹਾਂ ਕੰਪੈਰੀਟਿਵ ਤਾਕਤਾਂ ਖੜੀਆਂ ਕਰਕੇ ਕਾਮਯਾਬ ਨਾ ਹੋਇਆ, ਕਿਉਂ ਨਹੀਂ ਕਾਮਯਾਬ ਹੋਇਆ? ਸਿੱਖੀ ਦੇ ਪ੍ਰਚਾਰਕ ਬੜੇ ਸਮਰੱਥ ਸਨ। ਭਾਈ ਗੁਰਦਾਸ ਜੀ ਵਰਗੇ ਪ੍ਰਚਾਰਕ, ਬਾਬਾ ਬੁੱਢਾ ਜੀ ਵਰਗੇ ਪ੍ਰਚਾਰਕ ਇੰਨੇ ਸਮਰੱਥ ਸਨ ਕਿ ਉਹਨਾਂ ਨੇ ਸਿੱਖਾਂ ਨੂੰ ਦੁਬਿਧਾ ਵਿੱਚ ਨਹੀਂ ਪੈਣ ਦਿੱਤਾ। ਸਾਧ ਸੰਗਤ ਤੁਸੀਂ ਵੇਖੋ ਨਾ ਜੀ, ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਾਂਦੇ ਆ ਅੰਮ੍ਰਿਤਸਰ ਸਾਹਿਬ ਤੇ ਉੱਥੇ ਵੀ ਸੋਢੀ ਹਰ ਜੀ ਬੈਠਾ, ਫਿਰ ਹਰਮੰਦਰ ਸਾਹਿਬ ਤੇ ਕਬਜ਼ਾ ਕਰਕੇ 22 ਹੋਰ ਬੈਠੇ ਨੇ ਮੰਜੀਆਂ ਲਾ ਕੇ ਬਾਬੇ ਬਕਾਲੇ ਦੀ ਧਰਤੀ ਤੇ ਸਿੱਖ ਦਾ ਕੀ ਫਰਜ਼ ਬਣਦਾ? ਸਿੱਖ ਕੋਠੇ ਤੇ ਚੜ੍ਹ ਕੇ ਦੂਜਿਆਂ ਨੂੰ ਸੁਚੇਤ ਕਰਦਾ, ਜਾਗਰੂਕ ਕਰਦਾ ਵੀ ਝੂਠਿਆਂ ਤੋਂ ਬਚਣਾ ਤੇ ਆਓ ਸੱਚੇ ਗੁਰੂ ਦੇ ਲੜ ਲੱਗੀਏ। ਜਿਹੜੇ ਸਾਡੇ ਫਰਜ਼ ਬਣਦੇ ਆ। ਵਕਤ ਦੀ ਹਰ ਤਾਕਤ ਨੇ ਯਤਨ ਕੀਤਾ ਕਿ ਸਿੱਖਾਂ ਨੂੰ ਗੁਰੂ ਨਾਲੋਂ ਤੋੜਨ ਵਾਸਤੇ ਸਰੀਰਾਂ ਦੇ ਬਰਾਬਰ ਸਰੀਰ ਪੈਦਾ ਕੀਤੇ ਜਾਣ, ਸਿੱਖੀ ਦੇ ਕੇਂਦਰਾਂ ਦੇ ਬਰਾਬਰ ਕੇਂਦਰ ਪੈਦਾ ਕੀਤੇ ਜਾਣ, ਸਿੱਖੀ ਦੇ ਗ੍ਰੰਥ ਦੇ ਬਰਾਬਰ ਗ੍ਰੰਥ ਪੈਦਾ ਕੀਤੇ ਜਾਣ। ਫਿਰ ਉਹ ਦੌਰ ਗੁਜ਼ਰਦਾ ਸਾਰਾ ਅਸੀਂ ਵੇਖਦੇ ਹਾਂ। ਜੰਗਾਂ ਹੁੰਦੀਆਂ 6ਵੇਂ ਪਾਤਸ਼ਾਹ ਹਜ਼ੂਰ ਦੇ ਵੇਲੇ, ਪੰਚਮ ਪਾਤਸ਼ਾਹ ਜੀ ਸ਼ਹੀਦੀ ਦਿੰਦੇ ਨੇ, 9ਵੇਂ ਪਾਤਸ਼ਾਹ ਜੀ ਸ਼ਹੀਦੀ ਦਿੰਦੇ ਨੇ, ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਸਾਰਾ ਸਰਬੰਸ ਸ਼ਹੀਦੀਆਂ ਦਿੰਦਾ। ਤੇ ਫਿਰ ਜਦੋਂ ਮੈਂ ਇਕਸਾਰਤਾ ਦੀ ਗੱਲ ਕਰਦਾ, ਦੋਨਾਂ ਦੌਰਾਂ ਦੇ ਵਿੱਚ ਦੀ ਜਿਹੜੀ ਇਕਸਾਰਤਾ ਹੈ ਉਹਨੂੰ ਲੈ ਆਈਏ ਫਿਰ 1978 ਦੀ ਵਿਸਾਖੀ ਉੱਤੇ, ਜਿੱਥੋਂ ਸਾਰੇ ਕੁਝ ਦਾ ਮੁੱਢ ਵੱਜਦਾ। ਇਸ ਤੀਜੇ ਘੱਲੂਘਾਰੇ ਦੇ ਇਤਿਹਾਸ ਦਾ ਮੁੱਢ ਜੇ ਬਾਹਰੀ ਤੌਰ ਤੇ ਵੈਸੇ ਤੇ ਅੰਦਰੂਨੀ ਤੌਰ ਤੇ ਵੇਖਣਾ ਹੋਵੇ ਤੇ ਇਹਦਾ ਮੁੱਢ ਤਲਵੰਡੀ ਦੀ ਧਰਤੀ ਤੋਂ ਵੱਜ ਜਾਂਦਾ। ਜਦੋਂ ਗੁਰੂ ਨਾਨਕ ਸਾਹਿਬ ਜੀ ਗੁਰੂ ਦੀ ਬਾਣੀ ਸੱਚ ਕੀ ਬਾਣੀ ਨਾਨਕ ਆਖਿਆ ਸੱਚ ਸੁਣਾਏ ਸੀ ਸੱਚ ਕੀ ਬੇਲਾ, ਮੁੱਢ ਤੇ ਉੱਥੋਂ ਵੱਜ ਜਾਂਦਾ। ਪਰ ਬਾਹਰੀ ਤੌਰ ਦੇ ਉੱਤੇ ਜੇ ਅਸੀਂ ਵੇਖਦੇ ਹਾਂ ਤੇ 1978 ਦੀ ਵਿਸਾਖੀ ਤੋਂ ਮੁੱਢ ਵੱਜਦਾ। ਹੁਣ ਇੱਥੇ ਕਾਰਨ ਕੀ ਹੈ? ਗੁਰੂ ਦੇ ਬਰਾਬਰ ਗੁਰੂ ਪੈਦਾ ਕੀਤਾ ਜਾਂਦਾ। ਸਾਡੇ ਆਪਣਿਆਂ ਨੂੰ ਮੋਹਰੇ ਬਣਾ ਕੇ ਸਾਡੇ ਆਪਣੇ ਵਾਲੇ ਸਰੂਪ ਦੇ ਵਿੱਚ ਸਿੱਖੀ ਦੇ ਕੇਂਦਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਅੰਦਰ ਨਿਰੰਕਾਰੀ ਨਕਲੀ ਨਿਰੰਕਾਰੀਆਂ ਨੂੰ ਲਿਆ ਕੇ ਉਹਨਾਂ ਦੀਆਂ ਸਟੇਜਾਂ ਲਾਈਆਂ ਜਾਂਦੀਆਂ। ਭਾਈ ਸਾਹਿਬ ਭਾਈ ਫੌਜਾ ਸਿੰਘ ਜੀ ਹੋਰੀ ਰਵਾਇਤੀ ਸ਼ਸਤਰਾਂ ਦੇ ਨਾਲ, ਰਵਾਇਤੀ ਕਕਾਰਾਂ ਦੇ ਨਾਲ ਸਿੱਖ ਜਾਂਦੇ ਆ, ਉਹਨਾਂ ਨੂੰ ਗੋਲੀਆਂ ਨਾਲ ਵਿੰਨਿਆ ਜਾਂਦਾ ਜਿੱਥੋਂ ਮੁੱਢ ਵੱਜਦਾ। ਸਾਧ ਸੰਗਤ ਹੁਣ ਮੂਲ ਮੁੱਢ ਕੀ ਹੈ? ਸਿੱਖਾਂ ਨੂੰ ਗੁਰੂ ਨਾਲੋਂ ਤੋੜ ਕੇ ਭਾਵੇਂ ਉਹ ਗ੍ਰੰਥ ਦੇ ਬਰਾਬਰ ਗ੍ਰੰਥ ਹੈ ਤੇ ਭਾਵੇਂ ਸਰੀਰ ਦੇ ਬਰਾਬਰ ਸਰੀਰ ਹੈ। ਹੁਣ ਉਸ ਅਵਤਾਰ ਸਿੰਘ ਨੇ ਵੀ ਗ੍ਰੰਥ ਰਚਿਆ, ਆਪਣੀ ਬਾਣੀ ਬਣਾਈ, ਆਪਣਾ ਕੇਂਦਰ, ਤੇ ਸਾਰਾ ਕੁਝ ਸਿੱਖੀ ਦੇ ਘਰ ਵਿੱਚ ਆ ਕੇ ਕਰਨਾ ਸ਼ੁਰੂ ਕੀਤਾ। 13 ਸਿੱਖਾਂ ਨੂੰ ਸ਼ਹੀਦ ਕੀਤਾ ਤੇ ਮੁੱਢ ਵੱਜ ਗਿਆ। ਸਾਧ ਸੰਗਤ ਜਦੋਂ ਅਸੀਂ ਵੇਖਦੇ ਹਾਂ ਬਾਬਾ ਜਰਨੈਲ ਸਿੰਘ ਜੀ ਹੋਰਾਂ ਦਾ ਸਫ਼ਰ, ਸੰਤ ਕਰਤਾਰ ਸਿੰਘ ਜੀ ਹੋਰਾਂ ਦਾ ਸਫ਼ਰ, ਤੇ ਉਹਨਾਂ ਦੀ ਮੁਹਿੰਮ ਹੀ ਇੱਥੋਂ ਸ਼ੁਰੂ ਹੁੰਦੀ ਹੈ। ਜਿਹੜਾ ਗੁਰਦਾਸਪੁਰ ਤੋਂ ਨਗਰ ਕੀਰਤਨ ਕੱਢਦੇ ਆ, ਉੱਥੇ ਨਿਰੰਕਾਰੀ ਡੀਸੀ ਜਿਹੜਾ ਉਹ ਕਹਿੰਦਾ ਮੈਂ ਨਗਰ ਕੀਰਤਨ ਨਿਕਲ ਨਹੀਂ ਦੇਣਾ। ਵੇਖਣ ਨੂੰ ਕੀ ਨਜ਼ਰ ਆ ਰਿਹਾ ਕਿ ਗੱਲ ਨਗਰ ਕੀਰਤਨ ਦੀ ਹੈ, ਪਰ ਬੇਸਿਕਲੀ ਗੱਲ ਨਗਰ ਕੀਰਤਨ ਦੀ ਨਹੀਂ ਹੈ।
ਗੱਲ ਗੁਰੂ ਨੂੰ ਨੀਵਾਂ ਦਿਖਾਉਣ ਦੀ ਸੀ ਜਿਹਨੂੰ ਸਿੱਖ ਜਰ ਨਹੀਂ ਸਕਦੇ। ਉਹ ਸਾਰਾ ਦੌਰ ਪੰਜਾਬ ਦੀ ਧਰਤੀ ਤੇ ਚੱਲਦਾ ਹੈ ਤੇ ਆਪਣੇ ਗੁਰੂ ਦੀ ਅਜ਼ਮਤ ਵਾਸਤੇ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਜੀ ਤੋਂ ਲੈ ਕੇ ਅਸੀਂ ਇਸ ਘੱਲੂਘਾਰੇ ਤੱਕ ਸ਼ਹੀਦੀਆਂ ਦਾ ਦੌਰ ਵੇਖਦੇ ਹਾਂ। ਹੁਣ ਵਿਚਾਰਧਾਰਕ ਨੁਕਸਾਨ ਵੇਖੋ ਨਾ ਤੁਸੀਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਹੜੇ ਅਸਲਾ ਲੈ ਕੇ ਬੈਠੇ ਆ, ਉਹਨਾਂ ਦੇ ਪਵਿੱਤਰ ਸਰੂਪ ਗੋਲੀਆਂ ਨਾਲ ਵਿੰਨੇ ਜਾਂਦੇ ਆ, ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਅੱਗ ਲਾਈ ਜਾਂਦੀ ਆ, ਬਹੁਤ ਸਾਰਾ ਸਿਧਾਂਤਕ ਨੁਕਸਾਨ। ਹੁਣ ਮੈਂ ਬੇਨਤੀ ਕਰਦਾ ਆਪਣੇ ਅੱਜ ਦੀ ਸਾਧ ਸੰਗਤ, ਇਹ ਕਾਰਨ ਸਨ ਪਿਛਲੇ ਪਿਛੋਕੜ ਤੋਂ। ਭਾਈ ਸਾਹਿਬ ਜੀ ਸਟੇਜ ਕਰਦੇ ਆ ਇੱਕ ਗੱਲ ਕਹਿ ਕੇ ਗਏ ਕਿ ਸਾਡੇ ਇੱਥੇ ਆਉਣ ਦੇ 3 ਕਾਰਨ ਨੇ। ਉਹ ਕਹਿੰਦੇ ਇੱਕ ਤੇ ਅਸੀਂ ਭਾਰਤੀ ਹਕੂਮਤ ਨੂੰ ਦੱਸਣਾ ਚਾਹੁੰਦੇ ਆ, ਬੜੀ ਚੰਗੀ ਗੱਲ ਜੀ ਤੁਹਾਡੀ ਭਾਵਨਾ। ਦੂਸਰਾ ਉਹ ਕਹਿੰਦੇ ਅਸੀਂ ਇੱਥੋਂ ਦੇ ਲੋਕਾਂ ਨੂੰ, ਮੀਡੀਆ ਨੂੰ ਦੱਸਣਾ ਚਾਹੁੰਦੇ ਆ, ਇੱਥੋਂ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਬੜੀ ਚੰਗੀ ਗੱਲ ਹੈ ਜੀ ਤੁਸੀਂ ਦੱਸ ਰਹੇ ਹੋ। ਪਰ ਮੈਂ ਇੱਕ ਬੇਨਤੀ ਕਰਦਾ, ਗੱਲ ਸਿਰਫ ਦੂਜਿਆਂ ਨੂੰ ਦੱਸਣ ਨਾਲ ਨਹੀਂ ਬਣਨੀ। ਅਸੀਂ ਆਪਣੇ ਘਰਾਂ 'ਚ ਬਹਿ ਕੇ ਆਪਣੇ ਬੱਚਿਆਂ ਨੂੰ ਕਿੰਨਾ ਕੁ ਦੱਸਿਆ? ਜੇ ਅਸੀਂ ਘਰਾਂ 'ਚ ਬੈਠ ਕੇ ਆਪਣੇ ਬੱਚਿਆਂ ਨੂੰ ਨਾ ਦੱਸਿਆ ਤੇ ਅਸੀਂ ਫੇਲ ਹੋ ਜਾਵਾਂਗੇ। ਲੋਕਾਂ ਨੂੰ ਦੱਸਿਆ ਹੋਇਆ ਸਾਡਾ ਕਿਸੇ ਕੀਮਤ ਤੇ ਨਹੀਂ ਰਹਿਣਾ ਜੀ, ਇਹ ਸੱਚੀ ਗੱਲ ਜੇ। ਉਹਦੀ ਕੌਡੀ ਕੀਮਤ ਨਹੀਂ ਪੈਣੀ, ਲੋਕੀ ਕਿੰਨੀ ਕੁ ਦੇਰ ਯਾਦ ਰੱਖਣਗੇ। ਜ਼ਰੂਰਤ ਕੀ ਸੀ ਕਿ ਅਸੀਂ ਆਪਣੇ ਪਰਿਵਾਰਾਂ 'ਚ ਬੈਠ ਕੇ ਆਪਣੇ ਬੱਚਿਆਂ ਨੂੰ ਦੱਸਦੇ। ਮੈਂ ਅਕਸਰ ਬੇਨਤੀ ਕਰਦਾ, ਜਦੋਂ ਸੰਗਤ ਵਿੱਚ ਨਿਗਾਹ ਮਾਰਦੇ ਆ, ਤੁਸੀਂ ਆਪਣੇ 2-4 ਫੁੱਟ ਦੇ ਆਲੇ ਦੁਆਲੇ ਵੇਖੋ ਜੀ, ਇੱਥੋਂ ਦੇ ਜੰਮਪਲ ਬੱਚੇ ਕਿੰਨੇ ਕੁ ਬੈਠੇ ਨੇ, ਇਮਾਨਦਾਰੀ ਦੇ ਨਾਲ ਵੇਖੋ। ਇੱਥੇ ਅਸੀਂ ਫੇਲ ਹੋ ਰਹੇ ਹਾਂ ਸਾਧ ਸੰਗਤ। ਅਸੀਂ ਸਿਰਫ ਲੋਕਾਂ ਨੂੰ ਨਹੀਂ ਦੱਸਣਾ ਜੀ, ਸਾਡੇ ਪਿੰਡੇ ਤੇ ਕੀ ਬੀਤੀ ਅਸੀਂ ਆਪਣੇ ਬੱਚਿਆਂ ਨੂੰ ਦੱਸਣਾ ਤੇ ਉਹਦਾ ਕਾਰਨ ਦੱਸਣਾ ਕਿ ਗੁਰੂ ਨਾਲੋਂ ਤੋੜਨ ਵਾਸਤੇ ਪੰਚਮ ਪਾਤਸ਼ਾਹ ਤੋਂ ਲੈ ਕੇ ਤੇ 1978 ਤੱਕ ਜੋ ਕੁਝ ਵਾਪਰਦਾ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨੀਵਾਂ ਦੱਸਣ ਵਾਸਤੇ ਵਾਪਰਦਾ। ਤੇ ਅੱਜ ਅਸੀਂ ਐਨਾਲਿਸਿਸ ਕਰੀਏ ਕਿ ਅਸੀਂ ਕਾਮਯਾਬ ਹਾਂ ਕਿ ਫੇਲ ਹਾਂ ਜੀ। ਅੱਜ ਪੰਜਾਬ ਦੀ ਧਰਤੀ ਤੇ ਫੇਰ ਗੁਰੂ ਡੰਮ ਹਾਵੀ ਆ। ਜਿਉਂਦਿਆਂ ਦੀਆਂ ਗੱਲਾਂ ਛੱਡੋ, ਮਰਿਆਂ ਦੀਆਂ ਲਾਸ਼ਾਂ ਫਰਿੱਜਾਂ 'ਚ ਰੱਖ ਕੇ ਮੱਥੇ ਟੇਕੇ ਜਾ ਰਹੇ ਆ, ਜਿਹਨੂੰ ਕਦੀ ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਨੇ ਪੰਜਾਬ ਵਸਦਾ ਗੁਰਾਂ ਦੇ ਨਾਂ ਉੱਤੇ। ਉੱਥੇ ਸੈਮੀ ਗੁਰੂ ਡੰਮ ਗੁਰੂ ਵਾਂਗ ਮੱਥੇ ਟਿਕਾ ਰਿਹਾ ਪੂਰਨ ਤੌਰ ਤੇ। ਗੁਰੂ ਦੇ ਸ਼ਰੀਕ ਇੰਨੇ ਪੈਦਾ ਹੋ ਗਏ ਸਾਡੇ ਸਰੂਪ ਦੇ ਅੰਦਰ ਸਾਧ ਸੰਗਤ, ਗੁਰੂ ਦੀ ਬਾਣੀ ਨਾਲੋਂ ਤੋੜ ਕੇ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਉਹ ਪੜ੍ਹ ਕੀ ਰਹੇ ਨੇ। ਭਾਈ ਅਸੀਂ ਧੋਖੇ 'ਚ ਆ ਗਏ ਆ। ਵੇਖੋ ਸਾਹਮਣੇ ਮੈਨੂੰ ਪਤਾ ਕਿ ਤੁਹਾਡੇ 'ਚ ਬੜੀ ਤਾਕਤ ਹੈ, ਬੜਾ ਜੋਸ਼ ਹੈ, 1.25 ਲੱਖ ਨਾਲ ਇੱਕ ਨਾਲ ਲੜਨ ਦੀ ਸ਼ਕਤੀ ਹੈਗੀ ਹੈ, ਪਰ ਆਤਮਿਕ ਚੇਤਨ ਤੌਰ ਦੇ ਉੱਤੇ, ਸਿਧਾਂਤਕ ਤੌਰ ਦੇ ਉੱਤੇ ਜਦੋਂ ਅਸੀਂ ਠੱਗੇ ਜਾਂਦੇ ਆ ਨਾ ਜੀ, ਉਦੋਂ ਸਾਡੇ ਨਾਲ ਧੋਖਾ ਹੁੰਦਾ। ਉਦੋਂ ਵੀ ਗੁਰੂ ਸਾਹਿਬ ਦੇ ਸ਼ਰੀਕ ਪੈਦਾ ਕੀਤੇ ਗਏ ਸੀ, ਪਰ ਸਿੱਖ ਜਾਗਰੂਕ ਸਨ। ਅੱਜ ਵੀ ਸ਼ਰੀਕ ਪੈਦਾ ਕੀਤੇ ਗਏ। ਗੱਲ ਸਿਰਫ ਹਥਿਆਰ ਚੁੱਕਣ ਦੀ ਨਹੀਂ ਹੈ ਗੁਰਮੁਖੋ, ਗੱਲ ਵਿਚਾਰ ਸਮਝਣ ਦੀ ਹੈ। ਵਿਚਾਰ ਧਾਰਕ ਤੌਰ ਤੇ ਜੰਗ ਅੱਜ ਵੀ ਜਾਰੀ ਹੈ। ਜੇ ਤੁਸੀਂ ਆਪਣੇ ਗੁਰੂ ਨਾਲੋਂ ਟੁੱਟ ਗਏ, ਜਿੱਦਾਂ ਤੋੜਨ ਦਾ ਯਤਨ, ਹੁਣ ਹੋ ਕੀ ਰਿਹਾ, ਅਸੀਂ ਤੇ ਆਪਣੀ ਕੌਮ ਦੇ ਸ਼ਹੀਦ ਵੀ ਵੰਡ ਲਏ ਵੀ ਇਹ ਕਿਹੜੇ ਧੜੇ ਦੇ ਸ਼ਹੀਦ ਨੇ, ਇਹ ਕਿਹੜੀ ਸੰਸਥਾ ਦੇ ਸ਼ਹੀਦ ਨੇ। ਤੇਰੀ ਸੰਪਰਦਾ ਕੋਲ ਥੋੜੇ ਸ਼ਹੀਦ, ਮੇਰੀ ਸੰਪਰਦਾ ਕੋਲ ਬਹੁਤੇ ਸ਼ਹੀਦ। ਉਹ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਹੈ। ਤੇ ਜਿਹੜਾ ਬੰਦਾ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦੇ ਟੋਟੇ ਕਰਨਾ ਚਾਹੁੰਦਾ ਉਹ ਕਦੀ ਪੰਥ ਦਾ ਸੁਹਿਰਦ ਨਹੀਂ ਹੋ ਸਕਦਾ ਗੁਰਮੁਖੋ। ਜੇ ਜੰਗ ਲੜਨੀ ਹੈ ਤੇ ਪਹਿਲਾਂ ਇੱਥੋਂ ਚੇਤਨ ਹੋਵੋ ਤੁਸੀਂ। ਇਹ ਜੇਨੀ ਗੁਲਾਮੀ ਹੈ ਸਾਡੀ, ਜੇ ਗੁਰੂ ਨਾਲੋਂ ਟੁੱਟ ਗਏ ਫਿਰ ਕੋਈ ਦੁਨੀਆ ਦੀ ਤਾਕਤ ਸਾਡੀ ਗੁਲਾਮੀ ਦੇ ਸੰਗਲ ਨਹੀਂ ਤੋੜ ਸਕਦੀ। ਆਸਾ ਜੀ ਕੀ ਵਾਰ ਤੁਸੀਂ ਪੜ੍ਹਦੇ ਹੋ ਤੇ ਸੱਚੇ ਪਾਤਸ਼ਾਹ ਜੀ 3 ਤਰ੍ਹਾਂ ਦੀ, ਜਦੋਂ ਸੋਚ ਦੀ ਗੁਲਾਮੀ ਦੀ ਗੱਲ ਕਰਦੇ ਆ ਤੇ 3 ਤਰ੍ਹਾਂ ਦੀ ਗੁਲਾਮੀ ਸਾਹਮਣੇ ਆਉਂਦੀ ਹੈ। ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ, ਨੀਲ ਬਸਤਰ ਪੈਰ ਹੋਆ ਪ੍ਰਵਾਨ, ਮਲੇਸ਼ ਧਾਨ ਲੈ ਪੂਜਾ ਪ੍ਰਾਨ, ਅਭਾਖਿਆ ਕਾ ਕੁੱਠਾ ਬੱਕਰਾ ਖਾਣਾ। ਸਾਡਾ ਖਾਣ, ਸਾਡਾ ਪਹਿਨਣ, ਸਾਡੀ ਬੋਲੀ, ਸਾਡਾ ਸੱਭਿਆਚਾਰ, ਜੇ ਅਸੀਂ ਇਹ ਨਿਆਰਾ ਨਾ ਰੱਖ ਸਕੇ ਤੇ ਫਿਰ ਧਰਤੀ ਜਿਹੜੀ ਮਰਜ਼ੀ ਹੋਵੇ ਸਾਡੀ ਗੁਲਾਮੀ ਕਦੀ ਵੀ ਨਹੀਂ ਕੋਈ ਕੱਟ ਸਕੇਗਾ। ਤੋ ਇਹਦੀ ਸ਼ੁਰੂਆਤ ਹੋਣੀ ਹੈ ਸਾਡੇ ਘਰ ਤੋਂ, ਸਾਡੇ ਨਿੱਜ ਤੋਂ। ਅੱਜ ਪ੍ਰਣ ਕਰੋ ਤੁਸੀਂ ਜਿੰਨੀਆਂ ਮਾਵਾਂ ਭੈਣਾਂ ਬੈਠੀਆਂ, ਠੀਕ ਹੈ, ਕੌਮ ਦੇ ਪੋਲੀਟੀਕਲ ਸੁਹਿਰਦ ਆਗੂ ਬੈਠੇ ਨੇ, ਪੋਲੀਟੀਕਲ ਤੌਰ ਤੇ ਉਹਨਾਂ ਨੇ ਕੀ ਕਰਨਾ ਇਹ ਉਹਨਾਂ ਦਾ ਬੌਧਿਕਤਾ ਹੈ, ਉਹਨਾਂ ਦੀ ਸਿਆਣਪ ਹੈ, ਸੂਝ ਹੈ, ਤੁਸੀਂ ਉਹਨਾਂ ਕੋਲੋਂ ਸੇਧ ਲੈਣੀ ਹੈ। ਪਰ ਮੈਂ ਕੌਮ ਦਾ ਧਾਰਮਿਕ ਚੌਕੀਦਾਰ ਹੋਣ ਦੇ ਨਾਤੇ ਬੇਨਤੀ ਕਰਦਾ, ਸਾਰੇ ਇਹ ਪ੍ਰਣ ਕਰੋ ਕਿ ਆਪਣੇ ਘਰਾਂ 'ਚ ਬੈਠ ਕੇ ਆਪਣੇ ਬੱਚਿਆਂ ਨੂੰ ਆਪਣੇ ਪਿੰਡੇ ਤੇ ਬੀਤੀ ਹੋਈ ਸੁਣਾਉਣੀ ਹੈ। ਇਹ ਤੁਹਾਡਾ ਫਰਜ਼ ਹੈ। ਸੁਹਿਰਦਤਾ ਦੇ ਨਾਲ ਆਪਣੀ ਹੱਡ ਬੀਤੀ ਆਪਣੇ ਬੱਚਿਆਂ ਨੂੰ ਸੁਣਾਉਣੀ ਹੈ। ਤੇ ਜਿੰਨੀ ਦੇਰ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਸੁਣਾਵਾਂਗੇ, ਲੋਕਾਂ ਦੇ ਸਾਹਮਣੇ ਉੱਚੀ ਉੱਚੀ ਛੱਡੇ ਹੋਏ ਜਕਾਰਿਆਂ ਤੇ ਨਾਰਿਆਂ ਨਾਲ ਸਾਡਾ ਨਹੀਂ ਸਵਰਨਾ ਕੁਝ। ਕਿਉਂਕਿ ਆਉਣ ਵਾਲੇ 50 ਸਾਲਾਂ ਨੂੰ ਜਦੋਂ ਅਸੀਂ ਚਲੇ ਗਏ, ਅਗਲੀ ਪੀੜ੍ਹੀ ਕਿੱਥੋਂ ਯਾਦ ਰੱਖੇਗੀ ਫਿਰ। ਸੋ ਕਾਰਨ ਇੱਕੋ ਹੀ ਹੈ, ਸਿੱਖਾਂ ਨੂੰ ਗੁਰੂ ਨਾਲੋਂ ਤੋੜਨਾ। ਭਾਵੇਂ ਉਹ ਪੰਚਮ ਪਾਤਸ਼ਾਹ ਦੀ ਸ਼ਹਾਦਤ ਹੈ,
ਭਾਵੇਂ 1978 ਦਾ ਵੱਜਿਆ ਹੋਇਆ ਮੁੱਢ ਹੈ। ਸਿੱਖਾਂ ਨੂੰ ਸੋਚ ਕਰਕੇ ਗੁਰੂ ਨਾਲੋਂ ਤੋੜਨਾ ਤੇ ਗੁਰੂ ਦੇ ਸ਼ਰੀਕ ਪੈਦਾ ਕਰਨੇ, ਜਿਹੜੇ ਅੱਜ ਵੀ ਪੈਦਾ ਕੀਤੇ ਜਾ ਰਹੇ ਨੇ। ਤੁਸੀਂ ਜਾਗਰੂਕ ਹੋਣਾ, ਤੁਸੀਂ ਚੇਤਨ ਹੋਣਾ। ਕੇਵਲ ਪੜ੍ਹਨਾ ਨਹੀਂ, ਆਪਣੇ ਪਰਿਵਾਰਾਂ ਦੇ ਖੂਨ ਵਿੱਚ ਸਿੰਜ ਦੇਣਾ ਕਿ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ। ਸਾਡਾ ਸੀਸ ਝੁਕੇਗਾ। ਦੋ ਹੀ ਤੇ ਗੱਲਾਂ ਸਿਖਾਈਆਂ ਸੀ ਸਾਨੂੰ। ਉਹ ਕਹਿੰਦੇ ਆ ਸਿਰ ਝੁਕਾਓ ਗੁਰੂ ਦੇ ਲਾਲਾਂ ਨੂੰ, ਜਿਸ ਧਰਤੀ ਦਾ ਮੈਂ ਚੌਂਕੀਦਾਰ ਤੁਹਾਡੇ ਚਰਨਾਂ 'ਚ ਪਹੁੰਚਿਆ। ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਜ਼ਿੰਦਗੀ ਸੁੱਖਾਂ ਭਰੀ ਬਣ ਸਕਦੀ ਸੀ। ਸਿਰਫ ਸਿਰ ਝੁਕਾਣਾ ਹੈ ਸਭਾ 'ਚ ਜਾ ਕੇ ਕਿਸੇ ਬੰਦੇ ਦੇ ਅੱਗੇ। ਤੇ ਮੇਰੇ ਸਾਹਿਬ ਦੇ ਨੰਨੇ ਨੰਨੇ ਲਾਲ ਕਹਿੰਦੇ ਆ, ਸਾਡੇ ਬਾਬੇ ਕਹਿੰਦੇ ਆ ਕਿ ਸਿਰ ਕੱਟੇ ਜਾ ਸਕਦੇ ਆ, ਇਹ ਝੂਠੇ ਬੰਦਿਆਂ ਅੱਗੇ ਝੁਕ ਨਹੀਂ ਸਕਦੇ ਜੀ। ਬਸ ਆਹ ਹੈ ਮਕਸਦ ਸਾਧ ਸੰਗਤ। ਤੇ ਜੇ ਅਸੀਂ ਥਾਂ ਥਾਂ ਤੇ ਝੁਕਣ ਲੱਗ ਪਏ ਫਿਰ ਸਾਡਾ ਮਕਸਦ ਗਵਾਚ ਜਾਣਾ ਭਾਈ। ਗੁਰੂ ਸਾਹਿਬ ਜੀ ਸਮੱਤ ਦੇਣ, ਅਸੀਂ ਉਸ ਸਿਧਾਂਤਕ ਸੂਝ ਨੂੰ ਪੱਲੇ 'ਚ ਬੰਨ ਸਕੀਏ, ਗੁਰੂ ਦੇ ਹੋ ਕੇ ਜੂ ਸਕੀਏ। ਜਿੱਦਣ ਗੁਰੂ ਦੀ ਵਿਚਾਰ ਲੈ ਲਈ ਨਾ, ਤੇ ਜਿਹੜੀ ਚਿੰਤਾ ਭਾਈ ਸਾਹਿਬ ਭਾਈ ਗੁਰਭੇਜ ਸਿੰਘ ਜੀ ਵਿਅਕਤ ਕਰ ਰਹੇ ਸਨ ਕਿ ਅਸੀਂ ਆਪਸ 'ਚ ਲੜਦੇ ਕਿਉਂ ਆ, ਅਸੀਂ ਲੜਦੇ ਹੀ ਤਾਂ ਹਾਂ ਜੇ ਸੋਚ ਵੱਖਰੀ ਵੱਖਰੀ ਹੈ। ਜਿੱਦਣ ਸੋਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋ ਗਈ, ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ, ਉਦਣ ਕੋਈ ਦੁਨੀਆ ਦੀ ਤਾਕਤ ਜਿਹੜੀ ਹੈ ਨਾ ਉਹ ਸਾਡੀ ਸੋਚ 'ਚ ਵਖਰੇਵਾ ਨਹੀਂ ਪਾ ਸਕਦੀ। ਸੋ ਤੁਹਾਡਾ ਬਹੁਤ ਧੰਨਵਾਦ। ਕੌਮ ਦੇ ਦਾਨਸ਼ਵਰ ਬੈਠੇ ਆ ਸਾਰੇ, ਉਹਨਾਂ ਕੋਲੋਂ ਤੁਸੀਂ ਬਚਨ ਸੁਣਨੇ ਨੇ। ਅਸੀਸ ਦਿਓ, ਭੁੱਲਾਂ ਬਖਸ਼ਿਓ। ਇੱਕੋ ਹੀ ਤਾਕਤ ਹੈ, ਗੁਰੂ ਦੇ ਚਰਨੀ ਲੱਗੀਏ। ਸਾਨੂੰ ਅੰਦਰੋਂ ਜਾਗਰੂਕਤਾ ਆਵੇ, ਫਿਰ ਦੁਨੀਆ ਦੀ ਕੋਈ ਤਾਕਤ ਪੰਥ ਦੇ ਸਾਹਮਣੇ ਨਹੀਂ ਟਿਕ ਸਕਦੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਤੇ ਸਨ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਫਤਿਹ ਸਾਹਿਬ ਤੋਂ, ਜਿਨ੍ਹਾਂ ਨੇ ਬਹੁਤ ਹੀ ਭਾਵ ਹਿਰਦੇ ਦੇ ਗਹਿਰਾਈਆਂ ਚੋਂ ਉਹਨਾਂ ਸ਼ਹੀਦਾਂ ਨੂੰ ਜੋ ਹੈ ਉਹ ਸਮਰਪਿਤ ਆਪਣੀ ਸ਼ਰਧਾਂਜਲੀ ਔਰ ਆਪਣੇ ਵਿਚਾਰ ਜੋ ਰੱਖੇ ਹਨ। ਮੈਂ ਭਾਈ ਸਾਹਿਬ ਜੀ ਦਾ ਧੰਨਵਾਦ ਕਰਦਾ ਹਾਂ। ਔਰ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਢਾਲੀਵਾਲ, ਭਾਈ ਜਸਵਿੰਦਰ ਸਿੰਘ ਜੀ ਨਿੱਜਰ, ਭਾਈ ਹਰਨੇਕ ਸਿੰਘ ਜੀ ਟਵਾਲ, ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਭਾਈ ਹਰਪਾਲ ਸਿੰਘ ਫਤਿਹਗੜ੍ਹ ਸਾਹਿਬ ਜੀ ਨੂੰ ਜੋ ਸਿਰੋਪਾਉ ਦੀ ਦਾਤ ਹੈ ਦੇ ਕੇ ਜੋ ਨਵਾਜ ਕੇ। ਬੋਲੇ ਸੋ ਨਿਹਾਲ। ਨਾਲ ਦੀ ਨਾਲ ਮੈਂ ਸਮੁੱਚੀਆਂ ਸਾਧ ਸੰਗਤਾਂ ਨੂੰ ਬੇਨਤੀ ਕਰਦਾ, ਜਿਹੜੀਆਂ ਸੰਗਤਾਂ ਨੇ ਚਾਹ ਪਾਣੀ ਦਾ ਲੰਗਰ ਜਿਹੜਾ ਛਕ ਲਿਆ, ਸਤਿਗੁਰੂ ਜੀ ਦੇ ਪੰਡਾਲ ਵਿੱਚ ਸਜਣ ਦੀ ਕਿਰਪਾ ਕਰੋ। ਗੁਰੂ ਪਿਆਰਿਓ, ਜੇ ਵੱਡੇ ਭਾਗਾਂ ਨਾਲ ਸਤਿਗੁਰੂ ਜੀ ਦੇ ਦਰਬਾਰ ਵਿੱਚ ਆਪਾਂ ਪਹੁੰਚੇ ਆ, ਇੱਕ ਦਿਨ ਜਿਹੜਾ ਲੰਗਰ ਹੈ ਉਹ ਘੱਟ ਛਕਿਆ ਜਾਏਗਾ, ਥੋੜਾ ਛਕਿਆ ਜਾਏਗਾ ਜਾਂ ਬਾਅਦ ਵਿੱਚ ਛਕਿਆ ਜਾਏਗਾ, ਕੋਈ ਫਰਕ ਨਹੀਂ ਪੈਂਦਾ। ਆਪਾਂ ਏਡੀ ਦੂਰੋਂ ਚੱਲ ਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਜੋ ਸਜਦਾ ਕਰਨ ਇਸ ਸਨ ਫਰਾਂਸਿਸਕੋ ਦੀ ਧਰਤੀ ਤੇ ਪਹੁੰਚੇ ਆ, ਜ਼ਰੂਰ ਸਤਿਗੁਰੂ ਜੀ ਦੇ ਚਰਨਾਂ ਕਮਲਾਂ ਵਿੱਚ ਬੈਠ ਕੇ ਜੋ ਆਏ ਹੋਏ ਵਿਦਵਾਨ ਹਨ ਉਹਨਾਂ ਦੇ ਵਿਚਾਰ ਆਪਾਂ ਸਰਵਣ ਕਰੀਏ। ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ 15 ਮਿੰਟ ਵਾਸਤੇ ਗੁਰਸ਼ਬਦ ਦੀ ਕਥਾ ਅਤੇ ਉਹਨਾਂ ਸਮੂਹ ਸ਼ਹੀਦਾਂ ਨੂੰ ਜੋ ਸ਼ਰਧਾਂਜਲੀ ਭੇਟ ਕਰਨਗੇ। ਨਾਲ ਦੀ ਨਾਲ ਮੈਂ ਬੇਨਤੀ ਕਰਾਂਗਾ ਮਲਪੀਟਰ ਗੁਰੂ ਘਰ ਦੇ ਜੋ ਸੇਵਾਦਾਰ ਹਨ, ਭਾਈ ਦਾਰਾ ਸਿੰਘ ਜੀ, ਭਾਈ ਪਲਵਿੰਦਰ ਸਿੰਘ ਜੀ, ਭਾਈ ਮਨਪ੍ਰੀਤ ਸਿੰਘ ਜੀ ਵਿਦੇਸ਼ਾ, ਉਹ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ। ਭਾਈ ਸਾਹਿਬ ਭਾਈ ਬਲਵਿੰਦਰਪਾਲ ਸਿੰਘ ਜੀ ਨੂੰ ਬੇਨਤੀ ਹੈ ਕਿ ਜਿਹੜੇ ਸ਼ਹੀਦ ਪਰਿਵਾਰ ਹਨ ਉਹਨਾਂ ਨੂੰ ਸਟੇਜ ਤੇ ਲਿਆਂਦਾ ਜਾਵੇ। ਸਾਰੇ ਸ਼ਹੀਦ ਪਰਿਵਾਰਾਂ ਦੇ ਜਿਹੜੇ ਮੈਂਬਰ ਹਨ ਉਹ ਸਟੇਜ ਦੇ ਉੱਤੇ ਆਉਣ ਦੀ ਕਿਰਪਾਲਤਾ ਕਰਨ। ਆਓ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮੁਬਾਰਕ ਚਰਨਾਂ ਵਿੱਚ ਜੁੜ ਮਿਲ ਬੈਠੇ ਸਤ ਸੰਗੀ ਪਿਆਰਿਓ, ਅਦਬ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲੇ ਸਾਰੇ ਬੁਲਾਰੇ ਬਹੁਤ ਵਧੀਆ ਢੰਗ ਨਾਲ ਸਾਡੀ ਕੌਮ ਨਾਲ ਵਰਤੇ ਹੋਏ ਦੁਖਾਂਤ ਨੂੰ ਉਹ ਪ੍ਰਗਟ ਕਰਕੇ ਗਏ ਨੇ। ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਹੋਰਾਂ ਨੇ ਸੁਲਝੇ ਹੋਏ ਸ਼ਬਦਾਂ ਵਿੱਚ
ਕੌਮ ਦੇ ਨਾਲ ਵਾਪਰਦੇ ਵਰਤਾਰੇ ਦਾ ਜ਼ਿਕਰ ਕੀਤਾ ਹੈ। ਮੇਰੇ ਤੋਂ ਬਾਅਦ ਵਿੱਚ ਵੀ ਗਿਆਨੀ ਮਹਿਲ ਸਿੰਘ ਜੀ ਬਹੁਤ ਵਧੀਆ ਵਿਦਵਾਨ ਪੁਰਸ਼ ਨੇ, ਉਹਨਾਂ ਨੇ ਵੀ ਤੁਹਾਡੇ ਨਾਲ ਸਾਂਝ ਪਾਉਣੀ ਹੈ। ਸਮਾਂ ਸੀਮਾ 'ਚ ਹੈ, ਮੈਂ ਆਪਣੀ ਗੱਲ ਵੱਲ ਆਵਾਂ। ਕੁਝ ਗੱਲਾਂ ਬੜੇ ਧਿਆਨ ਨਾਲ ਸੁਣਿਓ। ਸਭ ਤੋਂ ਪਹਿਲੀ ਬੇਨਤੀ ਕਰਾਂ, ਸਿੱਖ ਨੇਚਰ ਪੱਖੋਂ ਕਿਹੋ ਜਿਹਾ ਹੈ, ਸਿੱਖ ਸੁਭਾਅ ਪੱਖੋਂ ਕਿਹੋ ਜਿਹਾ ਹੈ। ਸਤਿਗੁਰੂ ਜੀ ਨੇ ਜਦੋਂ ਸੁਭਾਅ ਦੇ ਤੌਰ ਤੇ ਸਿੱਖ ਨੂੰ ਸਾਜਿਆ ਤਾਂ ਸੁਭਾਅ ਦੇ ਤੌਰ ਤੇ ਬੜਾ ਸ਼ਾਂਤ ਹੈ, ਲੰਗਰ ਲਾਉਂਦਾ ਹੈ, ਲੋਕਾਂ ਦੇ ਭਲੇ ਦੀ ਗੱਲ ਕਰਦਾ ਹੈ, ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ, ਨਾ ਕੋ ਬੈਰੀ ਨਹੀਂ ਬੇਗਾਨਾ ਦੇ ਗੀਤ ਗਾਉਂਦਾ ਹੈ, ਸਗਲ ਸੰਗ ਹਮਕੋ ਬਨੇ ਆਈ ਦੀਆਂ ਗਲਵਕੜੀਆਂ ਪਾਉਂਦਾ ਹੈ। ਇਹ ਸਾਰਿਆਂ ਨਾਲ ਇੱਕੋ ਜਿਹਾ ਵਰਤ ਵਿਹਾਰ ਕਰਦਾ ਹੈ। ਸੁਭਾਅ ਪੱਖੋਂ ਬਹੁਤ ਠੰਡਾ, ਮਿਲ ਵਰਤਨ ਵਾਲਾ ਤੇ ਚੰਗੇ ਗੁਣਾਂ ਵਾਲਾ ਹੈ। ਸੁਭਾਅ ਪੱਖੋਂ ਇਹਨੂੰ ਅਸੀਂ ਬਿਆਨ ਕਰ ਸਕਦੇ ਵੀ ਇਹ ਸੰਤ ਹੈ। ਦੂਜਾ ਪੱਖ, ਜਦੋਂ ਕਦੇ ਲੋੜ ਪੈਂਦੀ ਹੈ, ਇਹਦੇ ਸੁਭਾਅ ਦਾ ਇੱਕ ਦੂਜਾ ਗੁਣ ਹੈ ਸਿਪਾਹੀ। ਜਦੋਂ ਕੋਈ ਗੱਲ ਸਿਰ ਤੋਂ ਟੱਪ ਜਾਏ, ਫਿਰ ਇਹ ਉਸ ਵੇਲੇ ਆਪਣਾ ਸਿਪਾਹੀ ਵਾਲਾ ਰੂਪ ਵਰਤੋਂ ਵਿੱਚ ਲਿਆਉਂਦਾ ਹੈ। ਫਿਰ ਮੈਂ ਰੁਕ ਕੋਸ਼ਿਸ਼ ਕਰਾਂਗੇ। ਮੇਰਾ ਸਫ਼ਰ ਬੜਾ ਲੰਮਾ ਹੈ, ਸਮਾਂ ਮੇਰੇ ਕੋਲ ਬਹੁਤ ਥੋੜਾ ਹੈ। ਮੈਂ ਉਸ ਗੱਲ ਵੱਲ ਧਿਆਨ ਦਿਵਾਉਣਾ ਚਾਹੁੰਦਾ। ਬਹੁਤ ਧੰਨਵਾਦ। ਦੂਜਾ ਪੱਖ ਹੈ ਸਿਪਾਹੀ ਵਾਲਾ, ਇਹਦਾ ਗੁਣ। ਹੁਣ ਕੀ ਹੋਇਆ, ਅਸੀਂ ਤਾਂ ਸ਼ਾਂਤ ਰਹਿੰਦੇ ਸਾਂ। ਸਾਡੀਆਂ ਸ਼ਹਾਦਤਾਂ ਵੀ ਦੋ ਤਰ੍ਹਾਂ ਦੀਆਂ ਨੇ। ਦੇਖੋ, ਕਦੇ ਜਿਹੜੀਆਂ ਪਹਿਲੀਆਂ ਸ਼ਹਾਦਤਾਂ ਨੇ ਉਹ ਸੰਤ ਰੂਪ ਚ ਨੇ। ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਹੈ, ਉਹ ਸੰਤ ਰੂਪ ਚ ਹੈ। ਉਹਨੇ ਕੋਈ ਵਿਰੋਧ ਨਹੀਂ ਕੀਤਾ। ਹਾਕਮ ਨੇ ਤੱਤੀਆਂ ਤਵੀਆਂ ਤੇ ਬਿਠਾਇਆ, ਸਤਿਗੁਰੂ ਨੇ ਤੱਤੀ ਤਵੀ ਤੇ ਬੈਠ ਕੇ ਵੀ ਭਾਣਾ ਮਿੱਠਾ ਕਰਕੇ ਮੰਨ ਲਿਆ। ਇਹ ਸਾਡਾ ਸੰਤ ਵਾਲਾ ਸੁਭਾਅ ਹੈ। ਜਦੋਂ ਲੱਗਦੀ ਵਾਹ ਇਸ ਸੁਭਾਅ ਵਿੱਚ ਵਿਚਰੇ। ਸ਼ਹਾਦਤਾਂ ਦੋ ਤਰ੍ਹਾਂ ਦੀਆਂ ਨੇ, ਮੈਂ ਬੇਨਤੀ ਕਰਾਂ। ਫਿਰ ਜਦੋਂ ਦੂਜਾ ਪੱਖ ਇਹ ਹੈ ਵੀ ਤੂੰ ਹਰ ਵਾਰੀ ਤੱਤੀ ਤਵੀ ਤੇ ਬਿਠਾਏਂਗਾ, ਨਹੀਂ, ਇਹ ਸਾਨੂੰ ਕਬੂਲ ਨਹੀਂ। ਜਦੋਂ ਤੂੰ ਤੱਤੀ ਤਵੀ ਤੇ ਬਿਠਾਏਂਗਾ, ਹੁਣ ਅਸੀਂ ਤੈਨੂੰ ਦੁਬਾਰੇ ਅਕਾਲ ਤਖਤ ਤੇ ਮਿਲਾਂਗੇ। ਫਿਰ ਅਸੀਂ ਤੱਤੀਆਂ ਤਵੀਆਂ ਤੇ ਨਹੀਂ ਬੈਠਾਂਗੇ ਵਾਰੀ ਵਾਰੀ। ਅਗਲੀ ਵਾਰੀ ਤੈਨੂੰ ਅਸੀਂ ਅਕਾਲ ਤਖਤ ਤੇ ਮਿਲਾਂਗੇ। ਇਹ ਸਿੱਖੀ ਦਾ ਸੁਭਾਅ ਹੈ। ਮੈਂ ਜੇ ਸਿੱਖੀ ਦੇ ਸੁਭਾਅ ਦੀ ਗੱਲ ਕਰਨਾ, ਫਿਰ ਅੱਗੇ 84 ਤੇ ਆਵਾਂਗੇ। ਫਿਰ ਵਕਤ ਆਇਆ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ। ਉਹ ਵੀ ਸ਼ਾਂਤਮਈ ਸ਼ਹਾਦਤ ਹੈ। ਪਰ ਜਦੋਂ ਤੂੰ ਨਾ ਸਮਝੇ ਤਾਂ ਅਸੀਂ ਅਨੰਦਪੁਰ ਸਾਹਿਬ ਦੇ ਵਿੱਚ ਰਣਜੀਤ ਨਗਾਰੇ ਵਜਾ ਦਿੰਦੇ ਆ। ਫਿਰ ਸਾਨੂੰ ਕੋਈ ਡਰ ਨਹੀਂ ਤੇਰਾ। ਫਿਰ ਉਹ ਖਾਲਸਾ ਪੈਦਾ ਕਰਨੇ ਹੈ ਜਿਹੜਾ ਪਹਿਲਾਂ ਅਕਾਲ ਤਖਤ ਪੈਦਾ ਕੀਤਾ, ਫਿਰ ਅਕਾਲ ਪੁਰਖ ਦੀ ਫੌਜ ਪੈਦਾ ਕੀਤੀ ਵੀ ਜੇ ਤੂੰ ਬਾਰ-ਬਾਰ ਇਵੇਂ ਦੀਆਂ ਸ਼ਹਾਦਤਾਂ ਲਏਂਗਾ ਤਾਂ ਤੈਨੂੰ ਅਸੀਂ ਇਵੇਂ ਟੱਕਰਿਆ ਕਰਾਂਗੇ। ਫਿਰ ਸਾਡੇ ਕੋਲ ਏਡੀ ਵੱਡੀ ਸਮਰੱਥਾ ਗੁਰੂ ਨੇ ਭਰ ਦਿੱਤੀ। ਤੂੰ 1.25 ਲੱਖ ਨੂੰ ਭੇਜੀ, ਸਾਡਾ ਇਕੱਲਾ ਹੀ ਭਾਜੜਾ ਪਾ ਦਿਆ ਕਰੇਗਾ। ਔਰ ਇਹ ਇਤਿਹਾਸ ਹੈ ਸਾਡੇ ਕੋਲ। ਜਦੋਂ ਉਹ ਜ਼ਾਲਮ ਕਹਿੰਦਾ ਵੀ ਮੇਰੇ ਤੱਕ ਕਿਸੇ ਦਾ ਹੱਥ ਨਹੀਂ ਪਹੁੰਚ ਸਕਦਾ, ਸੁੱਖਾ ਸਿੰਘ ਮਹਿਤਾਬ ਸਿੰਘ ਸਿਰ ਵੱਢ ਕੇ ਉਹਨੂੰ ਦਿਖਾ ਦਿੰਦੇ ਨੇ ਵੀ ਤੇਰਾ ਭੁਲੇਖਾ ਸਜਣਾ, ਵੀ ਇਹ ਤੇਰੇ ਤੱਕ ਹੱਥ ਨਹੀਂ ਪਹੁੰਚ ਸਕਦਾ। ਓਏ ਅਸੀਂ ਤਾਂ ਤੇਰਾ ਸਿਰ ਵੀ ਵੱਢ ਕੇ ਉਸ ਥਾਂ ਤੇ ਲੈ ਜਾਾਂਗੇ ਜਿੱਥੇ ਤੇਰੀ ਪਹੁੰਚ ਵੀ ਨਹੀਂ ਹੋ ਸਕਦੀ। ਇਹ ਸਪਸ਼ਟ ਕਰ ਦਿੱਤਾ। ਦੋਵੇਂ ਬਿਰਤੀਆਂ ਮੈਂ ਸਿੱਖ ਦੀਆਂ ਹਜੇ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਭਈ ਇੱਕ ਸੁਭਾਅ ਹੈ ਉਹਦਾ ਸੰਤ ਵਾਲਾ, ਦੂਜਾ ਸੁਭਾਅ ਹੈ ਉਹਦਾ ਸਿਪਾਹੀ ਵਾਲਾ। ਗੁਰੂ ਇਤਿਹਾਸ ਵਿੱਚੋਂ ਇਹ ਗੱਲਾਂ ਦੋਵੇਂ ਸਾਡੇ ਕੋਲ ਉਕੜ ਕੇ ਆਉਂਦੀਆਂ ਨੇ। ਅਗਲੀ ਗੱਲ, ਇੱਕ ਪੱਖ ਮੈਂ ਹੋਰ ਲੈਣਾ ਚਾਹੁੰਦਾ। ਇਹ ਹਜੇ ਮੈਂ ਸਿੱਖੀ ਦੇ ਸੁਭਾਅ ਦੀ ਗੱਲ ਕੀਤੀ ਹੈ। ਹੁਣ ਦੂਜਾ ਪੱਖ ਲਈਏ। ਦੂਜਾ ਪੱਖ ਹੀ ਹੈ ਵੀ ਦੁਨੀਆ 'ਚ ਦੋ ਤਰ੍ਹਾਂ ਦੀਆਂ ਗੱਲਾਂ ਨੇ, ਦੋ ਤਰ੍ਹਾਂ ਦੀਆਂ ਬਿਰਤੀਆਂ ਨੇ। ਇੱਕ ਬਿਰਤੀ ਹੈ ਵਫਾਦਾਰੀ ਦੀ, ਦੂਜੀ ਬਿਰਤੀ ਹੈ ਗਦਾਰੀ ਦੀ। ਫਿਰ ਦੁਬਾਰੇ ਬੇਨਤੀ ਕਰਾਂ, ਦੁਨੀਆ 'ਚ ਦੋ ਤਰ੍ਹਾਂ ਦੀਆਂ ਬਿਰਤੀਆਂ ਨੇ। ਇੱਕ ਬਿਰਤੀ ਹੈ ਵਫਾਦਾਰੀ ਦੀ, ਦੂਜੀ ਬਿਰਤੀ ਹੈ ਗਦਾਰੀ ਦੀ।
ਹੁਣ ਸਿੱਖ ਜਿਹੜਾ ਅਸਲ ਵਿੱਚ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੋਇਆ ਹੈ, ਉਹ ਐਡਾ ਵਫਾਦਾਰ ਹੈ, ਉਹ ਗਦਾਰੀ ਕਰ ਨਹੀਂ ਸਕਦਾ, ਕਿਉਂਕਿ ਉੱਤੇ ਪੜ੍ਹਦਾ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਉਹ ਤੇ ਪੜ੍ਹਦਾ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੈ ਬਾਟ ਮੁੜੀ ਤਾਂ ਜੋਲੀਏ। ਉਹ ਤੇ ਪੜ੍ਹਦਾ ਵਾਰ-ਵਾਰ ਆਪਣੇ ਗੁਰੂ ਦੀ ਗੱਲ ਨੂੰ, ਇਸ ਲਈ ਉਹ ਤੇ ਵਫਾਦਾਰ ਹੈ, ਉਹ ਗਦਾਰੀ ਨਹੀਂ ਕਰ ਸਕਦਾ। ਵਫਾਦਾਰੀ ਕੀ ਕੀਤੀ? ਧਰਮ ਤੇਰਾ, ਟਿੱਕਾ ਤੇਰਾ, ਬੋਧੀ ਤੇਰੀ, ਮੰਦਰ ਤੇਰਾ, ਸਾਡਾ ਕੁਝ ਵੀ ਨਹੀਂ ਉਹਦੇ ਵਿੱਚ। ਨਾ ਅਸੀਂ ਟਿੱਕਾ ਲਾਉਨੇ ਆ, ਨਾ ਅਸੀਂ ਬੋਧੀ ਰੱਖਦੇ ਆ, ਨਾ ਅਸੀਂ ਜਨੇਊ ਪਾਉਨੇ ਆ, ਸਾਡਾ ਕੋਈ ਵਾਸਤਾ ਨਹੀਂ ਉਹਦੇ ਨਾਲ। ਧਰਮ ਤੇਰਾ, ਨਿਸ਼ਾਨ ਤੇਰੇ, ਮੰਦਰ ਤੇਰਾ, ਪਰ ਤੇਰਾ ਦਰਵਾਜ਼ਾ ਨਹੀਂ ਸੀ ਖੁੱਲਾ ਰਹਿਣਾ। ਅੱਜ ਤੇਰੇ ਮੱਥੇ ਤੇ ਤਿਲਕ ਨਹੀਂ ਸੀ ਰਹਿਣਾ, ਅੱਜ ਤੇਰੇ ਸਿਰ ਤੇ ਬੋਧੀ ਨਹੀਂ ਸੀ ਰਹਿਣੀ, ਅੱਜ ਤੇਰੇ ਲੱਕ ਨਾਲ ਧੋਤੀ ਨਹੀਂ ਸੀ ਰਹਿਣੀ। ਜੇ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਨਾ ਦਿੰਦਾ, ਅਸੀਂ ਵਫਾਦਾਰੀਆਂ ਨਿਭਾਈਆਂ, ਤੁਸੀਂ ਗਦਾਰੀਆਂ ਨਿਭਾਈਆਂ, ਉਸੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਥਾਨ ਤੇ ਇੱਟਾਂ ਚਲਾਈਆਂ। ਮੈਂ ਦੋ ਪੱਖ ਦਿਖਾਉਣਾ ਚਾਹੁੰਦਾ। ਇੱਕ ਪੱਖ ਹੈ ਸਿੱਖੀ ਦਾ, ਜਿਹੜੀ ਵਫਾਦਾਰੀ ਨਿਭਾਉਂਦੀ ਹੈ, ਦੂਜਾ ਪੱਖ ਹੈ ਗਦਾਰੀ ਦਾ, ਜਿਹਨੇ ਗਦਾਰੀਆਂ ਕੀਤੀਆਂ। ਅਗਲੀ ਗੱਲ ਚੱਲੀਏ ਆਪਾਂ, ਸਮਾਂ ਥੋੜਾ ਹੈ। ਉਸ ਤੋਂ ਅੱਗੇ ਜਾ ਕੇ ਦੇਖੀਏ, ਫਿਰ ਜਦੋਂ ਵਕਤ ਆਇਆ, ਜਿਉਂ-ਜਿਉਂ ਲੋੜ ਪਈ, ਧਰਮ ਨੂੰ ਲੋੜ ਪਈ, ਤੇ ਧਰਮ ਲਈ ਗੁਰੂ ਘਰ ਨੇ ਆਪਣਾ ਆਪਾ ਵਾਰਿਆ। ਜਦੋਂ ਇਹ ਲੋਕ ਵਿਆਹੁਣ ਜਾਂਦੇ ਸਨ ਲੰਮੀ ਗਿਣਤੀ ਚ ਬਰਾਤ ਲੈ ਕੇ, ਪਰ ਜਦੋਂ ਵਾਪਸ ਪਰਤਦੇ ਸਨ, ਸਮੁੱਚੀ ਬਰਾਤ ਘਰ ਨਹੀਂ ਸੀ ਜਾਂਦੀ। ਸਮੁੱਚੀ ਬਰਾਤ ਸਿੱਖਾਂ ਨੂੰ ਭਾਲਦੀ ਸੀ ਵੀ ਕੋਈ ਸਿੱਖ ਦਾ ਘਰ ਦੱਸੋ ਜਿੱਥੇ ਜਾ ਕੇ ਅਸੀਂ ਆਪਣਾ ਰੋਣਾ ਰੋ ਸਕੀਏ। ਭਈ ਅਸੀਂ ਐਡੀ ਵੱਡੀ ਗਿਣਤੀ ਚ ਆਈ ਸੀ, ਸਾਡੇ ਕੋਲ ਸਾਡੀ ਨੂੰਹ ਦਾ, ਸਾਡੀ ਧੀ ਦਾ ਡੋਲਾ ਲੁੱਟ ਕੇ ਲੈ ਗਏ, ਅਗਰ ਕੋਈ ਛੁਡਵਾ ਸਕਦਾ ਹੈ ਤਾਂ ਸਿੱਖ ਛੁਡਵਾ ਸਕਦਾ ਹੈ। ਐਡੀਆਂ ਬਰਾਤਾਂ ਵਾਲੇ ਖਾਲੀ ਮੁੜ ਜਾਂਦੇ ਸਨ, ਉਦੋਂ ਸਿੱਖ ਧੀਆਂ ਭੈਣਾਂ ਨੂੰ ਛੁਡਵਾਉਂਦਾ ਰਿਹਾ। ਤੁਸੀਂ ਦੇਖੋ ਕਦੇ ਅੱਜ ਵੀ ਉਹ ਬਾਜ਼ਾਰਾਂ ਦੇ ਨਾਂ ਨੇ ਬਕਾਇਦਾ। ਮੈਂ ਛੋਟੀਆਂ ਗੱਲਾਂ ਕਰ ਰਿਹਾ ਹਾਂ। ਪਹਿਲੀ ਗੱਲ ਸੀ ਧਰਮ ਦੀ, ਉੱਥੇ ਸਿੱਖ ਨੇ ਵਫਾਦਾਰੀ ਨਿਭਾਈ ਤੇ ਇਹਨਾਂ ਨੇ ਗਦਾਰੀਆਂ ਕੀਤੀਆਂ। ਦੂਜਾ ਪੱਖ ਸੀ ਸਿੱਖ ਨੇ ਆਪਣੀਆਂ ਧੀਆਂ ਜਾਣ ਕੇ ਤੇ ਉਹਨਾਂ ਨੂੰ ਘਰੀ ਵਸਾਇਆ, ਇਹਨਾਂ ਨੇ ਗਦਾਰੀਆਂ ਕੀਤੀਆਂ। ਜਿਹੜੇ ਧੀਆਂ ਭੈਣਾਂ ਛਡਾਉਣ ਜਾ ਰਹੇ ਹੁੰਦੇ ਸਨ, ਉਹਨਾਂ ਦੀਆਂ ਆ ਕੇ ਸ਼ਿਕਾਇਤਾਂ ਕਰ ਦਿੰਦੇ ਸਨ। ਅਗਲੀ ਗੱਲ ਕਰਾਂ, ਉਸ ਤੋਂ ਅੱਗੇ ਜਾ ਕੇ ਦੇਖੋ, ਕਦੇ ਫਿਰ ਦੁਬਾਰੇ ਫਿਰ ਪਈ ਲੋੜ ਦੇਸ਼ ਨੂੰ। ਇੱਕ ਮੈਂ ਬੇਨਤੀ ਕਰ ਲੱਗਾ, ਰੁਕ ਕੇ ਫਿਰ ਇੱਥੋਂ ਗੱਲ ਸ਼ੁਰੂ ਕਰਾਂਗਾ, ਬਹੁਤ ਧਿਆਨ ਦੇ ਕੇ ਸੁਣਿਓ ਇਸ ਗੱਲ ਨੂੰ। ਯਾਦ ਰੱਖੋ, ਜੇ ਹਿੰਦੁਸਤਾਨ ਦੇ ਪਦੈਸ਼ੀ ਧਰਮ ਨੇ ਜਿਹੜੇ, ਉਹ ਤਿੰਨ ਨੇ। ਜਿਹੜੇ ਹਿੰਦੁਸਤਾਨ ਦੇ ਪਦੈਸ਼ੀ ਧਰਮ ਨੇ ਉਹ ਤਿੰਨ ਨੇ। ਇੱਕ ਤਾਂ ਬੁੱਧ ਧਰਮ ਹੈ ਜਾਂ ਜੈਨ ਧਰਮ ਹੈ, ਦੋਵੇਂ ਇੱਕੋ ਜਿਹੇ ਨੇ, ਕੋਈ ਫਰਕ ਨਹੀਂ ਬਹੁਤਾ। ਦੂਜਾ ਹਿੰਦੁਸਤਾਨ ਦਾ ਪਦੈਸ਼ੀ ਧਰਮ ਹੈ ਜੋਗ ਮਤ। ਤੀਜਾ ਹਿੰਦੁਸਤਾਨ ਦਾ ਪਦੈਸ਼ੀ ਧਰਮ ਹੈ ਉਸ ਵੇਲੇ ਦਾ ਸਨਾਤਨੀ ਧਰਮ, ਜਿਹਨੂੰ ਹਿੰਦੂ ਧਰਮ ਕਹਿੰਦੇ। ਯਾਦ ਰੱਖੋ, ਜੇ ਸ਼ਹੀਦ ਤਿੰਨਾਂ ਕੋਲ ਨਹੀਂ ਹੈ, ਨਾ ਜੋਗੀ ਕਦੇ ਸ਼ਹੀਦ ਹੋਇਆ, ਉਹਦਾ ਵਾਸਤਾ ਹੀ ਕੋਈ ਨਹੀਂ ਸੀ। ਜੈਨੀ ਬੋਧੀ ਤਾਂ ਜਿਹੜੇ ਮੂੰਹ ਵਿੱਚ ਸਾਹ ਲਿਆ ਕਰਮ ਤੋਂ ਡਰਦੇ ਨੇ, ਉਹਨਾਂ ਕੀ ਸ਼ਹੀਦੀਆਂ ਪਾਉਣੀਆਂ, ਮੂੰਹ ਤੇ ਪੱਟੀਆਂ ਬੰਨੀਆਂ ਨੇ। ਹਿੰਦੂ ਧਰਮ ਦੇ ਅੰਦਰ ਕੋਈ ਸ਼ਹਾਦਤ ਨਹੀਂ ਹੈ, ਕਿੱਡਾ ਲੰਮੇਰਾ ਇਤਿਹਾਸ ਆ ਉਹਨਾਂ ਦਾ, ਪਰ ਇੱਕ ਵੀ ਸ਼ਹੀਦ ਨਹੀਂ ਉਹਨਾਂ ਕੋਲ। ਮੈਂ ਗੱਲ ਵਾਪਸ ਕਰਾਂ, ਹੁਣ ਜਦੋਂ ਉਹਨਾਂ ਕੋਲ ਤਾਂ ਹੈ ਨਹੀਂ, ਉਹਨਾਂ ਕੋਲ ਤਾਂ ਹੈ ਨਹੀਂ, ਦੇਸ਼ ਨੂੰ ਲੋੜ ਹੈ ਆਜ਼ਾਦੀ ਦੀ, ਤੇ ਉਦੋਂ ਫਿਰ ਕੀ ਕੀਤਾ? ਉਦੋਂ ਵੀ ਸਿੱਖ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਮੈਂ ਥੋੜਾ ਜਿਹਾ ਦ੍ਰਿਸ਼ਟਾਂਤ ਦੇ ਕੇ ਆਪਣੀ ਗੱਲ ਵੱਲ ਆ ਜਾਣਾ, ਮੇਰੇ 6 ਮਿੰਟ ਬਾਕੀ ਨੇ ਹਜੇ। ਨੰਬਰ 1, 121 ਬੰਦਿਆਂ ਨੂੰ ਉਦੋਂ ਫਾਂਸੀ ਹੋਈ ਤੇ 121 ਦੇ ਵਿੱਚੋਂ 93 ਸਿੱਖ ਨੇ। 121 ਦੇ ਵਿੱਚੋਂ 93 ਸਿੱਖ ਨੇ। ਬਹੁਤ ਕੰਨ ਖੁੱਲ ਕੇ ਸੁਣਿਓ ਜਿਵੇਂ ਮੇਰੀ ਬੇਨਤੀ ਹੈ। ਦੂਜਾ ਪੱਖ ਸਾਂਝਾ ਕਰਾਂ, 2646 ਬੰਦਿਆਂ ਨੂੰ ਉਦੋਂ ਕਾਲੇ ਪਾਣੀਆਂ ਦੀ ਸਜ਼ਾਵਾਂ ਹੋਈਆਂ। ਉਹਨਾਂ ਵਿੱਚੋਂ 2147 ਸਿੱਖ ਨੇ, 2646 ਵਿੱਚੋਂ, ਬਾਕੀ ਸਾਰੇ ਦੇਸ਼ ਵਿੱਚੋਂ ਨੇ
ਕੱਲੇ ਸਿੱਖ ਨੇ 2147 ਜਲਿਆਂਵਾਲੇ ਬਾਗ ਵਿੱਚ 1300 ਬੰਦਾ ਸ਼ਹੀਦ ਹੋਇਆ, ਉਹਦੇ ਵਿੱਚੋਂ 739 ਸਿੱਖ ਨੇ। ਇੱਕ ਲੰਮਾ ਇਤਿਹਾਸ ਹੈ, ਮੈਂ ਬਹੁਤੀ ਗੱਲ ਨਾ ਕਰਾਂ। ਹੁਣ ਮੈਂ ਤੁਹਾਨੂੰ ਬੇਨਤੀ ਕਰਨਾ ਹੈ, ਤੁਸੀਂ ਦੇਖੋ ਭਈ ਇਹ ਦੁਨੀਆ 'ਚ ਕਿਧਰੇ ਦੇਖੋ, ਜਦੋਂ ਮਨੁੱਖ ਕੀਮਤ ਅਦਾ ਕਰਦਾ ਹੈ ਤੇ ਫਿਰ ਉਹ ਆਪਣੀ ਦਾਤ ਵੀ ਤਾਂ ਮੰਗਦਾ ਹੈ ਨਾ। ਜਦੋਂ ਕੀਮਤ ਕਿਸੇ ਨੂੰ ਦੇ ਦਿੱਤੀ, ਤੁਸੀਂ ਉਹ ਦਾਤ ਵੀ ਤਾਂ ਚਾਹੁੰਦੇ ਹੋ ਨਾ। ਅਸੀਂ ਉਹ ਦਾਤ ਮੰਗੀ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਸੀ, ਤੁਸੀਂ ਵਾਅਦੇ ਕੀਤੇ ਸੀ ਭਈ ਅਸੀਂ ਧਰਮ ਲਈ ਤੁਹਾਡੀਆਂ ਸ਼ਹੀਦੀਆਂ ਦਿੱਤੀਆਂ, ਧਾਰਮਿਕ ਮੰਦਿਰਾਂ ਦੇ ਦਰਵਾਜ਼ੇ ਖੁੱਲੇ। ਫਿਰ ਜਦੋਂ ਉਜੜੇ ਘਰਾਂ ਦੀਆਂ ਧੀਆਂ ਭੈਣਾਂ ਚੁੱਕੇ ਰਹਿ ਗਏ, ਉਦੋਂ ਸਿੱਖਾਂ ਨੇ ਉਹਨਾਂ ਦੀ ਪੈਰਵਹੀ ਕੀਤੀ। ਫਿਰ ਵਕਤ ਆਇਆ ਦੇਸ਼ ਦੀ ਆਜ਼ਾਦੀ ਲਈ, ਉਦੋਂ ਵੀ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਹੁਣ ਮੈਂ ਪੁੱਛਣਾ ਹੈ, ਇਤਿਹਾਸ ਇੱਕ ਸਵਾਲ ਪੁੱਛਦਾ ਹੈ ਵੀ ਭਲਿਆ ਤੁਸੀਂ ਵਾਅਦੇ ਕੀਤੇ ਸੀ ਭਈ ਅਸੀਂ ਇਸ ਸੰਵਿਧਾਨ ਵਿੱਚ ਇੱਕ ਇਹੋ ਜਿਹਾ ਖਿੱਤਾ ਦੇਾਂਗੇ ਜਿੱਥੇ ਸਿੱਖ ਆਪਣੀ ਆਜ਼ਾਦੀ ਦਾ ਨਿੱਘ ਬਣ ਸਕਣ। ਆਜ਼ਾਦੀ ਦਾ ਨਿੱਘ ਤਾਂ ਕਿਤੋਂ ਨਾ ਮਿਲਿਆ, ਪਰ ਬੇਵਫਾਈਆਂ ਦੇ ਗਦਾਰੀਆਂ ਦਾ ਛੇਕ ਮਿਲਿਆ, ਜਿਹਦੇ ਵਿੱਚੋਂ ਬਹੁਤ ਪੰਜਾਬ ਦੇ ਘਰਾਂ ਨੂੰ ਛੇਕ ਲੱਗਿਆ, ਜਿਹਦੇ ਵਿੱਚੋਂ ਬਹੁਤ ਪੰਜਾਬ ਦੇ ਘਰਾਂ ਨੂੰ ਛੇਕ ਲੱਗਿਆ। ਆ ਜਿਹੜੀਆਂ ਤੁਸੀਂ ਫੋਟੋਆਂ ਦੇਖ ਰਹੇ ਹੋ ਨਾ, ਇਹ ਕੱਲੀਆਂ ਫੋਟੋਆਂ ਨਹੀਂ ਹੈ, ਇਹ ਪਤਾ ਨਹੀਂ ਕਿਸ ਮਾਂ ਦੇ ਪੁੱਤ ਨੇ ਆਪਣਾ ਘਰ ਉਜਾੜ ਕੇ ਤੇ ਇਸ ਦੇਸ਼ ਦੀ ਰਾਖੀ ਕੀਤੀ ਸੀ। ਪਤਾ ਨਹੀਂ ਕਿੰਨਿਆਂ ਨੇ ਥਾਣਿਆਂ ਵਿੱਚ ਕੋਹ ਕੇ, ਪਤਾ ਨਹੀਂ ਕਿੰਨਿਆਂ ਨੂੰ ਝੂਠੀਆਂ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕਰਕੇ ਤੇ ਉਹਨਾਂ ਨੇ ਤਬਾਹੀ ਮਚਾਈ ਸੀ। ਇਹ ਫੋਟੋਆਂ ਆਮ ਨਹੀਂ ਹੈ, ਇਹ ਫੋਟੋਆਂ ਦੇ ਪਿੱਛੇ ਕਿਸੇ ਮਾਂ ਨੂੰ ਦੇਖਿਓ, ਇਸ ਫੋਟੋ ਦੇ ਪਿੱਛੇ ਕਿਸੇ ਉਸ ਜਵਾਨ ਧੀ ਨੂੰ ਦੇਖਿਓ ਜਿਹਦਾ ਪਤੀ ਸੀ, ਇਸ ਫੋਟੋ ਦੇ ਪਿੱਛੇ ਕਿਸੇ ਬਾਪ ਨੂੰ ਦੇਖਿਓ ਜਿਹੜਾ ਥਾਣਿਆਂ 'ਚ ਰੁਲਦਾ ਸੀ ਪਰ ਸਾਡੀ ਕੋਈ ਗੱਲ ਨਹੀਂ ਸੀ ਪੁੱਛਦਾ। ਵਾਅਦੇ ਕੀਤੇ ਸੀ ਭਈ ਅਸੀਂ ਤੁਸੀਂ ਸ਼ਹਾਦਤਾਂ ਦਿੰਦੇ ਹੋ ਤੇ ਅਸੀਂ ਤੁਹਾਡੇ ਲਈ ਦੇਸ਼ ਵਿੱਚ ਇੱਕ ਇਹੋ ਜਿਹਾ ਖਿੱਤਾ ਰੱਖਾਂਗੇ ਜਿਸ ਖਿੱਤੇ ਵਿੱਚ ਤੁਸੀਂ ਆਪਣੀ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਆਜ਼ਾਦੀ ਦਾ ਨਿੱਘ ਤਾਂ ਕੀ ਆਉਣਾ ਸੀ, ਸਾਡੇ ਘਰਾਂ ਵਿੱਚ ਸਿਵਿਆਂ ਦੇ ਛੇਕ ਪਹੁੰਚ ਗਏ। ਸਾਡੇ ਘਰਾਂ 'ਚ ਆਜ਼ਾਦੀ ਦਾ ਨਿੱਘ ਨਾ ਪਹੁੰਚਿਆ, ਸਿਵਿਆਂ ਦੇ ਛੇਕ ਪਹੁੰਚ ਗਏ। ਅੱਜ ਫਿਰ ਉਹ ਵਕਤ ਆਇਆ ਜਦੋਂ ਇੱਕ ਪਲ ਮੈਂ ਫਿਰ ਰੁਕਣ ਲੱਗਾ। ਸਵਾਲ ਖੜਾ ਹੈ ਪਰ ਸਾਡੇ ਨਾਲ ਐਸਾ ਹੁੰਦਾ ਕਿਉਂ ਹੈ? ਉਹਦਾ ਕਾਰਨ ਹੈ ਜਿਹੜਾ ਸਨਾਤਨੀ ਧਰਮ ਹੈ ਨਾ, ਉਹਦੀ ਸੋਚ ਦੋ ਜਗ੍ਹਾ ਤੇ ਖੜੀ ਹੈ। ਨੰਬਰ 1, ਉਹ ਪਹਿਲੀ ਗੱਲ ਇਹ ਸੋਚਦਾ ਹੈ ਵੀ ਮੈਂ ਆਪਣੇ 'ਚ ਮਿਲਾ ਲਾਂ। ਬੁੱਧ ਧਰਮ ਨੂੰ ਆਪਣੇ 'ਚ ਮਿਲਾ ਲਿਆ, ਜੈਨ ਧਰਮ ਨੂੰ ਆਪਣੇ 'ਚ ਮਿਲਾ ਲਿਆ, ਯੋਗ ਮਤ ਨੂੰ ਆਪਣੇ 'ਚ ਮਿਲਾ ਲਿਆ। ਜਿਹੜਾ ਵੀ ਧਰਮ ਹਿੰਦੁਸਤਾਨ 'ਚ ਪੈਦਾ ਹੋਇਆ ਉਹਨੇ ਉਹਨੂੰ ਆਪਣੇ 'ਚ ਮਿਲਾ ਲਿਆ। ਪਹਿਲੀ ਉਹਦੀ ਸੋਚ ਹੈ ਵੀ ਮੈਨੂੰ ਆਪਣੇ 'ਚ ਮਿਲਾ ਲਾਂ। ਪਰ ਹੁਣ ਅਸੀਂ ਮਿਲ ਨਹੀਂ ਸਕਦੇ, ਅਸੀਂ ਮਿਲ ਨਹੀਂ ਸਕਦੇ ਕਿਉਂਕਿ ਸਾਡੀ ਮਜਬੂਰੀ ਹੈ। ਤੁਸੀਂ ਤਾਂ ਗਾਂ ਦਾ ਪਿਸ਼ਾਬ ਪੀ ਲੈਂਦੇ ਹੋ, ਅਸੀਂ ਆਨੰਦਪੁਰ ਦੇ ਵਾਸੀ ਖੰਡੇ ਬਾਟੇ ਦੀ ਬੌਲ ਪੀਨੇ ਆ। ਤੁਸੀਂ ਤਾਂ ਗਾਂ ਨੂੰ ਮਾਂ ਕਹਿ ਲੈਂਦੇ ਹੋ, ਅਸੀਂ ਮਾਤਾ ਸਾਹਿਬ ਕੌਰ ਨੂੰ ਮਾਂ ਕਹਿੰਦੇ ਆ। ਅਸੀਂ ਨਹੀਂ ਰਲ ਸਕਦੇ ਤੁਹਾਡੇ 'ਚ। ਹੁਣ ਜਦੋਂ ਰਲ ਨਾ ਸਕੇ ਤੇ ਉਹਨੇ ਬੰਦੇ ਨੇ ਦੂਜੀ ਗੱਲ ਇਹ ਸੋਚੀ ਭਈ ਇਹਦੀ ਹਸਤੀ ਨੂੰ ਮਿਟਾ ਦਿਆਂ, ਇਹਨੂੰ ਖਤਮ ਹੀ ਕਰ ਦਿਆਂ। ਤਾਂ ਕੱਢੂ ਘਾਰੇ ਵਾਪਰਦੇ ਨੇ ਤੁਹਾਡੇ ਨਾਲ ਵੀ ਜੇ ਤੁਸੀਂ ਗਾਂ ਦਾ ਪਿਸ਼ਾਬ ਨਹੀਂ ਪੀ ਸਕਦੇ ਤਾਂ ਤੁਹਾਨੂੰ ਅਸੀਂ ਰਹਿਣ ਨਹੀਂ ਦੇਣਾ, ਜਾਂ ਤਾਂ ਸਾਡੇ 'ਚ ਸ਼ਾਮਲ ਹੋ ਜਾਓ, ਨਹੀਂ ਸ਼ਾਮਲ ਹੋ ਸਕਦੇ ਤਾਂ ਫਿਰ ਤੁਹਾਨੂੰ ਅਸੀਂ ਰਹਿਣ ਨਹੀਂ ਦਿਆਂਗੇ। ਹੁਣ ਸਾਡੇ ਨਾਲ ਕੱਢੂ ਘਾਰੇ ਤਾਂ ਵਰਤਦੇ ਨੇ। ਮੈਂ ਇੱਕ ਬੇਨਤੀ ਕਰਕੇ ਸਮਾਪਤੀ ਦੇ ਨੇੜੇ ਹੋ ਜਾਣਾ ਹੈ। ਹੁਣ ਜਦੋਂ ਇੰਨਾ ਜ਼ਿਆਦਾ ਮੁੱਲ ਦਿੱਤਾ, ਇੰਨੀਆਂ ਸ਼ਹਾਦਤਾਂ ਹੋਈਆਂ, ਇੰਨਾ ਸਾਰਾ ਕੁਝ ਹੋਇਆ ਤੇ ਆਖਰਕਾਰ ਇੱਕੋ ਹੀ ਗੱਲ ਮੰਗੀ ਸੀ ਨਾ, ਇੱਕੋ ਹੀ ਗੱਲ ਮੰਗੀ ਸੀ ਨਾ ਵੀ ਪੰਜਾਬ ਨੂੰ ਪੰਜਾਬੀ ਦੇ ਨਾਂ ਤੇ ਪੰਜਾਬੀ ਸੂਬਾ ਬਣਾ ਦਿਓ। ਇਹਨਾਂ ਨੇ ਕੀ ਬਣਾ ਕੇ ਪੇਸ਼ ਕੀਤਾ ਜੀ? ਇਹ ਸਿੱਖ ਹੋਮਲੈਂਡ ਮੰਗਦੇ ਨੇ। ਇਹਨਾਂ ਨੇ ਆਪਣੇ ਕਿੰਨੇ ਸ਼ਹਿਰ ਪਵਿੱਤਰ ਕਰਾਰ ਦਿੱਤੇ। ਜਦੋਂ ਸਿੱਖਾਂ ਨੇ ਕਿਹਾ ਵੀ ਦਰਬਾਰ ਅੰਮ੍ਰਿਤਸਰ ਨੂੰ, ਆਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਕਰਾਰ ਦੇ ਦਿਓ, ਅਸੀਂ ਤਾਂ ਸਭ ਤੋਂ ਵੱਧ ਸ਼ਹੀਦੀਆਂ ਦਿੱਤੀਆਂ ਨੇ, ਉਦੋਂ ਸਾਨੂੰ ਗਦਾਰ ਕਹਿ ਕੇ ਭੰਡਿਆ ਗਿਆ। ਜਦੋਂ ਅਸੀਂ ਆਪਣੇ ਹੱਕ ਲੈਣ ਦੀ ਕੋਸ਼ਿਸ਼ ਕੀਤੀ ਉਦੋਂ ਸੰਤ ਬਾਬਾ ਜਰਨੈਲ ਸਿੰਘ ਦੀ ਅਗਵਾਈ ਵਿੱਚ ਉਦੋਂ ਜਵਾਨੀ ਇੱਕ ਸੁਰਤਾ ਨਾਲ ਹੋ ਕੇ ਕਦਮ ਪੁੱਟਣ ਲੱਗੀ। ਜਦੋਂ ਆਪਣੇ ਰਾਜ ਭਾਗ ਦੀ ਗੱਲ ਕਰਨ ਲੱਗੇ ਤਾਂ ਉਸ ਵੇਲੇ ਸਾਨੂੰ ਅੱਤਵਾਦੀ ਤੇ ਵੱਖਵਾਦੀ ਕਹਿ ਕੇ ਦੁਰਕਾਰਿਆ ਗਿਆ, ਭੰਡਿਆ ਗਿਆ
ਯਾਦ ਰੱਖਿਓ, ਤੁਸੀਂ ਅੱਜ ਇਹਨਾਂ ਮੁਲਕਾਂ ਤੋਂ ਪੁੱਛ ਲਓ, ਅੱਜ ਇਹਨਾਂ ਮੁਲਕਾਂ ਤੋਂ ਪੁੱਛ ਲਓ, ਅਗਰ ਕੈਨੇਡਾ ਕਹਿ ਰਿਹਾ ਹੈ ਤਾਂ ਪੰਜਾਬੀਆਂ ਤੇ ਮਾਣ ਕਰ ਰਿਹਾ ਹੈ, ਅਗਰ ਅਮਰੀਕਾ ਕਹਿ ਰਿਹਾ ਹੈ ਉਹ ਪੰਜਾਬੀਆਂ ਤੇ ਮਾਣ ਕਰ ਰਿਹਾ ਹੈ। ਇਹਦਾ ਮਤਲਬ ਇਹ ਹੈ ਜੇ ਅਸੀਂ ਮਿਹਨਤੀ ਹੈ, ਜੇ ਅਸੀਂ ਇਮਾਨਦਾਰ ਹੈ, ਜੇ ਅਸੀਂ ਵਫਾਦਾਰ ਹੈ, ਸਾਨੂੰ ਇਹ ਮੁਲਕ ਵੀ ਪ੍ਰਵਾਨ ਕਰ ਰਹੇ ਨੇ। ਜਿਹੜਾ ਸਾਡਾ ਆਪਣਾ ਸੀ ਉਹ ਸਾਨੂੰ ਅੱਤਵਾਦੀ ਕਿਉਂ ਕਹਿੰਦਾ ਹੈ? ਕਿਉਂਕਿ ਅਸੀਂ ਉਹਦੇ ਨਾਲ ਉਹ ਇੱਕ ਸੁਰਤਾ ਨਹੀਂ ਕਰ ਸਕਦੇ। ਅਸੀਂ ਬਹੁਤ ਜ਼ਿਆਦਾ ਲੰਮੀਆਂ ਕੁਰਬਾਨੀਆਂ ਦੇ ਕੇ ਆਖਰਕਾਰ ਉਹ ਚਾਹਿਆ ਸੀ ਕਿ ਸਾਨੂੰ ਸਾਡੇ ਖਿੱਤੇ ਵਿੱਚ ਆਪਣੀ ਮਰਜ਼ੀ ਨਾਲ ਜਿਉਣ ਦੀ ਆਗਿਆ ਦਿਓ। ਜਿਹੜਾ ਕਹਿੰਦੇ ਸੀ ਵੀ ਸੰਵਿਧਾਨ ਇਹੋ ਜਿਹਾ ਪੈਦਾ ਨਹੀਂ ਹੋਵੇਗਾ ਜਿਹੜਾ ਸਿੱਖਾਂ ਦੇ ਹੱਕਾਂ ਦੀ ਰਾਖੀ ਨਾ ਕਰੇ, ਤੇ ਅੱਜ ਤੱਕ ਸਿੱਖ ਉਸ ਸੰਵਿਧਾਨ ਵਿੱਚੋਂ ਇਹ ਗੱਲ ਵੀ ਪਾਸ ਨਹੀਂ ਕਰਵਾ ਸਕੇ ਭਈ ਸਿੱਖ ਇੱਕ ਵੱਖਰੀ ਕੌਮ ਹੈ, ਸਿੱਖ ਹਿੰਦੂ ਨਹੀਂ ਹੈ, ਸਿੱਖ ਹਿੰਦੂ ਨਹੀਂ ਹੈ, ਸਿੱਖ ਵੱਖਰੀ ਕੌਮ ਹੈ, ਇਹ ਪੈਦਾ ਨਹੀਂ ਕਰਵਾ ਸਕੇ। ਅੱਜ ਫਿਰ ਦੁਬਾਰੇ ਲੋੜ ਹੈ, ਆਓ ਆਪਾਂ ਇੱਕ ਮੁੱਠਤਾ ਦੇ ਨਾਲ ਇਸ ਰਾਹ ਤੇ ਤੁਰੀਏ। ਜਿਹੜਾ ਕੁਛ ਇਹ ਬਾਰ-ਬਾਰ ਮੈਂ ਬੇਨਤੀ ਕਰਾਂ, ਮੇਰੇ ਕੋਲ ਵਕਤ ਨਹੀਂ ਹੈ, ਜਿਹੜੇ 6 ਜਰਨੈਲ ਦਰਬਾਰ ਸਾਹਿਬ ਨੂੰ ਢਾਉਣ ਵਾਸਤੇ ਭੇਜੇ ਸਨ ਉਸ 1984 ਵੇਲੇ, ਉਹ 6 ਦੇ ਵਿੱਚੋਂ 4 ਸਿੱਖ ਨੇ। ਕੰਨ ਖੋਲ ਕੇ ਸੁਣਿਓ, 4 ਸਿੱਖ ਨੇ। ਅਰੁਣ ਸਿੰਘ ਇਹ ਜੱਸਾ ਸਿੰਘ ਆਲੂਵਾਲੀਆ ਦੇ ਪਰਿਵਾਰ ਵਿੱਚੋਂ ਹੈ, ਜਿਹੜਾ ਦਿੱਲੀ 'ਚ ਬੈਠਾ ਹੋਇਆ ਉਹ ਦੇਖ ਰਿਹਾ ਸੀ ਦਰਬਾਰ ਸਾਹਿਬ ਕਿਵੇਂ ਢਾਇਆ ਜਾ ਰਿਹਾ ਹੈ। ਜਿਹੜਾ ਉਸ ਵੇਲੇ ਗਿਆਨੀ ਜੈਲ ਸਿੰਘ, ਉਹਦੇ ਸਿਰ ਤੇ ਪੱਗ ਹੈ, ਮੂੰਹ ਤੇ ਦਾੜ ਹੈ, ਜਿਹੜਾ ਆਗਿਆ ਦੇ ਰਿਹਾ ਹੈ। ਉਹ ਰਮੇਸ਼ ਇੰਦਰ ਸਿੰਘ ਦਿੱਲੀ, ਉਹ ਅੰਮ੍ਰਿਤਸਰ ਦਾ DC ਹੈ, ਜਿਹੜਾ ਸਾਈਨ ਕਰਕੇ ਦੇ ਰਿਹਾ ਹੈ ਭਈ ਹਾਂ ਤੁਸੀਂ ਦਰਬਾਰ ਸਾਹਿਬ ਅਟੈਕ ਕਰ ਸਕਦੇ ਹੋ। ਉਹ ਰਮੇਸ਼ ਇੰਦਰ ਸਿੰਘ ਉਹ ਸਿੱਖ ਹੈ, ਗਿਆਨੀ ਜੈਲ ਸਿੰਘ ਸਿੱਖ ਹੈ, ਬੇਅੰਤ ਸਿੰਘ ਦਾ ਚਿਹਰਾ ਸਿੱਖ ਹੈ, KPS ਗਿੱਲ ਦਾ ਚਿਹਰਾ ਸਿੱਖ ਹੈ। ਮੈਂ ਬੇਨਤੀ ਕਰਾਂ, ਸਿੱਖਾਂ ਦੇ ਚਿਹਰੇ ਵਰਤ ਕੇ, ਸਿੱਖਾਂ ਦੇ ਦੋਸ਼ੀ ਬਣਾ ਕੇ ਸਿੱਖਾਂ ਦੀ ਝੋਲੀ ਵਿੱਚ ਜੋ ਬੇਗਾਨਾਪਣ ਪਾ ਦਿੱਤਾ, ਜਿਹਦੇ ਲਈ ਸਿੱਖ ਸੋਚਣ ਲੱਗ ਪਿਆ ਵੀ ਮੈਨੂੰ ਆਪਣੇ ਰਾਹ ਆਪ ਸਾਫ਼ ਕਰਨੇ ਪੈਣੇ ਨੇ। ਸਮਾਂ ਸਮਾਪਤ ਹੈ, ਮੈਂ ਅਵਗਿਆ ਨਹੀਂ ਕਰਨੀ ਚਾਹੁੰਦਾ। ਇੰਨੀਆਂ ਬੇਨਤੀਆਂ ਕਬੂਲ ਕਰਿਓ। ਮੈਂ ਅੱਜ ਵੀ ਤੁਹਾਨੂੰ ਇੱਕ ਬੇਨਤੀ ਕਰਨਾ, ਜੋ ਕੁਝ ਸਾਡੇ ਵਿੱਚੋਂ ਕੂੜ ਕਬਾੜ ਹੈ ਛੱਡੀਏ ਉਹਨਾਂ ਗ੍ਰੰਥਾਂ ਨੂੰ ਜਿਹੜੇ ਅੱਜ ਤੱਕ ਦੇਵੀ ਦੇਵਤਿਆਂ ਦੀ ਉਪਾਸਨਾ ਕਰੀ ਜਾਂਦੇ ਨੇ। ਗੁਰੂ ਗ੍ਰੰਥ ਸਾਹਿਬ ਦੇ ਲੜ ਜੁੜੀਏ, ਇੱਕ ਦੇ ਲੜ ਜੁੜੀਏ। ਫਿਰ ਇੱਕ ਦਿਨ ਉਹ ਵਕਤ ਆਵੇਗਾ ਜਿੱਦਣ ਬੇਗਮਪੁਰਾ, ਮੈਂ ਬੜੀਆਂ ਗੱਲਾਂ ਕਰਨੀਆਂ ਚਾਹੁੰਦਾ ਸੀ ਵੀ ਤੁਸੀਂ ਸਾਡਾ ਰਾਜ ਦੇਖੋ ਤਾਂ ਸਹੀ। ਸਿੱਖ ਸੌਦਾ ਲਾਉਂਦਾ ਹੈ, ਬਦਲਾ ਨਹੀਂ ਲੈਂਦਾ, ਬਦਲਾ ਨਹੀਂ ਲੈਂਦਾ, ਸੌਦਾ ਲਾਉਂਦਾ ਹੈ। ਪਹਿਲਾਂ ਇਹ ਕੰਮ ਕਰਦਾ, ਇਹ ਸੰਤ ਹੈ, ਦੂਜਾ ਇਹ ਸਿਪਾਹੀ ਹੈ। ਇਹ ਪਹਿਲੀ ਵਾਰੀ ਰੋਸ ਪ੍ਰਗਟ ਕਰਦਾ, ਜਦੋਂ ਰੋਸ ਨਾ ਸਮਝੋ ਉਦੋਂ ਜੋਸ਼ ਪ੍ਰਗਟ ਕਰਦਾ। ਜਾਂ ਤੁਸੀਂ ਰੋਸ ਨੂੰ ਸਮਝੋ ਨਾ ਸਾਡੇ ਜੋਸ਼ ਨੂੰ ਸਮਝੋ, ਫਿਰ ਅਸੀਂ ਹੱਥਾਂ 'ਚ ਗੰਨਾ ਚੁੱਕ ਕੇ ਜਿਵੇਂ ਨਿਰੰਕਾਰੀਏ ਨੂੰ ਰਾੜਿਆ ਸੀ ਉਵੇਂ ਫਿਰ ਸਾਨੂੰ ਫੈਸਲਾ ਆਪ ਕਰਨਾ ਪੈਂਦਾ ਜਦੋਂ ਸਾਨੂੰ ਅਦਾਲਤਾਂ ਤੋਂ ਸਾਫ਼ ਨਹੀਂ ਮਿਲਦੇ। ਤਾਂ ਕਰਕੇ ਸਿੱਖ ਸਰਾਹ ਤੇ ਤੁਰਿਆ। ਮੈਂ ਅੱਜ ਵੀ ਬੇਨਤੀ ਕਰਨਾ ਆਪਣੇ ਕੌਮ ਦੇ ਨੁਮਾਇੰਦਿਆਂ ਨੂੰ, ਇਕੱਠੇ ਹੋਈਏ। ਫਿਰ ਕੋਈ ਵੀ ਮੰਜ਼ਲਾਂ ਸਰ ਕਰਨੀਆਂ ਦੂਰ ਨਹੀਂ ਹੋਇਆ ਕਰਦੀਆਂ। ਭੁੱਲਾਂ ਚੁੱਕਾਂ ਦੀ ਖਿਮਾ। ਪਿਆਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਇਹ ਸਨ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ, ਜਿਨ੍ਹਾਂ ਨੇ ਬਹੁਤ ਹੀ ਜੋ ਭਾਵ ਭੰਨੇ ਭਰੇ ਹਿਰਦੇ ਦੇ ਨਾਲ ਜੋ ਉਹਨਾਂ ਸ਼ਹੀਦਾਂ ਨੂੰ ਆਪਣੇ ਵੱਲੋਂ ਸ਼ਰਧਾਂਜਲੀ ਅਰਪਿਤ ਕੀਤੀ ਹੈ। ਮੈਂ ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਨਾਲ ਦੀ ਨਾਲ ਗੁਰੂ ਘਰ ਮਲਪੀਟਸ ਦੇ ਪ੍ਰਬੰਧਕ ਜਿਹੜੇ ਹਨ, ਭਾਈ ਦਾਰਾ ਸਿੰਘ ਜੀ, ਭਾਈ ਪਲਵਿੰਦਰ ਸਿੰਘ ਜੀ, ਭਾਈ ਮਨਪ੍ਰੀਤ ਸਿੰਘ ਜੀ ਵਿਦੇਸ਼ਾ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਭਾਈ ਸਾਹਿਬ ਜੀ ਨੂੰ ਜੋ ਸਿਰੋਪਾਉ ਦੀ ਉਹ ਦੇਣ ਦੀ ਜੋ ਰਸਮ ਹੈ ਇਧਰਲੇ ਪਾਸੇ ਕਰਨਗੇ। ਸਿਰੋਪਾਉ ਕਰੇ ਨਾਲ ਦੀ ਨਾਲ ਸਾਧ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਜਿਨ੍ਹਾਂ ਨੇ ਲੰਗਰ ਪਾਣੀ ਛਕ ਲਿਆ ਹੈ ਉਹ ਸਤਿਗੁਰ ਜੀ ਦੀ ਹਜ਼ੂਰੀ ਵਿੱਚ ਆਉਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ।
ਇੱਕ ਵਾਰ ਫਿਰ ਤੋਂ ਸਾਰਿਆਂ ਦਾ ਧੰਨਵਾਦ। ਮੈਂ ਹੁਣ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਖਾਲਸਾ, ਉਹ ਜੋ ਸ਼ਹੀਦ ਪਰਿਵਾਰ ਹਨ ਉਹਨਾਂ ਨੂੰ ਜੋ ਸੱਦਾ ਹੈ ਸਟੇਜ ਤੇ ਆਉਣ ਲਈ ਉਹ ਦੇਣਗੇ। ਭਾਈ ਸਾਹਿਬ ਭਾਈ ਬਲਵਿੰਦਰਪਾਲ ਸਿੰਘ ਜੀ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੂਨ 84 ਦੇ ਘੱਲੂਘਾਰੇ ਦੇ ਸ਼ਹੀਦਾਂ ਦੀ ਯਾਦ ਮਨਾਉਣ, ਜੋ ਉਹਨਾਂ ਨੇ ਦਾਤ ਪ੍ਰਾਪਤ ਕੀਤੀ ਸੀ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਾਸੋਂ, ਤੇ ਜਿਨ੍ਹਾਂ ਨੇ ਉਹਨਾਂ ਦੇ ਪੈੜ ਚਿੰਨ੍ਹਾਂ ਦੇ ਉੱਤੇ ਚੱਲਦੇ ਹੋਇਆਂ ਆਪਣੀਆਂ ਜਾਨਾਂ ਕੌਮ ਲਈ, ਖਾਲਸਾ ਪੰਥ ਲਈ ਵਾਰੀਆਂ, ਤੇ ਜਿਨ੍ਹਾਂ ਨੂੰ ਖਾਸ ਤੌਰ ਤੇ ਸੱਦਾ ਦਿੱਤਾ ਗਿਆ ਇਸ ਸਮਾਗਮ ਵਿੱਚ ਸ਼ਾਮਲ ਹੋਣ ਲਈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ, ਉਹਨਾਂ ਦੇ ਨਾਮ ਬੋਲਾਂਗਾ, ਉਹ ਇੱਥੇ ਸਟੇਜ ਦੇ ਸਾਹਮਣੇ ਆ ਜਾਣ ਤਾਂ ਕਵੀਸ਼ਰੀ ਤੋਂ ਬਾਅਦ ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਇਹਨਾਂ ਵਿੱਚ ਸ਼ਹੀਦ ਭਾਈ ਪੂਰਨ ਸਿੰਘ, ਉਹਨਾਂ ਦੇ ਭੈਣ ਜੀ ਕਰਮਜੀਤ ਕੌਰ, ਸ਼ਹੀਦ ਭਾਈ ਗੁਰਦੇਵ ਸਿੰਘ ਜਥੇਦਾਰ ਕੌਂਕੇ ਜੀ, ਉਹਨਾਂ ਦੀ ਬੇਟੀ ਸਰਬਜੀਤ ਕੌਰ, ਸ਼ਹੀਦ ਭਾਈ ਬਲਜੀਤ ਸਿੰਘ ਬੱਬਰ, ਉਹਨਾਂ ਦੇ ਭੈਣ ਜੀ ਜਸਵਿੰਦਰ ਕੌਰ ਖਾਲਸਾ, ਸ਼ਹੀਦ ਭਾਈ ਭੁਪਿੰਦਰ ਸਿੰਘ ਅਲੀਪੁਰ ਵਾਲੇ, ਉਹਨਾਂ ਦੇ ਪਿਤਾ ਜੀ ਸਰਦਾਰ ਜੋਗਿੰਦਰ ਸਿੰਘ, ਸ਼ਹੀਦ ਭਾਈ ਰਵਿੰਦਰ ਸਿੰਘ ਜੀ ਲਿਤਰਾ, ਉਹਨਾਂ ਦੇ ਪਿਤਾ ਜੀ ਸਰਦਾਰ ਬਲਦੇਵ ਸਿੰਘ, ਸ਼ਹੀਦ ਭਾਈ ਹਰੀ ਸਿੰਘ ਬੱਬਰ, ਤਿੰਨਾਂ ਦੇ ਕਜ਼ਨ ਉਹਨਾਂ ਦੇ ਲੱਗਦੇ ਨੇ ਕੁਲਦੀਪ ਸਿੰਘ ਬਾਜਵਾ, ਸ਼ਹੀਦ ਭਾਈ ਅਮਰੀਕ ਸਿੰਘ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ, ਉਹਨਾਂ ਦੇ ਬੇਟੇ ਭਾਈ ਤਰਲੋਚਨ ਸਿੰਘ, ਸ਼ਹੀਦ ਭਾਈ ਗੁਰਨਾਮ ਸਿੰਘ ਬੱਬਰ ਦੇ ਬ੍ਰਦਰ ਭਾਈ ਹਰਜਿੰਦਰ ਸਿੰਘ, ਸ਼ਹੀਦ ਭਾਈ ਸਤਨਾਮ ਸਿੰਘ ਫੌਜੀ, ਉਹਨਾਂ ਦੇ ਭਰਾ ਭਾਈ ਸੀਤਲ ਸਿੰਘ, ਸ਼ਹੀਦ ਭਾਈ ਹਰਜੀਤ ਸਿੰਘ ਬੱਬਰ, ਉਹਨਾਂ ਦੇ ਪਿਤਾ ਜੀ ਜਥੇਦਾਰ ਬਲਦੇਵ ਸਿੰਘ ਜੀ, ਸ਼ਹੀਦ ਭਾਈ ਸੁਖਦੇਵ ਸਿੰਘ ਝਾਮਕੇ, ਉਹਨਾਂ ਦੇ ਪੁੱਤਰ ਬਲਕਾਰ ਸਿੰਘ ਤੇ ਕਰਤਾਰ ਸਿੰਘ ਜੀ, ਸ਼ਹੀਦ ਭਾਈ ਗੁਰਵਿੰਦਰ ਸਿੰਘ ਗਿੰਦਾ ਜੋ ਬੱਬਰ ਖਾਲਸਾ ਦੇ ਸਿੰਘ ਹਨ ਭਾਗੋਵਾਲ ਤੋਂ, ਉਹਨਾਂ ਦੇ ਬੇਟੇ ਮੋਹਨਵੀਰ ਸਿੰਘ, ਸ਼ਹੀਦ ਭਾਈ ਗੁਰਮੀਤ ਸਿੰਘ ਪਟਵਾਰੀ, ਉਹਨਾਂ ਦੀ ਬੇਟੀ ਕਰਨਦੀਪ ਕੌਰ, ਸ਼ਹੀਦ ਭਾਈ ਸਤਬਚਨ ਸਿੰਘ ਸਕਰੂਲੀ, ਉਹਨਾਂ ਦੇ ਚਾਚਾ ਜੀ ਬਲਕਾਰ ਸਿੰਘ ਸੰਘਾ, ਸ਼ਹੀਦ ਭਾਈ ਬਲਬੀਰ ਸਿੰਘ ਰਾਏਪੁਰ, ਉਹਨਾਂ ਦੇ ਕਜ਼ਨ ਜਸਵਿੰਦਰ ਸਿੰਘ ਜੀ ਜੰਡੀ, ਸ਼ਹੀਦ ਭਾਈ ਕੁਲਜੀਤ ਸਿੰਘ ਟੱਠ, ਉਹਨਾਂ ਦੀ ਭੈਣ ਬੀਬੀ ਹਰਿੰਦਰ ਕੌਰ, ਸ਼ਹੀਦ ਭਾਈ ਮਨਜਿੰਦਰ ਸਿੰਘ ਰੁੜਕਾ ਕਲਾਂ ਦੇ ਭੈਣ ਜੀ ਕੁਲਵਿੰਦਰ ਕੌਰ, ਸ਼ਹੀਦ ਭਾਈ ਸੁਖਬੀਰ ਸਿੰਘ ਦਿੱਲੀ ਦੇ ਭੈਣ ਜੀ ਕਮਲਜੀਤ ਕੌਰ, ਸ਼ਹੀਦ ਭਾਈ ਬਖਸ਼ੀਸ਼ ਸਿੰਘ ਮਾਲੋਵਾਲ, ਉਹਨਾਂ ਦੀ ਭਤੀਜੀ ਬੀਬੀ ਦੁਪਿੰਦਰ ਕੌਰ, ਤੇ ਬਾਬਾ ਸ਼ਮਸ਼ੇਰ ਸਿੰਘ ਜੋ ਕਿ ਬੰਦੀ ਸਿੰਘ ਹਨ, ਉਹਨਾਂ ਦੇ ਪੁੱਤਰ ਭਾਈ ਓਂਕਾਰ ਸਿੰਘ। ਉਹ ਪਲੀਜ਼ ਇੱਥੇ ਸਾਹਮਣੇ ਸਟੇਜ ਦੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆ ਜਾਣ। ਕਵੀਸ਼ਰੀ ਤੋਂ ਬਾਅਦ ਫਿਰ ਉਹਨਾਂ ਨੂੰ ਸੱਦਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਰੀਅਲ ਇੰਡਾ ਦੀ ਜੋ ਪ੍ਰਬੰਧਕ ਕਮੇਟੀ ਹੈ ਉਹ ਵੀ ਇੱਥੇ ਪਹੁੰਚੀ ਹੈ, ਉਹਨਾਂ ਦਾ ਵੀ ਅਸੀਂ ਸਟੇਜ ਵੱਲੋਂ ਧੰਨਵਾਦ ਕਰਦੇ ਹਾਂ। ਆਓ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਹੁਣ ਬੇਨਤੀ ਕਰਾਂਗਾ ਭਾਈ ਮਾਹਲ ਸਿੰਘ ਜੀ ਚੰਡੀਗੜ੍ਹ ਵਾਲੇ, ਜੋ ਸੰਗਤਾਂ ਨੂੰ ਤਕਰੀਬਨ 15 ਮਿੰਟ ਵਾਸਤੇ ਜੋ ਹੈ ਕਵੀਸ਼ਰੀ 12 ਦੁਆਰਾ ਨਿਹਾਲ ਕਰਨਗੇ। ਉਹਨਾਂ ਨੂੰ ਬੇਨਤੀ ਹੈ ਕਿ 15 ਮਿੰਟ ਵਾਸਤੇ ਉਹ ਕਵੀਸ਼ਰੀ 12 ਜਿਹੜੀਆਂ ਹਨ ਉਹ ਪੇਸ਼ ਕਰਨ। ਜਿਹੜੀਆਂ ਵੀ ਸਾਧ ਸੰਗਤਾਂ ਨੇ ਗੁਰੂ ਪਿਆਰੇ ਲੰਗਰ ਪਾਣੀ ਛਕ ਲਿਆ, ਉਹਨਾਂ ਨੂੰ ਫਿਰ ਇੱਕ ਵਾਰ ਤੋਂ ਹੱਥ ਜੋੜ ਕੇ ਸਿਮਰ ਬੇਨਤੀ ਹੈ ਕਿ ਸਤਿਗੁਰ ਜੀ ਦੇ ਚਰਨਾਂ ਕਮਲਾਂ ਵਿੱਚ ਹਾਜ਼ਰੀ ਭਰ ਕੇ ਆਏ ਹੋਏ ਵਿਦਵਾਨਾਂ ਪਾਸੋਂ ਆਪਾਂ ਲਾਹਾ ਲਈਏ। ਜੋ ਹੈ ਸਤਿਗੁਰ ਜੀ ਦੇ ਪੰਡਾਲ ਵਿੱਚ ਸਜਣ ਦੀ ਕਿਰਪਾਲਤਾ ਕਰੋ। ਜਿਨ੍ਹਾਂ ਨੇ ਲੰਗਰ ਛਕ ਲਿਆ, ਗੱਲਾਂ ਬਾਤਾਂ ਵੀ ਜ਼ਰੂਰ ਕਰਨੀਆਂ ਹੁੰਦੀਆਂ, ਪਰ ਆਪਾਂ ਥੋੜਾ ਸਮਾਂ ਹੋਰ ਹੈ, ਉਸ ਤੋਂ ਬਾਅਦ ਗੱਲਾਂ ਬਾਤਾਂ ਵੀ ਆਪਾਂ ਕਰਾਂਗੇ, ਪਰ ਜੋ ਕੋਸ਼ਿਸ਼ ਕਰੋ ਸਤਿਗੁਰ ਜੀ ਦੇ ਚਰਨਾਂ ਵਿੱਚ ਵਿਰਾਜਣ ਦੀ। ਆਓ ਭਾਈ ਸਾਹਿਬ ਮਾਹਲ ਸਿੰਘ ਜੀ ਚੰਡੀਗੜ੍ਹ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਕੀ ਕਰਨੇ? ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਗੀਤ ਸੁਣਾਵਣ ਵਾਲੀ ਬੁਲਬੁਲ ਗੀਤ ਸੁਣਾ
ਜੋ ਦੁਨੀਆ ਦਾ ਪਾਲਣਹਾਰਾ ਉਹ ਮਾਲਕ ਹੈ ਸਭ ਦਾ, ਉਸ ਦੀ ਸਿਫਤ ਸਲਾਹ ਦੇ ਬਾਝੋਂ ਤੇ ਝੂਠੀ ਹੋਰ ਕਹਾਣੀ ਉਸ ਦਾਤੇ ਦੀ ਉਸਤਤ ਬਾਝੋਂ ਤੇ ਹੋਰ ਨਹੀਂ ਕੁਝ ਫੱਬਦਾ, ਤੇ ਹੋਰ ਨਹੀਂ ਕੁਝ ਫੱਬਦਾ। सूरा सो पहचानिए जो लरे दीन के हेत, फुरजा फुरजा कट मारे कब हूं न छाडे खेत। ਤੇਗ ਵਿੱਚੋਂ ਪੈਦਾ ਹੋਇਆ ਖੰਡਿਓ ਹੈ ਪੌਲ ਪਾਈ ਮੌਤ ਵਿੱਚੋਂ ਸਿੱਖਿਆ ਜਿਉਣਾ। ਹਸਤੀ ਆਜ਼ਾਦ ਹੋ ਕੇ ਮੰਗ ਹੈ ਆਜ਼ਾਦੀ ਕੋ, ਗਹਿਰਾ ਅੱਗੇ ਭੁੱਲਿਆ ਨੇ ਆਉਣਾ ਤੇਰੇ ਖਾਲਸੇ, ਗਹਿਰਾ ਅੱਗੇ ਭੁੱਲਿਆ ਨੇ ਆਉਣਾ। ਪੈਣਾ ਦੇਵੇ ਕਿਸੇ ਨੂੰ ਤੇ ਪੈਣਾ ਮੰਨੇ ਕਿਸੇ ਦਾ ਵੀ ਅਣਖ ਦਾ ਪੜ ਕੇ ਤਰਾਨਾ। ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ, ਸਿੰਘਾਂ ਨੇ ਮਿੱਥੀਆਂ ਨਿਸ਼ਾਨਾ। ਸੰਗਤ ਜੀ ਖਾਲਸੇ ਨੇ ਮਿੱਥੀਆਂ ਨਿਸ਼ਾਨਾ। ਤੇਗ ਵਿੱਚੋਂ ਪੈਦਾ ਹੋਇਆ ਖੰਡਿਓ ਹੈ ਪੌਲ ਪਾਈ ਮੌਤ ਵਿੱਚੋਂ ਸਿੱਖਿਆ ਜਿਉਣਾ। ਹਸਤੀ ਆਜ਼ਾਦ ਹੋ ਕੇ ਮੰਗ ਹੈ ਆਜ਼ਾਦੀ ਕੋ, ਗਹਿਰਾ ਅੱਗੇ ਭੁੱਲਿਆ ਨੇ ਆਉਣਾ ਤੇਰੇ ਖਾਲਸੇ, ਗਹਿਰਾ ਅੱਗੇ ਭੁੱਲਿਆ ਨੇ ਆਉਣਾ। ਪੈਣਾ ਦੇਵੇ ਕਿਸੇ ਨੂੰ ਤੇ ਕਿਸੇ ਦਾ ਵੀ ਪੈਣਾ ਮੰਨੀ ਅਣਖ ਦਾ ਪੜ ਕੇ ਤਰਾਨਾ। ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ, ਸਿੰਘਾਂ ਨੇ ਹੈ ਮਿੱਥੀਆਂ ਨਿਸ਼ਾਨਾ। ਸੰਗਤ ਜੀ ਖਾਲਸੇ ਨੇ ਮਿੱਥੀਆਂ ਨਿਸ਼ਾਨਾ। ਜ਼ਾਲਮ ਅਰੰਗਿਆ ਨਾ ਡਟ ਕੇ ਸੀ ਮੱਥਾ ਲਾਇਆ ਈਨ ਨਾ ਕਿਸੇ ਦੀ ਇਹਨੇ ਮੰਨੀ। 10 ਲੱਖ ਨਾਲ 40 ਜੂਝ ਗਏ ਮੈਦਾਨ ਕਿਵੇਂ, ਆਕੜ ਜਫਰ ਨਾਮੇ ਪੰਨੀ ਔਰੰਗੇ ਵਾਲੀ, ਆਕੜ ਜਫਰ ਨਾਮੇ ਪੰਨੀ। ਉਹ ਮਰਦਿਆਂ ਨੂੰ ਪਾਣੀ ਅਤੇ ਫੱਟਾਂ ਤੇ ਮਲਮਲਾਂ ਵੀ ਬਣਦਾ ਕਨਈਏ ਜੀ ਅਦਾਨਾ। ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ, ਸਿੰਘਾਂ ਨੇ ਹੈ ਮਿੱਥੀਆਂ ਨਿਸ਼ਾਨਾ। ਸੰਗਤ ਜੀ ਖਾਲਸੇ ਨੇ ਮਿੱਥੀਆਂ ਨਿਸ਼ਾਨਾ। ਦੇਸ਼ ਦੀ ਆਜ਼ਾਦੀ ਲਈ ਨਾਦਰ ਦਰਾਨੀਆਂ ਤੋਏ ਹੋਰੇ ਬੰਦਕਾਂ ਛਡਾਉਂਦਾ। ਖੇਡਿਆ ਸ਼ਿਕਾਰ ਹੈ ਸ਼ਿਕਾਰੀਆਂ ਦਾ ਐਸਾ ਇਹਨੇ, ਜ਼ਾਲਮ ਕੰਨਾਂ ਨੂੰ ਹੱਥ ਲਾਉਂਦਾ ਵਿੱਚ ਜੰਗ ਦੇ, ਵੈਰੀ ਹੈ ਕੰਨਾਂ ਨੂੰ ਹੱਥ ਲਾਉਂਦਾ। ਉਹ ਨਨੂਏ ਦਾ ਨਾਮ ਲੈ ਕੇ ਕੰਬਦੇ ਪਠਾਣੀ ਬੱਚੇ ਮੰਨਦਾ ਆ ਕਾਨੀ ਨੂੰ ਜਮਾਨਾ। ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ, ਸਿੰਘਾਂ ਨੇ ਹੈ ਮਿੱਥੀਆਂ ਨਿਸ਼ਾਨਾ। ਸੰਗਤ ਜੀ ਖਾਲਸੇ ਨੇ ਮਿੱਥੀਆਂ ਨਿਸ਼ਾਨਾ। ਬੰਦ ਬੰਦ ਖੱਟੇ ਖੱਪਰ ਤੇ ਮਨ ਉਹਨਾਂ ਲਾਏ ਨੇਜਿਆ ਤੇ ਪੁੱਤ ਟੰਗਵਾਏ। ਬੰਦ ਬੰਦ ਕੱਟੇ ਲੱਥੇ ਖੋਪਰ ਤੇ ਮਾਵਾਂ ਜਿੱਥੇ ਨੇਜਿਆ ਤੇ ਪੁੱਤ ਟੰਗਵਾਏ। ਸੀਸੀ ਉੱਤੇ ਕਲਗੀ ਤੇ ਕੋਹੇ ਨੂਰ ਹੀਰੇ ਵਾਲੇ, ਇੱਥੇ ਰਾਜ ਖਾਲਸੇ ਹੰਡਾਏ। ਸੰਗਤ ਜੀ ਇੱਥੇ ਰਾਜ ਖਾਲਸੇ ਹੰਡਾਏ। ਰਣ ਜੇ ਤੂੰ ਰਾਜ ਸੀ, ਰਣ ਜੇ ਤੂੰ ਰਾਜ ਸੀ, ਲਾਹੌਰ ਚ ਬਹਾਲ ਕੀਤਾ ਜਿਸ ਦੀਆਂ ਉੱਚੀਆਂ ਨਿਸ਼ਾਨਾਂ। ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ, ਸਿੰਘਾਂ ਨੇ ਹੈ ਮਿੱਥੀਆਂ ਨਿਸ਼ਾਨਾ। ਸੰਗਤ ਜੀ ਖਾਲਸੇ ਨੇ ਮਿੱਥੀਆਂ ਨਿਸ਼ਾਨਾ। ਜੂਝ ਕੇ ਬਣਾਇਆ ਰਾਜ ਰੋੜ ਤੱਕਦਾਰਾ, ਫਿਰ ਗਲ ਵਿੱਚ ਪੈ ਗਈ ਸੀ ਗੁਲਾਮੀ। ਗਦਰੀਆਂ ਬੱਬਰਾਂ ਨੇ ਅਣਖ ਵੰਗਾਰੀ, ਫਿਰ
ਕਰਨੀ ਨੀ ਗੋਰੇ ਨੂੰ ਸਲਾਮੀ ਉਹ ਨਸੂਰ ਬੀਰਾ ਕੀਤੀ ਨਹੀਂ ਗੋਰੇ ਨੂੰ ਸਲਾਮੀ ਭਗਤ ਸਰਾਬੀ ਅਦੀ ਉਦਮ ਕਮਾਲ ਕੀਤੀ ਸ਼ਮਾ ਉੱਤੇ ਜਿਵੇਂ ਪਰਵਾਨਾ ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ ਸਿੰਘਾਂ ਨੇ ਹੈ ਮਿੱਥਿਆ ਨਿਸ਼ਾਨਾ ਸੰਗਤ ਜੀ ਖਾਲਸੇ ਨੇ ਮਿੱਥਿਆ ਨਿਸ਼ਾਨਾ ਜਾਨ ਤੋਂ ਪਿਆਰਾ ਹਰ ਮੰਦਰ ਹੈ ਖਾਲਸੇ ਦਾ ਇਸ ਤੋਂ ਪਿਆਰੀ ਜਿੰਦ ਵਾਰੇ ਵੈਰੀਏ ਦਾ ਖਾਲਸੇ ਨੀ ਛੱਡਿਆ ਜਿਉਂਦਾ ਕਦੇ ਕਈਆਂ ਨੂੰ ਮਖਾਏ ਦਿਨ ਤਾਰੇ ਵਿੱਚ ਦਿੱਲੀ ਦੇ ਕਈਆਂ ਨੂੰ ਮਖਾਏ ਦਿਨ ਤਾਰੇ ਦਾ ਆਜ਼ਾਦੀ ਲਈ ਇਹਨੇ ਕਹੀਂ ਜੁਆਰੂਆਂ ਨੇ ਹੱਸ ਹੱਸ ਮਾਰਦੀਆਂ ਜਾਨਾਂ ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ ਸਿੰਘਾਂ ਨੇ ਹੈ ਮਿੱਥਿਆ ਨਿਸ਼ਾਨਾ ਸੰਗਤ ਜੀ ਸਿੰਘਾਂ ਨੇ ਹੈ ਮਿੱਥਿਆ ਨਿਸ਼ਾਨਾ ਸੋ ਗੁਰ ਕਰੋ ਜੇ ਬਹੁਰ ਨਾ ਕਰਨਾ ਸੋ ਪਦ ਰਵੋ ਜੇ ਬਹੁਰ ਨਾ ਰਵਨਾ ਸੋ ਧਿਆਨ ਧਰੋ ਜੇ ਬਹੁਰ ਨਾ ਧਰਨਾ ਐਸੇ ਮਰੋ ਜੇ ਬਹੁਰ ਨਾ ਮਰਨਾ ਪਹਿਲਾ ਮਰਨ ਕਬੂਲ जीवन की छड़ आस हो सबना की रेणुका तो आओ हमारे पास कबीर मरता मरता जग मुआ मर भी ना जाने कोई ऐसे मरने जो मरे ਬਾਹਰ ਨਾ मरना होए ਮਰਨਾ महान शहीदां दी याद नू समर्पित गुरमत समागम जो पातशाह रैली समूह संगतां कैलीफोर्निया ਦੀਆਂ बड़े शरधा ते भावना दे नाल गुरु ग्रंथ साहिब महाराज दी छत्र छाया गोद उन्होंने च बैठ के आप मना रहे हैं। आओ आप जी ने 1699 की विसाखी तो लैके जून 84 के शहीदों का यह 285 वरे का सफर बनता है। आप जी ने कविता राही जो सरवण किया अज सैट करो थोड़ा आओ सब तो पहला कलगी वाले पातशाह महाराज की बख्शिश दोहराइए कोई भी रस्ता वाजी ना रहे सब माई भाई गुरु ग्रंथ साहब नू अद भी सी छकाओ ते गज के आखो जी वाहिगुरु जी का खालसा वाहिगुरु जी की फतेह। आने वाले पीढ़ी नू नौजवान नू नहीं पता भी संत बाबा जरनैल सिंह जी दी भारत दी सरकार दे नाल क्यों टक्कर सी उन्हां दी मंग की सी जे कोई मंग उन्हां दी नजायज होई ते मैनू उठ के दस दिओ। संत बाबा जरनैल सिंह जी दी पहली मंग सी कि जेड़ा हरमंदर साहब विच कीर्तन चलदा ना ए जिन्ने भी गुरसिख देशां विदेशां च वसदे आ ए रब्बी बाणी ए तुरकी बाणी सबना दे कन्नां तक पहुंचनी चाहिदी है। जिस तरह हरिद्वार मथुरा शहर नू पवित्र दर्जा दिता भी मां शराब की कोई दुकान ना होए। अमृतसर जिहड़ा शहर है गुरु रामदास दा वसाया शहर है इस शहर नू भी पवित्र दर्जा दिता जाए। गुरु के सिखो मेरी एक मुसलमान दे नाल विचार होई जांदा मैं काबे जाके आया। काबा सऊदी अरब विच है पूरे सऊदी अरब दे विच एक भी नशे की मास शराब की दुकान नहीं क्योंकि उन्हों का राज है और 3 लाख हाजी एक बार उत्थे नमाज बह के पढ़ सकता है इन्ना उन्होंने चंगा प्रबंध है। ते जिहड़ा सब तो वड्डा एसी है ना तुसी काबे में जाके देखोगे ते कई किलोमीटर दूर उन्होंने एसी लाया ਜਿਹਦਾ कोई शोर शराबा नहीं पाइपा राही हवा आउंदी आ। तुसी अमृतसर साहब किसी भी गली थणी जाओ तानू 4-5 ठेके और 15-20 बीड़ियां सिगरटां दी दुकानां मिल लगियां। सिख स्टूडेंट फेडरेशन दे सिंघां ने एक बैनर बना के लाया जेड़ा किसी दे भी खिलाफ नहीं सी। अमृतसर पवित्र शहर तमाकू हर धर्म लई जहर ये किसी दे भी खिलाफ नहीं सी। इन्हां चंडाल चौकड़ी ने दुष्ट गुंडियां ने
ਉਹਨਾਂ ਨੂੰ ਪੋਸਟਰਾਂ ਨੂੰ ਪਾੜ ਕੇ ਥੱਲੇ ਸੁੱਟਿਆ ਔਰ ਇੱਕ ਡਾਂਗ ਉੱਤੇ ਸਿਗਰਟਾਂ ਬੀੜੀਆਂ ਤੇ ਬੰਡਲ ਬੰਨ ਕੇ ਤੇ ਸਾਰੇ ਸ਼ਹਿਰ ਵਿੱਚ ਜਲੂਸ ਕੱਢਿਆ। 21 ਦੁੱਕੀ ਖਹਿਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ। ਸਮਾਂ ਆਉਣ ਤੇ ਜ਼ੋਰ ਵਿਖਾ ਕੇ ਇਹਨੂੰ ਭੇਜੋ ਪਾਕਿਸਤਾਨ, ਇਹ ਇਹਨਾਂ ਨੇ ਨਾਰਾ ਲਾਇਆ। ਇੱਥੇ ਹੀ ਬਸ ਨਹੀਂ, ਇਹ ਭੰਡਾਰੀ ਪੁਲ ਵੱਲ ਨੂੰ ਰੇਲਵੇ ਸਟੇਸ਼ਨ ਤੇ ਚੰਡਾਲ ਚੌਂਕੜੀ ਗਈ। ਉੱਥੇ ਗੁਰੂ ਰਾਮਦਾਸ ਮਹਾਰਾਜ ਦਾ ਹਰਮੰਦਰ ਸਾਹਿਬ ਦਾ ਮਾਡਲ ਬਣਾ ਕੇ ਸਾਡੇ ਸਿੱਖਾਂ ਨੇ ਲਾਇਆ। ਇਹਨਾਂ ਨੇ ਉਸ ਮਾਡਲ ਨੂੰ ਵੱਟੇ ਮਾਰ ਕੇ ਥੱਲੇ ਸੁੱਟਿਆ, ਉਹਨੂੰ ਪੈਰਾਂ ਵਿੱਚ ਰੋਲਿਆ। ਉੱਥੇ ਲੜਾਈ ਹੋਈ, ਇੱਕ ਸਿੱਖ ਦੀ ਪੱਗ ਲੈ ਗਈ, ਓਏ ਜ਼ਾਲਮ ਉਹਦੀ ਪੱਗ ਵੀ ਲੈ ਗਏ। ਕਈ ਦਿਨ ਪੱਗ ਨਾ ਆਈ। ਜਦੋਂ ਸੰਤਾਂ ਨੂੰ ਇਸ ਗੱਲ ਦਾ ਪਤਾ ਲੱਗਾ, ਉਹਨਾਂ ਆਖਿਆ ਜੇ ਸ਼ਾਮ ਤੋਂ ਪਹਿਲਾਂ ਸਿੱਖ ਦੀ ਪੱਗ ਨਾ ਆਈ, ਇੱਥੇ ਤੁਸੀਂ ਤੇ ਪੱਗ ਲਾਈ, ਇੱਥੇ ਪਤਾ ਨਹੀਂ ਤੁਹਾਡੇ ਕਿੰਨੇ ਕੁ ਸਿਰ ਲੈਣਗੇ। ਗੁਰੂ ਕੇ ਸਿੱਖੋ, ਹਰਬੰਸ ਲਾਲ ਖੰਨਾ ਜਿਹਦਾ ਮੈਡੀਕਲ ਸਟੋਰ ਆਪਣਾ ਸੀ ਤੇ ਇਹ ਹਰ ਟਾਈਮ ਉਹ ਨਾਰਾ ਲਾਉਂਦਾ ਸੀ, ਕੱਛ ਕੜਾ ਕੰਘਾ ਕਿਰਪਾਨ, ਇਹਨੂੰ ਭੇਜੋ ਪਾਕਿਸਤਾਨ। 21 ਦੁੱਕੀ ਖਹਿਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ। ਬੀੜੀ ਸਿਗਰਟ ਪੀਏਂਗੇ ਹਮ ਸ਼ਾਨ ਨੇ ਜੀਏਂਗੇ। ਜਦੋਂ ਕਿਸੇ ਵੀ ਕੋਈ ਅਣਖ ਨੂੰ ਵੰਗਾਰੇ ਤੇ ਉਹਦਾ ਫਿਰ ਜਵਾਬ ਨਾ ਦਵੇ। ਸੰਤ ਬਾਬਾ ਜਰਨੈਲ ਸਿੰਘ ਨੇ ਇੱਕ ਤਕਰੀਰ ਕੀਤੀ, ਉਹ ਜੇ ਗੁੱਲੀ ਰਾਮ ਛੱਲੀ ਰਾਮ ਮੂੰਗਫਲੀ ਵੇਚਣ ਵਾਲੇ ਤੁਹਾਡੀ ਪੱਗ ਲਾ ਦੇਣ ਤੇ ਫਿਰ ਤੁਹਾਡੇ ਜੀਣ ਤੇ ਲਾਹਨਤ ਹੈ। ਉਹ ਹਰਬੰਸ ਲਾਲ ਖੰਨਾ ਜਿਹਦਾ ਮੈਡੀਕਲ ਸਟੋਰ ਆਪਣਾ ਸੀ, ਜਿਹੜਾ ਦਵਾਈਆਂ ਵੇਚਦਾ ਸੀ, 2 ਕਾਲੀਆਂ ਲੋਈਆਂ ਦੀਆਂ ਬੁਕਲਾਂ ਸਿੰਘਾਂ ਨੇ ਮਾਰੀਆਂ। ਸਾਲਟਾ ਉਹਨਾਂ ਦੇ ਕੋਲ ਵਾਹ ਵਾਹ ਮੈਡੀਕਲ ਸਟੋਰ ਤੇ ਚਲੇ ਗਏ। ਭੀੜ ਬੜੀ ਲੱਗੀ ਸੀ, ਕਹਿਣ ਲੱਗੇ ਲਾਲਾ ਜੀ ਸਾਨੂੰ ਗੋਲੀ ਚਾਹੀਦੀ, ਗੋਲੀ। ਆਂਦਾ ਖਲੋ ਜਾਓ, ਤੁਹਾਨੂੰ ਵੀ ਗੋਲੀ ਦੇ ਲੈਣਾ, ਪਹਿਲਾਂ ਭੀੜ ਹਟ ਲੈਣ ਦਿਓ। ਜਦੋਂ ਸਾਰੇ ਗਾਹਕ ਨਿਬੜ ਗਏ ਨਾ, ਸ਼ਟਰ ਠਾ ਸੁੱਟਣ ਲੱਗਾ ਨਾ, ਮੈਨੂੰ ਛੇਤੀ ਬੜੀ ਦੱਸੋ ਕਿਹੜੀ ਦਵਾਈ ਲੈਣੀ ਆ। ਉਹਨਾਂ ਕਿਹਾ ਸਾਡੇ ਬੰਦੇ ਨੂੰ ਦਰਦ ਬੜੀ ਆ। ਆਂਦਾ ਗੋਲੀ ਦੱਸੋ ਕਿਹੜੀ ਲੈਣੀ ਆ। ਆਂਦੇ ਗੋਲੀ ਇਸ ਬੰਦੇ ਨੂੰ ਪੀੜ ਬੜੀ ਹੋ ਰਹੀ, ਇਹਦੀ ਪੀੜ ਹਟ ਜੇ। ਜਦੋਂ ਪੱਤੇ ਪੁੱਤੇ ਫੁੱਲਣ ਲੱਗਾ ਨਾ, ਉਹਨਾਂ ਆਖਿਆ ਨਹੀਂ, ਉਹ ਗੋਲੀ ਚਾਹੀਦੀ ਜਿਹੜੀ ਖਾਵੇਂ ਤੂੰ ਤੇ ਆਰਾਮ ਸਾਨੂੰ ਆਵੇ। ਉਹਨਾਂ ਆਖਿਆ ਕੋਈ ਸਿੱਧ ਪੱਧਰੇ ਸਿੰਘ ਹੋਇਆ, ਕਿਹੜੀਆਂ ਕਮਲੀਆਂ ਮਾਰਦੇ ਜੇ, ਇਹੋ ਜੀ ਕੋਈ ਗੋਲੀ ਨਹੀਂ ਗੀ। ਉਹਨਾਂ ਆਖਿਆ ਬਣ ਗਈ ਆ। ਉਹਨੇ ਆਖਿਆ ਫਾਰਮੇਸੀ ਅਸੀਂ ਨਵੀਂ ਖੋਲੀ ਆ ਤੇ ਸੈਂਪਲ ਅਸੀਂ ਲੈ ਕੇ ਆਏ ਆ। ਜਿਸ ਤਰ੍ਹਾਂ ਉਸ ਹਰਬੰਸ ਲਾਲ ਖੰਨੇ ਨੂੰ ਉਹਦੇ ਮੈਡੀਕਲ ਸਟੋਰ ਉੱਤੇ ਕਿਸ ਤਰ੍ਹਾਂ ਲੱਥ-ਪੱਥ ਕੀਤਾ ਗੋਲੀਆਂ ਮਾਰ ਕੇ, ਉਹਦੇ ਬਾਡੀਗਾਰਡ ਨੂੰ ਕਿਸ ਤਰ੍ਹਾਂ ਢਾਇਆ। ਗੁਰੂ ਕੇ ਸਿੱਖੋ, ਨਵੇਂ ਦਿਨ ਕੋਈ ਨਵਾਂ ਹੀ ਕਾਰਾ ਹੁੰਦਾ ਸੀ। ਸੰਤਾਂ ਦਾ ਦਰਬਾਰ ਲੱਗਦਾ ਸੀ, ਲੋਕਾਂ ਦੇ ਦੁੱਖ ਸੁੱਖ ਸੰਤਾਂ ਦੇ ਦਰਬਾਰ ਵਿੱਚ ਸੁਣੇ ਜਾਂਦੇ ਸੀ। ਉਸ ਵੇਲੇ ਦਿੱਲੀ ਦੇ ਖਜ਼ਾਨੇ ਖਾਲੀ ਹੋਣ ਲੱਗੇ। ਇੰਦਰਾ ਨੇ CID ਵਾਲੇ ਬੰਦੇ ਭੇਜੇ, ਵੇਖੋ ਭਿੰਡਰਾਂ ਵਾਲਾ ਕੀ ਕਰਦਾ, ਲੌਂਗੋਵਾਲ ਕੀ ਕਰਦਾ, ਟੌਰਾ ਕੀ ਆਂਦਾ। ਜਿਸ ਤਰ੍ਹਾਂ ਉਹਨੇ CID ਨੂੰ, ਇਹਨਾਂ CID ਨੇ ਜਾ ਕੇ ਇੰਦਰਾ ਨੂੰ ਦੱਸਿਆ ਵੀ ਉਹ ਦਿਨ ਦੂਰ ਨਹੀਂ ਜਿੱਦਣ ਉਹ ਦਿੱਲੀ ਤੇ ਆ ਕੇ ਤਖਤ ਤੇ ਕਬਜ਼ਾ ਕਰੇਗਾ। ਸੁਣੀਏ ਲੈਣਾ ਤੁਹਾਡੇ ਸਾਹਮਣੇ ਜੋੜੀ ਬਿਆਨ ਕਰ ਰਹੀ ਹੈ। ਸੰਤਾਂ ਦੀ ਚੜ੍ਹਤ ਇੰਜ ਲੱਗਦਾ ਪੰਜਾਬ ਸਾਰਾ ਬਾਗੀ ਹੋ ਗਿਆ। फिर CID लिखदी रिपोर्ट है, ओदे जेल च नजरा ता जिन्नी खोट है। हक लैण लई नगारे लाउंदा चोट है, ताइयों पिंडरा वाले तो सरकार डर गई। ओदी शेर जी दहाड़े अखबाज वड़ गई। लोकी मनदे ने मुखी टकसाण दा, कोई ना हाजर जवाब ओदे नाल दा, जिदे हत्थ विच तीर रूप काल दा, चंड केसरी दे थल्ले खलो गया। इंज लगदा पंजाब सारा बागी हो गया। CID लिखदी रिपोर्ट है, हक लैण लई नगारे लाउंदा चोट है। ओदे दिल च नरता जिन्नी खोट है, ताइयों पिंडरा वाले तो सरकार डर गई। ओदी शेर जी दहाड़े अखबाज वड़ गई। लोकी मनदे ने मुखी टकसाण दा, कोई ना हाजर जवाब ओदे नाल दा, ਜਿਹਦੇ ਹੱਥ ਵਿੱਚ ਤੀਰ ਰੂਪ ਕਾਲ ਦਾ, ਚੰਡ ਕੇਸਰੀ ਦੇ ਥੱਲੇ ਟੱਟ ਕੇ ਖਲੋ ਗਿਆ। ਇੰਜ ਲੱਗਦਾ ਪੰਜਾਬ ਸਾਰਾ ਬਾਗੀ ਹੋ ਗਿਆ। ਇੰਜ ਟੇਕ ਰੱਖੋ ਤਖਤੇ ਅਕਾਲ ਦੀ, ਕੀ ਸਿਫਤ ਨਰਾਲੀ ਉਹਦੀ ਚਾਲ ਦੀ, ਕੱਦ ਸਰੂ ਜਿਹਾ ਗੱਲ ਹੈ ਕਮਾਲ ਦੀ।
ਨਿਕਲੀ ਉਹਦੀ ਸ਼ੇਰ ਜੀ ਦਹਾੜ ਅੱਖ ਬਾਜ ਵਰਗੀ ਉਹ ਇੱਕ ਬੁਲਟ ਤੇ ਨੀ ਅਸਵਾਰਨੀ ਹੋਏ ਫਿਰਦੀ ਉਹ ਤਿਆਰ ਪਰ ਤਿਆਰ ਨੀ ਹੱਸ ਸਿਰ ਨੇ ਧਰਮ ਹਿਤਵਾਰਨੀ ਕਹਿੰਦੇ ਕਾਦਰ ਜਦੋਂ ਵੀ ਕਿਤੇ ਟੋਟ ਹੋ ਗਿਆ ਇੰਜ ਲੱਗਦਾ ਪੰਜਾਬ ਸਾਰਾ ਬਾਗੀ ਹੋ ਗਿਆ ਨੀਲੀ ਗੋਲ ਸਿੱਕ ਸਾਲੀ ਸਿਰ ਪੱਗ ਹੈ ਨੀਲੀ ਸੀਸ ਟਕ ਸਾਲੀ ਗੋਲ ਪੱਗ ਹੈ ਉਹਦੇ ਨੇਤਰਾਂ 'ਚ ਗੈਰਤ ਦੀ ਅੱਗ ਹੈ ਉਹਦੀ ਵੀਰਤਾ ਦਾ ਜਜ਼ਬਾ ਅਲੱਗ ਹੈ ਓਏ ਕਲੀ ਅਣਖ ਦੀ ਮਨ ਜੋਬਣ ਤੇ ਭਰ ਗਈ ਉਹਦੀ ਸ਼ੇਰ ਜੀ ਦਹਾੜ ਅੱਖ ਬਾਜ ਵਰਗੀ ਭਾਵੇਂ ਰਾਜਨੀਤੀ ਆਗੂ ਕਈ ਗਦਾਰਾਂ ਨੇ ਪਾਣਾ ਪਾ ਕੇ ਖਰੀਦੇ ਸਰਕਾਰਾਂ ਨੇ ਬਾਕੀ ਸਿੱਖ ਸਾਰੇ ਕੌਮੀ ਪੇਰੇਦਾਰਾਂ ਨੇ ਸੱਚ ਸ਼ਹਿਰ ਸ਼ਬਰਾਈਆਂ ਕਾਮ ਚ ਪਰੋ ਗਿਆ ਇੰਜ ਲੱਗਦਾ ਪੰਜਾਬ ਸਾਰਾ ਬਾਗੀ ਹੋ ਗਿਆ ਨੌਜਵਾਨੋ ਮੈਂ ਉਹਨਾਂ ਦੇ ਦਰਸ਼ਨ ਕੀਤੇ ਆ ਸੰਤ ਬਾਬਾ ਜਰਨੈਲ ਸਿੰਘ ਦੇ ਤੁਹਾਡੇ ਵਰਗੇ 3 ਲੱਖ ਨੌਜਵਾਨਾਂ ਦੀ ਲਿਸਟ ਉਹਨਾਂ ਦੇ ਹੱਥ ਵਿੱਚ ਸੀ ਜਿਹੜੇ ਆਪਣੇ ਹੱਕਾਂ ਦੀ ਖਾਤਰ ਜਾਨਾਂ ਐ ਤਲੀ ਤੇ ਰੱਖੀ ਬੈਠੇ ਸੀ ਅੱਜ ਪੁੱਤ ਪਿਓ ਦੇ ਆਖੇ ਨਹੀਂ ਲੱਗਦਾ ਉਹਨਾਂ ਦਾ ਕਿੰਨਾ ਉੱਚਾ ਸੁੱਚਾ ਜੀਵਨ ਸੀ ਉਹ ਜਿੱਧਰ ਨੂੰ ਲੰਘ ਜਾ ਕਰਦੇ ਸੀ ਨੀਲੀਆਂ ਪੀੜੀਆਂ ਦਸਤਾਰਾਂ ਸਿੰਘਾਂ ਦੇ ਸਿਰਾਂ ਤੇ ਸੋਭਦੀਆਂ ਸੀ ਉਹਨਾਂ ਦੇ ਇੱਕ ਹੁਕਮ ਤੋਂ ਸਿੱਖ ਖੂਨ ਦੇ ਖਾਲ ਵਗਾ ਦਿਆ ਕਰਦੇ ਸੀ ਉਹਨਾਂ ਦੇ ਨਾਲ ਕਿਹੋ ਜਿਹੇ ਜੁਝਾਰੂ ਯੋਧੇ ਭਾਈ ਸੁਰਿੰਦਰ ਸਿੰਘ ਸੋਢੀ ਵਰਗੇ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਬਾਬਾ ਠਾਰਾ ਸਿੰਘ ਜੀ ਜਰਨਲ ਸ਼ਬੇਗ ਸਿੰਘ ਜਿਨ੍ਹਾਂ ਆਈ ਫੌਜ ਦੇ ਕਿਸ ਤਰ੍ਹਾਂ ਮੂੰਹ ਪਵਾਏ ਗੁਰੂ ਕੇ ਸਿੱਖੋ ਕਿਸੇ ਨੇ ਦੱਸਿਆ ਵੀ ਬਾਬਾ ਜੀ ਜਿਹੜੀ ਫੌਜ ਆ ਬੂਟ ਪਾ ਕੇ ਅੰਦਰ ਵੜ ਚੱਲੀ ਆ ਉਹਨਾਂ ਆਖਿਆ ਬੂਟ ਪਾ ਕੇ ਫੌਜ ਜ਼ਰੂਰ ਅੰਦਰ ਆਏਗੀ ਪਰ ਉਹ ਆਪਣੇ ਪੈਰਾਂ ਨੂੰ ਇੱਥੋਂ ਤੁਰ ਕੇ ਨਹੀਂ ਜਾਏਗੀ ਇੱਥੇ ਅਸੀਂ ਰਬੜ ਦੀਆਂ ਗੋਲੀਆਂ ਲੈ ਕੇ ਨਹੀਂ ਬੈਠੇ ਸਿੱਖ ਦੇ ਖੂਨ ਦਾ ਕਤਰਾ ਤੇ ਵਹਿ ਜਾਏਗਾ ਪਰ ਆਪਣੇ ਗੁਰਧਾਮਾਂ ਦੀ ਕਦੇ ਉਹ ਬਿਆਬਦੀ ਨੂੰ ਨਹੀਂ ਸਹਾਰੇਗਾ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਸਿੱਖਾਂ ਦਾ ਸੀਨਾ ਹੈ ਸੀਨਾ ਤੇ ਜੇ ਕੋਈ ਸੀਨੇ ਤੇ ਪੈਰ ਰੱਖ ਕੇ ਆਖੇ ਮੈਂ ਗਾਂ ਲੰਘ ਜਾ ਤੇ ਉਹਨਾਂ ਦਾ ਇਹ ਭੁਲੇਖਾ ਹੈ ਜੋ ਨਾ ਕਿਹਾ ਉਹਨਾਂ ਫਿਰ ਉਹ ਕਰਕੇ ਵਿਖਾਇਆ ਗੁਰੂ ਕੇ ਸਿੱਖੋ ਉਹਨਾਂ ਨੂੰ ਪਤਾ ਸੀ ਜਿਹੜੀਆਂ ਫੌਜਾਂ ਦਿੱਲੀ ਤੋਂ ਚੜ ਕੇ ਆ ਗਈਆਂ ਇਹ ਫੌਜਾਂ ਸਾਡੇ ਕੋ ਮਰਨੀਆਂ ਨਹੀਂ ਅਸੀਂ ਸ਼ਹੀਦ ਹੋਣਾ ਤੇ ਜਿੱਤ ਕੇਵਲ ਜੀਂਦੇ ਰਹਿਣ ਦੇ ਨਾਲ ਹੀ ਨਹੀਂ ਗੀ ਜਿਹੜਾ ਬੰਦਾ ਜੀਂਦੇ ਜੀ ਆਪਣੇ ਹਥਿਆਰ ਨਹੀਂ ਸੁੱਟਦਾ ਆਪਣੇ ਪ੍ਰਾਣਾਂ ਦੀ ਕਿਸੇ ਕੋ ਪਿੱਛਾ ਨਹੀਂ ਮੰਗਦਾ ਵਾਹਿਗੁਰੂ ਆਪਣੇ ਮਿਸ਼ਨ ਦੀ ਪੂਰਤੀ ਵਾਸਤੇ ਆਪਾਂ ਕੁਰਬਾਨ ਕਰ ਜਾਂਦਾ ਉਹ ਦਿਨੂਆਂ ਦਾ ਜੇਤੂ ਆਦਮੀ ਮਿਥੇਗਾ ਸੱਚ ਹੈ ਜਿਨ੍ਹਾਂ ਨੇ ਸੱਚ ਦੇ ਹੱਕ ਵਿੱਚ ਖਲੋ ਕੇ ਜਾਨਾਂ ਦਿੱਤੀਆਂ ਜਿਨ੍ਹਾਂ ਦੇ ਪਰਥਾਏ ਬੜੇ ਸੁੰਦਰ ਪਰਮਾਨ ਹਨ ਤਨ ਜੀਓ ਤੇ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਚੁੱਤ ਵਿਚਾਰੇ ਤੇ ਅਨਿਤ ਨ ਨਿਤ ਰਹੇ ਜਸ ਨਾਮ ਚੜੇ ਭਵ ਸਾਗਰ ਤਾਰੇ ਹੀਰ ਚਿਤਾਮ ਬਣਾਏ ਇਹ ਤਨ ਬੁੱਧ ਸੋ ਦੀਪਕ ਜੋ ਮਜਿਆਰੇ ਯਾਨੇ ਕੀ ਪਟਣੀ ਮਨੋ ਹੱਥ ਲੈ ਕਾਤਰਤਾ ਕੁਤਵਾਰ ਬਹਾਰੇ ਉਹ ਸੂਰਮਾ ਮੁਕੰਮਲ ਸੂਰਮਾ ਹੈ ਜਿਹੜਾ ਸਿਮਰਨ ਵੀ ਕਰਦਾ ਤੇ ਦੇਸ਼ ਦੀ ਆਜ਼ਾਦੀ ਦੀਆਂ ਸਕੀਮਾਂ ਵੀ ਬਣਾਉਂਦਾ ਸਿਮਰਨ ਸਿੱਖ ਵਾਸਤੇ ਸਭ ਤੋਂ ਵੱਡੀ ਦਾਤ ਹੈ ਵੱਡੀ ਪ੍ਰਾਪਤੀ ਹੈ ਸੰਤ ਬਾਬਾ ਅਤਰ ਸਿੰਘ ਜੀ ਮਸਤੂ ਵਾਲਿਆਂ ਨੂੰ ਕਿਸੇ ਨੇ ਪੁੱਛਿਆ ਸੀ ਮਹਾਂਪੁਰਸ਼ੋ ਖਾਲਸੇ ਦਾ ਰਾਜ ਕਦੋਂ ਆਊਗਾ ਉਹਨਾਂ ਆਖਿਆ ਜਦੋਂ 2:30 ਵਜੇ ਉੱਠ ਕੇ ਖਾਲਸਾ ਨਲਕਿਆਂ ਤੇ ਇਸ਼ਨਾਨ ਕਰਕੇ ਉਦੋਂ ਨਲਕੇ ਤੇ ਖੂਹਾਂ ਹੀ ਹੋਏ ਕਰਦੇ ਸੀ ਉਹਨੇ ਆਖਿਆ ਜਦੋਂ 2:30 ਵਜੇ ਉੱਠ ਕੇ 4 ਵਜੇ ਨਲਕੇ ਤੇ ਇਸ਼ਨਾਨ ਕਰਕੇ ਤੇ ਸਿਮਰਨ ਚ ਬੈਠਾ ਹੋਏਗਾ ਨਾ ਸਮਝ ਲਓ ਖਾਲਸੇ ਦਾ ਰਾਜ ਆ ਗਿਆ ਮੈਂ ਬੇਨਤੀ ਕਰਾਂ ਪਹਿਲਾਂ ਤੇ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਉਹ ਗੁਰੂ ਕੇ ਸਿੰਘ ਸਜੋ ਖਾਲਸੇ ਸਜੋ ਜੇ ਖਾਲਸਾ ਰਾਜ ਲੈਣਾ ਤੇ ਫਿਰ ਸਾਡਾ ਨਿਤਨੇਮ ਤੇ ਸਾਡੀ ਰਹਿਤ ਨਸ਼ਿਆਂ ਦਾ ਤਿਆਗ ਕਰੋ ਨਸ਼ੇ ਖਾਣੇ ਤੇ ਪੀਣੇ ਬੰਦ ਕਰੋ ਨਸ਼ੇ ਵੇਚਣੇ ਔਰ ਗੁਰੂ ਕੇ ਸਿੱਖੋ ਇਹਨਾਂ ਨੂੰ ਬੰਦ ਕਰੋ ਆਪਣੀ ਸਿੱਖ ਦੀ ਜਿਹੜੀ ਕਿਰਤਾ ਉਹ ਬਿਲਕੁਲ ਸੁੱਚੀ ਹੋਣੀ ਚਾਹੀਦੀ ਹੈ ਆਓ ਸੰਤਾਂ ਤੋਂ ਬਾਅਦ ਫਿਰ ਜਿਹੜੇ ਜੁਝਾਰੂ ਯੋਧੇ
ਭਾਈ ਸਾਹਿਬ ਭਾਈ ਗੁਰਬਚਨ ਸਿੰਘ ਜੀ ਮਾਣੋ ਚਾਲ और अवतार सिंह जी बर्मा, कैसे कैसे महान योधे गुरजंट सिंह जी बुद्ध सिंह वाले, भाई परमजीत सिंह जी पंजवाड़, किन्ने सूरियां दी गल करिए जिन्ना फिर सेंटर दे नाल मत्था ला के जाम शहादत पीते। आओ उन्हां दे एक एक योधे दा नाम तुहाडे सामने जोड़ी कविता च बयान कर रही। ਸਿੰਘ ਲਿਆ ਧਰਮ ਦਾ ਬਦਲਾ, ਜਗ ਸਾਰਾ ਸਿਫਤਾਂ ਕਰਦਾ, ਜੁਗਾਂ ਤੱਕ ਪੂਜੇ ਦੁਨੀਆ, ਜੋ ਕੌਮ ਹਿਤਾਲੀ ਮਰਦਾ। ਸੀ ਬਾਬੇ ਦੀਪ ਸਿੰਘ ਵਾਂਗੂ ਸਿਰ ਭਰਦੀ ਭੇਡ ਚੜਾ ਗਿਆ, ਮਨ ਗਈ ਦੁਨੀਆ ਵਾ ਮਰਦੋ ਹੱਦ ਮਕਾਤੀ, ਸੈਂਟਰ ਨਾਲ ਮੱਥਾ ਲਾ ਕੇ ਮਨ ਗਈ ਦੁਨੀਆ। ਧਰਮ ਦਾ ਬਦਲਾ, ਜਗ ਸਾਰਾ ਸਿਫਤਾਂ ਕਰਦਾ, ਜੁਗਾਂ ਤੱਕ ਪੂਜੇ ਦੁਨੀਆ, ਜੋ ਕੌਮ ਹਿਤਾਲੀ ਮਰਦਾ। ਸੀ ਬਾਬੇ ਦੀਪ ਸਿੰਘ ਵਾਂਗੂ ਸਿਰ ਧਰਦੀ ਭੇਡ ਚੜਾ ਗਿਆ, ਮਨ ਗਈ ਦੁਨੀਆ ਵਾ ਮਰਦੋ ਹੱਦ ਮਕਾਤੀ, ਸੈਂਟਰ ਨਾਲ ਮੱਥਾ ਲਾ ਕੇ ਬਣ ਗਈ ਦੁਨੀਆ। ਸਿੰਘ ਬ੍ਰਹਮੇ ਦੀ ਲਿਬਰੇਸ਼ਨ, ਜਿਹਦਾ ਆਗੂ ਬਦ ਸਿੰਘ ਵਾਲਾ, ਮੱਥੇ ਤੇ ਰੋਦੀ ਲਾਲੀ, ਨੈਣਾ ਚੋਂ ਪਖੇ ਜਵਾਲਾ। ਪੁਰਜੇ ਜਿਹੜੇ ਜ਼ਾਲਮ ਦੇ ਪੁਰਜੇ ਜਿਹੜੇ, ਰੱਖ ਦਿੱਤੇ ਜੜੋਂ ਹਲਾ ਕੇ ਬਣ ਗਈ ਦੁਨੀਆ ਵਾ ਮਰਦੋ ਹੱਦ ਮਕਾਤੀ, ਸੈਂਟਰ ਨਾਲ ਮੱਥਾ ਲਾ ਕੇ ਬਣ ਗਈ ਦੁਨੀਆ। ਤੇਰੇ ਰੋਬ ਤੋਂ ਦੁਸ਼ਮਣ ਕੰਮੇ, ਤੇਰੇ ਰੋਬ ਤੋਂ ਦੁਸ਼ਮਣ ਕੰਮੇ, ਨਿਤ ਰਫਲਾ ਪਾਉਣ ਪਟਾਕੇ, ਕਈਆਂ ਨੂੰ ਕਿੱਥੋਂ ਹਾਰ ਕੇ ਨੱਸੇ, ਕਈਆਂ ਦੇ ਪਾਏ ਪਟਾਕੇ। ਸਵਰਾਜ ਤੂਫਾਨ ਬਹਾਦਰੀ, ਗਿਆ ਨਵਾਂ ਇਤਿਹਾਸ ਬਣਾ ਕੇ ਬਣ ਗਈ ਦੁਨੀਆ ਵਾ ਮਰਦੋ ਹੱਦ ਮਕਾਤੀ, ਵਾ ਮਰਦੋ ਹੱਦ ਮਕਾਤੀ, ਸੈਂਟਰ ਨਾਲ ਮੱਥਾ ਲਾ ਕੇ ਬਣ ਗਈ ਦੁਨੀਆ। ਹੌਲੀ ਹੌਲੀ ਕੀਤੀ ਰੱਖ ਲਿਆ ਇਤਿਹਾਸ ਜਿਉਂਦਾ, ਸਿੰਘ ਕਲਗੀ ਧਰਦਾ ਯੋਧਾ, ਸਿਰ ਵਾਰ ਕਦੇ ਨਹੀਂ ਨਿਉਂਦਾ। ਅਕਾਲ ਤਖਤ ਦਾ ਬਦਲਾ, ਲਿਆ ਅਕਾਲ ਤਖਤ ਦਾ ਬਦਲਾ, ਇੰਦਰਾਂ ਨੂੰ ਗੱਡੀ ਚੜਾ ਕੇ ਬਣ ਗਈ ਦੁਨੀਆ ਵਾ ਮਰਦੋ ਹੱਦ ਮਕਾਤੀ, ਸੈਂਟਰ ਨਾਲ ਮੱਥਾ ਲਾ ਕੇ ਬਣ ਗਈ ਦੁਨੀਆ। ਬੱਬਰਾਂ ਦੇ ਸੁਣ ਲਲਕਾਰੇ, ਬੱਬਰਾਂ ਦੇ ਸੁਣ ਲਲਕਾਰੇ, ਨਹੀਂ ਨੀਂਦ ਜਬਰ ਨੂੰ ਆਉਂਦੀ, ਪਈ ਥਰ ਥਰ ਕੰਬਣ ਵੈਰੀ, ਓਏ ਖੜੀ ਸੜ ਤੇ ਮੌਤ ਡਰਾਉਂਦੀ। ਓ ਸੰਗੇ ਨੇ ਕੁੱਟਦੀ ਸੰਗੀ, ਸੰਗੇ ਨੇ ਕੁੱਟਦੀ ਸੰਗੀ, ਸੁਧ ਦੁਸ਼ਮਣ ਪਾਰ ਬਲਾ ਤੇ ਮਨ ਗਈ ਦੁਨੀਆ ਵਾ ਮਰਦੋ ਹੱਦ ਮਕਾਤੀ, ਸੈਂਟਰ ਨਾਲ ਮੱਥਾ ਲਾ ਕੇ ਬਣ ਗਈ ਦੁਨੀਆ। ਬਾਬਾ ਮਾਣੋ ਚਾਲ ਦੀਆਂ ਚੜ੍ਹਤਾਂ, ਗੁਰਜੰਟ ਦੀ ਸ਼ੰਭ ਨਿਆਰੀ, ਪੰਜਵੜ ਦੀਆਂ ਸੋਹਣੀਆਂ ਸੇਤਾਂ, ਤਨ ਰਾਮ ਸਿੰਘ ਬਲਕਾਰੀ। ਸੀ ਗੋਬਿੰਦ ਰਾਮ ਦੇ ਹੜ ਨੂੰ, ਸੀ ਗੋਬਿੰਦ ਰਾਮ ਦੇ ਹੜ ਨੂੰ, ਰੋਕਿਆ ਸੀ ਛਾਤੀ ਢਾ ਕੇ ਬਣ ਗਈ ਦੁਨੀਆ ਵਾ ਮਰਦੋ ਹੱਦ ਮਕਾਤੀ, ਸੈਂਟਰ ਨਾਲ ਮੱਥਾ ਲਾ ਕੇ ਬਣ ਗਈ ਦੁਨੀਆ। ਤੁਸੀਂ ਨਰਕ ਨੂੰ ਤੋੜਿਆ ਵੈਦਾ, ਤੁਸੀਂ ਨਰਕ ਨੂੰ ਤੋੜਿਆ ਵੈਦਾ, ਮਾਖਣ ਨੂੰ ਦੋਜਕ ਪਾਇਆ, ਸੂਰੀ ਦਾ ਭਰਥਾ ਕੀਤਾ, ਬਈ ਸੂਰੀ ਦਾ ਭਰਥਾ ਕੀਤਾ, ਸਣੇ ਰਾਮ ਮੂਰਤੀ ਢਾਇਆ। ਖੰਨੇ ਤੇ ਗੁਰ ਬਚਨੇ, ਕਈ ਖੰਨੇ ਤੇ ਗੁਰ ਬਚਨੇ, ਰੱਖ ਦਿੱਤੇ ਚੜੋਂ ਹਿਲਾ ਕੇ ਬਣ ਗਈ ਦੁਨੀਆ ਵਾ ਮਰਦੋ ਹੱਦ ਮਗਾਤੀ, ਵੀ ਮਰਦੋ ਹੱਦ ਮਗਾਤੀ, ਸੈਂਟਰ ਨਾਲ ਮੱਥਾ ਲਾ ਕੇ ਬਣ ਗਈ ਦੁਨੀਆ। ਹੌਲੀ ਹੌਲੀ ਕੀਤੀ ਰੱਖ ਲਿਆ ਇਤਿਹਾਸ ਜਿਉਂਦਾ, ਸਿੰਘ ਕਲਗੀ ਧਰਦਾ ਯੋਧਾ, ਸਿਰ ਵਾਰ ਕਦੇ ਨਹੀਂ ਨਿਉਂਦਾ। ਇੱਕ ਸ਼ਹਿਰ ਗਾਉਣਗੇ ਬੈਂਕਾਂ, ਇੱਕ ਸ਼ਹਿਰ ਗਾਉਣਗੇ ਬੈਂਕਾਂ, ਚੌਧਿਆਂ ਦਾ ਛੰਦ ਬਣਾ ਕੇ ਬਣ ਗਈ ਦੁਨੀਆ ਵਾ ਮਰਦੋ ਹੱਦ ਮਕਾਤੀ, ਵੀ ਵਾ ਮਰਦੋ ਹੱਦ ਮਕਾਤੀ, ਸੈਂਟਰ ਨਾਲ ਮੱਥਾ ਲਾ ਕੇ ਬਣ ਗਈ ਦੁਨੀਆ। ਸਤਿ ਸ੍ਰੀ ਅਕਾਲ। ਕੌਮ ਦੇ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਉਹਨਾਂ ਦੇ ਲਖਤੇ ਜਿਗਰ, ਉਹਨਾਂ ਦੇ ਬਰਖੁਰਦਾਰ ਸਪੁੱਤਰ ਭਾਈ ਤਰਲੋਚਨ ਸਿੰਘ ਜੀ, ਔਰ ਉਹਨਾਂ ਦੇ ਨਾਲ ਬੜੀ ਚੜ੍ਹਦੀ ਕਲਾ ਵਾਲੇ ਭਾਈ ਰਣਜੀਤ ਸਿੰਘ, ਔਰ ਜਿਹੜੇ ਪੰਜਾਂ ਪਿਆਰੇ ਸੇਵਾ ਨਿਭਾਉਂਦੇ ਹੋਰ ਗੁਰ ਸਿਖਾਏ ਆ। ਮੈਂ ਉਹਨਾਂ ਨੂੰ ਇੱਥੇ ਆਇਆ ਜਿਉ ਆ ਕਹਿੰਦਾ ਸਤਿਗੁਰੂ ਕਿਰਪਾ ਕਰੇ। ਸਟੇਜ ਤੇ ਬੜੇ ਬੜੇ ਸਿਆਣੇ ਵਿਦਵਾਨ ਬੈਠੇ ਆ। ਇੱਕ ਕਵੀ ਲਿਖਦਾ
ਆਂਦਾ ਜਦੋਂ ਚੜ ਜੇ ਮਹੀਨਾ ਜੂਨ ਦਾ, ਜਦੋਂ ਚੜ ਜੇ ਮਹੀਨਾ ਜੂਨ ਦਾ ਉਹ ਸਾਡੇ ਸੀਨੇ ਪਾਉਂਦਾ ਸੇਕ। ਵਾਹ ਵਾਹ। ਉਹ ਤੂੰ ਲਾਂਬੂ ਲਾਇਆ ਤਖਤ ਨੂੰ, ਸਾਨੂੰ ਅਜੇ ਵੀ ਦਿੰਦਾ ਸੇਕ। ਤੇਰੇ ਟੰਕ ਵੀ ਉਸਨੇ ਫੁੰਡ ਤੇ, ਜਿਹਨੂੰ ਕਹਿੰਦੇ ਜਰਨਲ ਸ਼ਬੇਗ। ਉਹ ਤੂੰ ਤਾਂਡਵ ਨਚਿਆ ਮੌਤ ਦਾ, ਨਾ ਤੈਨੂੰ ਕੋਈ ਦਰੇਗ। ਤੇਰੇ ਟੈਂਕ ਵੀ ਉਸਨੇ ਫੁੰਡ ਤੇ, ਜਿਹਨੂੰ ਕਹਿੰਦੇ ਜਰਨਲ ਸ਼ਬੇਗ। ਉਹ ਤੂੰ ਮੱਥਾ ਲਾਇਆ ਉਸ ਤਖਤ ਨਾਲ, ਨਾ ਜਿਸ ਦਾ ਕੋਈ ਸ਼ਰੀਕ। ਉਥੇ ਮਰਦਾ ਵਾਂਗੂ ਜੂਝਿਆ, ਜਿਹਨੂੰ ਕਹਿੰਦੇ ਸਿੰਘ ਅਮਰੀਕ। ਉਥੇ ਲੜਿਆ ਛਾਤੀਆਂ ਢਾਹ ਕੇ, ਤੇਰੇ ਥਰ ਥਰ ਕੰਬਣ ਕਰਨੈਲ। ਉਹ ਪੁੱਤ ਗੁਰੂ ਦਸ਼ਮੇਸ਼ ਦਾ, ਜਿਹਨੂੰ ਕਹਿੰਦੇ ਸਿੰਘ ਜਰਨੈਲ। ਸਤਿ ਸ੍ਰੀ ਅਕਾਲ। ਸਿਆਣੇ ਵਿਦਵਾਨ ਬੈਠੇ ਆ, ਗੁਰੂ ਕੇ ਟਕਸਾਲੀ ਪਿੰਡ ਬੈਠੇ ਆ, ਮੇਰੇ ਵੀਰ ਭਾਈ ਅਮਰਜੀਤ ਸਿੰਘ ਬੈਠੇ ਸਟਾਕਟਨ ਤੋਂ। ਬੜੀ ਚੜ੍ਹਦੀ ਕਲਾ ਵਾਲੇ ਸਿੰਘ ਬਹਿ ਕੇ ਗਏ ਔਰ ਸੁਣਿਆ ਸਾਡੇ ਤੋਂ ਪਹਿਲੋਂ ਜਿਹੜੀ ਗੱਲ ਇਹ ਕਰਦੇ ਆ ਨਾ ਵੀ ਗੁਰੂ ਗ੍ਰੰਥ ਸਾਹਿਬ ਕੱਲੇ ਨੂੰ ਪੂਜੋ, ਬਾਕੀਆਂ ਕੂੜ ਕਬਾੜ ਨੂੰ ਛੱਡੋ। ਇਹ ਦੁਬਧਾ ਵਾਲੀਆਂ ਗੱਲਾਂ ਸਟੇਜ ਤੇ ਸਾਨੂੰ ਨਹੀਂ ਕਰਨੀ ਚਾਹੀਦੀ। ਜੇ ਸਾਡੇ 'ਚ ਕੋਈ ਮਰਦਾਂ ਵਾਲੀ ਗੱਲ ਹੈ ਤਾਂ ਫਿਰ ਸਾਨੂੰ ਕਲੀਅਰ ਕਰਨੀ ਚਾਹੀਦੀ ਆ ਵੀ ਆਹ ਗ੍ਰੰਥ ਨੂੰ ਛੱਡੋ ਤੇ ਇਹਨੂੰ ਮੰਨੋ। ਸਤਿ ਸ੍ਰੀ ਅਕਾਲ। ਦਸਮ ਦੀ ਬਾਣੀ। ਸਤਿ ਸ੍ਰੀ ਅਕਾਲ। ਜੇ ਸਾਡੇ ਕੋਲ ਕਲਗੀਧਰ ਪਾਤਸ਼ਾਹ ਦੀ ਬਾਣੀ ਨਾ ਹੋਵੇ, ਸਿੱਖੋ ਅਮਰ ਸੰਚਾਰ। ਕਿਹੜੀਆਂ ਬਾਣੀਆਂ ਪੜੋਗੇ? ਜੇ 3 ਬਾਣੀਆਂ ਅਮਰ ਸੰਚਾਰ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਦੀਆਂ 10 ਗ੍ਰੰਥੀਆਂ ਪੜੀਆਂ ਜਾਂਦੀਆਂ। ਜਿਹੜੀ ਸਿੱਖ ਅਰਦਾਸ ਕਰਦਾ ਉਹ 10 ਗ੍ਰੰਥ ਚੰਡੀ ਦੀ ਵਾਰ ਦੀ ਪਹਿਲੀ ਪੌੜੀ ਹੈ। ਗੁਰੂ ਕੇ ਸਿੱਖੋ ਇਹੋ ਜਿਹੀਆਂ ਗੱਲਾਂ ਉਦੋਂ ਕਰੋ ਜਦੋਂ ਤੁਹਾਡੀ ਛਾਤੀ 'ਚ ਮਰਦਾਂ ਵਾਲਾ ਦਿਲ ਹੋਵੇ। ਐਵੇਂ ਬੁੱਧਾਂ ਵਾਲੀਆਂ ਗੱਲਾਂ ਕਰਕੇ ਤੇ ਸੰਗਤਾਂ ਨੂੰ ਦੁਬਧਾ ਵਿੱਚ ਨਹੀਂ ਪਾਉਣਾ ਚਾਹੀਦਾ। ਸਤਿਗੁਰੂ ਕਿਰਪਾ ਕਰੇ। ਆਓ ਸਾਰੀਆਂ ਸੰਗਤਾਂ ਦਾ ਸਮਾਂ ਆਂਦੇ ਵੀ ਤੁਹਾਡਾ ਖੁੱਲਾ ਹੀ ਆ, ਤੇ ਤੁਸੀਂ 1-2 ਕਵਿਤਾ ਵੱਧ ਵੀ ਲਾ ਲੋਗੇ ਤੇ ਆਓ ਮੇਰੇ ਵੀਰ ਚੜ੍ਹਦੀ ਕਲਾ ਵਿੱਚ ਬੈਠੇ ਵੀਰ ਸੰਦੀਪ ਸਿੰਘ ਜੀ ਜੰਟੀ, ਜਿਨ੍ਹਾਂ ਪਿਆਰ ਭਰਿਆ ਸੱਦਾ ਭੇਜ ਕੇ ਸੰਗਤਾਂ ਦੇ ਦਰਸ਼ਨ ਕਰਾਏ ਆ। ਸੈਕਰਾਮੈਂਟੋ ਤੋਂ ਸੰਗਤਾਂ ਆਈਆਂ, ਸਟਾਕਟਨ ਤੋਂ, ਫ੍ਰਿਜਨੋ ਤੋਂ, ਦੂਰ ਦੂਰ ਤੋਂ ਇਸ ਸਮਾਗਮ ਵਿੱਚ ਸੰਗਤਾਂ ਪਹੁੰਚੀਆਂ। ਆਓ ਕਵਿਤਾ ਜਿਹੜੇ ਸਾਨੂੰ ਅੱਤਵਾਦੀ ਕਹਿੰਦੇ ਆ, ਅਸੀਂ ਅੱਤਵਾਦੀ ਨਹੀਂ। ਉਹ ਭਿੰਡਰਾਂ ਵਾਲਾ ਅੱਤਵਾਦੀ ਨਹੀਂ ਸੀ। ਅੱਤਵਾਦੀ ਉਹ ਆ ਜਿਨ੍ਹਾਂ ਸਾਡੇ ਉੱਤੇ ਟੈਂਕ ਚਾੜੇ, ਜਿਨ੍ਹਾਂ ਨੇ ਸਾਡੀਆਂ ਨੌਜਵਾਨ ਧੀਆਂ ਦੀ ਪੱਤ ਰੋਲੀ। ਮੈਂ ਦਿੱਲੀ ਦੀ ਘਟਨਾ ਸੁਣ ਰਿਹਾ ਸਾਂ। ਭਾਈ ਅਮਰਜੀਤ ਸਿੰਘ ਜੀ, ਭਾਈ ਗੁਰਬਚਨ ਸਿੰਘ ਜਿਹੜਾ ਜਮਨਾ ਦੇ ਪਾਰ ਰਿਹਾ ਕਰਦਾ ਸੀ, ਆਂਦਾ ਸਾਡੇ 25 ਘਰ ਸੀ, ਸਿੱਖਾਂ ਦੇ 25 ਘਰ। ਆਂਦਾ ਜਦੋਂ ਚੰਡਾਲ ਚੌਂਕੜੀ ਆ ਗਈ ਨਾ, ਸਾਨੂੰ ਬਚਾਉਣ ਵਾਲੀਆਂ ਉਹ ਸਾਡੀਆਂ ਭੀੜੀਆਂ ਗਲੀਆਂ ਸੀ। ਆਂਦਾ 3 ਗਲੀਆਂ ਸਾਡੇ ਕਲੋਨੀ ਨੂੰ ਲੱਗਦੀਆਂ ਸੀ, ਜਿਨ੍ਹਾਂ ਦੇ ਵਿੱਚ ਸਿਰਫ ਐਟੋ ਰਿਕਸ਼ਾ ਹੀ ਆਉਂਦਾ ਸੀ, ਕੋਈ ਵੱਡਾ ਸਾਧਨ ਨਹੀਂ ਸੀ ਆਉਂਦਾ। ਆਂਦਾ ਅਸੀਂ 11 ਬੰਦੇ 3 ਗਲੀਆਂ ਤੇ ਬਿਠਾਤੇ ਤੇ ਉੱਤੋਂ ਬਨੇਰੇ ਭੰਨ ਕੇ ਤੇ ਰੋੜੇ ਕੋਲ ਇਕੱਠੇ ਕਰ ਲਏ। ਉਹ ਆਂਦਾ ਅਸੀਂ 36 ਘੰਟੇ ਮੁਕਾਬਲਾ ਕੀਤਾ ਰੋੜਿਆਂ ਦੇ ਨਾਲ। 36 ਘੰਟੇ। ਸਾਡੇ ਕੋਲ 2 ਹਥਿਆਰ ਸੀ, ਇੱਕ 32 ਬੋਰ ਦਾ ਔਰ ਇੱਕ ਦਨਾਲੀ ਰਫਲ। ਆਂਦਾ ਜਦੋਂ ਲਾਗੇ ਉਹਦੇ ਐ ਕਰ ਦਿੰਦੇ ਸਨ, ਤੇ ਜਦੋਂ ਬਿਲਕੁਲ ਲਾਗੇ ਆਉਣ ਲੱਗੇ ਆਂਦਾ ਮੈਂ ਨਾਲ ਦੇ ਨੂੰ ਆਖਿਆ ਚਲਾਉਣੀ ਉਦੋਂ ਜਦੋਂ ਉੱਤੇ ਚੜ ਗਏ। ਆਂਦਾ ਸਿੱਖ ਦਾ ਕੰਮ ਜੇ ਤੁਹਾਨੂੰ ਕੋਈ ਮਾਰਨਾ ਹੁੰਦਾ ਤੇ ਉਹਨੂੰ ਪਹਿਲਾਂ ਮਾਰ ਦਿਓ। ਆਂਦਾ ਜਦੋਂ ਇੱਕ ਦੇ ਇੱਕ ਛੱਡੀ ਨਾ, ਮੁੜ ਕੇ ਸਾਰਾ 7000 ਹੀ ਪਿਛਾਂ ਮੁੜ ਗਿਆ। ਸਤਿ ਸ੍ਰੀ ਅਕਾਲ। ਆਂਦਾ ਉਸ ਵੇਲੇ ਸਾਡੇ 2 ਸਿੱਖ ਬਾਹਰ ਸੀ, ਜਦੋਂ ਭੱਜ ਕੇ ਕਲੋਨੀ ਨੂੰ ਆਉਣ ਲੱਗੇ ਉਹਨਾਂ ਨੂੰ ਬੱਲੀਆਂ ਨਾਲ ਬੰਨ ਕੇ ਜਿਉਂਦਿਆਂ ਨੂੰ ਸਾੜਿਆ, ਬੱਲੀਆਂ ਨਾਲ ਬੰਨ ਕੇ। ਆਂਦਾ ਤੇ ਸੜੀਆਂ ਲਾਸ਼ਾਂ ਉਹਨਾਂ ਦੀਆਂ ਵੇਖੀਆਂ। 2 ਘਰ ਜਿਨ੍ਹਾਂ ਦਾ ਕਲੋਨੀ ਤੋਂ ਬਾਹਰ ਮੂੰਹ ਸੀ। ਆਂਦਾ ਉਹਨਾਂ ਦੇ ਸਰਦਾਰਾਂ ਨੂੰ ਫੜ ਲਿਆ, ਉਹਨਾਂ ਦੇ ਕੇਸਾਂ ਤੋਂ ਫੜ ਕੇ ਜਿਹੜਾ ਪੱਖੇ ਨੂੰ ਲਟਕਾਉਣ ਵਾਲਾ ਕੁੰਡਾ ਹੁੰਦਾ ਨਾ, ਉਸ ਕੁੰਡੇ ਨਾਲ ਲਟਕਾ ਕੇ ਉਹਨਾਂ ਦੀਆਂ ਘਰ ਵਾਲੀਆਂ ਤੋਂ ਉਹਨਾਂ ਕੋਲੋਂ ਅੱਗ ਲਵਾਈ। ਇੰਨਾ ਜ਼ੁਲਮ ਤੇ ਇੰਨਾ ਕਹਿਰ ਕੀਤਾ। ਆਂਦਾ ਜਦੋਂ 36 ਘੰਟੇ ਸਾਨੂੰ ਹੋ ਗਏ, ਆਂਦਾ ਸਾਡੇ ਕੋਲ ਰੋੜੇ ਵੀ ਮੁੱਕ ਗਏ। ਆਂਦਾ ਫਿਰ ਅਸੀਂ ਇੱਕ ਦੂਜੇ ਦੇ ਗਲ ਲਾ ਕੇ ਮਿਲੇ ਵੀ ਹੁਣ ਸਾਨੂੰ ਇਹਨਾਂ ਨੇ ਛੱਡਣਾ ਨਹੀਂਗਾ। ਪਰ ਗੁਰੂ ਬੜਾ ਸਮਰੱਥ ਵਾ,
ਆਂਦਾ ਉਸ ਵੇਲੇ 2 ਆਰਮੀ ਦੇ ਨੌਜਵਾਨ ਸਿੱਖ ਫੌਜੀ ਆਏ। ਉਹਨੇ ਆਖਿਆ ਅਸੀਂ ਆ ਗਏ, ਤੁਹਾਨੂੰ ਹੁਣ ਕੋਈ ਪਰਵਾਹ ਨਹੀਂ। ਆਓ, ਅੱਤਵਾਦੀ ਅਸੀਂ ਨਹੀਂ, ਅੱਤਵਾਦੀ ਉਹ ਆ ਜਿਨ੍ਹਾਂ ਸਾਨੂੰ ਜਿਉਂਦਿਆਂ ਨੂੰ ਚਰਾਏ 'ਚ ਟਾਇਰ ਪਾ ਕੇ ਸਾੜਿਆ, ਸਾਡੀਆਂ ਧੀਆਂ ਦੀ ਬੇਪਤੀ ਕੀਤੀ, ਸਾਡੇ ਉੱਤੇ ਟੈਂਕ ਚੜਾਏ। ਅੱਤਵਾਦੀ ਉਹ ਆ, ਅੱਤਵਾਦੀ ਇੰਦਰਾ ਹੈ, ਪਿੰਡਰਾਂ ਵਾਲਾ ਅੱਤਵਾਦੀ। ਆਓ ਮੈਂ ਇਸੇ ਸੰਬੰਧ 'ਚ ਕਵਿਤਾ ਜੋੜੀ ਕੋ ਕਹਾਉਣ ਲੱਗਾ। ਆਖਰੀ ਲੈਣਾ ਇੰਜ ਬਿਆਨ ਕੀਤੀਆਂ ਜਾ ਰਹੀਆਂ। ਅੱਤਵਾਦੀ ਸੀ ਇੰਦਰਾ ਗਾਂਧੀ ਜਿਸਨੇ ਅਟੈਕ ਕਰਾਇਆ, ਅੱਤਵਾਦੀ ਸੀ ਜਰਨਲ ਵੈਦਾ ਜਿਸਨੇ ਕਹਿਰ ਕਮਾਇਆ। ਕਦੀ ਬਰਾੜ ਸੀ ਅੱਤਵਾਦੀ ਬੇਦੋਸ਼ੀ ਜਿਸਨੇ ਮਾਰੇ, ਪਿੰਡਰਾਂ ਵਾਲਾ ਅੱਤਵਾਦੀ ਨਹੀਂ ਸੁਣ ਲੈ ਤੂੰ ਸਰਕਾਰੇ। ਅੱਤਵਾਦੀ ਸੀ ਇੰਦਰਾ ਗਾਂਧੀ ਜਿਸਨੇ ਅਟੈਕ ਕਰਾਇਆ, ਅੱਤਵਾਦੀ ਸੀ ਜਰਨਲ ਵੈਦਾ ਜਿਸਨੇ ਕਹਿਰ ਕਮਾਇਆ। ਕੁਲਦੀਪ ਬਰਾੜ ਸੀ ਅੱਤਵਾਦੀ ਬੇਦੋਸ਼ੀ ਜਿਸਨੇ ਮਾਰੇ, ਪਿੰਡਰਾਂ ਵਾਲਾ ਅੱਤਵਾਦੀ ਨਹੀਂ ਸੁਣ ਲੈ ਤੂੰ ਸਰਕਾਰੇ। ਕਮਾਨ ਕਮਾਂਡੋ ਦੀ ਸੀ ਕਰਦਾ ਬ੍ਰਹਮ ਮਿਸ਼ਰਾ ਅੱਤਵਾਦੀ, ਮੁੱਖ ਮੰਤਰੀ ਬੰਤੇ ਪਾਪੀ ਕੀਤੀ ਸੀ ਬਰਬਾਦੀ। ਉਹ ਹੱਕ ਲੈਣ ਲਈ ਲੜਦਿਆਂ ਨੂੰ ਕਿਉਂ ਬਾਗੀ ਕਹਿੰਦੇ ਸਾਰੇ, ਪਿੰਡਰਾਂ ਵਾਲਾ ਅੱਤਵਾਦੀ ਨਹੀਂ ਸੁਣ ਲੈ ਤੂੰ ਸਰਕਾਰੇ। ਜੀਵ ਗਾਂਧੀ ਸੀ ਅੱਤਵਾਦੀ ਜਨ ਖੇਡੀ ਖੂਨ ਦੀ ਹੋਲੀ, ਵਿੱਚ ਦਿੱਲੀ ਦੇ ਜਿਉਂਦੇ ਸਾੜੇ ਪਤਕਈਆਂ ਦੀ ਰੋਲੀ। ਉਹ ਸੰਜਣ ਮਾਈਕਲ ਟਾਈਟਲਰ ਨੇ ਕੀਤੇ ਗਲਤੀ ਇਸ਼ਾਰੇ, ਪਿੰਡਰਾਂ ਵਾਲਾ ਅੱਤਵਾਦੀ ਨਹੀਂ ਸੁਣ ਲੈ ਤੂੰ ਸਰਕਾਰੇ। ਕੀਤਾ ਜੋ ਸਰਕਾਰ ਦੇ ਬੰਦਿਆ ਸੁਣ ਲੋ ਅੱਜ ਮੈਂ ਦੱਸਾਂ, ਸਿੱਖ ਤੇ ਹਿੰਦੂ ਇੰਨੇ ਹੀ ਮਾਰੇ ਇੰਨੇ ਫੂਕੀਆਂ ਬੱਸਾਂ। KPSB ਬਿੱਲ ਦੇ ਕਹਿਣ ਤੇ ਕੀਤੇ ਪੁੱਠੇ ਕਾਰੇ, ਪਿੰਡਰਾਂ ਵਾਲਾ ਅੱਤਵਾਦੀ ਨਹੀਂ ਸੁਣ ਲੈ ਤੂੰ ਸਰਕਾਰੇ। ਅੱਤਵਾਦੀ ਨੇ ਕੁਰਸੀ ਲਈ ਜੋ ਕਤਲੋਂ ਗਾਰਤ ਕਰਦੇ, ਕਾਲੇ ਧਨ ਨੂੰ ਇਕੱਠਾ ਕਰਕੇ ਸਵਿਸ ਬੈਂਕ ਨੂੰ ਭਰਦੇ। ਸਾਡੀਆਂ ਵੋਟਾਂ ਲੈ ਕੇ ਸਾਨੂੰ ਕੂਰਦੀਆਂ ਬਦਕਾਰੇ, ਪਿੰਡਰਾਂ ਵਾਲਾ ਅੱਤਵਾਦੀ ਨਹੀਂ ਸੁਣ ਲੈ ਤੂੰ ਸਰਕਾਰੇ। ਫਸਲ ਸਾਡੀ ਤੇ ਮਨ ਦੀ ਮਰਜ਼ੀ ਕਰਦੇ ਕਿਉਂ ਵਪਾਰੀ, ਪੁੱਤਾਂ ਵਾਂਗੂ ਪਾਲੀ ਰੁਲਦੀ ਮੰਡੀਆਂ ਵਿੱਚ ਵਿਚਾਰੀ। ਉਹ ਸੰਤਾਂ ਨੇ ਤਾਂ ਹੱਕ ਮੰਗੇ ਸੀ ਚੜੇ ਕਿ ਤੈਨੂੰ ਪਾਰੇ, ਪਿੰਡਰਾਂ ਵਾਲਾ ਅੱਤਵਾਦੀ ਨਹੀਂ ਸੁਣ ਲੈ ਤੂੰ ਸਰਕਾਰੇ। ਕਦੇ ਨਹੀਂ ਭੁੱਲਣੀਆਂ ਵਿੱਚ 84 ਬਾਲੀਆਂ ਜੋ ਤੂੰ ਅੱਗਾ, ਨਾਲ ਧੌਸ ਦੇ ਦੱਸ ਕੇ ਲਾਈਆਂ ਵਿੱਚ ਚੁਰਾਹੇ ਪੱਗਾਂ। ਸੁਰ ਸਿੰਘ ਦੇ ਹਰ ਪਾਨ ਨਹੀਂ ਛੱਡਣੇ, ਸੁਰ ਸਿੰਘ ਦੇ ਹਰ ਪਾਨ ਨਹੀਂ ਛੱਡਣੇ, ਕੌਮ ਦੇ ਦੁਸ਼ਮਣ ਸਾਰੇ ਨੇ, ਪਿੰਡਰਾਂ ਵਾਲਾ ਅੱਤਵਾਦੀ ਨਹੀਂ ਸੁਣ ਲੈ ਤੂੰ ਸਰਕਾਰੇ। ਆਓ ਇਤਨੀ ਸੇਵਾ ਪ੍ਰਵਾਨ ਕਰਨੀ ਸਾਰੀਆਂ ਸੰਗਤਾਂ ਦਾ ਇੱਥੇ ਜੀਓ ਹੈ। ਧੰਨਵਾਦ। ਜਿਹੜਾ ਵੀ ਵੀਰ ਸਟੇਜ ਤੇ ਆਵੇ ਉਹ ਗੁਰੂ ਦੇ ਅਦਬ ਨੂੰ ਜਰਾਬਾਂ ਥੱਲੇ ਲਾ ਕੇ ਆਵੇ, ਸਤਿਗੁਰੂ ਕਿਰਪਾ ਕਰੇ। ਆਓ ਸਾਰੀਆਂ ਸੰਗਤਾਂ ਦਾ ਧੰਨਵਾਦ। ਭੁੱਲ ਚੁੱਕ ਦੀ ਮਾਫੀ। ਵੀਰ ਕੁਲਦੀਪ ਸਿੰਘ ਜੀ ਇੱਧਰ ਬੜੀ ਬੜੀ ਦੂਰ ਤੋਂ ਸੰਗਤਾਂ ਆਈਆਂ, ਮੈਂ ਸਭ ਦਾ ਧੰਨਵਾਦ ਕਰਦਾ। ਮਾਨ ਸਨਮਾਨ ਦਾ ਧੰਨਵਾਦ। ਆਓ ਇੱਕ ਚੜ੍ਹਦੀ ਕਲਾ ਦਾ ਜੈਕਾਰਾ, ਪ੍ਰਾਤਨ ਸਿੰਘਾਂ ਵਾਲਾ ਜੈਕਾਰਾ, ਤੇ ਸਾਡੀ ਆਵਾਜ਼ ਸ੍ਰੀ ਅਕਾਲ ਤਖਤ ਸਾਹਿਬ ਤੱਕ ਜਾਏ ਭਾਈ। ਖੁਸ਼ੀਆਂ ਦੇ ਜਕਾਰੇ ਜਾਵੇ ਨਿਹਾਲ ਹੋ ਜਾਵੇ ਸਤਿ ਸ੍ਰੀ ਅਕਾਲ। ਕਿਤਿਆਂ ਬਾਜਾਂ ਵਾਲਿਓ ਸਤਿਗੁਰੂ ਰੱਖਿਓ ਬਿਰਦ ਬਾਣੇ ਦੀ ਲਾਜ। ਕਿਤੋਂ ਗੁਪਤਾ ਸ਼ਹੀਦਾਂ ਸਿੰਘੋ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਮਾਲਕੋ ਸਤਿਗੁਰੂ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਇਹ ਸਨ ਭਾਈ ਸਾਹਿਬ ਭਾਈ ਮਹਿਲ ਸਿੰਘ ਜੀ ਚੰਡੀਗੜ੍ਹ ਵਾਲੇ। ਬਹੁਤ ਹੀ ਜਸ਼ੀਲੀਆਂ ਜੋਸ਼ ਦੇ ਨਾਲ ਉਹਨਾਂ ਸੂਰਬੀਰ ਯੋਧਿਆਂ ਦੀਆਂ ਬਾਰਾਂ ਗਾਈਆਂ। ਭਾਈ ਸਾਹਿਬ ਜੀ ਦੇ ਸਮੁੱਚੇ ਜਥੇ ਦਾ ਬਹੁਤ ਬਹੁਤ ਧੰਨਵਾਦ। ਮੈਂ ਫਰੀਮੌਂਟ ਗੁਰੂ ਘਰ ਦੇ ਵਜ਼ੀਰ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ, ਜੋ ਦਮਦਮੀ ਟਕਸਾਲ ਦੇ ਵਿਦਿਆਰਥੀ ਹਨ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਭਾਈ ਸਾਹਿਬ ਜੀ ਨੂੰ ਸਿਰੋਪਾਉ ਦੀ ਦਾਤ ਜੋ ਹੈ ਉਹ ਭੇਟ ਕਰਨਗੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਭਾਈ ਸਾਹਿਬ ਜੀ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ। ਗੁਰੂ ਪਿਆਰਿਓ, ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੇ ਫਰਜ਼ੰਦ ਭਾਈ ਤਰਲੋਚਨ ਸਿੰਘ ਜੀ ਜੋ ਸਾਡੇ ਵਿੱਚ ਬਿਰਾਜਮਾਨ ਹਨ, ਬਹੁਤ ਹੀ ਰੱਤੀ ਹੋਈ ਮਿਲਣਸਾਰ ਰੂਹ ਹੈ। ਗੁਰੂ ਪਿਆਰਿਓ, ਇਹ ਬਲੱਡ ਹੈ ਉਹਨਾਂ ਮਹਾਂਪੁਰਖਾਂ ਦਾ। ਉਹਨਾਂ ਦਾ ਸਨ ਫਰਾਂਸਿਸਕੋ ਇਸ ਸਮਾਗਮ ਵਿੱਚ ਆਉਣ ਤੇ ਸਮੁੱਚੇ ਪ੍ਰਬੰਧ ਵੱਲੋਂ, ਸਮੁੱਚੀ ਮੈਨੇਜਮੈਂਟ ਵੱਲੋਂ, ਸਮੁੱਚੀ ਸਟੇਜ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਨੂੰ ਚੜ੍ਹਦੀ ਕਲਾ ਦੇ, ਅਰੋਗਤਾ ਔਰ ਪੰਥ ਵਿੱਚ ਜੋ ਵੱਧ ਚੜ੍ਹ ਕੇ ਸੇਵਾਵਾਂ ਕਰਨ ਦਾ ਬਲ, ਉਦਮ ਅਤੇ ਉਤਸ਼ਾਹ ਬਖਸ਼ਣ। ਗੁਰੂ ਪਿਆਰਿਓ, ਆਓ ਮੈਂ ਹੁਣ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ ਤੇਜਪਾਲ ਸਿੰਘ ਜੀ ਬੈਣੀਵਾਲ ਜੋ ਅਗਲਾ ਪ੍ਰੋਗਰਾਮ ਹੈ ਉਹ ਸੰਗਤਾਂ ਦੇ ਨਾਲ ਸਾਂਝਾ ਕਰਨਗੇ। ਇੱਥੇ ਹੀ ਦਾਸ ਦੀ ਜੋ ਹੈ ਬੋਲਦਿਆਂ ਇੱਕ ਨੇ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ, ਸੰਗਤ ਬਖਸ਼ਣਹਾਰ ਹੈ। ਸਤਿਗੁਰੂ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹੈ। ਆਓ ਭਾਈ ਸਾਹਿਬ ਭਾਈ ਤੇਜਪਾਲ ਸਿੰਘ ਜੀ ਬੈਣੀਵਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਛੋਟੇ ਸਾਹਿਬਜ਼ਾਦੇ ਉਹਨਾਂ ਨੇ ਫਤਿਹ ਬੁਲਾਈ ਸੀ, ਉਹਨਾਂ ਨੇ ਇੱਕ ਤਾਂ ਗੱਜ ਵੱਜ ਕੇ ਫਤਿਹ ਬੁਲਾਈ ਸੀ। ਹੁਣ ਅਸੀਂ ਤਾਂ ਰਲ ਮਿਲ ਕੇ ਬੈਠੇ ਆ ਗੁਰੂ ਸਾਹਿਬ ਦੇ ਦਰਬਾਰ ਵਿੱਚ, ਅਸੀਂ ਵੀ ਹੁਣ ਗੱਜ ਵੱਜ ਕੇ ਫਤਿਹ ਬੁਲਾਈ ਜੀ। ਫਤਿਹ ਦਾ ਜਵਾਬ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਜਿਵੇਂ ਪੰਥ ਦੇ ਮਹਾਨ ਕਵੀਸ਼ਰ ਜਥਾ ਭਾਈ ਸਾਹਿਬ ਭਾਈ ਮਹਿਲ ਸਿੰਘ ਹੋਣੇ ਜੀ, ਜਿਹੜੇ ਹਮੇਸ਼ਾ ਹੀ ਪੰਥ ਦੀ ਗੱਲ ਤਿਆਰ ਰਹਿੰਦੇ ਹਨ ਪੰਥ ਦੀ ਗੱਲ ਕਰਨ ਲਈ, ਹੁਣ ਸਾਨੂੰ ਯਾਦ ਕਰਕੇ ਗਏ ਨੇ ਕਿ 100 ਸਾਲ ਪਹਿਲਾਂ ਹੀ ਕਰਤਾਰ ਸਿੰਘ ਸਰਾਭਾ ਅਤੇ ਕੈਲੀਫੋਰਨੀਆ, ਕੈਨੇਡਾ ਅਤੇ ਵੱਖੋ ਵੱਖਰੇ ਦੇਸ਼ਾਂ ਦੇ ਗਦਰੀ ਯੋਧੇ ਜੰਗ ਲੜਨ ਲਈ ਵਾਪਸ ਦੇਸ਼ ਨੂੰ ਗਏ ਸਨ। ਉਦਾਂ ਹੀ ਹਲੇ ਤੱਕ ਜੰਗ ਜਾਰੀ ਹਨ। ਇਹ ਸਿਰਫ ਹਥਿਆਰਾਂ ਦੀ ਜੰਗ ਨਹੀਂ, ਇਹ ਨਾਲ ਹੀ ਵਿਚਾਰਾਂ ਦੀ ਜੰਗ ਹੈ। ਤੇ ਇਦਾਂ ਹੀ ਸਭ ਤੋਂ ਪਹਿਲਾਂ ਸਾਡੇ ਜਿਹੜੇ ਪੰਥਕ ਬੁਲਾਰੇ ਹਨ, ਭਾਈ ਪ੍ਰਭਜੋਤ ਸਿੰਘ ਜੋ ਕਿ ਕੈਲਗਰੀ ਤੋਂ ਆਏ ਹਨ, ਉਹ ਵਕੀਲ ਅਤੇ ਪੰਥਕ ਲਿਖਾਰੀ ਹਨ ਤੇ ਵੱਖੋ ਵੱਖਰੇ ਵਿਸ਼ੇ ਤੇ ਵੱਖੋ ਵੱਖਰੇ ਸਿੱਖ ਸੰਸਥਾਵਾਂ ਨਾਲ ਅਤੇ ਜਥੇਬੰਦੀਆਂ ਨਾਲ ਪਿਛਲੇ 15 ਸਾਲ ਦੇ ਸੇਵਾ ਕਰਦੇ ਆ ਰਹੇ ਹਨ। ਜਿਹੜੀ ਗੱਲ ਮੈਂ ਕੀਤੀ ਹੈ ਕਿ ਇਹ ਪੰਥ ਸਿਰਫ ਹਥਿਆਰਾਂ ਦੀ ਜੰਗ ਨਹੀਂ, ਇਹ ਜੰਗ ਵਿਚਾਰਾਂ ਦੀ ਵੀ ਜੰਗ ਹਨ। ਇਹ ਨਾਲ 40 ਸਾਲ ਪੁਰਾਣੀ ਜੰਗ ਸ਼ੁਰੂ ਨਹੀਂ ਹੋਈ, ਇਹ ਜੰਗ ਤਾਂ 500 ਸਾਲ ਪਹਿਲਾਂ ਵੀ ਸ਼ੁਰੂ ਹੋ ਚੁੱਕੀ ਸਨ। ਤੇ ਇਹੀ ਗੱਲ ਭਾਈ ਪ੍ਰਭਜੋਤ ਸਿੰਘ ਹੋਣੀ ਹਮੇਸ਼ਾ ਲਿਖਦੇ ਰਹਿੰਦੇ ਹਨ। ਉਹ ਐਮਏ ਉਹਨਾਂ ਨੇ ਕੀਤੀ ਹੈ ਖਾਲਿਸਤਾਨ ਬਾਰੇ ਹੀ, ਉਹਨਾਂ ਨੇ ਐਮਏ ਕੀਤੀ ਹਨ ਤੇ ਪੰਥ ਪੰਜਾਬ ਪ੍ਰੋਜੈਕਟ ਅਤੇ ਖਾਲਸਾ ਸੈਂਟਰ ਦੇ ਸੇਵਾਦਾਰ ਹਨ ਤੇ ਹਮੇਸ਼ਾ ਲਿਖਦੇ ਰਹਿੰਦੇ ਹਨ, ਸਾਡੇ ਪੰਥ ਦੀ ਗੱਲ ਲਿਖਦੇ ਹਨ। ਤੇ ਜਦੋਂ ਪੰਜਾਬ 'ਚ ਕੋਈ ਵਿਸ਼ੇ ਹਨ, ਕੈਨੇਡਾ 'ਚ ਜਾਂ ਸ਼ਹੀਦਾਂ ਦੇ ਕੋਈ ਵੀ ਵਿਸ਼ੇ ਹਨ, ਵੱਖੋ ਵੱਖਰੇ ਜਗ੍ਹਾ 'ਚ ਗਾਰਡੀਅਨ, ਸਿੱਖ ਸ਼ਹਾਦਤ, ਬਾਜ਼ ਨਿਊਜ਼ ਨੈਟਵਰਕ ਜਾਂ ਮੈਨੀਟੋਬਾ ਲਾਅ ਜਰਨਲ 'ਚ ਵੀ ਲਿਖਦੇ ਹਨ। ਤੇ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਹੀ ਮੌਕਾ ਦਊਂਗਾ ਜੋ ਉਹਨਾਂ ਦੇ ਵਿਚਾਰ ਹਨ ਗੁਰੂ ਪਿਆਰੀ ਸਾਧ ਸੰਗਤ ਜੀ ਨਾਲ ਵਿਚਾਰ ਸਾਂਝੇ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਤੋਂ ਲੈ ਕੇ ਵਰਤਮਾਨ ਸਮੇਂ ਦੇ ਵਿੱਚ ਚੱਲ ਰਹੇ ਖਾਲਿਸਤਾਨ ਦੇ ਸੰਘਰਸ਼ ਦੇ ਮੌਜੂਦੇ ਸੱਜਰੇ ਸ਼ਹੀਦ ਭਾਈ ਹਰਮੀਤ ਸਿੰਘ ਜੀ PhD, ਭਾਈ ਪਰਮਜੀਤ ਸਿੰਘ ਜੀ ਪੰਜਵੜ,
ਭਾਈ ਅਵਤਾਰ ਸਿੰਘ ਖੰਡਾ, ਭਾਈ ਹਰਦੀਪ ਸਿੰਘ ਜੀ ਨਿੱਜਰ ਤੱਕ ਗੁਰੂ ਖਾਲਸਾ ਪੰਥ ਦੇ ਸਮੂਹ ਸ਼ਹੀਦਾਂ ਨੂੰ ਯਾਦ ਕਰਦਿਆਂ, ਪ੍ਰਣਾਮ ਕਰਦਿਆਂ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਉਹਨਾਂ ਮਹਾਨ ਸੂਰਬੀਰਾਂ ਨੂੰ, ਗੁਰਮੁਖਾਂ ਨੂੰ ਯਾਦ ਕਰਨ ਵਾਸਤੇ ਇਕੱਤਰ ਹੋਏ ਆ, ਜਿਨ੍ਹਾਂ ਨੇ ਪਿਛਲੇ ਲਗਭਗ 4 ਸਦੀਆਂ ਤੋਂ ਵੱਖ-ਵੱਖ ਦੌਰਾਂ ਦੇ ਵਿੱਚ, ਵੱਖ-ਵੱਖ ਰੂਪਾਂ ਵੇਸਾਂ ਦੇ ਵਿੱਚ ਸਾਨੂੰ ਸੰਦੇਸ਼ ਦਿੱਤਾ। ਗੁਰਬਾਣੀ ਦੇ ਆਦਰਸ਼ਾਂ ਨੂੰ ਰੂਪਮਾਨ ਕਰਦਿਆਂ ਹੋਇਆਂ ਉਹਨਾਂ ਨੇ ਸਾਨੂੰ ਰੂਪਮਾਨ ਕਰਦਿਆਂ ਹੋਏ ਸਿਖਾਇਆ ਵੀ ਇਸ ਦੁਨੀਆ ਦੇ ਉੱਪਰ ਖਾਲਸੇ ਹੋਣ ਦੇ ਕੀ ਅਰਥ ਹੈਗੇ ਆ, ਕੀ ਮਾਇਨੇ ਆ। ਤੇ ਆਪਣੀ ਗੁਰੂ ਘਰ ਦੀ ਰਵਾਇਤ ਮੁਤਾਬਕ ਜਦੋਂ ਵੀ ਖਾਲਸਾ ਇਸ ਤਰ੍ਹਾਂ ਸ਼ਹੀਦੀ ਜੋੜ ਮੇਲਿਆਂ ਵਾਸਤੇ ਇਕੱਤਰ ਹੁੰਦਾ ਤਾਂ ਆਪਾਂ ਕਹਿ ਸਕਦੇ ਆ ਵੀ 3 ਹਿੱਸੇ ਸ਼ਹੀਦੀ ਸਮਾਗਮਾਂ ਦੇ ਹੁੰਦੇ ਆ, ਜਾਂ 3 ਅਭਿਆਸ ਹੁੰਦੇ ਆ। ਸਭ ਤੋਂ ਪਹਿਲਾਂ ਜਦੋਂ ਆਪਾਂ ਸੱਚੇ ਪਾਤਸ਼ਾਹ ਦੇ ਚਰਨਾਂ ਦੀ ਗੋਦ ਦੇ ਵਿੱਚ ਬੈਠ ਕੇ ਸੰਗਤ ਰੂਪ ਹੋ ਕਰਕੇ ਆਪਾਂ ਗੁਰਬਾਣੀ ਦਾ ਜਾਪ, ਨਾਮ ਬਾਣੀ ਦਾ ਅਭਿਆਸ ਕਰਦੇ ਆ, ਉਹ ਆਪਣੇ ਸ਼ਹੀਦੀ ਸਮਾਗਮ ਦਾ ਇੱਕ ਹਿੱਸਾ ਆ, ਆਪਣੇ ਸੰਘਰਸ਼ ਦਾ ਇੱਕ ਹਿੱਸਾ ਆ। ਜਦੋਂ ਰਾਗੀ ਸਿੰਘ ਸ਼ਬਦ ਦਾ ਗਾਇਨ ਕਰਦੇ ਆ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾੜੈ ਖੇਤ, ਇਹ ਨਾ ਹੀ ਸਿਰਫ ਇੱਕ ਰਸਮ ਆ, ਨਾ ਹੀ ਇਹ ਕੋਈ ਇੰਟੈਲੈਕਚੁਅਲ ਜਾਂ ਲੌਜਿਕ ਸਿੱਖਿਆ ਜਾਂ ਉਪਦੇਸ਼ ਆ। ਜਦੋਂ ਗੁਰਸਿੱਖ ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਗੁਰਬਾਣੀ ਦਾ ਜਾਪ ਕਰਦੇ ਆ, ਜਦੋਂ ਪਾਰਸ ਕਲਾ ਵਰਤਦੀ ਆ, ਇਹ ਸ਼ਬਦ ਜਦੋਂ ਆਪਣੇ ਹਿਰਦਿਆਂ ਦੇ ਵਿੱਚ ਵਸਦੇ ਆ, ਇਹਨਾਂ ਨੂੰ ਦ੍ਰਿੜਾ ਕੇ ਫੇਰ ਹੀ ਮੈਦਾਨੇ ਜੰਗ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਤੇ ਉਹਨਾਂ ਦੇ ਸਾਥੀ ਸਿੰਘਾਂ ਵਾਂਗ ਉਹ ਜੂਝ ਮਰ ਕੇ ਸ਼ਹਾਦਤ ਦਾ ਜਾਮ, ਸ਼ਹਾਦਤ ਦਾ ਰੁਤਬਾ ਹਾਸਲ ਹੁੰਦੇ ਆ। ਜਿਹੜੇ ਸ਼ਹੀਦੀ ਜੋੜ ਮੇਲੇ ਦਾ ਜਿਹੜਾ ਦੂਜਾ ਹਿੱਸਾ ਹੁੰਦਾ, ਜਦੋਂ ਆਪਾਂ ਆਪਣੇ ਗਿਆਨੀ ਸਿੰਘਾਂ ਪਾਸੋਂ ਇਤਿਹਾਸ ਸਰਵਣ ਕਰਦੇ ਆ, ਤੇ ਤੀਜਾ ਨੁਕਤਾ, ਤੀਜਾ ਅਭਿਆਸ ਵੀ ਜਦੋਂ ਗੁਰੂ ਖਾਲਸਾ ਪੰਥ ਦੀਆਂ ਫੌਜਾਂ ਸਿਰ ਜੋੜ ਕੇ ਆਪਣੇ ਮੌਜੂਦਾ ਹਾਲਾਤਾਂ ਦਾ ਮੁਲਾਂਕਣ ਕਰਦਿਆਂ ਹੋਏ ਭਵਿੱਖ ਦੀ ਰਣਨੀਤੀ ਤੈਅ ਕਰਦੀਆਂ। ਪਰ ਇਹ ਜਿਹੜਾ ਤੀਜਾ ਕਾਰਜ ਹੈਗਾ, ਤੀਜਾ ਕਰਮ ਸਫਲਾ ਤਾਂ ਹੀ ਹੋ ਸਕਦਾ ਜੇ ਆਪਣੇ ਪਹਿਲੇ 2 ਨੁਕਤੇ ਆਪਣੇ ਪੂਰੇ ਹੋਣ। ਜਦੋਂ ਆਪਾਂ ਪਿਛਲੇ ਸਾਲ ਦੀਆਂ ਘਟਨਾਵਾਂ ਵੇਖਦੇ ਆਂ, ਭਾਈ ਪਰਮਜੀਤ ਸਿੰਘ ਜੀ ਪੰਜਵੜ, ਭਾਈ ਖੰਡਾ, ਭਾਈ ਹਰਦੀਪ ਸਿੰਘ ਦੀ ਸ਼ਹਾਦਤ ਨੂੰ ਆਪਾਂ ਦੇਖਦੇ ਆਂ, ਤਾਂ ਸਾਨੂੰ ਸਪਸ਼ਟ ਸੰਕੇਤ ਇਹ ਮਿਲਦੇ ਆ ਵੀ ਜਿਹੜੀ ਜੂਨ 84 ਦੇ ਵਿੱਚ ਆਪਣੇ ਸੁਤੰਤਰ ਰਾਜ ਖਾਲਿਸਤਾਨ ਦੀ ਕਾਇਮੀ ਵਾਸਤੇ ਜਿਹੜੀ ਪਹਿਲੀ ਲੜਾਈ ਲੜੀ ਗਈ ਆ, ਉਹ ਜੰਗ ਜਾਰੀ ਆ ਤੇ ਉਹ ਜੰਗ ਜਾਰੀ ਰਹੇਗੀ। ਪਰ ਜਦੋਂ ਆਪਾਂ ਹੁਣ ਇਸ ਚੱਲ ਰਹੇ ਸੰਘਰਸ਼ ਦੇ ਅਗਲੇ ਪੜਾਅ ਦੇ ਵਿੱਚ ਆਪਾਂ ਦਾਖਲ ਹੋ ਚੁੱਕੇ ਆ, ਇਸ ਪਿਛਲੀਆਂ 3 ਸ਼ਹਾਦਤਾਂ ਨਾਲ, ਇਹ ਬਹੁਤ ਜ਼ਿਆਦਾ ਜ਼ਰੂਰੀ ਆ ਵੀ ਜੋ ਜੂਨ 84 ਜੋ ਸਿੱਖਾਂ ਦਾ ਵਰਤਮਾਨ ਤੇ ਭਵਿੱਖ ਦਾ ਕੇਂਦਰ ਬਿੰਦੂ ਆ, ਉਹ ਗੁਰਮਤ ਦੇ ਨਜ਼ਰੀਏ ਤੋਂ, ਗੁਰਮਤ ਦੀ ਕਸਵੱਟੀ ਤੇ ਆਪਾਂ ਉਸ ਦੀ ਵਿਆਖਿਆ ਕਰਕੇ ਤਾਂ ਹੀ ਆਪਾਂ ਉਸ ਤੋਂ ਸੇਧ, ਉਸ ਤੋਂ ਆਪਾਂ ਸਬਕ ਲੈ ਸਕਾਂਗੇ। ਸੋ ਜਿਹੜੇ ਆਪਣੇ ਸ਼ਹੀਦੀ ਸਾਕੇ ਆਪਣੇ ਇਤਿਹਾਸ ਦੇ ਵਿੱਚ ਵਾਪਰੇ ਆ, ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਲੈ ਕੇ ਜੂਨ 84 ਤੇ ਮੌਜੂਦਾ ਸ਼ਹੀਦਾਂ ਤੱਕ, ਸਾਨੂੰ ਇੱਕ ਗੱਲ ਪੱਲੇ ਬੰਨ ਲੈਣੀ ਚਾਹੀਦੀ ਆ ਵੀ ਇਹ ਇਹਨਾਂ ਦੇ ਪਾਵੇਂ ਜੋ ਮਰਜ਼ੀ ਵਕਤੀ ਕਾਰਨ ਹੋ ਸਕਦੇ ਆ, ਪਰ ਇਹ ਨਾ ਹੀ ਕੋਈ ਸੱਭਿਆਚਾਰਕ ਜਾਂ ਫਿਰਕੇ ਦੇ ਰੌਲੇ ਕਰਕੇ ਹੋਈਆਂ, ਨਾ ਹੀ ਕੋਈ ਸ਼ਖਸੀਅਤ ਦੇ ਟਕਰਾਅ ਕਰਕੇ ਹੋਈਆਂ, ਨਾ ਕਿਸੇ ਵੀ ਸਰਕਾਰ ਤੋਂ ਰਿਆਇਤਾਂ ਲੈਣ ਵਾਸਤੇ, ਰਿਆਇਤਾਂ ਲੈਣ ਖਾਤਰ ਲੜਾਈ ਲੜੀ ਗਈ ਆ। ਇਹ ਜਿਹੜੀਆਂ ਜੰਗਾਂ, ਜੁੱਧਾਂ ਹੁੰਦੀਆਂ, ਜੋ ਖਾਲਸੇ ਦੀਆਂ ਸ਼ਹਾਦਤਾਂ ਹੁੰਦੀਆਂ, ਇਹ ਦੁਨਿਆਵੀ ਤਾਕਤਾਂ ਦੇ ਨਾਲ, ਜ਼ਾਲਮਾਂ ਦੇ ਨਾਲ ਟੱਕਰ ਇਸ ਕਰਕੇ ਹੁੰਦੀ ਆ ਕਿਉਂਕਿ ਇਹ 2 ਤਾਕਤਾਂ ਦੀ ਲੜਾਈ ਆ, 2 ਤਾਕਤਾਂ ਦੀ ਲੜਾਈ ਆ। ਇਹ ਸੋਵਰਨਟੀ ਦੇ ਸੰਕਲਪ, ਆਦਰਸ਼ਾਂ ਦੀ ਜਿਹੜੀ ਲੜਾਈ ਹੈਗੀ ਆ। ਜਦੋਂ 1849 ਤੋਂ ਬਾਅਦ ਜਦੋਂ ਫਰੰਗੀ ਨੇ ਪੰਜਾਬ ਦੀ ਧਰਤੀ ਉੱਪਰ ਕਬਜ਼ਾ ਕੀਤਾ, ਸਰਕਾਰੇ ਖਾਲਸਾ ਨੂੰ ਕਪਟ ਛਲ ਦੇ ਨਾਲ ਖਤਮ ਕਰਕੇ ਆਪਣਾ ਰਾਜ ਕਾਇਮ ਕੀਤਾ, ਤਾਂ ਉਹਨਾਂ ਦੇ ਇੱਕ ਆਗੂ ਜਨਰਲ ਡਾਲਹਾਊਜ਼ੀ, ਉਹਨੇ ਕੁਝ ਸ਼ਬਦ ਲਿਖੇ ਸੀਗੇ ਉਹਨਾਂ ਦਿਨਾਂ ਦੇ ਵਿੱਚ, ਫਰੰਗੀ ਰਾਜ ਦੇ ਸ਼ੁਰੂਆਤੀ ਦੌਰ ਦੇ ਵਿੱਚ, ਜਦੋਂ ਉਹ ਕਹਿੰਦਾ ਵੀ ਜੇ ਆਪਾਂ ਚਾਹੁੰਦੇ ਆ ਵੀ ਸਮੁੱਚੇ ਦੱਖਣੀ ਏਸ਼ੀਆ ਦੇ ਵਿੱਚ ਆਪਣਾ ਰਾਜ ਦਾ ਪ੍ਰਸਾਰ ਰਹੇ,
ਇਹ ਕਾਇਮ ਦਾਇਮ ਰਹੇ ਤਾਂ ਇੱਕੋ ਸ਼ਰਤ ਆ ਵੀ ਜਿਹੜੀ ਸਿੱਖਾਂ ਦੀ ਸੁਤੰਤਰ ਤਾਕਤ ਹੈਗੀ ਆ ਉਹਨੂੰ ਬਿਲਕੁਲ ਨਸ਼ਟ ਕਰਨੀ ਪਵੇਗੀ। ਸੋ ਇਸੇ ਹੀ ਤਰਜ਼ ਦੇ ਉੱਪਰ ਜਦੋਂ ਜੂਨ 84 ਦਾ ਹਮਲਾ ਸ੍ਰੀ ਦਰਬਾਰ ਸਾਹਿਬ ਤੇ ਹੁੰਦਾ, ਉਹ ਸਿਰਫ ਦਰਬਾਰ ਸਾਹਿਬ ਤੇ ਨਹੀਂ ਹੁੰਦਾ, ਸਗੋਂ ਤਕਰੀਬਨ 70 ਹੋਰ ਗੁਰਦੁਆਰੇ ਸਾਹਿਬਾਨਾਂ ਉੱਪਰ ਟੈਂਕਾਂ ਚਾੜ ਕੇ ਫੌਜਾਂ ਤਾਇਨਾਤ ਕਰਕੇ ਹਮਲਾ ਹੁੰਦਾ। ਕਿਉਂਕਿ ਜੋ ਸੁਤੰਤਰ ਤਾਕਤ ਪੰਥ ਦੀ ਉੱਭਰ ਰਹੀ ਸੀਗੀ, ਆਪਣੀਆਂ ਸੁਤੰਤਰ ਸੰਸਥਾਵਾਂ ਰਾਹੀਂ, ਗੁਰਦੁਆਰਾ ਸਾਹਿਬਾਨਾਂ ਰਾਹੀਂ, ਪੰਥਕ ਜਥਿਆਂ ਰਾਹੀਂ ਉਹਨਾਂ ਦਾ ਨੇਸਤਾ ਨਬੂਦ ਕਰਨ ਵਾਸਤੇ ਹਿੰਦ ਹਕੂਮਤ ਨੇ ਆਪਣਾ ਮਨ ਬਣਾ ਲਿਆ ਸੀ। ਇਹ ਸੋਵਰਨਟੀ ਦੀ ਗੱਲ ਆ ਤੇ ਆਪਣੇ ਸੋਵਰਨਟੀ ਦੇ ਅਕੇਲੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਬਾਰ ਤੋਂ ਹੀ ਸ਼ੁਰੂ ਹੁੰਦੇ ਆ। ਜਦੋਂ ਆਪਾਂ ਪੁਰਾਤਨ ਇਤਿਹਾਸ ਵਾਚਦੇ ਹਾਂ, ਜਦੋਂ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਬਾਰੇ ਆਪਾਂ ਪੜ੍ਹਦੇ ਹਾਂ ਤਾਂ ਉਹੀ ਗੱਲ ਉੱਥੇ ਵੀ ਲਾਗੂ ਹੁੰਦੀ ਆ ਵੀ ਇਹ ਕੋਈ ਫਿਰਕੇ ਦਾ ਰੌਲਾ, ਕੋਈ ਸ਼ਖਸੀਅਤਾਂ ਦਾ ਟਕਰਾਅ ਨਹੀਂ ਸੀ। ਜਦੋਂ ਆਪਾਂ ਪੁਰਾਤਨ ਸਾਹਿਤ ਪੜ੍ਹਦੇ ਹਾਂ, ਇਤਿਹਾਸ ਪੜ੍ਹਦੇ ਹਾਂ ਤਾਂ ਇੱਕ ਗੱਲ ਵਾਰ-ਵਾਰ ਆਉਂਦੀ ਆ ਵੀ ਜੋ ਗੁਰੂ ਅਰਜਨ ਪਾਤਸ਼ਾਹ ਨੇ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਵਸੇਬੇ ਦੇ ਨਾਲ ਸ੍ਰੀ ਕਰਤਾਰਪੁਰ ਸਾਹਿਬ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਤੱਕ ਜੋ ਆਦਰਸ਼, ਜੋ ਸੰਕਲਪ, ਜੋ ਢਾਂਚੇ ਸਤਿਗੁਰੂ ਜੀ ਨੇ ਖੜੇ ਕੀਤੇ ਸੀਗੇ, ਉਹ ਮੁਗਲ ਸਲਤਨਤ ਨੂੰ ਵੰਗਾਰਦੇ ਸੀ। ਜਦੋਂ ਗੁਰਸਿੱਖ ਗੁਰੂ ਦਰਬਾਰ ਦੇ ਵਿੱਚ ਹਾਜ਼ਰੀ ਭਰਦੇ ਹੋਏ ਸਤਿਗੁਰੂ ਨੂੰ ਸੱਚਾ ਪਾਤਸ਼ਾਹ ਆਖਦੇ ਸੀ, ਸੰਬੋਧਨ ਹੁੰਦੇ ਸੀ, ਤਾਂ ਇਹ ਗੱਲ ਮੁਗਲ ਸਲਤਨਤ ਨੂੰ ਚੁੱਭਦੀ ਸੀ। ਤੇ ਸਾਨੂੰ ਇਸ ਗੱਲ ਬਾਰੇ ਵੀ ਸੁਚੇਤ ਤੇ ਸਪਸ਼ਟ ਹੋਣਾ ਚਾਹੀਦਾ ਵੀ ਇਹ ਸੱਚਾ ਪਾਤਸ਼ਾਹ ਲਫ਼ਜ਼ ਜਦੋਂ ਆਪਾਂ ਵਰਤਦੇ ਹਾਂ, ਇਹ ਸਿਰਫ ਕਹਿਣ ਨੂੰ ਨਹੀਂ ਸ਼ਬਦ ਹੈਗੇ। ਇਹਨਾਂ ਦੇ ਪਿੱਛੇ ਬਹੁਤ ਡੂੰਘੇ, ਬਹੁਤ ਮਹੱਤਵਪੂਰਨ ਸਿਧਾਂਤ, ਸੰਕਲਪ ਪਿੱਛੇ ਪਏ ਆ। ਜਦੋਂ ਗੁਰੂ ਸਾਹਿਬ ਸਰੀਰ ਕਰਕੇ ਵਿਚਰਦੇ ਸੀ, ਜਦੋਂ ਆਪਾਂ ਸੱਚੇ ਪਾਤਸ਼ਾਹ ਹੋ ਕੇ ਸੰਬੋਧਨ ਹੁੰਦੇ ਆ ਸਤਿਗੁਰੂ ਨੂੰ, ਉਸ ਦਾ ਮਤਲਬ ਇਹੀ ਆ ਵੀ ਗੁਰੂ ਘਰ ਤੋਂ ਉੱਪਰ ਅਕਾਲ ਪੁਰਖ ਤੋਂ ਇਲਾਵਾ ਹੋਰ ਕੋਈ ਤਾਕਤ ਹੋ ਨਹੀਂ ਸਕਦੀ। ਤੇ ਇਹੀ ਪਦਵੀ ਜਦੋਂ ਗੁਰੂ ਸਾਹਿਬ ਨੇ ਗੁਰੂ ਖਾਲਸਾ ਪੰਥ ਨੂੰ ਗੁਰਿਆਈ ਸੌਂਪੀ ਸੀ, ਜਦੋਂ ਜੋਤ ਤੇ ਜੁਗਤ ਗੁਰੂ ਦੀ, ਗੁਰੂ ਗ੍ਰੰਥ, ਗੁਰੂ ਪੰਥ ਦੇ ਵਿੱਚ ਸਮਾ ਦਿੱਤੀ ਗਈ, ਤਾਂ ਇਹ ਪਦਵੀ ਗੁਰੂ ਖਾਲਸਾ ਪੰਥ ਨੂੰ ਹੀ ਮਹਾਰਾਜ ਨੇ ਬਖਸ਼ਿਸ਼ ਕੀਤਾ। ਸੋ ਜਦੋਂ ਆਪਾਂ ਰਤਨ ਸਿੰਘ ਭੰਗੂ ਦੇ ਪੰਥ ਪ੍ਰਕਾਸ਼ ਪੜ੍ਹਦੇ ਹਾਂ ਤਾਂ ਉਹ ਬਹੁਤ ਸੋਹਣੇ ਅੱਖਰਾਂ ਦੇ ਵਿੱਚ ਇਸ ਸਾਰੇ ਮਸਲੇ ਨੂੰ ਸੰਖੇਪ ਦੇ ਵਿੱਚ ਦੱਸਦੇ ਆ। ਖਾਲਸੋ ਹੋਵੇ ਖੁਦ ਖੁਦਾ, ਜਿਮ ਖੂਬੀ ਖੂਬ ਖੁਦਾਏ, ਆਨ ਨਾ ਮਾਨੈ ਕਿਸੇ ਕੀ ਇੱਕ ਬਿਨ ਸੱਚੇ ਪਾਤਸ਼ਾਹੇ। ਜਦੋਂ ਖਾਲਸਾ ਇਸ ਧਰਤੀ ਉੱਪਰ ਵਿਚਰਦਾ ਤਾਂ ਖੁਦ ਖੁਦਾ ਹੋ ਕੇ ਖੁਦ ਇਨਸਾਫ ਕਰਦਾ, ਖੁਦ ਰਾਜ ਪ੍ਰਬੰਧ ਕਾਇਮ ਕਰਦਾ। ਗੁਰੂ ਖਾਲਸਾ ਪੰਥ ਹੋਰ ਕਿਸੇ ਦੀ ਕਚਹਿਰੀ ਦੇ ਵਿੱਚ, ਹੋਰ ਦੁਨਿਆਵੀ ਤਾਕਤ ਉਹ ਮੂਹਰੇ ਉਹ ਫਰਿਆਦੀ ਕਦੇ ਨਹੀਂ ਹੋ ਸਕਦਾ। ਤੇ ਜਦੋਂ ਆਪਾਂ ਇਸ ਪਾਤਸ਼ਾਹੀ ਦਾਅਵੇ ਦੀ ਗੱਲ ਕਰਦੇ ਹਾਂ, ਜਦੋਂ ਇਸ ਖੁਦ ਖੁਦਾ ਹੋ ਕੇ ਵਿਚਰਨ ਦੀ ਗੱਲ ਕਰਦੇ ਹਾਂ, ਤਾਂ ਇਹ ਵੀ ਗੱਲ ਸਪਸ਼ਟ ਕਰਨੀ ਚਾਹੀਦੀ ਹੈ ਵੀ ਇਹ ਪਾਤਸ਼ਾਹੀ ਦੇ ਦਾਅਵੇ ਦੇ ਮਨੋਰਥ ਕੀ ਆ, ਇਹਦਾ ਨਿਸ਼ਾਨਾ ਕੀ, ਇਹਦਾ ਕਾਰਨ ਕੀ ਆ। ਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਬਚਨ ਇਤਿਹਾਸ ਦੇ ਵਿੱਚ ਦਰਜ ਹੈ ਕਿ ਜਦੋਂ ਜੰਗਾਂ ਯੁੱਧਾਂ ਦਾ ਸਮਾਂ ਸ਼ੁਰੂ ਹੋਇਆ, ਜਦੋਂ ਮੁਗਲਾਂ ਦਾ ਬਾਜ ਕਬਜ਼ੇ ਵਿੱਚ ਕੀਤਾ, ਤਾਂ ਗੁਰੂ ਸਾਹਿਬ ਦੇ ਬਚਨ ਇਸ ਤਰ੍ਹਾਂ ਸਨ ਕਿ ਤਿੰਨ ਕੋ ਬਾਜ ਨਹੀਂ ਮੈਂ ਦੇਣਾ, ਤਾਜ ਬਾਜ ਇਨਕਾ ਸਭ ਲੈਣਾ, ਦੇਸ਼ ਰਾਜ ਇਨਕਾ ਮੈਂ ਲਾਹੂੰ, ਗਰੀਬ ਅਨਾਥਨ ਕੋ ਸਭ ਦੇਹੂੰ। ਇਹ ਜੋ ਰਾਜ ਕਰਨ ਦੀ ਜਿਹੜੀ ਜ਼ਿੰਮੇਵਾਰੀ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ ਆ, ਪਾਤਸ਼ਾਹੀ ਨਾਲ ਨਿਵਾਜ ਕੇ ਸਤਿਗੁਰੂ ਨੇ ਸਾਡੇ ਮੋਢਿਆਂ ਉੱਪਰ ਇੱਕ ਹੋਰ ਜ਼ਿੰਮੇਵਾਰੀ ਪਾਈ ਆ। ਗਰੀਬ ਦੀ ਰੱਖਿਆ, ਜਰਵਾਣੀ ਦੀ ਭਖਿਆ ਕਰਕੇ ਹਲੇਮੀ ਰਾਜ, ਜਿਸ ਨੂੰ ਅੱਜ ਅਜੋਕੇ ਦੌਰ ਦੇ ਵਿੱਚ ਖਾਲਿਸਤਾਨ ਆਪਾਂ ਕਹਿ ਰਹੇ ਹਾਂ, ਉਸ ਨੂੰ ਸਥਾਪਿਤ ਕਰਨ ਦੀ ਜ਼ਿੰਮੇਵਾਰੀ ਸਤਿਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਆ। ਸੋ ਜਦੋਂ ਆਪਾਂ ਜੂਨ 84 ਦੀ ਗਾਥਾ ਨੂੰ ਆਪਾਂ ਪੜ੍ਹਦੇ ਹਾਂ, ਸਮਝਦੇ ਹਾਂ, ਸੁਣਦੇ ਹਾਂ, ਸਾਨੂੰ ਇਸ ਗੱਲ ਨੂੰ ਸਮਝਣ ਦੀ ਲੋੜ ਆ ਵੀ ਸੰਤ ਬਾਬਾ ਜਰਨੈਲ ਸਿੰਘ ਸਮੇਤ ਜਿਹੜੇ ਸਿੰਘਾਂ ਨੇ, ਸਿੰਘਣੀਆਂ ਨੇ ਲੜਾਈ ਦਿੱਤੀ ਆ, ਸ਼ਹਾਦਤਾਂ ਦਾ ਜਾਮ ਪੀਤੇ ਆ, ਉਹ ਸਰਕਾਰ ਕੋਲੋਂ ਕੁਝ ਰਿਆਇਤਾਂ ਲੈਣ ਵਾਸਤੇ ਨਹੀਂ ਹੋਈਆਂ, ਪਾਣੀਆਂ ਦੇ ਹੱਕ ਲੈਣ ਵਾਸਤੇ ਨਹੀਂ ਹੋਈਆਂ। ਇਹ ਖੁਦ ਖੁਦਾ ਹੋ ਕੇ ਵਿਚਰਦੇ ਆ। ਜਦੋਂ ਦੋਖੀਆਂ ਦਾ ਨਾਸ ਕਰਕੇ ਇਨਸਾਫ ਆਪਣੇ ਹੱਥੀਂ ਕੀਤਾ ਤੇ ਜੋ ਰਾਜ ਕਾਇਮ ਕਰਨਾ ਇਸ ਧਰਤੀ ਉੱਪਰ,
ਉਹਦੀਆਂ ਨੀਹਾਂ ਉਹਨਾਂ ਨੇ ਰੱਖਣੀਆਂ ਸ਼ੁਰੂ ਕੀਤੀਆਂ। ਪੰਥ ਨੂੰ ਸੰਗਤ ਦਾ ਆਧਾਰ ਬਣਾ ਕੇ ਜਥੇ ਕਾਇਮ ਕਰਕੇ ਜਿਨ੍ਹਾਂ ਨੇ ਦੁਸ਼ਟਾਂ ਦਾ ਨਾਸ਼ ਕਰਦਿਆਂ ਹੋਇਆ ਗਰੀਬ ਦੀ ਰੱਖਿਆ ਜਰਵਾਣੀਆਂ ਦੀ ਭਖਿਆ ਕੀਤੀ, ਸਰਬੱਤ ਦੇ ਭਲੇ ਵਾਸਤੇ ਲੋਕਾਂ ਦੀ ਸੇਵਾ ਕੀਤੀ ਤੇ ਰਾਜ ਦੇ ਨਿਸ਼ਾਨ ਇਸ ਧਰਤੀ ਉੱਪਰ ਗੱਡ ਦਿੱਤੇ। ਭਵਿੱਖ ਵਾਸਤੇ ਅਗਲੇ ਇਸ ਪੰਧ ਨੂੰ ਸਰ ਕਰਨ ਵਾਸਤੇ ਸਾਨੂੰ ਇਹੀ ਗੱਲ ਪੱਲੇ ਬੰਨ ਲੈਣ ਦੀ ਲੋੜ ਹੈਗੀ ਆ। ਜਦੋਂ ਇਤਿਹਾਸ ਵੇਖਦੇ ਆ, ਜਦੋਂ ਵੀ ਇਸ ਦੁਨੀਆ ਦੇ ਨਕਸ਼ੇ ਬਦਲੇ ਆ, ਭਾਵੇਂ 18ਵੀਂ ਸਦੀ ਦੀ ਗੱਲ ਹੋਵੇ, ਭਾਵੇਂ 1947 ਦੀ ਗੱਲ ਹੋਵੇ, ਕੁਝ ਲੱਛਣ ਹੁੰਦੇ ਆ ਆਪਣੇ ਆਲੇ ਦੁਆਲੇ ਆਪਣੇ ਮਾਹੌਲ ਦੇ। 18ਵੀਂ ਸਦੀ ਦੇ ਵਿੱਚ ਜੋ ਅੰਤਰਰਾਸ਼ਟਰੀ ਮਾਹੌਲ ਬਣਿਆ ਸੀਗਾ, ਜੋ ਬਾਹਰੋਂ ਹਮਲਾਵਰ ਆ ਕੇ ਇਸ ਖਿੱਤੇ ਪੰਜਾਬ ਦੱਖਣੀ ਏਸ਼ੀਆ ਦੇ ਖਿੱਤੇ ਉੱਪਰ ਜਿਹੜੇ ਹਮਲੇ ਹੋ ਰਹੇ ਸੀਗੇ, ਜੋ ਮੁਗਲ ਸਲਤਨਤ ਦੇ ਵਿੱਚ ਜੋ ਉਹਨਾਂ ਦੀ ਆਪਸੀ ਤਣਾਅ ਖਿੱਚੋਤਾਣ ਚੱਲ ਰਹੀ ਸੀ, ਮੁਗਲ ਸਲਤਨਤ ਜਰਜਰਾ ਹੋ ਰਹੀ ਸੀ ਤੇ ਨਾਲ ਹੀ ਅਵਾਮ ਜ਼ਾਲਮ ਕਰਕੇ ਜ਼ੁਲਮ ਕਰਕੇ ਉਹ ਦੁਖੀ ਸੀ, ਤਾਂ ਉਸ ਵੇਲੇ ਖਾਲਸੇ ਨੇ ਰਾਜ ਕਾਇਮ ਕੀਤਾ। 47 ਦੇ ਵਿੱਚ ਜਦੋਂ ਦੁਨੀਆ ਦਾ ਨਕਸ਼ਾ ਫੇਰ ਬਦਲਿਆ, ਇਹੋ ਜਿਹੇ ਕੌਮਾਂਤਰੀ ਹਾਲਾਤ ਬਣੇ, ਦੱਖਣੀ ਏਸ਼ੀਆ ਦੇ ਵਿੱਚ ਤਣਾਅ ਖਿੱਚੋਤਾਣ ਵਧੇ, ਅਵਾਮ ਦੁਖੀ ਸੀ, ਤਾਂ ਉਦੋਂ ਵੀ ਇੱਥੇ ਹੋਰ ਕੋਈ ਰਾਜ ਬਣਾ ਕੇ ਬਹਿ ਗਿਆ। 18ਵੀਂ ਸਦੀ ਦਾ ਜੋ ਖਾਲਸਾ ਰਾਜ ਸਿਰਜਿਆ ਗਿਆ ਤੇ 47 ਦੇ ਵਿੱਚ ਜੋ ਮੌਕਾ ਖੁੰਝ ਗਿਆ, ਉਹਦੇ ਵਿੱਚ ਇੱਕ ਸਿਫਤੀ ਤਬਦੀਲੀ, ਉਹ ਇੱਕ ਫਰਕ ਆ ਖਾਸ। 18ਵੀਂ ਸਦੀ ਦੇ ਵਿੱਚ ਗੁਰੂ ਖਾਲਸਾ ਪੰਥ ਦੀਆਂ ਫੌਜਾਂ ਨੇ ਖੁਦ ਖੁਦਾ ਹੋ ਕੇ ਇਸ ਧਰਤੀ ਤੇ ਉੱਪਰ ਵਿਚਰਦੇ ਆ ਮਿਸਲਾਂ ਦੇ ਰਾਜ ਵੇਲੇ ਰਾਖੀ ਪ੍ਰਬੰਧ ਕਾਇਮ ਕਰਕੇ ਉਹ ਰਾਜ ਦੀਆਂ ਨੀਹਾਂ ਖੁਦ ਰੱਖੀਆਂ, ਖੁਦ ਚਿਣੀਆਂ। 47 ਦੇ ਵਿੱਚ ਕੁਝ ਇਲੈਕਸ਼ਨ, ਕੁਝ ਚੋਣਾਂ ਦੀਆਂ ਪਾਰਟੀਆਂ ਤੇ ਟੇਕ ਰੱਖ ਕੇ ਇੱਕ ਹੋਰ ਤਾਕਤ ਅੱਗੇ ਆਪਾਂ ਫਰਿਆਦ ਕਰਨ ਲੱਗੇ ਸੀ ਵੀ ਤੁਸੀਂ ਸਾਨੂੰ ਰਾਜ ਦੇ ਦੇਵੋ। ਇਸ ਕਰਕੇ ਇੱਕ ਸਾਥੋਂ ਮੌਕਾ ਖੁੰਝ ਗਿਆ ਤੇ ਅੱਜ ਦੇ ਸੰਦਰਭ ਦੇ ਵਿੱਚ ਜਦੋਂ ਲਗਭਗ ਉਹੀ ਹਾਲਾਤ ਇੰਟਰਨੈਸ਼ਨਲ, ਡੋਮੈਸਟਿਕ ਤੇ ਪੰਜਾਬ ਦੇ ਵਿੱਚ ਚੱਲ ਰਹੇ ਆ, ਜਦੋਂ ਆਪਾਂ ਗੱਲ ਕਰਦੇ ਆ ਵੀ ਜੰਗ ਜਾਰੀ ਆ, ਜੰਗ ਜਾਰੀ ਰਹੇਗੀ, ਜਦੋਂ ਆਪਾਂ ਇਸ ਸੰਘਰਸ਼ ਦੇ ਅਗਲੇ ਪੜਾਅ ਦੀ ਆਪਾਂ ਗੱਲ ਕਰਦੇ ਆ, ਤਾਂ ਸਾਨੂੰ ਇਸੇ ਗੱਲ ਉੱਪਰ ਸਾਨੂੰ ਗੌਰ ਕਰਨ ਦੀ ਲੋੜ ਆ। ਜੂਨ 84 ਤੋਂ ਬਾਅਦ ਜਦੋਂ ਇੰਡੀਅਨ ਹਕੂਮਤ ਨੇ ਟੈਂਕਾਂ ਤੋਪਾਂ ਚਾੜ ਕੇ ਸ੍ਰੀ ਅਕਾਲ ਤਖਤ ਸਾਹਿਬ ਢੇਰੀ ਕਰ ਦਿੱਤਾ ਸੀ, ਤਾਂ ਲਗਭਗ 1.5 ਸਾਲ ਬਾਅਦ ਗੁਰੂ ਖਾਲਸਾ ਪੰਥ ਦੁਬਾਰਾ ਉਸੇ ਹੀ ਸਥਾਨ ਤੇ ਇਕੱਤਰ ਹੋਇਆ ਤੇ ਆਪਣੇ ਸੰਘਰਸ਼ ਦਾ ਅਗਲਾ ਦੌਰ ਐਲਾਨ ਕਰਕੇ ਉਹਦੀ ਤਿਆਰੀ ਵਿੱਢੀ ਤੇ ਉਹਦੇ ਕਦਮ ਪੁੱਟੇ। ਜਦੋਂ ਆਪਾਂ ਉਸ 1986 ਦੇ ਸਰਬੱਤ ਖਾਲਸੇ ਦੇ ਗੁਰਮਤਿਆਂ ਨੂੰ ਪੜ੍ਹਦੇ ਆ, ਤਾਂ ਇੱਕ ਗੱਲ ਟੁੰਬਦੀ ਆਪਣੇ ਮਨਾਂ ਨੂੰ, ਜਦੋਂ ਗੁਰਮਤਿਆਂ ਦੇ ਵਿੱਚ ਇਸ ਤਰ੍ਹਾਂ ਦੀ ਸ਼ਬਦਾਵਲੀ ਲਿਖੀ ਗਈ ਵੀ ਇੱਕ ਓੰਕਾਰ ਸਤਨਾਮ ਦੇ ਧਾਰਨੀ ਸਿੱਖਾਂ ਲਈ ਧਰਮ, ਰਾਜਨੀਤੀ ਅਤੇ ਗੁਰਧਾਮ ਅਨਿਖੜ ਹਨ ਤੇ ਪੰਥਕ ਨਵਸਾਰੀ ਵਾਸਤੇ ਇਹ ਤਿੰਨੋਂ ਹੀ ਸ਼ੈ, ਇਹ ਤਿੰਨੋਂ ਹੀ ਅਭਿਆਸ, ਇਹ ਤਿੰਨੋਂ ਹੀ ਅਸਥਾਨ ਤੇ ਕਰਮ ਸਿੱਖਾਂ ਵੱਲੋਂ ਵਰਤੇ ਜਾਣਗੇ ਤੇ ਆਪਣਾ ਜਿਹੜਾ ਕਿਲਾ, ਆਪਣੀ ਸ਼ੁਰੂਆਤ ਆਪਣੇ ਗੁਰਧਾਮਾਂ ਤੋਂ ਹੋਵੇਗੀ। ਤੇ ਇਸ ਹੀ ਗੱਲ ਤੋਂ ਸਾਨੂੰ ਅੱਜ ਵੀ ਸੇਧ ਲੈ ਲੈਣੀ ਚਾਹੀਦੀ ਹੈ ਵੀ ਜੋ ਆਪਣਾ ਸੰਘਰਸ਼ ਦਾ ਜਿਹੜਾ ਅਗਲਾ ਪੰਧ ਆਪਾਂ ਸਰ ਕਰਨਾ, ਉਹ ਗੁਰੂ ਦਰਬਾਰ ਤੋਂ, ਆਪਣੇ ਗੁਰਧਾਮਾਂ ਤੋਂ, ਆਪਣੀ ਸੁਤੰਤਰ ਸੰਸਥਾਵਾਂ ਤੋਂ ਹੀ ਆਪਣੀ ਸ਼ੁਰੂਆਤ ਹੋਣੀ ਹੈ। ਗਿਆਨੀ ਜੀ ਜਦੋਂ ਕੁਝ ਸਮਾਂ ਪਹਿਲਾਂ ਆਪਣੀਆਂ ਵਿਚਾਰਾਂ ਰੱਖਦੇ ਸੀਗੇ ਤਾਂ ਉਹਨਾਂ ਨੇ ਇੱਕ ਛੋਟੀ ਜੀ ਗੱਲ ਆਖੀ ਸੀਗੀ। ਉਹਨਾਂ ਨੇ ਇੱਕ ਫਰਕ ਕੀਤਾ ਵੀ ਇਸ ਸਟੇਜ ਉੱਪਰ ਆਪਣੇ ਕੁਝ ਧਾਰਮੀ ਆਗੂ ਹੈਗੇ ਤੇ ਆਪਣੇ ਕੁਝ ਰਾਜਸੀ ਆਗੂ ਹੈਗੇ ਆ। ਗੱਲ ਛੋਟੀ ਜੀ ਹੈਗੀ ਆ ਪਰ ਬਹੁਤ ਕੁਝ ਸਪਸ਼ਟ ਵੀ ਕਰ ਦਿੰਦੀ ਆ ਵੀ ਇਹ ਜਿਹੜੀ ਵਿੱਥ ਬਣ ਚੁੱਕੀ ਆ, ਜਿਹੜਾ ਗੈਪ, ਜਿਹੜਾ ਪਾੜਾ ਪੈ ਚੁੱਕਾ, ਜਿੰਨਾ ਚਿਰ ਤੱਕ ਆਪਾਂ ਇਸ ਨੂੰ ਪੂਰਦੇ ਨਹੀਂ ਤਾਂ ਜਿਹੜੀ ਆਪਣੇ ਸੰਘਰਸ਼ ਦੇ ਵਿੱਚ ਖੜੋਤ ਕਾਫੀ ਚਿਰ ਤੋਂ ਚੱਲ ਰਹੇ ਆ ਉਹਨੂੰ ਆਪਾਂ ਭੰਨ ਨਹੀਂ ਸਕਦੇ। ਜਿਹੜਾ 1986 ਦੇ ਸਰਬੱਤ ਖਾਲਸੇ ਦੇ ਗੁਰਮਤਿਆਂ ਵਿੱਚੋਂ ਜਿਹੜੀ ਇਹ ਗੁਰਧਾਮਾਂ ਵਾਲੀ ਗੱਲ, ਜਿਹੜੀ ਧਰਮ ਤੇ ਰਾਜਨੀਤੀ ਵਾਲੀ ਗੱਲ ਹੈਗੀ ਆ, ਉਸ ਨੂੰ ਪੱਲੇ ਬੰਨ ਕੇ ਅੱਗੇ ਤੁਰਨ ਦੀ ਸਾਨੂੰ ਲੋੜ ਹੈਗੀ ਆ। ਇਹ ਜੋ ਮੀਰੀ ਪੀਰੀ ਦਾ ਸੰਕਲਪ ਆ, ਜੋ ਆਪਾਂ ਬਣਾ ਦਿੱਤਾ ਵੀ ਰਿਲੀਜਨ ਤੇ ਪੋਲਿਟਿਕਸ ਦੋ ਵੱਖ-ਵੱਖ ਧਾਰਾਵਾਂ ਹੈਗੀਆਂ, ਵੱਖ-ਵੱਖ ਖੇਤਰ ਹੈਗੇ ਆ,
ਸਾਨੂੰ ਸਪਸ਼ਟ ਹੋ ਜਾਣਾ ਚਾਹੀਦਾ ਵੀ ਗੁਰੂ ਘਰ ਦੇ ਵਿੱਚ ਮੀਰੀ ਤੇ ਪੀਰੀ ਦਾ ਸੁਮੇਲ ਇੱਕੋ ਸਰੀਰ ਦੇ ਵਿੱਚ, ਇੱਕੋ ਰੂਪ ਦੇ ਵਿੱਚ, ਇੱਕੋ ਸੰਸਥਾਵਾਂ ਦੇ ਵਿੱਚ ਹੁੰਦੀਆਂ। ਸੰਤ ਬਾਬਾ ਜਰਨੈਲ ਸਿੰਘ ਨੇ ਇਸ ਧਰਤੀ ਉੱਪਰ ਤੇ ਉਸ ਤੋਂ ਬਾਅਦ ਚੱਲੀ ਜੁਝਾਰੂ ਲਹਿਰ ਨੇ ਇਸ ਨੂੰ ਸਾਡੇ ਵਾਸਤੇ ਰੂਪਮਾਨ ਕੀਤਾ। ਜਦੋਂ ਜੁਝਾਰੂ ਖਾਲਸਾ ਮੈਦਾਨੇ ਜੰਗ ਦੇ ਵਿੱਚ ਤੇਗ ਵਾਹੁੰਦਾ ਤੇ ਅਸਾਲਟਾਂ ਦੇ ਫਾਇਰ ਖੋਲਦਾ, ਉਹ ਸਿਮਰਨ ਦਾ ਹੀ ਇੱਕ ਰੂਪ ਆ, ਉਹਦਾ ਇੱਕ ਪ੍ਰਗਟਾਵਾ ਆ, ਸਿਮਰਨ ਦਾ ਫਲ ਆ। ਜਦੋਂ ਸਿੱਖ ਨਿੱਜੀ ਰੂਪ ਦੇ ਵਿੱਚ, ਸੰਗਤ ਰੂਪ ਦੇ ਵਿੱਚ ਨਾਮ ਬਾਣੀ ਦਾ ਅਭਿਆਸ ਕਰਦਾ, ਸਿਮਰਨ ਕਰਦਾ, ਤਾਂ ਪੁਰਜਾ ਕੱਟ ਮਰਿਆ ਕਬਹੂ ਨਾ ਛਾੜੇ ਖੇਤ ਵਾਲੀ ਬਿਰਤੀ ਨੂੰ ਦ੍ਰਿੜਾ ਕੇ ਉਸ ਸੰਘਰਸ਼ ਦੇ ਵਿੱਚ ਆਪਣਾ ਤਿਆਰੀ ਕਰਨ ਵਾਸਤੇ ਆਪਣਾ ਹਿੱਸਾ ਪਾ ਰਿਹਾ। ਸੋ ਇਹਨਾਂ ਦੋਵੇਂ ਚੀਜ਼ਾਂ ਦਾ ਸੁਮੇਲ, ਇਹਨਾਂ ਦੋਵਾਂ ਦਾ ਸੰਤੁਲਨ ਬਣਾ ਕੇ ਹੀ ਅੱਗੇ ਵਧਿਆ ਜਾ ਸਕਦਾ। ਆਪਣੀ ਸੁਤੰਤਰ ਪੰਥਕ ਸੰਸਥਾਵਾਂ ਤੇ ਹੋਰ ਕਿਸੇ ਵੀ ਦੁਨਿਆਵੀ ਤਾਕਤ, ਹੋਰ ਕਿਸੇ ਵੀ ਪਰ ਅਧੀਨ ਸੰਸਥਾ ਦੇ ਅੱਗੇ ਖਾਲਸਾ ਝੋਲੀ ਅੱਡ ਕੇ ਫਰਿਆਦੀ ਕਦੇ ਨਹੀਂ ਹੋ ਸਕਦਾ। ਅੱਜ ਦੇ ਜ਼ਮਾਨੇ ਦੇ ਵਿੱਚ ਵੀ ਗੁਰੂ ਖਾਲਸਾ ਪੰਥ ਖੁਦ ਖੁਦਾ ਹੋ ਕੇ ਇਨਸਾਫ ਆਪ ਕਰ ਸਕਦਾ, ਕਰਦਾ ਆ, ਤੇ ਰਾਜ ਵੀ ਆਪਣੇ ਬਲਬੂਤੇ ਤੇ ਆਪਣੀਆਂ ਸੁਤੰਤਰ ਸੰਸਥਾਵਾਂ ਦੇ ਆਧਾਰ ਤੇ ਰਾਜ ਕਾਇਮ ਕਰੇਗਾ। ਸੋ ਅਖੀਰ ਦੇ ਵਿੱਚ ਸ਼ਹੀਦਾਂ ਨੂੰ ਯਾਦ ਕਰਦਿਆਂ ਜਿੰਨੇ ਵੀ ਇੱਥੇ ਵੀਰ ਭੈਣਾਂ ਨੇ ਭਾਈ ਹਰਦੀਪ ਸਿੰਘ ਹੋਰਾਂ ਦੇ ਦਰਸ਼ਨ ਕਦੇ ਕੀਤੇ ਹੋਣੇ ਆ, ਸੰਗਤ ਨਸੀਬ ਹੋਈ ਹੋਣੀ ਆ, ਤਾਂ ਉਹਨਾਂ ਦੀ ਸ਼ਖਸੀਅਤ ਬਾਰੇ ਇੱਕ ਗੱਲ ਦਿਲ ਨੂੰ ਟੁੰਬਦੀ ਰਹੀ, ਪ੍ਰਭਾਵਿਤ ਆਪਣੇ ਸਾਰੇ ਨੌਜਵਾਨਾਂ ਨੂੰ ਕਰਦੀ ਰਹੀ। ਜੋ ਮਾਣ ਆਪਣੇ ਸ਼ਹੀਦ ਹੋਏ ਵੀਰਾਂ ਤੇ ਸੰਘਰਸ਼ ਦੇ ਰਾਹ ਤੇ ਤੁਰੇ ਹੋਏ ਵੀਰਾਂ ਤੇ ਮਾਣ ਉਹ ਕਰਦੇ ਸੀ, ਜਿਹੜਾ ਉਹਨਾਂ ਨੇ ਆਪਣੇ ਵੀਰਾਂ ਦੇ ਨਾਲ ਇਕਰਾਰ ਕੀਤਾ ਸੀਗਾ ਪੰਜਾਬ ਦੀ ਧਰਤੀ ਤੇ। ਉਹ ਜਦੋਂ ਵਿਛੜੇ ਕੈਨੇਡਾ ਆ ਕੇ ਵਸੇ, ਉਹਨਾਂ ਨੇ ਇੱਕ ਇਕਰਾਰ ਕੀਤਾ ਸੀਗਾ ਵੀ ਤੁਸੀਂ ਭਾਵੇਂ ਸ਼ਹਾਦਤਾਂ ਦੇਵੋ, ਭਾਵੇਂ ਤੁਸੀਂ ਜੇਲ੍ਹਾਂ ਦੇ ਵਿੱਚ ਕੈਦ ਹੋਵੋ, ਤਾਂ ਆਪਾਂ ਇਸ ਸੰਘਰਸ਼ ਨੂੰ ਜਾਰੀ ਰਹਾਂਗੇ। ਤੇ ਆਪਣੇ ਮਰਦੇ ਦਮ ਤੱਕ, ਖੂਨ ਦੇ ਅਖੀਰਲੇ ਕਤਰੇ ਵਹਾਉਣ ਤੱਕ ਉਹ ਆਪਣੇ ਇਹ ਬੋਲ ਪੁਗਾ ਗਏ। ਸੋ ਅਖੀਰ ਦੇ ਵਿੱਚ ਇਹੀ ਬੇਨਤੀ ਆ, ਜਦੋਂ ਆਪਾਂ ਅਗਲੇ ਪੰਧ ਦੀ, ਅਗਲੇ ਕਦਮਾਂ ਦੀ ਗੱਲ ਕਰਦੇ ਆ, ਸ਼ਹੀਦਾਂ ਨੂੰ ਯਾਦ ਕਰਦੇ ਹੋਏ ਜਿੰਨੇ ਵੀ ਵੀਰ ਭੈਣ ਇੱਥੇ, ਭਾਈ ਹਰਮੀਤ ਸਿੰਘ PhD, ਭਾਈ ਪਰਮਜੀਤ ਸਿੰਘ ਜੀ ਪੰਜਵੜ, ਭਾਈ ਅਵਤਾਰ ਸਿੰਘ ਖੰਡਾ, ਭਾਈ ਹਰਦੀਪ ਸਿੰਘ ਨਿੱਜਰ, ਸੰਤ ਬਾਬਾ ਜਰਨੈਲ ਸਿੰਘ, ਭਾਈ ਅਮਰੀਕ ਸਿੰਘ ਤੇ ਹੋਰ ਜੁਝਾਰੂ ਸਿੰਘਾਂ ਦੇ ਨਾਲ ਜਿਨ੍ਹਾਂ ਨੇ ਵੀ ਦਰਸ਼ਨ ਕੀਤੇ ਆ, ਸੰਗਤ ਕੀਤੇ ਆ, ਜਾਂ ਉਹਨਾਂ ਦੀ ਸੇਵਾਵਾਂ ਦੀ ਪਰਛਾਵੇਂ ਹੇਠ ਆਪਾਂ ਪਾਲੇ ਗਏ ਆ, ਪਲੋਸੇ ਗਏ ਆ, ਆਪਾਂ ਵੱਡੇ ਹੋਏ ਆ, ਸੁਰਤ ਸੰਭਾਲੀ ਆ, ਉਹਨਾਂ ਦੀਆਂ ਯਾਦਾਂ ਨੂੰ, ਉਹਨਾਂ ਦੀ ਕੁਰਬਾਨੀ ਨੂੰ ਹਿਰਦੇ ਵਿੱਚ ਵਸਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਵਨ ਦਰਬਾਰ ਦੇ ਵਿੱਚ ਸੱਜ ਕੇ ਅਰਦਾਸਾਂ ਸੋਧ ਕੇ ਕਮਰ ਕੱਸੇ ਕਰਕੇ ਇਮਾਨਦਾਰੀ ਦੇ ਨਾਲ, ਸੰਜੀਦਗੀ ਦੇ ਨਾਲ ਤੇ ਗੰਭੀਰਤਾ ਨਾਲ ਆਪਾਂ ਅੱਗੇ ਵਧੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋਨਹਾਲ। ਗगन दबामा बाजियो पर्यो नथाने कहाओ, खेत जो मांडे सूरमा अब जूझन को दाओ। वाहिगुरु जी का खालसा, वाहिगुरु जी की फतेह। पंजवें पातशाह साहब श्री गुरु अर्जन देव महाराज ते 84 ਦੇ ਸਿੰਘਾਂ ਦੀ ਯਾਦ ਦੇ ਵਿੱਚ ਜੁੜੀ ਹੋਈ ਖਾਲਸਾ ਸਾਧ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਇੱਕ ਸਿੱਖ ਕੌਮ ਦਾ ਸਾਕਾ ਸੀ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਸਾਕਾ ਸੀ। ਨਨਕਾਣਾ ਸਾਹਿਬ ਦੀ ਸ਼ਹਾਦਤਾਂ ਸਾਕਾ ਸੀ। ਤੇ ਸਾਡੇ ਤੇ ਤੀਜਾ ਘੱਲੂਘਾਰਾ ਹਿੰਦੁਸਤਾਨ ਦੀ ਗਵਰਨਮੈਂਟ ਨੇ ਜੋ 84 ਦੇ ਵਿੱਚ ਕੀਤਾ, ਉਹ 500 ਸਿੰਘ ਸਿੰਘਣੀਆਂ ਆਪਣੀ ਅਜ਼ਮਤ, ਆਪਣੇ ਇਸ਼ਟ, ਆਪਣੇ ਧਰਮ ਤੇ ਮਾਣਮੱਤ ਇਤਿਹਾਸ ਨੂੰ ਚਾਰ ਚੰਦ ਲਾਉਂਦੇ ਹੋਏ ਸ਼ਹੀਦ ਹੋਏ। ਅਸੀਂ ਅੱਜ ਤੱਕ ਇਹ ਗੱਲਾਂ ਸੁਣਦੇ ਆ ਰਹੇ ਕਿ ਅਸੀਂ ਆਪਣਾ ਇਤਿਹਾਸ ਕਿਸੇ ਨੂੰ ਨਹੀਂ ਦੱਸ ਸਕੇ, ਸਾਡੇ ਤੇ ਜ਼ੁਲਮ ਕਿੰਨੇ ਹੋਏ ਆ। ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਬੁਲਾਰੇ ਨੇ ਜਾਂ ਪਹਿਲਾਂ ਬੋਲ ਕੇ ਗਏ ਨੇ, ਅਸੀਂ ਬੁੱਲ ਘੁੱਟ ਕੇ ਕੌਮ ਦੀ ਆਵਾਜ਼ ਤੇ ਕੌਮ ਦੀ ਗੱਲ ਕਿਉਂ ਕਰ ਰਹੇ ਹਾਂ। ਜੋ ਸਾਡੇ ਨਾਲ ਹੋਇਆ ਇਸ ਧਰਤੀ ਦੇ ਉੱਤੇ,
ਅਸੀਂ ਉਸ ਨੂੰ ਵੀ ਬਿਆਨ ਕਰਨ ਤੋਂ ਡਰਦੇ ਹਾਂ। ਕਾਂਗਰਸ ਦੀ ਸਰਕਾਰ ਜਿਹਨੇ ਸਾਡੇ ਤੇ ਜ਼ੁਲਮ ਕੀਤਾ, ਬੀਜੇਪੀ ਜਿਹੜੀ ਇਸ ਦੇ ਵਿੱਚ ਭਾਲੀਵਾਲ ਬਣੀ, ਤੇ ਉਹ ਬਾਦਲ ਤੇ ਉਹਦਾ ਸਾਰਾ ਲਾਣਾ ਜਿਨ੍ਹਾਂ ਨੇ 8 ਮੀਟਿੰਗਾਂ ਕਰਕੇ ਇਹਨਾਂ ਨੂੰ ਹਰੀ ਝੰਡੀ ਦਿੱਤੀ, ਤੇ ਅੰਦਰਲੇ ਪਾਸੇ 18ਵੀਂ ਸਦੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਾਰਿਸ ਬਾਬਾ ਜਰਨੈਲ ਸਿੰਘ, ਭਾਈ ਸਵੇਗ ਸਿੰਘ, ਭਾਈ ਅਮਰੀਕ ਸਿੰਘ, ਬਾਬਾ 18 ਸਿੰਘ, ਉਹਨਾਂ ਨੇ ਲੋਹੇ ਦੇ ਚਣੇ ਚਵਾਏ। ਇਹ ਕੌਮ ਦਾ ਇਤਿਹਾਸ ਹੈ। ਅੱਜ ਦੀਆਂ ਘਟਨਾਵਾਂ ਕੱਲ ਦਾ ਇਤਿਹਾਸ ਬਣਦੀਆਂ ਨੇ, ਤੇ ਸਾਡੇ ਜਿਹੜੇ ਬੁਲਾਰੇ ਆਪਣੀ ਚਮੜੀ ਬਚਾਉਣ ਲਈ ਇੱਥੇ ਆਉਂਦੇ ਨੇ, ਉਹ ਇੱਧਰ ਉੱਧਰ ਦੀਆਂ ਗੱਲਾਂ ਕਰਨ ਦੀ ਬਜਾਏ ਕੌਮ ਦਾ ਭਵਿੱਖ, ਕੌਮ ਦਾ ਪਾਸਟ ਤੇ ਕੌਮ ਨੂੰ ਕੀ ਕਰਨਾ ਚਾਹੀਦਾ ਹੈ, ਉਸ ਤੇ ਸਾਡੇ ਨੌਜਵਾਨਾਂ ਨੂੰ ਪ੍ਰੇਰਿਤ ਕਰਨ। ਸਾਡੇ ਪਾਸ ਟਾਈਮ ਦੇ ਵਿੱਚ ਸਟੇਜ ਜਦੋਂ ਕਰਦੇ ਹਾਂ ਥੋੜਾ ਬਹੁਤਾ ਤਾਂ ਸਮਾਂ ਹੋ ਜਾਂਦਾ ਹੈ, ਥੋੜੀ ਲੰਬੀ ਹੋ ਗਈ ਹੈ। ਅਸੀਂ ਜਿਨ੍ਹਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀ ਯਾਦ ਦੇ ਵਿੱਚ ਸਾਡੇ ਪਾਸ ਡਾਕਟਰ ਅਫਤਾਰ ਚੀਮਾ ਜਿਨ੍ਹਾਂ ਨੇ ਕੈਨੇਡਾ ਫਲਾਈ ਕਰਨਾ, ਡਾਕਟਰ ਅਮਰਜੀਤ ਸਿੰਘ ਹੋਰੀ ਉਹਨਾਂ ਨੇ ਵੀ ਲੇਟ ਹੋ ਰਹੇ ਨੇ, ਉਹਨਾਂ ਦਾ ਸਮਾਂ ਥੋੜਾ ਜਿਹਾ ਚੇਂਜ ਕਰਕੇ ਅੱਗੇ ਕੀਤਾ ਗਿਆ। ਮੈਂ ਬੇਨਤੀ ਕਰਾਂ ਡਾਕਟਰ ਅਫਤਾਰ ਚੀਮਾ ਜੋ ਯੂਨਾਈਟਿਡ ਨੇਸ਼ਨ ਦੇ ਰਿਲੀਜੀਅਸ ਚੈਪਟਰ ਦੇ ਪਰਮਾਨੈਂਟ ਮੈਂਬਰ ਨੇ, ਉਹ ਸਿੱਖਾਂ ਦੀ ਗੱਲ ਯੂਨਾਈਟਿਡ ਨੇਸ਼ਨ ਵਿੱਚ ਰੱਖਦੇ ਨੇ, ਉਹ ਸਾਡੇ ਪਾਸ ਮੌਜੂਦ ਨੇ। ਮੈਂ ਆਪਣਾ ਸਮਾਂ ਘੱਟ ਲੈਂਦਾ ਹੋਇਆ ਡਾਕਟਰ ਅਫਤਾਰ ਚੀਮਾ ਨੂੰ ਆਪ ਸਾਹਮਣੇ ਬੇਨਤੀ ਕਰਦਾ ਕੁਝ ਵਿਚਾਰ ਰੱਖਣ, ਜੋ ਕੌਮ ਨੇ ਪਿੱਛੇ 18ਵੀਂ ਸਦੀ ਤੋਂ 21ਵੀਂ ਸਦੀ ਤੱਕ ਦਾ ਇਤਿਹਾਸ ਤੇ ਉਸ ਵਿੱਚ ਘਟਨਾਵਾਂ, ਉਸ ਨੂੰ ਸੰਗਤਾਂ ਦੇ ਰੂਬਰੂ ਕਰਨ, ਤੇ ਇੱਥੇ ਜਿਨ੍ਹਾਂ ਦੀ ਯਾਦ ਵਿੱਚ ਜੁੜੇ ਆ, ਜਿਨ੍ਹਾਂ ਨੇ ਸਾਡੇ ਲਈ ਖਾਤਰ ਮਰੇ ਨੇ, ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਖਾਲਿਸਤਾਨ ਦੇ 5 ਜਕਾਰੇ ਆਪਾਂ ਛੱਡੀਏ। ਖਾਲਿਸਤਾਨ, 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 ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਅਫਤਾਰ ਚੀਮਾ, ਸਮੇਂ ਦੀ ਪਾਬੰਦੀ ਹੈ, 15 ਮਿੰਟ ਦਾ ਸਮਾਂ ਪਲੀਜ਼ ਉਸੇ ਵਿੱਚ ਰਿਹਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੇ ਤੁਹਾਨੂੰ ਟੁਰਨਾ ਵੀ ਨਹੀਂ ਪਿਆ, ਲੱਗਦਾ ਧੁੱਪ ਬਹੁਤੀ ਲੱਗ ਗਈ ਹੈ। ਫਤਿਹ ਜ਼ੋਰਦਾਰ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਬਹੁਤ ਵਧੀਆ ਕਹਿ ਰਹੇ ਸੀ ਵੀ ਜਿਹੜੇ ਸਾਡੇ ਬੁਲਾਰੇ ਬਹੁਤ ਸਾਰਿਆਂ ਦੇ ਪੈਰ ਕੰਬਦੇ ਆ, ਕੋਈ ਜਿਹੜਾ ਇੱਧਰ ਦਾ ਇਤਿਹਾਸ ਕੋਈ ਉੱਧਰ ਦਾ ਸੁਣਾ ਦਿੰਦੇ, ਅਸਲ ਗੱਲ ਨਹੀਂ ਕਰਦੇ। ਮੇਰੇ ਵਾਸਤੇ ਅੱਜ ਦੇ ਸਮਾਗਮ 'ਚ ਇੱਕੋ ਹੀ ਸ਼ਬਦ ਇੰਪੋਰਟੈਂਟ ਆ, ਜਿਹੜਾ ਹੈ ਪਿੱਛੇ ਲਿਖਿਆ, ਸੋਵਰੈਨਿਟੀ ਰੈਲੀ। ਸੋਵਰੈਨਿਟੀ ਕਿਹਨੂੰ ਕਹਿੰਦੇ ਆ? ਸੋਵਰੈਨਿਟੀ ਕਹਿੰਦੇ ਆ ਸੁਪਰੀਮ ਅਥਾਰਟੀ ਨੂੰ, ਤੁਹਾਡੇ ਰਾਜ ਕਰਨ ਦੀ ਤਾਕਤ ਨੂੰ। ਜਦ ਕੋਈ ਸਟੇਟ ਜਾਂ ਮੁਲਕ ਬਣਦਾ ਤੇ ਉਹਦੇ ਵਿੱਚ 4 ਇਨਗਰੀਡੀਐਂਟਸ ਹੁੰਦੇ ਆ ਜਿਹੜੇ ਸਪਸ਼ਟ ਆ ਪੂਰੀ ਦੁਨੀਆ 'ਚ। ਪਹਿਲਾ ਸੋਵਰੈਨਿਟੀ, ਦੂਸਰਾ ਏਰੀਆ, ਤੀਸਰਾ ਪਾਪੂਲੇਸ਼ਨ ਤੇ ਚੌਥਾ ਗਵਰਨਮੈਂਟ। ਗਵਰਨਮੈਂਟ ਹੋਵੇ, ਏਰੀਆ ਹੋਵੇ, ਪਾਪੂਲੇਸ਼ਨ ਹੋਵੇ, ਸੋਵਰੈਨਿਟੀ ਨਾ ਹੋਵੇ, ਰਾਜ ਕਰਨ ਦੀ ਤਾਕਤ ਨਾ ਹੋਵੇ, ਰਾਜ ਨਾ ਹੋਵੇ, ਤੇ ਦੇਸ਼ ਨਹੀਂ ਬਣਦੇ। ਸੋ ਸਾਡੀ ਪਾਪੂਲੇਸ਼ਨ ਵੀ ਹੈ, ਸਾਡਾ ਇੱਕ ਏਰੀਆ ਵੀ ਸੀ, ਸਾਡੀ ਸਰਕਾਰ ਕਰਨ ਦਾ ਮਾਡਲ ਸਭ ਤੋਂ ਵਧੀਆ ਸੀ। ਹੁਣ ਸਾਡੇ ਕੋਲ ਸਿਰਫ ਇੱਕ ਚੀਜ਼ ਦੀ ਘਾਟ ਹੈ, ਉਸ ਹੈ ਸੋਵਰੈਨਿਟੀ, ਜਿਹੜੀ ਅਸਾਂ ਲੈਣੀ ਆ। ਔਰ ਹਰ ਸਿੱਖ ਸੋਵਰਨ ਜੰਮਦਾ, ਕਿਉਂਕਿ ਹਮ ਪਾਤਸ਼ਾਹੀ ਸਤਿਗੁਰ ਦਈ ਹੰਨੇ ਹੰਨੇ ਲਾਏ, ਜੈ ਜੈ ਬੈਠੇ ਜ਼ਮੀਨ ਮਲ ਕੇ, ਤੈਂ ਤੈਂ ਤਖਤ ਬਣਾਏ। ਅੱਜ ਜੇ ਖਾਲਸਾ ਇੱਥੇ ਇਕੱਤਰ ਹੈ ਤੇ ਇਹ ਸਾਡੇ ਗੁਰੂ ਦਾ ਤਖਤ ਹੈ, ਇਹ ਸਾਡੇ ਸੋਵਰੈਨਿਟੀ ਦੀ ਨਿਸ਼ਾਨ ਹਨ। ਤੇ ਉਹ ਵਕਤ ਦੂਰ ਨਹੀਂ ਜਦੋਂ ਇਹ ਸੋਵਰੈਨਿਟੀ ਦੇ ਨਿਸ਼ਾਨ ਗੰਗਾ ਤੋਂ ਲੈ ਕੇ ਵਾਘਾ ਤੱਕ ਹਰ ਥਾਂ ਝੂਲਣਗੇ ਔਰ ਕੌਮ ਦੇ ਕੋਲ ਆਪਣਾ ਆਜ਼ਾਦ ਦੇਸ਼ ਖਾਲਿਸਤਾਨ ਹੋਏਗਾ। ਮੈਂ ਥੋੜੀ ਜਿਹੀ ਗੱਲ ਕਰਾਂ, ਤੁਹਾਨੂੰ ਯਾਦ ਦਿਵਾਵਾਂ ਤੁਹਾਡਾ ਇਤਿਹਾਸ। ਜਦੋਂ ਤੁਸੀਂ ਸੋਵਰਨ ਸੀ ਤੇ ਤੁਸੀਂ ਕੌਣ ਸੀ? ਜਦ ਤੁਸੀਂ ਸੋਵਰਨ ਨਾ ਰਹੇ ਤੇ ਤੁਹਾਡਾ ਕੀ ਹਾਲ ਹੋਇਆ? ਔਰ ਜੇ ਤੁਸੀਂ ਸੋਵਰਨਿਟੀ ਨਾ ਲਈ ਤੇ ਤੁਹਾਡਾ ਕੀ ਬਣੂਗਾ? ਮੈਂ ਇਹਨਾਂ 3 ਚੀਜ਼ਾਂ ਤੇ ਗੱਲ ਕਰਾਂਗਾ ਅੱਜ। ਜਦੋਂ ਤੁਹਾਡੇ ਕੋਲ ਸੋਵਰਨਿਟੀ ਸੀ ਤੇ ਉਦੋਂ ਸਿੱਕਿਆਂ ਦੇ ਉੱਤੇ ਗੁਰੂਆਂ ਦੇ ਨਾਂ ਲਿਖੇ ਗਏ। ਜਦ ਤੁਹਾਡੇ ਕੋਲ ਸੋਵਰਨਿਟੀ ਸੀ ਤੇ ਦਰਬਾਰ ਸਾਹਿਬ ਤੇ ਸੋਨਾ ਚਾੜਿਆ। ਜਦ ਤੁਹਾਡੇ ਕੋਲ ਸੋਵਰਨਿਟੀ ਸੀ ਤੇ ਮੁਸਲਮਾਨਾਂ ਦੀਆਂ ਬਸਰੇ ਨੂੰ ਜਾਂਦੀਆਂ ਧੀਆਂ ਨੂੰ ਮੋੜ ਕੇ ਪੰਜਾਬ ਨੇ ਆਪਣੀ ਅਣਖ ਤੇ ਮਾਣ ਬਚਾਇਆ। ਜਦ ਸਿੱਖਾਂ ਕੋਲ ਸੋਵਰਨਿਟੀ ਸੀ ਤੇ ਪੰਜਾਬ ਦੇ ਆਮ ਜ਼ਮੀਨਦਾਰ ਕਿਸਾਨਾਂ ਵਿੱਚ ਜ਼ਮੀਨਾਂ ਵੰਡੀਆਂ ਗਈਆਂ। ਜਦ ਤੁਹਾਡੇ ਕੋਲ ਸੋਵਰਨਿਟੀ ਸੀ ਤੇ ਉਸ ਸਮੇਂ
ਹਰ ਪਾਸੇ ਅਮਨ ਸ਼ਾਂਤੀ ਰਹੀ ਔਰ ਪੰਜਾਬ 'ਚ ਇੱਕ ਬੰਦੇ ਨੂੰ ਵੀ ਫਾਇ ਨਹੀਂ ਲਾਇਆ ਗਿਆ। ਇਹ ਸੀ ਤੁਹਾਡੀ ਸੋਵਰੈਨਿਟੀ। ਪਰ ਜਦ ਤੁਹਾਡੀ ਸੋਵਰੈਨਿਟੀ ਗਈ ਤੇ ਕੀ ਹੋਇਆ? ਉਹੀ ਮਹਾਰਾਣੀ ਜਿੰਦਾਂ ਜਿਹਦੇ ਸਾਹਮਣੇ ਅੰਗਰੇਜ਼ਾਂ ਦੀਆਂ ਫੌਜਾਂ ਸਲਾਮੀ ਕਰਦੀਆਂ ਲੰਘਦੀਆਂ ਸੀ, ਉਸੇ ਮਹਾਰਾਣੀ ਜਿੰਦਾਂ ਨੂੰ ਸੋਵਰੈਨਿਟੀ ਨਾ ਹੋਣ ਕਰਕੇ ਉਹਦੇ ਵਾਲਾਂ ਤੋਂ ਘੜੀਸ ਕੇ ਲਿਆਇਆ ਗਿਆ। ਉਹੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਨੇ ਪੰਜਾਬ ਦੀ ਲਹੂ ਲੱਭੜੀ ਧਰਤੀ ਨੂੰ ਅਮਨ ਤੇ ਚੈਨ ਬਖਸ਼ਿਆ, ਜਦ ਸੋਵਰੈਨਿਟੀ ਗਈ ਤੇ ਮਹਾਰਾਜਾ ਰਣਜੀਤ ਸਿੰਘ ਦੀ ਸੰਤਾਨ ਨੂੰ ਹਿੰਦੁਸਤਾਨ ਤੋਂ ਚੁੱਕ ਕੇ ਇੰਗਲਿਸਤਾਨ ਖੜਿਆ ਗਿਆ ਤੇ ਉੱਥੇ ਉਹਨਾਂ ਦਾ ਧਰਮ ਪਰਿਵਰਤਨ ਕਰ ਦਿੱਤਾ ਗਿਆ। ਜਦ ਤੁਹਾਡੀ ਸੋਵਰੈਨਿਟੀ ਗਈ ਤੇ ਦਰਬਾਰ ਸਾਹਿਬ ਨੂੰ ਕਈ ਵਾਰੀ ਢਾਟੇਰੀ ਕੀਤਾ ਗਿਆ, ਕਈ ਵਾਰੀ ਉਸਾਰੀ ਕੀਤੀ ਗਈ, ਪਰ ਉੱਥੇ ਕਦੇ ਮੂਰਤੀ ਪੂਜਾ ਨਹੀਂ ਹੋਈ। ਪਰ ਅੰਗਰੇਜ਼ ਦੇ ਰਾਜ ਦੇ ਹੇਠ ਉੱਥੇ ਮੂਰਤੀਆਂ ਦੀ ਪੂਜਾ ਕਰਾਈ ਗਈ। ਜਦ ਸੋਵਰੈਨਿਟੀ ਗਈ ਤੇ ਉਸ ਸਮੇਂ ਕੀ ਹੋਇਆ ਕਿ ਕਿਹਾ ਗਿਆ ਸਿੱਖ ਹਿੰਦੂ ਨੇ। ਨਾਭੇ ਵਾਲੇ ਤੇ ਹੋਰ ਕਈ ਨਵਾਬ ਜਿਹੜੇ ਸੀ ਅੰਗਰੇਜ਼ ਦੇ ਟਾਊਟ, ਉਹ ਕਹਿਣ ਲੱਗ ਪਏ ਕਿ ਸਿੱਖ ਤਾਂ ਹਿੰਦੂ ਨੇ। ਇਹ ਸੀ ਸੋਵਰੈਨਿਟੀ ਜਦ ਜਾਂਦੀ ਹੈ ਤਾਂ ਫਿਰ ਇਹ ਹਾਲ ਹੁੰਦਾ। ਜਦ ਸੋਵਰੈਨਿਟੀ ਨਾ ਹੋਵੇ ਤੇ 47 ਦੇ ਵਿੱਚ ਮੁਸਲਮਾਨ ਪਾਕਿਸਤਾਨ ਲੈ ਲੈਂਦੇ ਨੇ, ਹਿੰਦੂਆਂ ਨੂੰ ਹਿੰਦੁਸਤਾਨ ਮਿਲ ਜਾਂਦਾ ਤੇ ਤੁਹਾਨੂੰ ਮਿਲਦਾ ਸਪੈਸ਼ਲ ਸਟੇਟਸ। ਤੇ ਸਪੈਸ਼ਲ ਸਟੇਟਸ ਇਹ ਦਿੱਤਾ ਜਾਂਦਾ ਕਿ ਇਹਨਾਂ ਨੂੰ ਇੱਕ ਜਿਹੜਾ ਵਾ ਜਰਾਇਮ ਪੇਸ਼ਾ ਕੌਮ ਲਾਣਿਆ ਜਾਏ। ਇਹ ਹੁੰਦਾ ਸੋਵਰੈਨਿਟੀ ਨਾ ਹੋਣ ਦਾ ਨਤੀਜਾ। ਔਰ ਸੋਵਰੈਨਿਟੀ ਨਾ ਹੋਣ ਕਰਕੇ ਉਹ ਸਪੈਸ਼ਲ ਸਟੇਟਸ ਇਹ ਵੀ ਕਹਿੰਦਾ ਸੀ, ਧਾਰਾ 5(2) ਇਹ ਵੀ ਕਹਿੰਦੀ ਸੀ ਕਿ ਇਹ ਜਿਹੜੇ ਸਿੱਖ ਨੇ ਕੇਸ਼ਾਦਾਰੀ ਹਿੰਦੂ ਨੇ, ਇਹਨਾਂ ਦੇ ਜਿਹੜੇ ਮੈਰਿਜ ਜਿਹੜੀ ਇਹਨਾਂ ਦੇ ਵਿਆਹ ਵੀ ਰਿਕਾਰਡ ਹੋਣ ਉਹ ਹਿੰਦੂ ਮੈਰਿਜ ਐਕਟ ਦੇ ਹੇਠ ਹੋਣ। ਇਹਨਾਂ ਜੇ ਆਪਣੀ ਜ਼ੁਬਾਨ ਦੇ ਉੱਤੇ ਆਪਣਾ ਸੂਬਾ ਮੰਗਣ ਉਹ ਵੀ ਨਾ ਦਿੱਤਾ ਜਾਵੇ, ਜੇ ਆਪਣੇ ਪਾਣੀਆਂ ਦਾ ਹੱਕ ਮੰਗਣ ਉਹ ਵੀ ਨਾ ਦਿੱਤਾ ਜਾਵੇ, ਤੇ ਜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅਣਖ ਵਾਸਤੇ ਖਲੋਵੇ ਤੁਹਾਨੂੰ ਉਹਨੂੰ ਕਹੋ ਕਿ ਦੇਸ਼ ਦਰੋਹੀ ਆ, ਇਹ ਅੱਤਵਾਦੀ ਆ, ਇਹ ਵੱਖਵਾਦੀ ਆ। ਇਹ ਨਤੀਜਾ ਸੋਵਰੈਨਿਟੀ ਨਾ ਹੋਣ ਦਾ। ਹੁਣ ਸਮਝ ਲੱਗੀ ਸੋਵਰੈਨਿਟੀ ਦੀ ਲੋੜ ਕਿਉਂ ਹੈ। ਜਦ ਸੋਵਰੈਨਿਟੀ ਨਾ ਹੁੰਦੀ, ਕਈ ਕਹਿੰਦੇ ਭਾਰਤ ਦੇ ਸੰਵਿਧਾਨ 'ਚ ਸਭ ਕੁਝ ਕਰੀ ਜਾਓ। ਸਾਡੇ ਯੋਧੇ ਅੱਜ ਜੇਲ੍ਹਾਂ ਦੇ ਵਿੱਚ ਇੰਨੀਆਂ ਸਜ਼ਾਵਾਂ ਕੱਟ ਕੇ ਵੀ ਅੰਦਰ ਆ। ਇੱਕ ਪਾਸੇ ਉਹ ਨੇ ਜਿਹੜੇ ਲੋਕਾਂ ਨੂੰ ਕਤਲ ਕਰ ਰਹੇ ਆ, ਜਿਨ੍ਹਾਂ ਨੇ ਸਮਝੌਤਾ ਐਕਸਪ੍ਰੈਸ 'ਚ ਬੰਦੇ ਸਾੜ ਦਿੱਤੇ, ਜਿਨ੍ਹਾਂ ਗੁਜਰਾਤ 'ਚ ਮੁਸਲਮਾਨਾਂ ਦਾ ਕਤਲੇਆਮ ਕਰ ਦਿੱਤਾ, ਉਹ ਸਰੇਆਮ ਦੰਦਨਾਉਂਦੇ ਫਿਰਦੇ ਆ। ਤੇ ਅੰਮ੍ਰਿਤਪਾਲ ਵਰਗੇ ਜਿਹੜੇ ਕੁਝ ਨਹੀਂ ਸੀ ਕਰ ਰਹੇ, ਸਿਰਫ ਆਪਣੀ ਕੌਮ ਨੂੰ ਸਿੱਧੇ ਰਾਹ ਤੇ ਲਾ ਰਹੇ ਸੀ, ਜਿਹੜੇ ਨਸ਼ਾ ਛਡਾ ਰਹੇ ਸੀ, ਜਿਹੜੇ ਅੰਮ੍ਰਿਤ ਛਕਾ ਰਹੇ ਸੀ, ਉਹ ਅੱਜ ਜੇਲ੍ਹਾਂ 'ਚ ਨੇ। ਇਹ ਆ ਸੋਵਰੈਨਿਟੀ ਨਾ ਹੋਣ ਦੇ ਨਤੀਜੇ। ਇਹ ਗੱਲ ਇੱਥੇ ਤੱਕ ਸੀਮਤ ਨਹੀਂ। ਖਾਲਸਾ ਜੀ ਸੋਚੋ, ਸੋਵਰੈਨਿਟੀ ਨਾ ਹੋਣ ਕਰਕੇ ਸਾਡੇ ਹਾਲ ਕੀ ਆ, ਅੱਗੋਂ ਕੀ ਹੋਣਾ। ਮੈਂ ਥੋੜਾ ਜਿਹਾ ਗੰਭੀਰ ਤਰੀਕੇ ਨਾਲ ਸੋਚਦਾ, ਮੈਂ ਐਵੇਂ ਹੱਸਦਾ ਹੁਸਦਾ ਤੇ ਇੱਧਰ ਉੱਧਰ ਦੇਖਦਾ ਨਹੀਂ ਰਹਿੰਦਾ। ਪੰਜਾਬ ਦੀ ਡੈਮੋਗ੍ਰਾਫੀ ਬਦਲ ਰਹੀ ਆ। ਜਦ ਡੈਮੋਗ੍ਰਾਫੀ ਬਦਲਦੀ ਆ ਤੇ ਜੀਨੀਓਲੋਜੀ ਆਪਣੇ ਆਪ ਬਦਲ ਜਾਂਦੀ ਆ। ਅੱਜ ਦੁਨੀਆ ਜੀਨ ਪਾਇਰੇਸੀ ਦੀ ਗੱਲ ਕਰ ਰਹੀ ਆ। ਜੀਨੀਓਲੋਜੀ ਪਾਇਰੇਸੀ ਕੀ ਆ? ਜੀਨੀਓਲੋਜੀ ਪਾਇਰੇਸੀ ਇਹ ਆ ਵੀ ਲੋਕਾਂ ਦੀ ਡੈਮੋਗ੍ਰਾਫੀ ਬਦਲੋ, ਉਹਨਾਂ ਦੀ ਜੀਨ ਪੂਲ ਹੀ ਬਦਲ ਦਿਓ। ਮੈਂ ਬਹੁਤੀ ਡਿਟੇਲ 'ਚ ਨਾ ਜਾਵਾਂ। ਅੱਜ ਜਿਸ ਤਰ੍ਹਾਂ ਹੋਰ ਥਾਵਾਂ ਤੋਂ ਲਿਆ ਕੇ ਪੰਜਾਬ 'ਚ ਹੋਰ ਕੌਮਾਂ ਦੀ ਵਸੋਂ ਕਰਾਈ ਜਾ ਰਹੀ ਆ, ਕੱਲ ਨੂੰ ਤੁਹਾਡੀ ਆਉਣ ਵਾਲੀ ਨਸਲ ਜਿਹੜੀ ਆ ਉਹਦੇ ਜੀਨਸ ਬਦਲੇ ਹੋਣੇ ਆ। ਉਹਨਾਂ 'ਚ ਹਰੀ ਸਿੰਘ ਨਲਵਾ ਨਹੀਂ ਹੋਣਾ, ਉਹਦੇ 'ਚ ਬਾਬਾ ਦੀਪ ਸਿੰਘ ਨਹੀਂ ਹੋਣਾ। ਨਤੀਜੇ ਦੇਖ ਹੀ ਲਏ ਕੀ ਹੋ ਰਿਹਾ। ਕਿੱਥੇ ਗਿਆ ਕਰਤਾਰ ਸਿੰਘ ਸਰਾਭਾ, ਕਿੱਥੇ ਗਿਆ ਭਗਤ ਸਿੰਘ, ਕਿੱਥੇ ਗਿਆ ਰਣਜੀਤ ਸਿੰਘ। ਅੱਜ ਕੱਲ ਦੇ ਨੱਚਣ ਗਾਉਣ ਵਾਲੇ ਜਿਹੜੇ ਆ ਉਹ ਤੁਹਾਡੇ ਲੀਡਰ ਆ। ਅੱਜ ਪੰਜਾਬ ਤੇ ਰਾਜ ਕਰਨ ਵਾਲੇ ਜੋਕਰ ਆ, ਜਿਹੜੇ ਪੰਜਾਬ ਤੇ ਰਾਜ ਕਰਦੇ ਆ। ਤੇ ਅੱਜ ਦੇ ਸਿੱਖ ਨੌਜਵਾਨ, ਨਾ ਕੋਈ ਕਰਤਾਰ ਸਿੰਘ ਸਰਾਭਾ, ਨਾ ਕੋਈ ਭਗਤ ਸਿੰਘ, ਟਿਕਟੌਕ ਤੇ ਨੱਚ ਕੇ ਗਾਣੇ ਬਣਾ ਕੇ ਟਿਕਟੌਕ ਤੇ ਚੜ੍ਹਨ ਵਾਲੇ ਨਚਾਰ ਆ ਅੱਜ ਦੇ। ਇਹ ਅੱਜ ਦੀ ਹਾਲਤ ਆ। ਕੱਲ ਦੀ ਹਾਲਤ ਇਸ ਤੋਂ ਮਾੜੀ ਹੋਣੀ ਆ। ਭਾਈ ਸਾਹਿਬ ਮੇਰੇ ਤੋਂ ਪਹਿਲਾਂ ਗੱਲ ਕਰ ਰਹੇ ਸੀਗੇ ਜੈਨੀਆਂ ਦੀ, ਬੋਧੀਆਂ ਦੀ। ਰੱਬ ਨਾ ਕਰੇ ਉਹ ਵਕਤ ਆਏ, ਅੱਜ ਜਾ ਕੇ ਦੇਖੋ ਉਸੇ ਪੰਜਾਬ 'ਚ ਬਹੁਤ ਧਰਮ ਜੰਮਿਆ ਸੀ। ਟੈਕਸਲਾ ਦੇ ਵਿੱਚ ਜਾ ਕੇ ਉਹਨਾਂ ਦੀਆਂ ਧਾਰਮਿਕ ਸਥਾਨਾਂ ਦੇਖੋ ਕਿ ਟੈਕਸਲਾ ਜਿਹੜਾ ਕਦੇ ਬੁੱਧਿਜ਼ਮ ਦਾ ਸੈਂਟਰ ਸੀ, ਉੱਥੇ ਹੁਣ ਸਿਰਫ ਟੁੱਟੀਆਂ ਭੱਜੀਆਂ ਇਮਾਰਤਾਂ ਹੀ ਨੇ। ਤੁਸੀਂ ਪੰਜਾਬ 'ਚ ਗੁਰਧਾਮਾਂ ਛੱਡ ਕੇ ਆਏ ਸੀ ਨਾ, ਗੁਰਧਾਮਾਂ ਦਾ ਹਾਲ ਦੇਖਿਆ। ਪਾਕਿਸਤਾਨੀ ਪੰਜਾਬ 'ਚ ਗੁਰਧਾਮਾਂ ਦਾ ਹਾਲ ਮੈਂ ਦੇਖਿਆ ਬੱਚੇ ਦੇ ਤੌਰ ਤੇ। ਜਿੱਥੇ ਨਸ਼ੇੜੀ ਫਿਰਦੇ ਸੀ, ਜਿੱਥੇ ਗ੍ਰਫਿਟੀ ਸੀ, ਉਹ ਗੁਰਧਾਮਾਂ ਤੁਸੀਂ ਛੱਡ ਕੇ ਆਏ ਸੀ, ਉਹਨਾਂ ਦਾ ਹਾਲ ਦੇਖ ਲਓ। ਜਿੱਦਾਂ ਹੁਣ ਪੰਜਾਬ ਦੀ ਡੈਮੋਗ੍ਰਾਫੀ ਬਦਲ ਰਹੀ ਹੈ ਔਰ ਹਰ ਇੱਕ ਕੈਨੇਡਾ ਨੂੰ ਤੇ ਅਮਰੀਕਾ ਨੂੰ ਟੁਰਿਆ, ਤੇ ਉੱਥੇ ਦੀ ਸਰਕਾਰ ਤੇ ਚਾਹੁੰਦੀ ਹੈ ਕਿ ਡੈਮੋਗ੍ਰਾਫੀ ਬਦਲ ਜਾਏ। ਰੱਬ ਨਾ ਕਰੇ ਕੱਲ ਨੂੰ ਇਹ ਹਾਲ ਹੋ ਜਾਏ। ਕੱਲ ਇਹ ਨਾ ਹੋਵੇ ਕਿ ਦਰਬਾਰ ਸਾਹਿਬ ਦਾ ਵੀ ਉਹੀ ਹਾਲ ਹੋਵੇ, ਰੱਬ ਨਾ ਕਰੇ, ਜਿਹੜਾ ਗੰਧਾਰਾ ਦਾ ਅੱਜ ਬੋਧੀਆਂ ਥਾਵਾਂ ਦਾ ਹੋਇਆ। ਕਿਉਂਕਿ ਜਿਸ ਉਸ ਦੇਸ਼ 'ਚ ਜਿਹੜੇ ਧਰਮ ਜਨਮੇ ਆ, ਹਿੰਦੂ ਧਰਮ ਨੇ ਉਹਨਾਂ ਨੂੰ ਉੱਥੋਂ ਕੱਢ ਦਿੱਤਾ ਵਾ।
ਜਿਹੜਾ ਅਸੀਂ ਖਾਲਿਸਤਾਨ ਦੀ ਮੰਗ ਕਰ ਰਹੇ ਹਾਂ ਇਸੇ ਵਾਸਤੇ ਕਰ ਰਹੇ ਹਾਂ ਕਿ ਸਾਡੀ ਕੌਮ ਤੇ ਅਣਖ ਤੇ ਮਾਣ ਬਚ ਜਾਏ ਤੇ ਦਰਬਾਰ ਸਾਹਿਬ ਤੇ ਹਮੇਸ਼ਾ ਨਿਸ਼ਾਨ ਸਾਹਿਬ ਝੂਲਦਾ ਰਵੇ। ਪਰ ਇਹ ਨਿਸ਼ਾਨ ਸਾਹਿਬ ਤਾਂ ਹੀ ਝੂਲੇਗਾ ਜੇ ਕੌਮ ਦਾ ਆਪਣਾ ਕੌਮੀ ਘਰ ਹੋਏਗਾ ਤੇ ਕੌਮ ਦੀ ਆਪਣਾ ਨਿਸ਼ਾਨ ਇੱਕੋ ਹੀ ਆ, ਖਾਲਿਸਤਾਨ। ਜੇ ਇਸ ਤੇ ਨਹੀਂ ਖੜੇ ਤੇ ਇਹਨਾਂ ਰੈਲੀਆਂ ਕਰਨ ਦਾ, ਪਿੱਛੇ ਸੋਵਰੈਨਿਟੀ ਮਾਰਚ ਲਿਖਣ ਦਾ ਕੋਈ ਫਾਇਦਾ ਨਹੀਂ। ਮੈਂ ਥੋੜੀ ਜਿਹੀ ਬੇਨਤੀ ਕਰਾਂ, ਦੁਨੀਆ ਦੇ ਹਾਲਾਤ ਬਹੁਤ ਬਦਲ ਗਏ ਆ। ਇਹੀ ਸਮਾਂ ਜਦ ਅਸੀਂ ਆਪਣੇ ਕੌਮ ਦੇ ਘਰ ਦੀ ਗੱਲ ਕਰ ਸਕਨੇ ਆ ਔਰ ਉਹਨੂੰ ਮਾਨਤਾ ਦਿੱਤੀ ਜਾਏਗੀ। ਅਸੀਂ ਕੱਲ ਤੇ ਪਰਸੋਂ ਯੂਨਾਈਟਿਡ ਸਟੇਟਸ ਕਾਂਗਰਸ 'ਚ ਇੱਕ ਬਹੁਤ ਵੱਡਾ ਉਦਮ ਉਪਰਾਲਾ ਹੋਇਆ ਕਿ ਉੱਥੇ ਜਿਹੜਾ ਯੂਨਾਈਟਿਡ ਸਟੇਟਸ ਕਾਂਗਰਸ ਆ, ਜਿਹੜੀ ਇੱਥੇ ਦੀ ਸੰਵਿਧਾਨ ਸਭਾ ਵਾ, ਉਹਦੇ ਵਿੱਚ ਅਰਦਾਸ ਹੋਈ, ਹਾਊਸ ਓਪਨ ਹੋਇਆ ਅਰਦਾਸ ਦੇ ਨਾਲ। ਇਹ ਅਕਾਲ ਪੁਰਖ ਦੀ ਮਿਹਰ ਆ ਤੇ ਸਾਡੇ ਉਹ ਵੀਰ ਅਮਰੀਕਨ ਸਿੱਖ ਕਾਕਸ ਵਾਲੇ ਔਰ ਦੂਸਰੇ ਜਿਨ੍ਹਾਂ ਨੇ ਇਹ 'ਚ ਬਹੁਤ ਸ਼ਲਾਘਾਯੋਗ ਕੰਮ ਕੀਤਾ, ਉਹਨਾਂ ਨੂੰ ਬਹੁਤ-ਬਹੁਤ ਵਧਾਈ। ਪਰ ਨਾਲ ਹੀ ਨਾਲ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਵੀ ਚੱਲ ਰਹੀ ਆ। ਟਰਾਂਸਨੈਸ਼ਨਲ ਰਿਪਰੈਸ਼ਨ ਕੀ ਆ, ਇਹ ਤੇ ਸਾਨੂੰ ਗੌਰ ਕਰਨ ਦੀ ਲੋੜ ਆ। ਜਿਹੜੀ ਸਾਡੇ ਬੰਦਿਆਂ ਦੀ ਹੁਣੇ ਸ਼ਹੀਦੀ ਹੋਈ, ਭਾਵੇਂ ਭਾਈ ਪਰਮਜੀਤ ਸਿੰਘ ਜੀ ਪੰਜਵੜ ਹੋਣ, ਭਾਵੇਂ ਭਾਈ ਖੰਡਾ ਹੋਵੇ, ਭਾਵੇਂ ਭਾਈ ਨਿੱਜਰ ਹੋਰੀ ਹੋਣ, ਇਹਨੂੰ ਕਹਿੰਦੇ ਆ ਟਰਾਂਸਨੈਸ਼ਨਲ ਰਿਪਰੈਸ਼ਨ। ਕਿਉਂਕਿ ਭਾਰਤ ਸਰਕਾਰ ਨੂੰ ਕਿਸਾਨੀ ਦੇ ਸੰਘਰਸ਼ ਦੇ ਬਾਅਦ ਇਹ ਚੀਜ਼ ਵਾਰਾ ਨਹੀਂ ਖਾਂਦੀ ਕਿ ਹਰ ਪਾਸੇ ਸਿੱਖਾਂ ਦਾ ਬੋਲਬਾਲਾ ਹੋਵੇ, ਹਰ ਪਾਸੇ ਸਿੱਖਾਂ ਦੀ ਚੜ੍ਹਦੀ ਕਲਾ ਹੋਵੇ। ਸੋ ਇਹ ਸਮਝ ਰਹੇ ਨੇ ਕਿ ਸਾਡੇ ਯੋਧਿਆਂ ਨੂੰ ਸ਼ਹੀਦ ਕਰਕੇ ਸਿੱਖ ਕੌਮ ਨੂੰ ਸਬਕ ਸਿਖਾਵਾਂਗੇ, ਉਹਨਾਂ ਨੂੰ ਚੁੱਪ ਕਰਾ ਦਿਆਂਗੇ। ਪਰ ਇਹ ਉਹ ਖਾਲਸਾ ਪੰਥ ਹੈ ਜਿਹੜਾ ਨਾ ਅਬਦਾਲੀ ਦੇ ਸਾਹਮਣੇ ਝੁਕਿਆ, ਜਿਹੜਾ ਨਾਦਰ ਸ਼ਾਹ ਦੇ ਅੱਗੇ ਨਾ ਝੁਕਿਆ, ਜਿਹੜਾ ਇੰਦਰਾ ਗਾਂਧੀ ਦੇ ਅੱਗੇ ਨਹੀਂ ਝੁਕਿਆ, ਉਹ ਚਾਲੇ ਅੱਗੇ ਝੁਕਣ ਤੋਂ ਤਰਿਆ। ਪਰ ਦੁਨੀਆ ਨੂੰ ਸਾਨੂੰ ਆਪਣਾ ਸੱਚ ਦੱਸਣਾ ਪਏਗਾ। ਅਸੀਂ ਇਸੇ ਹਫਤੇ ਜਦ UN ਦੀ ਅੰਡਰ ਸੈਕਟਰੀ ਜਨਰਲ ਨੂੰ ਕਾਂਗਰਸ ਸੱਦਿਆ ਆਪਣੀ ਕੌਮ ਦੇ 40 ਸਾਲਾ ਸ਼ਹਾਦਤਾਂ ਦੇ ਸਮਾਗਮ 'ਚ, ਤੇ ਹੋਰ ਲੋਕਾਂ ਨੂੰ ਮੇਨ ਸਟ੍ਰੀਮ ਤੋਂ ਸੈਂਟਰ ਫॉर ਰਿਲੀਜਨ ਐਂਡ ਡਿਪਲੋਮੇਸੀ ਦੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੂੰ ਸੱਦਿਆ, ਹੋਰ ਧਰਮਾਂ ਦੇ ਲੋਕਾਂ ਨੂੰ ਸੱਦਿਆ ਤੇ ਨਾਲ ਹੀ ਨਾਲ ਇੰਡੀਅਨ ਸਰਕਾਰ ਨੇ ਪ੍ਰਚਾਰ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਈਮੇਲਾਂ ਕੀਤੀਆਂ ਗਈਆਂ ਵੀ ਇੱਥੇ ਨਾ ਜਾਇਓ, ਇਹ ਤਾਂ ਐਕਸਟ੍ਰੀਮਿਸਟ ਦੀ ਗੱਲ ਕਰਨ ਲੱਗੇ ਆ, ਇਹ ਤਾਂ ਵੱਖਵਾਦੀਆਂ ਅੱਤਵਾਦੀਆਂ ਦੇ 40 ਸਾਲਾ ਮਨਾਉਣ ਲੱਗੇ ਆ। ਉਹ ਮੈਨੂੰ ਸਾਰੇ ਮੇਰੇ ਜਾਣਨ ਵਾਲੇ ਆ, ਮੇਰੇ ਪਰਸਨਲ ਫਰੈਂਡਸ ਆ, ਉਹਨਾਂ ਨਾਲ ਹੀ ਈਮੇਲਾਂ ਸ਼ੁਰੂ ਕਰ ਦਿੱਤੀਆਂ ਵੀ ਇੰਨਾ ਪੁਸ਼ਬੈਕ ਆ ਰਿਹਾ ਇਸ ਤੁਹਾਡੇ ਸਮਾਗਮ ਦੇ ਬਾਰੇ। ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ, ਮੈਂ ਕਿਹਾ ਜੋ ਕੁਝ ਵਿਕੀਪੀਡੀਆ ਐਨਸਾਈਕਲੋਪੀਡੀਆ 'ਚ ਲਿਖਿਆ ਨਾ ਜੂਨ 'ਚ ਉਹ ਨਾ ਪੜੋ। ਸਾਡਾ ਇਤਿਹਾਸ ਉਹ ਨਹੀਂ ਜੋ ਵਿਕੀਪੀਡੀਆ ਐਨਸਾਈਕਲੋਪੀਡੀਆ ਦੱਸਦਾ। ਸਾਡਾ ਇਤਿਹਾਸ ਉਹ ਆ ਕਿ ਉਹ ਇੰਦਰਾ ਗਾਂਧੀ ਜਿਹੜੀ ਤਾਨਾਸ਼ਾਹ ਸੀ, ਜਿਨੇ ਉਸ ਮੁਲਕ ਦੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਨੂੰ ਜ਼ਹਿਰ ਦੇ ਕੇ ਮਰਵਾਇਆ, ਉਹ ਇੰਦਰਾ ਗਾਂਧੀ ਜਿਹਨੂੰ ਮਦਰ ਆਫ ਡੈਮੋਕ੍ਰੇਸੀ ਕਹਿੰਦੇ, ਉਹ ਮਦਰ ਆਫ ਡੈਮੋਕ੍ਰੇਸੀ ਨਹੀਂ ਸੀ, ਉਹ ਤਾਨਾਸ਼ਾਹ ਸੀ, ਉਹ ਡਿਕਟੇਟਰ ਸੀ, ਜਿਨੇ ਉਸ ਮੁਲਕ ਦੇ ਸੰਵਿਧਾਨ ਨੂੰ ਭੰਗ ਕੀਤਾ, ਜਿਨੇ ਉਸ ਮੁਲਕ 'ਚ ਐਮਰਜੈਂਸੀ ਲਾਈ ਤੇ ਉਸ ਹਾਲਤ 'ਚ ਉਸ ਮੁਲਕ ਨੂੰ ਸੈਕੂਲਰ ਡਿਕਲੇਅਰ ਕੀਤਾ। ਉਹ ਇੰਦਰਾ ਗਾਂਧੀ ਨੂੰ ਅਗਰ ਕਿਸੇ ਨੇ ਚੈਲੰਜ ਕੀਤਾ ਤੇ ਇੱਕੋ ਗੁਰੂ ਦੇ ਖਾਲਸੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ ਕੀਤਾ, ਔਰ ਉਸ ਤਾਨਾਸ਼ਾਹ ਨੂੰ ਐਸਾ ਜਵਾਬ ਦਿੱਤਾ ਜਿਹੜਾ ਹੋਰ ਕੋਈ ਨਹੀਂ ਦੇ ਸਕਿਆ। ਸੋ ਮੈਂ ਕਿਹਾ ਜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਟੈਰਰਿਸਟ ਸੀ ਤੇ ਜਾਰਜ ਵਾਸ਼ਿੰਗਟਨ ਨੂੰ ਵੀ ਫਿਰ ਇਹੋ ਕੁਛ ਹੀ ਕਹੋ, ਕਿਉਂਕਿ ਜਾਰਜ ਵਾਸ਼ਿੰਗਟਨ ਵੀ ਅਮਰੀਕੀ ਕੌਮ ਦੀ ਅਣਖ ਤੇ ਮਾਣ ਲਈ ਖਲੋਤਾ ਸੀ। ਉਹਨੇ ਵੀ ਇਸ ਕੌਮ ਦੀ ਅਣਖ ਤੇ ਮਾਣ ਲਈ ਬੰਦੂਕ ਚੁੱਕੀ ਸੀ ਤੇ ਅੰਗਰੇਜ਼ਾਂ ਨੂੰ ਇਥੋਂ ਚੱਲਦਾ ਕੀਤਾ ਸੀ। ਜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਟੈਰਰਿਸਟ ਆ ਤੇ ਫਿਰ ਵਿਲੀਅਮ ਬਰੂਸ ਵੀ ਇਹੋ ਕੋਸ਼ਿਸ਼ ਸੀ, ਜਿਨੇ ਗੋਰਿਆਂ ਨੂੰ ਉੱਥੋਂ ਸਕਾਟਲੈਂਡ ਤੋਂ ਚੁੱਕ ਕੇ ਬਾਹਰ ਮਾਰਿਆ। ਸੋ ਖਾਲਸਾ ਜੀ, ਇਸ ਵਾਸਤੇ ਦੁਨੀਆ ਨੂੰ ਆਪਣਾ ਨੈਰੇਟਿਵ ਦੱਸਣਾ ਬਹੁਤ ਜ਼ਰੂਰੀ ਹੈ। ਪਰ ਜਦੋਂ ਮੈਂ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਕਰਨਾ ਤੇ ਇੱਥੇ ਮੈਨੂੰ ਜਦੋਂ ਦੀ ਇਹ ਕੁਛ ਸਾਡੇ ਸ਼ਹੀਦਾਂ ਦੀ ਸ਼ਹੀਦੀ ਹੋਈ ਆ, ਇਹ ਮੌਕਾ ਆ ਕਿ ਅਸੀਂ ਇੱਥੇ ਦੇ ਪਾਲਿਸੀ ਮੇਕਰਸ ਦੇ ਨਾਲ ਗੱਲ ਕਰੀਏ, ਇੱਥੇ ਦੇ ਕਾਨੂੰਨ ਇਦਾਂ ਦੇ ਬਣਵਾਈਏ। ਕੋਈ ਸਿੱਖਾਂ ਨੇ ਠੇਕਾ ਨਹੀਂ ਲਿਆ ਹੋਇਆ ਕਿ ਜਿਹੜਾ ਵੀ ਸਿੱਖਾਂ ਦੇ ਹੱਕ ਦੀ ਗੱਲ ਕਰੇਗਾ ਉਹ ਸ਼ਹੀਦ ਹੋਵੇਗਾ। ਸ਼ਹੀਦੀਆਂ ਬਹੁਤ ਦੇ ਲੀਆਂ, ਸਾਡਾ ਲਹੂ ਬਹੁਤ ਵਗ ਗਿਆ, ਅਸੀਂ ਕਿਸ ਤੋਂ ਡਰਦੇ ਨਹੀਂ, ਪਰ ਇਦਾਂ ਵੀ ਨਹੀਂ ਹੈਗਾ ਵੀ ਜਿਹਦਾ ਦਿਲ ਕਰੇ ਆ ਕੇ ਸ਼ਹੀਦੀ ਕਰ ਦੇ। ਸਾਨੂੰ ਇੱਥੇ ਦੇ ਜਿਹੜੇ ਇੱਥੇ ਦੀ ਕਾਨੂੰਨ ਸਾਜ਼ੀ ਆ, ਉਹ ਵੱਧ ਤੋਂ ਵੱਧ ਉਹਨਾਂ ਕਾਨੂੰਨ ਸਾਜ਼ਾਂ ਦੇ ਨਾਲ ਕੰਮ ਕਰਨਾ ਪੈਣਾ। ਮੈਂ ਹੁਣ ਦੇਖਿਆ ਵੀ ਕਈ ਭੇਡਾਂ ਨੂੰ ਵੀ ਜ਼ੁਕਾਮ ਲੱਗ ਗਿਆ ਜਦੋਂ ਦੇ ਸਾਡੇ ਬੰਦੇ ਸ਼ਹੀਦ ਹੋਏ ਆ। ਕੋਈ ਇਧਰੋਂ ਕਹੀ ਜਾਂਦਾ ਮੇਰੀ ਵੀ ਜਾਨ ਨੂੰ ਖਤਰਾ, ਕੋਈ ਇਧਰੋਂ ਕਹਿੰਦਾ ਮੈਨੂੰ ਵੀ ਥ੍ਰੈਟ ਆ। ਕਈ ਇਦਾਂ ਦੇ ਬੰਦੇ ਐਵੇਂ ਹੀ ਮਾਰੀ ਜਾਂਦੇ ਵੀ ਮੈਨੂੰ ਵੀ ਥ੍ਰੈਟ ਆ ਤੇ ਮੈਨੂੰ ਵੀ ਥ੍ਰੈਟ ਆ। ਮੈਂ ਅਜ ਤੱਕ ਨਹੀਂ ਕਿਹਾ ਮੇਰੀ ਜਾਨ ਨੂੰ ਖਤਰਾ, ਕਿਉਂਕਿ ਜਦੋਂ ਜਿਨ੍ਹਾਂ ਨੂੰ ਜਾਨਾਂ ਨੂੰ ਖਤਰਾ ਹੁੰਦਾ ਨਾ, ਉਹ ਪਬਲਿਕ 'ਚ ਆ ਕੇ ਰੌਲਾ ਨਹੀਂ ਪਾਉਂਦੇ ਫਿਰਦੇ ਵੀ ਮੇਰੀ ਜਾਨ ਨੂੰ ਖਤਰਾ। 2016 ਦੇ ਵਿੱਚ ਇੱਥੇ ਦੀ ਸਭ ਤੋਂ ਸਨਮੋਰ ਸੰਸਥਾ
ਯੂਨਾਈਟਿਡ ਸਟੇਟਸ ਕਮਿਸ਼ਨ ਔਨ ਇੰਟਰਨੈਸ਼ਨਲ ਰਿਲੀਜੀਅਸ ਫਰੀडम ਨੇ ਮੇਰੀ ਰਿਪੋਰਟ ਛਾਪੀ ਸੀ ਇੰਡੀਆ ਬਾਰੇ, ਜਿਹਨੂੰ ਇੰਡੀਆ ਦੀ ਫੋਰਨ ਮਿਨਿਸਟਰੀ ਨੇ ਕੰਡੈਮ ਕੀਤਾ। ਫਿਰ ਉਹਨਾਂ ਦੀ ਇੱਥੇ ਇੱਕ ਬਹੁਤ ਵੱਡੀ ਸੰਸਥਾ ਵਾ ਜਿਨਨੇ ਪੂਰੀ ਕਾਂਗਰਸ 'ਚ ਇਹ ਪਟੀਸ਼ਨ ਪਵਾਈ ਕਿ ਇਸ ਰਿਪੋਰਟ ਨੂੰ ਵਿਡਰਾਅ ਕਰੋ, ਕਿਉਂਕਿ ਇਹ ਚੀਜ਼ਾਂ ਉਹਨਾਂ ਨੂੰ ਬਹੁਤੀਆਂ ਤੰਗ ਕਰਦੀਆਂ। ਜਦ ਇੰਟਰਨੈਸ਼ਨਲ ਬਰਾਦਰੀ 'ਚ ਉਹਨਾਂ ਦੀ ਨਖੇਦੀ ਹੁੰਦੀ ਹੈ ਤੇ ਉਹਨਾਂ ਨੂੰ ਬਹੁਤ ਪੀੜ ਹੁੰਦੀ ਆ। ਮੈਨੂੰ ਬਹੁਤ ਸਾਰੀਆਂ ਈਮੇਲਾਂ ਆਈਆਂ, ਮੈਨੂੰ ਬਹੁਤ ਸਾਰੇ ਮੈਸੇजेस ਆਏ ਵੀ ਤੈਨੂੰ ਦੇਖ ਲਵਾਂਗੇ। ਮੈਂ ਕਿਹਾ ਦੇਖੋ, ਤੁਸੀਂ ਤਾਂ ਰੋਜ਼ ਹੀ ਦੇਖਦੇ ਹੋ, ਮੈਨੂੰ ਮੇਰੀ ਗੱਲ ਵੀ ਕਰਦੇ। ਤੁਸੀਂ ਆਪ ਹੀ ਕਿਹਾ ਵੀ ਐਸੇ ਸੈਨ ਫਰਾਂਸਿਸਕੋ ਦੀ ਧਰਤੀ ਤੇ ਮੈਂ 2015 'ਚ ਬੋਲਿਆ ਸੀ, ਜਿਹਦੇ ਬਾਰੇ ਉਹਨਾਂ ਨੇ ਕਿਹਾ ਵੀ ਇਹ ਤਾਂ ਟੈਰਰਿਸਟ ਸਿੰਪਥਾਈਜ਼ਰ ਆ, ਇਹ ਤਾਂ ਖਾਲਿਸਤਾਨ ਦੀ ਗੱਲ ਕਰਦਾ। ਕਹਿੰਦੇ ਵੀ ਇਹਦੀ ਸਪੀਚਸ ਅਸੀਂ ਟਰਾਂਸਲੇਟ ਕਰਕੇ ਸਟੇਟ ਡਿਪਾਰਟਮੈਂਟ ਨੂੰ ਦਿੱਤਾ, ਉਹਨਾਂ ਨੇ ਕੱਖ ਨਹੀਂ ਕੀਤਾ। ਪਰ ਮੈਂ ਕਿਤੇ ਬਾਂਬਾ ਨਹੀਂ ਕੀਤੀ ਕਿ ਮੈਨੂੰ ਪੈ ਗਏ ਖਾ ਗਏ। ਮੈਂ ਜਿਹੜੇ ਉੱਥੇ ਦੇ ਰੈਲੀਵੈਂਟ ਇਸ ਮੁਲਕ ਦੇ ਡਿਪਾਰਟਮੈਂਟ ਉਹਨਾਂ ਨੂੰ ਦੱਸਿਆ ਵੀ ਆਹ ਕੁਝ ਹੋ ਰਿਹਾ। ਸੋ 4 ਜੂਨ 2018 ਮੈਂ ਅੱਜ ਇਹ ਗੱਲ ਕਰਨ ਲੱਗਾ, ਕਿਉਂਕਿ ਮੈਂ ਨਾ ਸਰੋਪਾ ਲੈਣਾ, ਨਾ ਮੈਂ ਕੋਈ ਇਲੈਕਸ਼ਨ ਲੜਨਾ, ਨਾ ਮੈਂ ਕਿਸੇ ਗੁਰਦੁਆਰੇ ਦਾ ਜਿਹੜਾ ਪ੍ਰਧਾਨ ਬਣਨਾ। ਰਿਕਾਰਡ ਚੈੱਕ ਕਰਕੇ ਦੇਖ ਲਓ, 4 ਜੂਨ 2018 ਨੂੰ ਇਸ ਮੁਲਕ ਦੀ CIA ਨੇ ਵਿਸ਼ਵ ਹਿੰਦੂ ਪਰਿਸ਼ਦ ਨੂੰ ਦਹਿਸ਼ਤਗਰਦ ਆਰਗੇਨਾਈਜੇਸ਼ਨ ਡਿਕਲੇਅਰ ਕਰਕੇ ਆਪਣੀ ਵੈਬਸਾਈਟ ਤੇ ਪਾਇਆ। ਮੈਂ ਉਹਨਾਂ ਨੂੰ ਜਵਾਬ ਬਾਂਬਾਂ ਕਰਕੇ ਨਹੀਂ ਦਿੱਤਾ, ਨਾਰੇ ਲਾ ਕੇ ਨਹੀਂ ਦਿੱਤਾ, ਨਾ ਹੀ ਵੀ ਮੈਂ ਆਹ ਕਰ ਦਿਆਂਗਾ ਉਹ ਕਰ ਦਿਆਂਗੇ। ਜਿਨ੍ਹਾਂ ਨੇ ਕੁਝ ਕੰਮ ਕਰਨਾ ਹੁੰਦਾ ਇਸ ਤਰ੍ਹਾਂ ਕਰਦੇ ਆ। ਐਸੇ ਕੈਲੀਫੋਰਨੀਆ ਦਾ ਕਾਂਗਰਸਮੈਨ ਪਿਛਲੇ ਹਫਤੇ ਦੀ ਮਿਡ ਦੇ ਵਿੱਚ ਕਾਨੂੰਨ ਦੇ ਵਿੱਚ ਅਮੈਂਡਮੈਂਟ ਲੈ ਕੇ ਆਇਆ ਕਿ ਜਿਹੜਾ ਬੰਦਾ ਵੀ ਤੁਹਾਨੂੰ ਤੰਗ ਕਰੇ, ਤੁਹਾਨੂੰ ਫੋਲੋ ਕਰੇ, ਈਵਨ ਤੁਹਾਨੂੰ ਟ੍ਰੋਲ ਕਰੇ ਸੋਸ਼ਲ ਮੀਡੀਆ ਤੇ, ਤੁਹਾਡੀ ਖੋਜ ਲਾਉਣ ਦੀ ਕੋਸ਼ਿਸ਼ ਕਰੇ, ਉਹਨੂੰ 10 ਸਾਲ ਦੀ ਕੈਦ ਵਾਸਤੇ ਉਹਨੇ ਕਾਂਗਰਸ 'ਚ ਕਿਹਾ। ਇਹ ਕੰਮ ਨੇ ਕਰਨ ਦੇ, ਤੇ ਜਿਹੜੇ ਲੋਕ ਇਹ ਕੰਮ ਕਰ ਰਹੇ ਨੇ ਉਹਨਾਂ ਦੀ ਨਿਖੇਧੀ ਕਰਨ ਵਾਲੇ ਵੀ ਬੜੇ ਆ, ਉਹਨਾਂ ਨੂੰ ਵੀ ਪਛਾਣੋ। ਖਾਲਸਾ ਜੀ ਗੱਲਾਂ ਤੇ ਬਹੁਤ ਸਾਰੀਆਂ ਨੇ, ਕਰਨ ਵਾਲੀਆਂ ਵੀ ਨੇ, ਪਰ ਉਹ ਜਿਹੜੇ ਸਾਡੇ ਮੇਰੇ ਨਾਲ ਇਹ ਹਮੇਸ਼ਾ ਆ ਕਿ ਜਦੋਂ ਵੀ ਗੱਲ ਕਰਾਂ ਤੇ ਗੱਲ ਲੰਮੀ ਹੋ ਜਾਂਦੀ ਆ। ਪਰ ਉਹਨਾਂ ਦਾ ਆਦੇਸ਼ ਆ ਵੀ 15 ਮਿੰਟ, ਤੇ ਮੈਂ 15 ਮਿੰਟ ਤੋਂ ਸ਼ਾਇਦ ਪਹਿਲਾਂ ਹੀ ਚਲਾ ਗਿਆ ਉੱਤੇ। ਬਸ 2-4 ਗੱਲਾਂ ਸ਼ਾਇਦ ਦਿਲ ਨੂੰ ਚੰਗੀਆਂ ਨਾ ਲੱਗਣ, ਪਰ ਕਰਾਂਗਾ ਜ਼ਰੂਰ। ਇੱਕ ਬੇਨਤੀ ਆ ਕਿ ਜਦੋਂ ਕਿਸੇ ਨੂੰ ਸਪੋਰਟ ਕਰਨ ਲੱਗਦੇ ਹੋ ਨਾ, ਤੇ ਸੋਚ ਸਮਝ ਕੇ ਕਰਿਆ ਕਰੋ। ਜਿਹੜਾ ਵੀ ਉੱਠਦਾ, ਠੀਕ ਆ, ਸਾਡੀ ਕੌਮ ਦਾ ਦਰਦ ਆ, ਕੌਮ ਦਾ ਦਰਦ ਲੈ ਕੇ ਅੱਜ ਤੱਕ ਜਿਹੜਾ ਵੀ ਉੱਠਿਆ ਕੌਮ ਨੇ ਉਹਨੂੰ ਸਪੋਰਟ ਕੀਤਾ, ਪਰ ਬਾਅਦ ਚੋਂ ਲੀਡਰਸ਼ਿਪ ਹੀ ਧੋਖਾ ਦੇ ਜਾਂਦੀ ਆ। ਪਿਛਲੇ 10-15 ਸਾਲਾਂ ਤੋਂ ਇਹੀ ਹੋ ਰਿਹਾ। ਜੇ ਬਾਪੂ ਸੂਰਤ ਸਿੰਘ ਉੱਠਿਆ ਲੋਕ ਉਹਦੇ ਨਾਲ ਖਲੋਤੇ, ਜੇ ਗੁਰਬਖਸ਼ ਸਿੰਘ ਖਾਲਸਾ ਉੱਠਿਆ ਲੋਕ ਉਹਦੇ ਨਾਲ ਖਲੋਤੇ, ਜੇ ਕਿਸੇ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਉਹ ਤੇ ਸਰਬੱਤ ਖਾਲਸਾ ਕਰਾਇਆ ਤੇ ਕੌਮ ਦੇ ਜੋਸ਼ ਨੂੰ ਡਿਫਿਊਜ਼ ਕੀਤਾ, ਉਹਦੇ ਬਾਅਦ ਆਉਣ ਵਾਲੇ ਲੋਕਾਂ ਨੇ ਲੋਕ ਉਹਨਾਂ ਦੇ ਨਾਲ ਵੀ ਖਲੋਤੇ। ਭਾਈ ਸਾਹਿਬ ਤੁਸੀਂ ਲੋਕ ਹੀ ਸੀ ਕੁਝ ਸਾਲ ਪਹਿਲਾਂ ਜਿਹੜਾ ਝਾੜੂ ਪਾਰਟੀ ਦੇ ਝਾੜੂ ਫੇਰਦੇ ਸੀ ਇੱਥੇ। ਤੁਹਾਨੂੰ ਆਪਣੇ ਅੰਦਰ ਲੀਡਰਸ਼ਿਪ ਪੈਦਾ ਕਰਨੀ ਪਏਗੀ। ਉਸ ਵੇਲੇ ਤੁਹਾਨੂੰ ਬਹੁਤ ਉਤਸ਼ਾਹ ਸੀ ਵੀ ਆਪਾਂ ਇਹਨਾਂ ਨੂੰ ਲਿਆਈਏ। ਦੇਖ ਲਓ ਕਿਸ ਤਰ੍ਹਾਂ ਉਹਨਾਂ ਨੇ ਤੁਹਾਨੂੰ ਝਾੜੂ ਫੇਰਿਆ। ਪੰਜਾਬ ਦਾ ਹੱਲ ਜਿਹੜਾ ਵਾ ਉਹ ਝਾੜੂ 'ਚ ਨਹੀਂ, ਉਹ ਧੋਤੀ 'ਚ ਨਹੀਂ, ਟੋਪੀ 'ਚ ਨਹੀਂ, ਦਸਤਾਰ 'ਚ। ਤੇ ਜੇ ਦਸਤਾਰ ਨੂੰ ਕਾਇਮ ਕਰਨਾ ਤੇ ਫਿਰ ਆਪਣੀ ਸਮੁੱਚੀ ਲੀਡਰਸ਼ਿਪ ਨੂੰ ਅੱਗੇ ਲਿਆਉਣਾ ਪਏਗਾ। ਜਦੋਂ ਇਲੈਕਸ਼ਨ ਹੁੰਦੇ ਤੁਸੀਂ ਉਹਦੀ ਗੱਲ ਹੀ ਨਹੀਂ ਕਰਦੇ। ਦੂਸਰੀ ਬੇਨਤੀ ਇਹ ਆ, ਇਹ ਜਿਹੜੀ ਤੁਸੀਂ ਅੱਜ ਇਹ ਜੂਨ ਦਾ ਮਹੀਨਾ, ਇਹ ਸ਼ਹੀਦੀ ਮਹੀਨਾ, ਇਹ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਦਾ ਮਹੀਨਾ ਵਾ, ਇਹ ਸਾਡੇ ਇਹਨਾਂ ਸਾਰਿਆਂ ਸ਼ਹੀਦਾਂ ਦੀ ਸ਼ਹੀਦੀ ਦਾ ਮਹੀਨਾ। ਤੁਸੀਂ ਸ਼ਹੀਦੀ ਨੂੰ ਬਹੁਤ ਸਸਤਾ ਜਿਹਾ ਕਰ ਦਿੱਤਾ। ਹਰ ਬੰਦੇ ਨੂੰ ਸ਼ਹੀਦ ਦਾ ਤੁਸੀਂ ਟਾਈਟਲ ਦੇਈ ਜਾਂਦੇ ਹੋ, ਤੇ ਜਿਹਨੇ ਕੱਖ ਨਾ ਕੀਤਾ ਹੋਵੇ ਤੇ ਗਲ 'ਚ ਸਰੋਪਾ ਪਾਈ ਜਾਂਦੇ ਹੋ। ਸ਼ਹੀਦੀ ਬਹੁਤ ਵੱਡਾ ਮੁਕਾਮ ਹੈ, ਸ਼ਹੀਦੀ ਤੋਂ ਵੱਡਾ ਮੁਕਾਮ ਹੈ ਹੀ ਨਹੀਂ। ਹੁਣ ਕੋਈ ਇੱਧਰ ਟੁਰਿਆ ਫਿਰਦਾ, ਕੋਈ ਉੱਧਰ ਟੁਰਿਆ ਫਿਰਦਾ, ਕਿਸੇ ਨੂੰ ਦਿਲ ਦਾ ਦੌਰਾ ਪੈ ਗਿਆ ਉਹ ਵੀ ਸ਼ਹੀਦ, ਕੋਈ ਉੱਦਾਂ ਮਰ ਗਿਆ ਐਕਸੀਡੈਂਟ 'ਚ ਉਹ ਵੀ ਸ਼ਹੀਦ। ਕੋਈ ਆਪਣੇ ਪੁਰਾਤਨ ਇਤਿਹਾਸ ਨੂੰ ਸਮਝੋ, ਕੋਈ ਗੁਰਮਤ ਨੂੰ ਸਮਝੋ। ਇਹਨਾਂ ਸ਼ੈਵਾਂ ਨੂੰ ਐਡਾ ਸਾਦਾ ਨਾ ਬਣਾ ਦਿਓ ਵੀ ਹਰ ਇੱਕ ਸ਼ਹੀਦ ਆ, ਹਰ ਇੱਕ ਦੇ ਗਲ 'ਚ ਸਰੋਪਾ ਪਾਈ ਜਾਓ। ਆਪਣੇ ਪੁਰਾਤਨ ਇਤਿਹਾਸ ਨੂੰ ਰਿਵਾਈਵ ਕਰੋ। ਗੱਲਾਂ ਬੁਰੀਆਂ ਤਾਂ ਨਹੀਂ ਲੱਗ ਰਹੀਆਂ। ਸੋ ਇਹ ਚੀਜ਼ਾਂ ਜਿਹੜੀਆਂ ਵਾ ਇਹ ਆਪਣੇ ਪੱਲੇ ਬੰਨੋ। ਇੱਕ ਹੋਰ ਬੇਨਤੀ ਆ ਵੀ ਥੋੜਾ ਜਿਹਾ ਸਮਝੋ ਕਿ ਸੋਵਰੈਨਿਟੀ ਦੀ ਲੋੜ ਕਿਉਂ ਆ। ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਪੁੱਛਣ ਵਾਲਾ ਕੋਈ ਨਹੀਂ। ਦੂਸਰੇ ਪਾਸੇ ਜਿਨ੍ਹਾਂ ਦੇ ਕੋਲ ਅੱਜ ਸੋਵਰੈਨਿਟੀ ਆ, ਜਿਨ੍ਹਾਂ ਦੇ ਕੋਲ ਅੱਜ ਰਾਜ ਆ, ਉਹ ਇੱਕ ਗਾਂ ਨੂੰ ਮਾਂ ਕਹਿੰਦੇ, ਉਸ ਗਾਂ ਨੂੰ ਕੋਈ ਹੱਥ ਨਹੀਂ ਲਾ ਸਕਦਾ। ਉਹ ਗਾਂ ਅੱਜ ਪੰਜਾਬ ਦੇ ਵਿੱਚ ਗਾਵਾਂ ਫਿਰਦੀਆਂ, ਲੋਕਾਂ ਦਾ ਨੁਕਸਾਨ ਕਰਦੀਆਂ। ਮੈਂ ਜ਼ਰਾ ਬੜਾ ਹੀ ਸੌਖੇ ਤਰੀਕੇ ਨਾਲ ਸਮਝਾਵਾਂ ਵੀ ਸੋਵਰੈਨਿਟੀ ਦੀ ਪਾਵਰ ਕੀ ਹੁੰਦੀ ਆ। ਗਾਵਾਂ ਫਿਰਦੀਆਂ, ਉਹਨਾਂ ਨੂੰ ਕੋਈ ਹੱਥ ਨਹੀਂ ਲਾ ਸਕਦਾ ਕਿਉਂਕਿ ਉਹਨਾਂ ਦੀਆਂ ਮਾਵਾਂ ਵਾ। ਬਾਂਦਰ ਬੰਦੇ ਨੂੰ ਵੱਢ ਖਾਏ, ਉਹਨੂੰ ਕੋਈ ਹੱਥ ਨਹੀਂ ਲਾ ਸਕਦਾ ਕਿਉਂਕਿ ਉਹਨਾਂ ਦੇ ਭਗਵਾਨ ਦਾ ਤੇ ਉਹਨਾਂ ਦੇ ਮਾਈਥੋਲੋਜੀ ਦਾ ਹਿੱਸਾ ਵਾ। ਸਿੱਖ ਸੜਕਾਂ ਦੇ ਉੱਤੇ
ਰੁਲਦੇ ਰਹਿਣ, ਨਸ਼ਿਆਂ 'ਚ ਪਏ ਰਹਿਣ, ਉਹਨਾਂ ਦਾ ਕੋਈ ਵਾਲੀ ਵਾਰਿਸ ਨਹੀਂ। ਉਹ ਸਿੱਖ ਕੌਮ ਜਿਹੜੀ ਕੱਲ ਲੋਕਾਂ ਦੀਆਂ ਧੀਆਂ ਬਚਾਉਂਦੀ ਸੀ, ਸੋਵਰੈਨਟੀ ਨਾ ਹੋ ਕਰਕੇ 84 'ਚ ਕੀ ਕੁਛ ਹੋਇਆ, ਅਸੀਂ ਉਹਨਾਂ ਦਾ ਇਨਸਾਫ ਨਹੀਂ ਦਿਵਾ ਸਕੇ। ਸਾਕਾ ਨਕੋਦਰ ਦੇ ਸ਼ਹੀਦ ਦੇ ਪਿਤਾ ਜੀ ਇੱਥੇ ਬੈਠੇ ਆ, ਅਸੀਂ ਕਹਿੰਦੇ ਹਾਂ ਭਾਰਤ ਸਰਕਾਰ ਸਾਨੂੰ ਇਨਸਾਫ ਦੇਗੀ। ਇੰਨਿਆਂ ਸਾਲਾਂ ਤੋਂ ਇਹਨਾਂ ਦੇ ਸੰਘਰਸ਼ ਨੂੰ ਸਲਾਮੀ ਆ ਕਿ ਇਨਸਾਫ ਮੰਗ ਰਿਹਾ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਸੋ ਇੰਡੀਅਨ ਸਟੇਟ ਦੇ ਵਿੱਚ ਕੋਈ ਹੱਲ ਨਹੀਂ ਹੈ, ਪਰ ਇੰਡੀਅਨ ਸਟੇਟ ਦਾ ਟੁੱਟਣਾ ਸਪਸ਼ਟ ਹੈ। ਇਹ ਦੇਸ਼ ਜਿੰਨਾ ਪਹਿਲਾਂ ਦੁਨੀਆ ਦੇ ਵਿੱਚ 100 ਹੋਰ ਦੇਸ਼ ਬਣਾਏ ਆ ਨਾ, ਆਪਣੇ ਢਾਡੀ ਭਾਈ ਜਿਹੜੇ ਆ ਤੇ ਹੋਰ ਬਹੁਤ ਸਾਰੇ ਜਿਹੜੇ ਮਿੱਤਰ ਆ, ਉਹ ਇਤਿਹਾਸ ਸੁਣਾ ਦਿੰਦੇ ਜੀ ਅਸੀਂ ਸੰਘਰਸ਼ ਕੀਤਾ, ਹਿੰਦੁਸਤਾਨ ਆਜ਼ਾਦ ਹੋਇਆ। ਉਹ ਕਹਿ ਦਿੰਦੇ ਆ ਗਾਂਧੀ ਨੇ ਡਾਂਡੀ ਮਾਰਚ ਕੀਤਾ, ਜਿਨਾਹ ਨੇ ਪਤਾ ਨਹੀਂ ਕੀ ਕੀਤਾ ਤੇ ਪਾਕਿਸਤਾਨ ਬਣਿਆ। ਇਦਾਂ ਦਾ ਕੱਖ ਨਹੀਂ ਸੀ ਹੋਇਆ। ਇਹ ਸਭ ਝੂਠਾ ਇਤਿਹਾਸ ਹੈ ਜਿਹੜਾ ਉੱਥੇ 5ਵੀਂ ਦੀਆਂ ਕਿਤਾਬਾਂ 'ਚ ਕਲਾਸਾਂ 'ਚ ਪੜ੍ਹਾਇਆ ਜਾਂਦਾ। ਅਸਲ ਗੱਲ ਇਹ ਹੈ ਕਿ ਜਿਨ੍ਹਾਂ ਦੇ ਕੋਲ ਦੁਨੀਆ ਦੀ ਤਾਕਤ ਨੂੰ ਡਿਸਾਈਡ ਕਰਨ ਦਾ ਇਖਤਿਆਰ ਆ, ਉਹ ਇੱਥੇ ਬੈਠੇ ਆ। ਇਹ ਉਹ ਹੀ ਨੇ ਜਿਨ੍ਹਾਂ 100 ਤੋਂ ਜ਼ਿਆਦਾ ਦੇਸ਼ ਆਜ਼ਾਦ ਕਰਾਏ ਸੀ, ਜਿਨ੍ਹਾਂ ਨੇ ਡੀਕਲੋਨਲਾਈਜੇਸ਼ਨ ਕੀਤੀ ਸੀ। ਹਿੰਦੁਸਤਾਨ ਪਾਕਿਸਤਾਨ ਦਾ ਫਾਊਂਡਰ ਹੋਰ ਕੋਈ ਨਹੀਂ, ਅਡੋਲਫ ਹਿਟਲਰ ਹੈ ਤੇ ਪ੍ਰੈਜ਼ੀਡੈਂਟ ਟਰੂਮੈਨ ਹੈ। ਨਾ ਸੈਕੰਡ ਵਰਲਡ ਵਾਰ ਲੱਗਦੀ, ਨਾ ਅੰਗਰੇਜ਼ ਦੀ ਤਾਕਤ ਕਮਜ਼ੋਰ ਹੁੰਦੀ, ਨਾ ਇੱਥੇ ਦੀ ਅਮਰੀਕੀ ਸਰਕਾਰ ਮਾਰਸ਼ਲ ਪਲਾਨ ਦਿੰਦੀ, ਨਾ ਦੁਨੀਆ ਟੁੱਟਦੀ। ਇਹਨਾਂ ਨੇ ਪਿਛਲੇ 20 ਸਾਲ ਭਾਰਤ ਨੂੰ ਕਲੀਨ ਚਿੱਟ ਦਿੱਤੀ ਆ, ਉਹਨੂੰ ਹਰ ਤਰ੍ਹਾਂ ਸਪੋਰਟ ਕੀਤਾ। ਤੇ ਜਿਹੜਾ ਭਾਈ ਚਾਹ ਵਾਲਾ ਵਾ, ਉਹ ਤੂੰ ਆਸ ਹੀ ਨਾ ਰੱਖੀ ਸੀ ਵੀ ਇਹ ਚੀਨ ਦੇ ਮੁਕਾਬਲੇ 'ਚ ਖਲੋਏਗਾ, ਪਰ ਉਹ ਭਾਈ ਚਾਹ ਵਾਲਾ ਚੀਨ ਦੇ ਮੁਕਾਬਲੇ 'ਚ ਨਹੀਂ ਖਲੋ ਸਕਿਆ। ਉਹ ਗਲਾਵਾਨ ਰੀਜਨ ਗਵਾ ਬੈਠਾ ਤੇ ਨਾਲ ਹੀ ਨਾਲ ਹੁਣ ਚੀਨ ਨਾਲ ਆਪਣੇ ਸੰਬੰਧ ਚੰਗੇ ਕਰ ਰਿਹਾ। ਇਹਨਾਂ ਨੂੰ ਪਤਾ ਲੱਗ ਗਿਆ ਅਸਾਂ ਗਲਤ ਦੇਸ਼ ਤੇ ਗਲਤ ਬੰਦੇ ਤੇ ਬੈਟ ਲਾਈ ਸੀ। ਹੁਣ ਇਹਨਾਂ ਦਾ ਐਟੀਟਿਊਡ ਬਦਲ ਰਿਹਾ। ਇਹੀ ਸਮਾਂ ਜਿਹਨੂੰ ਸਾਨੂੰ ਇੱਥੇ ਲੌਬਿੰਗ ਕਰਕੇ ਆਪਣੇ ਕੌਮੀ ਘਰ ਦੀ ਮੰਗ ਕਰਨੀ ਪਏਗੀ। ਜਦ ਸਟੇਜ ਸਕੂਤਰ ਇੱਥੇ ਆ ਕੇ ਖਲੋ ਜੇ ਤਾਂ ਲੱਗਦਾ ਮੌਤ ਦਾ ਫਰਿਸ਼ਤਾ ਮੇਰੇ ਸਿਰ ਤੇ ਆ ਗਿਆ। ਦੋ ਆਖਰੀ ਗੱਲਾਂ। ਸਾਡੇ ਕੱਲ ਈਦ ਸੀ, ਕੱਲ ਆ। ਮੇਰੇ ਘਰ ਵਾਲੇ ਕਹਿੰਦੇ ਵੀ ਈਦ ਤੇ ਤੁਸੀਂ ਬਾਹਰ ਫਿਰਦੇ ਆ, ਕੁਰਬਾਨੀ ਦਾ ਸਮਾਂ ਵਾ, ਤੁਹਾਨੂੰ ਇੱਥੇ ਹੋਣਾ ਚਾਹੀਦਾ। ਮੈਂ ਆਖਿਆ ਇਹ ਈਦ ਕੁਰਬਾਨੀ ਦੀ ਈਦ ਹੈ, ਪਰ ਮੈਂ ਉਹਨਾਂ ਕੁਰਬਾਨੀਆਂ ਨੂੰ ਕਿਸ ਤਰ੍ਹਾਂ ਭੁੱਲ ਜਾਵਾਂ ਜਿਹੜਾ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੇ ਦਿੱਤੀਆਂ ਸਨ। ਉਹਨਾਂ ਕੁਰਬਾਨੀਆਂ ਨੂੰ ਕਿਸ ਤਰ੍ਹਾਂ ਭੁੱਲ ਜਾਈਏ ਜਿਹੜੇ ਸਾਰੇ ਸਾਡੇ ਸ਼ਹੀਦਾਂ ਨੇ ਦਿੱਤੀਆਂ ਸਨ। ਖਾਲਸਾ ਜੀ, ਕੱਲ ਫਾਦਰਸ ਡੇ ਵੀ ਆ। ਕੱਲ ਤੁਹਾਡੇ ਬੱਚਿਆਂ ਨੇ ਤੁਹਾਨੂੰ ਕਾਰਡ ਲਿਖ ਕੇ ਪਾਣੇ ਆ ਕਿ ਅਸੀਂ ਤੇਰੇ ਨਾਲ ਬਹੁਤ ਪਿਆਰ ਕਰਨੇ ਆ। ਖਾਲਸਾ ਜੀ, ਕੱਲ ਜਦ ਤੁਸੀਂ ਫਾਦਰਸ ਡੇ ਤੇ ਜਿਹਨੂੰ ਤੁਸੀਂ ਆਪਣਾ ਪਿਤਾ ਕਹਿੰਦੇ ਹੋ ਨਾ, 10ਵੇਂ ਪਾਤਸ਼ਾਹ ਨੂੰ, ਜਿਨੇ ਆਪਣੇ ਲਾਲ ਤੁਹਾਡੇ ਤੋਂ ਵਾਰੇ ਸੀ, ਉਹਨੂੰ ਇੱਕ ਕਾਰਡ ਲਿਖਿਓ ਕਿ ਦਸ਼ਮੇਸ਼ ਪਿਤਾ ਜਿਹੜਾ ਮਿਸ਼ਨ ਛੱਡ ਕੇ ਗਏ ਸੋ, ਜਿਹੜੀ ਬਾਦਸ਼ਾਹੀ ਸਾਨੂੰ ਇਨ ਗਰੀਬ ਸਿੱਖਾਂ ਨੂੰ ਦੇ ਕੇ ਗਏ ਸੋ, ਉਸ ਪਾਤਸ਼ਾਹੀ ਲਈ ਅਸਾਂ ਕੰਮ ਕਰਨਾ। ਕੀ ਇਹ ਵਾਅਦਾ ਕਰੋਗੇ ਕਿ ਨਹੀਂ ਕਰੋਗੇ? ਸੋ ਖੜੇ ਹੋ ਕੇ ਵਾਅਦਾ ਕਰੋ ਕਿ ਤੁਹਾਡੇ ਚ ਬੈਠਾ ਇੱਥੇ ਹਰ ਬੰਦਾ ਆਪਣੇ ਦਸ਼ਮੇਸ਼ ਪਿਤਾ ਦੇ ਉਸ ਰਾਹ ਤੇ, ਉਸ ਪਾਤਸ਼ਾਹੀ ਤੇ ਜਿਹੜਾ ਤੁਹਾਨੂੰ ਉਹ ਦੇ ਕੇ ਗਏ ਨੇ, ਉਹਨੂੰ ਹਾਸਲ ਕਰਨ ਲਈ ਪੂਰੀ ਜੱਦੋ ਜਹਿਦ ਕਰੋਗੇ, ਆਪਣਾ ਤਨ ਮਨ ਧਨ ਵਾਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। बोले सोनहाल। राज बिना ना धर्म चले हैं, धर्म बिना सब दले मले हैं। वाहिगुरु जी का खालसा, वाहिगुरु जी की फतेह। ਇਹ ਸਨ ਡਾਕਟਰ ਅਫਤਾਰ ਚੀਮਾ ਜੋ ਸਾਡੀ ਆਵਾਜ਼ ਨੇ ਯੂਨਾਈਟਿਡ ਨੇਸ਼ਨ ਦੇ ਵਿੱਚ। ਇਹਨਾਂ ਨੂੰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਕਮੇਟੀ ਵੱਲੋਂ, ਸੰਗਤ ਦੇ ਵੱਲੋਂ। ਇਹ ਪੂਰਾ ਤਨਦੇਹੀ ਨਾਲ ਸਿੱਖ ਕੌਮ ਦੇ ਨਾਲ ਖੜੇ ਨੇ। ਮੈਂ ਬੇਨਤੀ ਕਰਾਂ ਜਿਹੜੇ ਚਾਹ ਪਾਣੀ ਛਕਦੇ ਪਿੱਛੇ ਮੇਰੇ ਵੀਰ ਭੈਣਾ, ਉਹਨਾਂ ਨੂੰ ਯਾਦ ਕਰ ਲੋ ਥੋੜੀ ਦੇਰ ਦੀ ਖਾਤਰ, ਜਿਨ੍ਹਾਂ ਨੂੰ 6 ਦਿਨ ਭੁੱਖੇ ਧਿਆਇਆਂ ਸਾਡਾ ਕਰਕੇ ਲੜੇ ਨੇ। ਇੱਥੇ ਬੈਠਣ ਦੀ ਕਿਰਪਾਲਤਾ ਕਰੀਏ। ਜਿਹੜੇ ਸਾਡੇ ਕੋਲੋਂ 3-3, 4-4 ਹਜ਼ਾਰ ਮੀਲ ਚੱਲ ਕੇ ਆਏ ਨੇ, ਉਹਨਾਂ ਦੇ ਆਪਾਂ ਵਿਚਾਰ ਸਰਵਣ ਕਰੀਏ। ਸਾਡੇ ਪਾਸ ਕੌਮ ਦੇ ਮਹਾਨ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਦੇ ਸੁਪੁੱਤਰ ਵੀਰ ਤਰਲੋਚਨ ਸਿੰਘ ਨੇ, ਉਹਨਾਂ ਦੀ ਫਲਾਈਟ ਹੈ। ਉਹਨਾਂ ਨੂੰ ਬੇਨਤੀ ਕਰਦਾ ਕਿ ਸਟੇਜ ਤੇ ਆ ਕੇ ਸਰੋਪੇ ਦੀ ਬਖਸ਼ਿਸ਼ ਲੈਣ, ਜੋ ਸੰਗਤ ਦਾ ਪਿਆਰ ਹੈ। ਮੈਂ ਤੇ ਡਾਕਟਰ ਅਮਰਜੀਤ ਸਿੰਘ ਨੂੰ ਬੇਨਤੀ ਕਰਾਂਗਾ ਕਿ ਉਹ ਸਰੋਪਾ ਦੀ ਬਖਸ਼ਿਸ਼, ਸਰੋਪਾ ਭੇਟ ਸਰਦਾਰ ਤਰਲੋਚਨ ਸਿੰਘ ਹੋਰਾਂ ਨੂੰ ਕਰਨਗੇ। ਡਾਕਟਰ ਅਮਰਜੀਤ ਸਿੰਘ ਹੋਰਾਂ ਦੇ ਬਾਰੇ, ਜਿਨ੍ਹਾਂ ਨੇ ਕੌਮ ਦੇ ਲਈ ਪਿਛਲੇ 1978 ਤੋਂ ਲੈ ਕੇ ਹੁਣ ਤੱਕ ਦਿਨ ਰਾਤ ਕਰਕੇ
ਸੇਵਾ ਕਰ ਰਹੇ ਨੇ। ਬੋਲੇ ਸੋਨਹਾਲ। ਵੀਰ ਤਰਲੋਚਨ ਸਿੰਘ ਤੇ ਇਸ ਸਾਰੇ ਪਰਿਵਾਰ ਦਾ ਸਿੱਖ ਕੌਮ ਸਦਾ ਅਦਬ ਕਰਦੀ ਹੈ ਤੇ ਕਰਦੀ ਰਹੇਗੀ, ਕਿਉਂਕਿ ਜਿਨ੍ਹਾਂ ਦੀ ਦਾਦਾ ਜੀ ਦੀ, ਪਿਤਾ ਜੀ ਦੀ ਕੁਰਬਾਨੀ ਉਹ ਸਾਨੂੰ ਹਰ ਰੋਜ਼ ਇਹ ਚੇਤੇ ਕਰਾਉਂਦੇ ਨੇ ਕਿ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ। ਅਸੀਂ ਇਹਨਾਂ ਨੇ ਇਤਿਹਾਸ ਰਚਿਆ ਇਸ ਪਰਿਵਾਰ ਨੇ, ਸੋ ਇਹਨਾਂ ਨੂੰ ਜੀ ਆਇਆਂ ਆਖਦੇ ਹੋਏ ਮੈਂ ਡਾਕਟਰ ਅਮਰਜੀਤ ਸਿੰਘ ਬਾਰੇ ਕੁਝ ਸ਼ਬਦ ਕਹਿ ਰਿਹਾ ਸੀ, ਜਿਨ੍ਹਾਂ ਨੇ 1978 ਤੋਂ ਲੈ ਕੇ ਜਿਹੜਾ 86 ਦਾ ਐਲਾਨਨਾਮਾ, ਉਸ ਤੋਂ ਬਾਅਦ ਇੱਥੇ ਆ ਕੇ ਵੀ ਜੋ ਇਹਨਾਂ ਨੇ ਸ਼ੁਰੂ ਕੀਤਾ ਹੈ, ਅੱਜ ਤੱਕ ਖਾਲਿਸਤਾਨ ਅਫੇਅਰ ਸੈਂਟਰ ਚਲਾ ਰਹੇ ਨੇ ਤੇ ਨਾਲ ਦੀ ਨਾਲ TV 84 ਜਿਹੜਾ ਉਹਦੇ ਸੰਚਾਲਕ ਨੇ। ਤੇ ਉੱਥੇ ਜਦੋਂ ਇਹਨਾਂ ਨੇ 2000 ਦੇ ਵਿੱਚ ਕੋਸ਼ਿਸ਼ ਕੀਤੀ ਸੀ ਕਿ ਵੈਟੀਕਨ ਸਟੇਟ ਦੀ ਤਰਜ਼ ਦੇ ਉੱਤੇ ਸਿੱਖਾਂ ਦੀ ਵੀ ਇੱਕ ਵੈਟੀਕਨ ਸਟੇਟ ਬਣਾਈ ਜਾਵੇ, ਪਰ ਉਹ ਪਾਕਿਸਤਾਨ ਦੀ ਗਵਰਨਮੈਂਟ ਵਿੱਚ ਹੇਰ ਫਦਲ ਹੋਣ ਕਰਕੇ ਉਹ ਸਿਰੇ ਨਹੀਂ ਚੜ ਸਕੀ। ਡਾਕਟਰ ਸਾਹਿਬ ਦੇ ਬੋਲਣ ਤੋਂ ਪਹਿਲਾਂ ਮੈਂ 5 ਕਾਰੇ ਫਿਰ ਖਾਲਿਸਤਾਨ ਦੇ ਛੱਡਾਂਗਾ। ਭਾਈ ਜਿਹੜੇ ਮੂੰਹ ਦੂਜੇ ਪਾਸੇ ਨੂੰ ਖੜ ਕੇ ਖੜੇ, ਗੁਰੂ ਦੇ ਮੁਖ ਗੁਰੂ ਵੱਲ ਨੂੰ ਮੂੰਹ ਕਰਕੇ ਜਕਾਰਿਆਂ ਦਾ ਜਵਾਬ ਦਿਓ। ਬੋਲੇ ਸੋਨਹਾਲ। ਖਾਲਿਸਤਾਨ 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 ਖਾਲਿਸਤਾਨ। ਅਸੀਂ ਆਪਣੇ ਸ਼ਹੀਦਾਂ ਦੀ ਉਹ ਯਾਦ ਦੇ ਵਿੱਚ ਅਸੀਂ ਆਪਣਾ ਉਹ ਘਰ ਖਾਲਿਸਤਾਨ ਲੈਣਾ ਹੈ। ਡਾਕਟਰ ਅਮਰਜੀਤ ਸਿੰਘ ਇਹਨਾਂ ਦਾ ਸਮਾਂ ਵੀ ਬਾਕੀ ਬੁਲਾ ਰਿਹਾ, ਜਿੰਨਾ ਬੇਨਤੀ ਕਰਦੇ ਕਿ ਸਮੇਂ ਦੀ ਨਜ਼ਾਕਤ ਨੂੰ ਪਛਾਣਦਿਆਂ ਹੋਇਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। डगमग छाड़ रे मन बोरा, अब तो जरे मरे सिद्ध पाई है, लीनो हाथ संदौरा। वाहिगुरु जी का खालसा वाहिगुरु जी की फतेह। कैलिफोर्निया दी कमर्शियल कैपिटल सिविक सेंटर दे बाहर पिछले लगभग 4 घंटे तो खालिस्तान दी सॉवरनिटी पातशाही दावा ਘੱਲੂਘਾਰਾ 84 ਦੇ ਸ਼ਹੀਦ ਸਿੰਘਾਂ ਸਿੰਘਣੀਆਂ ਦੀ ਯਾਦ ਵਿੱਚ ਜੁੜ ਬੈਠੇ ਖਾਲਸਾ ਜੀ। ਸਿਵਿਕ ਸੈਂਟਰ ਇੱਕ ਆਪਣੇ ਆਪ ਦੇ ਵਿੱਚ ਮੈਸੇਜ ਦੇ ਰਿਹਾ। ਇਹ ਉਹ ਥਾਂ ਹੈ ਜਿੱਥੇ 10 ਦਸੰਬਰ 1948 ਨੂੰ ਉਸ ਵੇਲੇ ਦੇ ਦੁਨੀਆ ਦੇ ਕੁੱਲ 50 ਮੁਲਕਾਂ ਦੇ ਨੁਮਾਇੰਦਿਆਂ ਨੇ ਮਿਲ ਬੈਠ ਕੇ ਚਾਰਟਰ ਆਫ ਹਿਊਮਨ ਰਾਈਟਸ ਐਲਾਨਿਆ ਸੀ, ਜਿਸ ਚਾਰਟਰ ਆਫ ਹਿਊਮਨ ਰਾਈਟਸ ਦੇ ਵਿੱਚ ਰਾਈਟ ਆਫ ਸੈਲਫ ਡਿਟਰਮੀਨੇਸ਼ਨ, ਸਵੈ ਨਿਰਣੇ ਦਾ ਹੱਕ ਇੱਕ ਮੁੱਢਲਾ ਹੱਕ ਮੰਨਿਆ ਗਿਆ ਸੀ। ਤੇ ਇਸ ਗੱਲ ਦਾ ਵੀ ਧਿਆਨ ਰਹੇ ਕਿ 28 ਫਰਵਰੀ ਨੂੰ ਇਸੇ ਸਿਵਿਕ ਸੈਂਟਰ 'ਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਸਿੰਘਾਂ ਸਿੰਘਣੀਆਂ ਨੇ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਪਾ ਕੇ ਦੱਸਿਆ ਕਿ 40 ਸਾਲ ਦਾ ਇਹ ਸਫ਼ਰ ਮਹਿਜ਼ ਸ਼ਹੀਦਾਂ ਨੂੰ ਯਾਦ ਕਰਨ ਤੱਕ ਮਹਦੂਦ ਨਹੀਂ ਹੈ। ਜਿਵੇਂ 20ਵੀਂ ਸਦੀ ਦੇ ਮਹਾਨ ਸਿੱਖ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੇ ਅਲਫਾਜ਼ ਸਨ, ਖਾਲਸਾ ਜੀ ਸ਼ਹੀਦਾਂ ਦੇ ਖੂਨ ਦਾ ਹੱਕ ਲੈਣੇ ਤੇ ਸ਼ਹੀਦਾਂ ਦੇ ਖੂਨ ਦਾ ਹੱਕ ਖਾਲਿਸਤਾਨ ਦੀ ਪ੍ਰਾਪਤੀ ਨਾਲ ਜੁੜਿਆ ਹੋਇਆ ਹੈ। ਇਸੇ ਧਰਤੀ ਦੇ ਉੱਤੇ ਸਿੱਖਾਂ ਨੇ ਇਹ ਮੈਸੇਜ ਗਲੋਬਲੀ ਦਿੱਤਾ ਹੈ ਕਿ ਹੁਣ 35 ਮਿਲੀਅਨ ਸਿੱਖ ਨੇਸ਼ਨ ਖਾਲਿਸਤਾਨ ਬਣਾਉਣ ਦੇ ਲਈ ਵਚਨਬੱਧ ਹੈ। ਅਸੀਂ ਯੂਨਾਈਟਿਡ ਨੇਸ਼ਨਸ ਦਾ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦਾ ਰਸਤਾ, ਇੰਟਰਨੈਸ਼ਨਲ ਲਾਅ ਦਾ ਰਸਤਾ, ਜਿਸ ਦੇ ਆਧਾਰ ਤੇ 50 ਮੁਲਕਾਂ ਤੋਂ ਵੱਧ ਕੇ, ਜੇ 1948 ਚ 50 ਮੁਲਕ ਸਨ ਤਾਂ ਅੱਜ ਯੂਨਾਈਟਿਡ ਨੇਸ਼ਨਸ ਹੈੱਡਕੁਆਰਟਰ ਦੇ ਬਾਹਰ 193 ਮੁਲਕਾਂ ਦੇ ਝੰਡੇ ਝੂਲਦੇ ਨੇ। ਜਦੋਂ ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ, ਬੇਸ਼ੱਕ ਅੱਜ ਤੋਂ ਠੀਕ 175 ਸਾਲ ਪਹਿਲਾਂ ਜਦੋਂ ਅਸੀਂ ਗਵਾਚੀ ਸੋਵਰਨਿਟੀ ਦੀ ਗੱਲ ਕਰਦੇ ਹਾਂ, ਡਾਕਟਰ ਇਕਤਾਰ ਕਰਾਮਤ ਚੀਮਾ ਨੇ ਉਸ ਆਈਡੀਅਲ ਰਾਜ ਦੀ ਗੱਲ ਕੀਤੀ ਜਿਹੜੀ ਸਰਕਾਰੇ ਖਾਲਸਾ ਜੀਓ ਦੇ ਰੂਪ 'ਚ ਮਹਾਰਾਜਾ ਰਣਜੀਤ ਸਿੰਘ ਦੀ ਕਮਾਂਡ ਥੱਲੇ ਉਸ ਪੰਜਾਬ ਦੀ ਧਰਤੀ ਤੇ, ਜਿਸ ਦੇ ਬਾਰਡਰ ਦਰਾਏ ਖੈਬਰ ਤੋਂ ਲੈ ਕੇ
ਸ਼ਿਕਾਰਪੁਰ ਤੋਂ ਲੈ ਕੇ ਤਿੱਬਤ ਤੱਕ ਤੇ ਸਤਲੁਜ ਦੇ ਪੈਰਾਂ ਤੱਕ ਮਹਦੂਦ ਸਨ। ਕੁਝ ਵਰੇ ਪਹਿਲਾਂ BBC ਨੇ ਦੁਨੀਆ ਦੇ ਹਿਸਟੋਰੀਅਨਸ ਨੂੰ ਇੱਕ ਚੈਲੰਜ ਦਿੱਤਾ ਹੈ ਕਿ ਲਗਭਗ 8000 ਸਾਲ ਦੀ ਇਨਸਾਨੀ ਤਾਰੀਖ ਦੇ ਵਿੱਚ ਕਿਹੜਾ ਰਾਜ ਆਦਰਸ਼ ਰਾਜ ਸੀ, ਉਸ ਦੇ ਉੱਤੇ ਆਪਣੀਆਂ ਲਿਖਤਾਂ ਭੇਜੋ। ਅਮਰੀਕਨ ਯੂਨੀਵਰਸਿਟੀ ਦੇ ਇੱਕ ਗੋਰੇ ਦਾ ਰਾਈਟ ਅਪ ਫਾਈਨਲੀ ਮੰਨਿਆ ਗਿਆ, ਜਿਸ ਨੇ ਕਿਹਾ ਕਿ 6000 ਸਾਲ ਦੀ ਇਨਸਾਨੀ ਤਾਰੀਖ ਮਹਾਰਾਜਾ ਰਣਜੀਤ ਸਿੰਘ ਦੇ ਰੂਪ 'ਚ ਜਿਹੜਾ ਰਾਜ ਸੀ ਉਹ ਇੱਕ ਆਦਰਸ਼ ਰਾਜ ਸੀ। ਮੈਰਿਟ ਦਾ ਆਧਾਰ ਸੀ, ਜੇਲਾਂ ਨਹੀਂ ਸਨ, ਕਿਸੇ ਨੂੰ ਫਾਂਸੀ ਨਹੀਂ ਦਿੱਤੀ ਗਈ ਔਰ ਬਿਨਾਂ ਜ਼ਾਤ, ਰੰਗ, ਨਸਲ, ਧਰਮ, ਜੈਂਡਰ ਦੇ ਵਿਤਕਰੇ ਦੇ ਸਾਰੇ ਉਸ ਸ਼ਹਿਰੀਆਂ ਨੂੰ ਪਰਸੂਟ ਆਫ ਹੈਪੀਨੈਸ ਦਾ ਹੱਕ ਸੀ। ਅਸੀਂ ਇਹੋ ਜਿਹੀ ਪਾਤਸ਼ਾਹੀ ਵਾਲਾ ਰਾਜ ਪਹਿਲਾਂ ਵੀ ਕਾਇਮ ਕੀਤਾ ਹੋਇਆ। ਔਰ ਜਿਵੇਂ ਜਦੋਂ ਅਸੀਂ ਗੁਰੂ ਸਾਹਿਬਾਨ ਦੇ ਮੈਸੇਜ ਦੀ ਗੱਲ ਕਰਦੇ, ਇਸ ਗੱਲ ਦਾ ਧਿਆਨ ਰਹੇ ਕਿ ਰਾਜ ਸ਼ਕਤੀ, ਮੈਂ ਕੁਝ ਜ਼ਿਲ੍ਹਿਆਂ ਦਾ ਹੈਡ ਆਫ ਦਾ ਸਟੇਟ ਸਿੱਖੀ ਸਰੂਪ ਵਾਲਾ ਹੋਏ, ਇਹਨੂੰ ਰਾਜ ਨਹੀਂ ਕਹਿੰਦੇ। ਉਹ ਤਾਂ ਮਨਮੋਹਨ ਸਿੰਘ ਵੀ 10 ਸਾਲ ਭਾਰਤ ਦਾ ਪ੍ਰਧਾਨ ਮੰਤਰੀ ਰਿਹਾ। ਪੰਜਾਬ ਦੇ ਪ੍ਰਧਾਨ ਜਿੰਨੇ ਚੀਫ ਮਿਨਿਸਟਰ ਰਹੇ ਨੇ ਹੁਣ ਤੱਕ ਸਾਰੇ ਪੱਗਾਂ ਵਾਲੇ ਨੇ। ਹੁਣ ਵੀ ਆ ਜਾਲੀ ਜੇ ਭੰਡ ਨੂੰ ਸਿਰ ਤੇ ਪੱਗ ਬਣਾ ਕੇ ਕੇਜਰੀਵਾਲ ਨੇ ਲਿਆ ਕੇ ਬਿਠਾ ਦਿੱਤਾ। ਇਸ ਸਭ ਦੇ ਬਾਵਜੂਦ ਅਸੀਂ ਕਿਉਂ ਇਸ ਨਿਸ਼ਾਨੇ ਤੇ, ਇਸ ਨਤੀਜੇ ਤੇ ਪਹੁੰਚੇ ਕਿ ਖਾਲਿਸਤਾਨ ਤੋਂ ਬਿਨਾਂ ਕੋਈ ਵੀ ਮਸਲਾ ਸਾਡਾ ਹੱਲ ਨਹੀਂ ਹੋ ਸਕਦਾ। ਤੁਸੀਂ ਜਿੰਨੇ ਕਿ ਇੱਥੇ ਆਏ ਹੋ ਸਾਰੇ ਹੀ ਕਮਿਟਡ ਹੋ। ਤੁਹਾਨੂੰ ਤੁਹਾਡਾ ਇਤਿਹਾਸ ਸੁਣਾਉਣਾ ਮੇਰਾ ਮਕਸਦ ਨਹੀਂ ਹੈ, ਪਰ ਕਈ ਵਾਰ ਇੱਕ ਪੰਛੀ ਝਾਤ ਇੰਪੋਰਟੈਂਟ ਹੁੰਦੀ ਹੈ। ਜਦੋਂ ਅਸੀਂ 1947 ਤੱਕ ਪਹੁੰਚਦੇ ਹਾਂ, ਸਿੱਖਾਂ ਨੂੰ ਸਿਰਫ 98 ਸਾਲ ਹੋਏ ਸਨ ਅੰਗਰੇਜ਼ਾਂ ਦੇ ਉਸ ਸੋਵਰਨਿਟੀ ਨੂੰ, ਜਿਹੜੀ ਕਿ ਉਹਨਾਂ ਨੇ ਸਿੱਖ ਸੋਵਰਨਿਟੀ ਨੂੰ ਸਵਾਲੋ ਕੀਤਾ। ਰੈਸਟ ਆਫ ਇੰਡੀਆ 200 ਸਾਲ ਤੋਂ ਉਹਨਾਂ ਦੀ ਗੁਲਾਮੀ 'ਚ ਸੀ। 1757 ਦੀ ਪਲਾਸੀ ਦੀ ਲੜਾਈ ਤੋਂ ਬਾਅਦ ਅੰਗਰੇਜ਼ਾਂ ਨੇ ਆਪਣੇ ਪੈਰ ਉੱਥੇ ਜਮਾ ਲਏ ਸਨ। ਪਰ ਅਸੀਂ ਤੀਸਰੀ ਧਿਰ ਸਾਂ, ਸਾਡੇ ਕੋਲ ਆਪਣਾ ਇਲੈਕਟੋਰੇਟ ਸੀ, ਸਿੱਖ ਨੁਮਾਇੰਦਿਆਂ ਦੀ ਚੋਣ ਸਿੱਖ ਵੋਟਰ ਕਰਦੇ ਸੀ। ਰਾਉਂਡ ਟੇਬਲ ਕਾਨਫਰੰਸਿਸ ਦੇ ਵਿੱਚ ਅਸੀਂ ਤੀਸਰੀ ਧਿਰ ਵਜੋਂ ਇਨਵਾਈਟੀ ਸਾਂ। ਲੇਕਿਨ ਜੋ ਕੁਝ ਸਾਡੀ ਉਸ ਦੌਰ ਦੀ ਲੀਡਰਸ਼ਿਪ ਨੇ ਜੋ ਮੌਕਾ ਗਵਾਇਆ, ਉਸ ਪ੍ਰਥਾਏ ਉਰਦੂ ਦਾ ਇੱਕ ਕਪਲੇਟ ਅਕਸਰ ਮੈਂ ਦੁਹਰਾਉਂਦਾ, ਜਿਹੜਾ ਸਾਰੀ ਕਹਾਣੀ ਬਿਆਨ ਕਰਦਾ ਹੈ कि वो वक्त भी देखा तारीख की घड़ियों ने, जब लम्हों ने खता की सदियों ने सजा पाई। इसके बावजूद 37 साल 47 तो 84 तक पीसफुल तरीके दे नाल साडी लीडरशिप ने यतन कीते कि कोई ऐसा फैडरल स्ट्रक्चर जिहड़ा आनंदपुर दा मता है, जिस दे लई धर्म युद्ध मोर्चा लगदा है, 2 ਲੱਖ ਦੇ ਕਰੀਬ ਗ੍ਰਿਫਤਾਰੀਆਂ ਹੁੰਦੀਆਂ ਨੇ, ਕਿ ਕੋਈ ਤਰੀਕਾ ਜਿਹਦੇ ਨਾਲ ਅਸੀਂ ਇਸ ਫੈਡਰਲ ਸਿਸਟਮ ਦੇ ਵਿੱਚ ਸਾਡਾ ਮਜ਼ਹਬ, ਸਾਡੀ ਜ਼ਬਾਨ, ਸਾਡੀ ਤਹਿਜ਼ੀਬ, ਸਾਡੀ ਗੈਰਤ, ਸਾਡੀ ਅਣਖ ਕਾਇਮ ਰਹਿ ਸਕੇ। ਪਰ ਜਵਾਬ ਮਿਲਿਆ ਜੂਨ ਦੇ ਪਹਿਲੇ ਹਫਤੇ, ਠੀਕ 40 ਸਾਲ ਪਹਿਲਾਂ, ਟੈਂਕਾਂ ਤੋਪਾਂ ਨਾਲ ਹਮਲਾ। ਔਰ ਇਸ ਘੱਲੂਘਾਰੇ ਦੇ 2 ਐਸਪੈਕਟ ਮੈਂ ਅਕਸਰ ਬਿਆਨਦਾ। ਇੱਕ ਸਾਡਾ ਪ੍ਰਾਈਡ ਹੈ। ਜਦੋਂ ਅਸੀਂ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲੇ, ਜਨਰਲ ਸੁਬੇਗ ਸਿੰਘ, ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ ਤੇ ਉਹਨਾਂ ਦੇ ਦਰਜਨਾਂ ਸਾਥੀ ਸਿੰਘਾਂ ਦਾ ਜ਼ਿਕਰ ਕਰਦੇ ਹਾਂ, ਤੇ ਫਿਰ ਦੁਸ਼ਮਣ ਦੀ ਲੈਂਗੁਏਜ ਦੇ ਵਿੱਚ ਦੁਸ਼ਮਣ ਨੇ ਜਿਵੇਂ ਉਹਨਾਂ ਨੂੰ ਟ੍ਰਿਬਿਊਟ ਦਿੱਤੀ, ਉਹ ਇਤਿਹਾਸ ਦੀ ਸਭ ਤੋਂ ਖੂਬਸੂਰਤ ਟ੍ਰਿਬਿਊਟ ਹੈ। ਗਿਵਿੰਗ ਦਾ ਐਡਵਰਸਰੀ ਹਿਸ ਡਿਊ, ਦੇ ਫੌਟ ਟੂ ਦਾ ਲਾਸਟ ਬ੍ਰੈਥ ਐਂਡ ਬੁਲੇਟ, ਅਖੀਰਲੇ ਸਾਹ ਤੇ ਅਖੀਰਲੀ ਗੋਲੀ ਤੱਕ ਜੂਝਣਾ। ਇਹ ਚਮਕੌਰ ਦੀ ਗੜੀ ਦੀ ਜੰਗ ਦਾ ਦੁਹਰਾ ਹੈ, ਜਿਹੜਾ ਸਾਡਾ ਫਖਰ ਹੈ। ਜੇ ਘੱਲੂਘਾਰੇ ਦਾ ਐਸਪੈਕਟ, ਜਿਵੇਂ ਹਜ਼ਾਰਾਂ ਬੇਗੁਨਾਹ ਸਿੱਖ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਭੁਜੰਗੀਆਂ ਭੁਜੰਗਣਾ ਨੂੰ ਸਿਰਫ ਦਰਬਾਰ ਸਾਹਿਬ ਦੀਆਂ ਪਰਿਕਰਮਾ 'ਚ ਹੀ ਨਹੀਂ, 37 ਇਤਿਹਾਸਕ ਗੁਰਦੁਆਰਿਆਂ ਦਾ ਜ਼ਿਕਰ ਅਸੀਂ ਕਾਊਂਟਰ ਵਾਈਟ ਪੇਪਰ ਵਿੱਚ ਕੀਤਾ ਸੀ। ਹੁਣ ਇਹ ਗਿਣਤੀ ਕਾਫੀ ਜ਼ਿਆਦਾ ਜਾਪਦੀ ਹੈ, ਪਰ ਇੱਕ ਗੱਲ ਜ਼ਾਹਰ ਹੈ ਕਿ 4 ਥਾਵਾਂ ਤੇ ਟੈਂਕ ਲਿਆਂਦੇ ਗਏ। ਵਿਜੰਤਾ ਟੈਂਕ 1 ਦਰਜਨ ਤੋਂ 1.5 ਡਜ਼ਨ ਦਰਬਾਰ ਸਾਹਿਬ ਦੀਆਂ ਪਰਿਕਰਮਾ 'ਚ, ਗੁਰਦੁਆਰਾ ਤਰਨਤਾਰਨ ਸਾਹਿਬ ਦੀਆਂ ਪਰਿਕਰਮਾ 'ਚ ਟੈਂਕ ਲਿਆਂਦੇ ਗਏ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ ਦੀਆਂ ਪਰਿਕਰਮਾ 'ਚ ਟੈਂਕ ਲਿਆਂਦੇ ਗਏ, ਗੁਰਦੁਆਰਾ ਮੁਕਤਸਰ ਸਾਹਿਬ ਦੀਆਂ ਪਰਿਕਰਮਾ 'ਚ ਟੈਂਕ ਲਿਆਂਦੇ ਗਏ। ਔਰ ਜਿਸ ਕਦਰ ਜ਼ੁਲਮ ਇਹਨਾਂ ਨੇ ਕੀਤਾ
ਔਰ ਉਸ ਚੋਂ ਹੀ ਇਹ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਜਿਨ੍ਹਾਂ ਦੇ ਲਫ਼ਜ਼ ਨੇ ਕਿ ਅਸੀਂ ਇਹਨਾਂ ਦੇ ਨਾਲ ਰਹਿਣਾ ਚਾਹੁੰਦੇ ਹਾਂ ਪਰ ਬਰਾਬਰ ਦੇ ਸ਼ਹਿਰੀ ਬਣ ਕੇ। ਜਿਸ ਦਿਨ ਭਾਰਤੀ ਫੌਜ ਦੇ ਪੈਰ ਦਰਬਾਰ ਸਾਹਿਬ ਦੀ ਹਦੂਦ ਵਿੱਚ ਪਏ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਜਦੋਂ ਕਿਸੇ ਇਮਾਰਤ ਦੀ ਨੀਂਹ ਰੱਖੀ ਜਾਂਦੀ ਹੈ ਫਿਰ ਕੋਈ ਡਿਬੇਟ ਨਹੀਂ ਹੁੰਦੀ ਕਿ ਭਾਈ ਇਸ ਦਾ, ਫਿਰ ਤਾਂ ਇਹ ਡਿਬੇਟ ਤਾਂ ਹੋ ਸਕਦੀ ਹੈ ਕਿ ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵੇ ਮੀਤਾ। ਭਾਈ ਗੁਰਦਾਸ ਜੀ ਕਿ ਸਾਡੀ ਸਟ੍ਰੈਟਜੀ, ਸਾਡੀ ਵਿਉਂਤਬੰਦੀ, ਸਾਡੇ ਢੰਗ ਕੀ ਹੋਣ, ਇਸ ਦੇ ਉੱਤੇ ਡਿਬੇਟ ਹੋ ਸਕਦੀ ਹੈ। ਪਰ ਇਹ ਇਸ਼ੂ ਜੂਨ ਦੇ ਪਹਿਲੇ ਹਫਤੇ ਖਤਮ ਹੋ ਗਿਆ ਸੀ। ਅੱਜ ਜੇ ਖਾਲਿਸਤਾਨ ਤੋਂ ਇਲਾਵਾ ਕੋਈ ਕਿਸੇ ਹੱਲ ਦੀ ਗੱਲ ਕਰਦੇ ਜਾਂ ਉਹ ਸਿਰੇ ਦਾ ਬੇਈਮਾਨ ਹੈ ਜਾਂ ਉਹ ਸਿਰੇ ਦਾ ਮੂਰਖ ਹੈ, ਇਸ ਤੋਂ ਇਲਾਵਾ ਕੋਈ ਤੀਸਰਾ ਲਫ਼ਜ਼ ਨਹੀਂ ਹੈ। ਅੱਜ ਜਦੋਂ ਅਸੀਂ 15 ਜੂਨ ਦੇ ਦਿਨ ਇੱਥੇ ਇਕੱਠੇ ਹੋਏ ਹਾਂ, ਮੇਰੇ ਸੱਜੇ ਖੱਬੇ ਇੱਕ ਪਾਸੇ ਭਾਈ ਅਵਤਾਰ ਸਿੰਘ ਖੰਡਾ ਦੀ ਤਸਵੀਰ ਹੈ, ਇੱਕ ਪਾਸੇ ਭਾਈ ਹਰਦੀਪ ਸਿੰਘ ਨਿੱਜਰ ਦੀ ਹੈ। ਠੀਕ ਅੱਜ ਤੋਂ 1 ਸਾਲ ਪਹਿਲਾਂ 15 ਜੂਨ 2023 ਨੂੰ ਯੂਕੇ ਦੇ ਬਰਮਿੰਗਮ ਸ਼ਹਿਰ 'ਚ ਭਾਈ ਅਵਤਾਰ ਸਿੰਘ ਖੰਡਾ ਨੂੰ ਉਸ ਤਰੀਕੇ ਦੇ ਕੈਮੀਕਲ ਦੇ ਸਹਾਰੇ ਸ਼ਹੀਦ ਕੀਤਾ ਗਿਆ ਜਿਹੜਾ KGB ਵਰਤਦੀ ਰਹੀ ਹੈ ਪੋਲੀਟੀਕਲ ਡਿਸੀਡੈਂਟਸ ਦੇ ਉੱਤੇ, ਤੇ ਜੋ ਕੁਝ ਰਾਹ ਕਰ ਰਹੀ ਹੈ ਉਹ ਬਿਲਕੁਲ KGB ਦੇ ਪਦ ਚਿੰਨ੍ਹਾਂ ਤੇ ਹੈ। ਔਰ ਠੀਕ 3 ਦਿਨ ਬਾਅਦ 18 ਜੂਨ ਨੂੰ ਗੁਰੂ ਨਾਨਕ ਗੁਰਦੁਆਰਾ ਸਾਹਿਬ ਜਿਸ ਦੇ ਮੁੱਖ ਸੇਵਾਦਾਰ ਭਾਈ ਹਰਦੀਪ ਸਿੰਘ ਨਿੱਜਰ, ਇੱਕ ਪਵਿੱਤਰ ਰੂਹ, ਇੱਕ ਨਿਸ਼ਕਾਮ ਸੇਵਕ ਜਿਸ ਨੇ ਕੋਵਿਡ-19 ਦੇ ਚਲਦਿਆਂ ਹਿੰਦੂ, ਮੁਸਲਮਾਨ, ਗੈਰ ਸਿੱਖ ਵਿਦਿਆਰਥੀਆਂ ਦੇ ਘਰਾਂ ਤੱਕ ਵੀ ਸਾਰੀਆਂ ਲੋੜਵੰਦ ਚੀਜ਼ਾਂ ਪਹੁੰਚਾਈਆਂ, ਜਿਹੜੇ ਜਾਂ ਲੰਗਰ ਵਿੱਚ ਸੇਵਾ ਵਿੱਚ ਹੁੰਦੇ ਸਨ ਜਾਂ ਜੋੜਿਆਂ ਵਿੱਚ ਹੁੰਦੇ ਸਨ, ਉਹਨਾਂ ਦਾ ਕੋਲਡ ਬਲੱਡਡ ਮਰਡਰ ਇਹ 18 ਜੂਨ ਨੂੰ। ਔਰ ਠੀਕ 3 ਮਹੀਨੇ ਬਾਅਦ ਜਦੋਂ 18 ਸਤੰਬਰ ਨੂੰ ਜਸਟਿਨ ਟਰੂਡੋ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਖਲੋ ਕੇ ਇਹ ਕਹਿੰਦੇ ਨੇ ਕਿ ਇਹ ਇੰਡੀਅਨ ਏਜੰਟ ਇਸ ਦੇ ਬਿਹਾਈਂਡ ਨੇ, ਇਸ 1 ਸਾਲ ਦੇ ਵਿੱਚ ਬਹੁਤ ਵੱਡੀਆਂ ਤਬਦੀਲੀਆਂ ਹੋਈਆਂ ਨੇ। ਮੈਂ ਸਮਝਦਾ ਕਿ 40 ਵਰਿਆਂ ਬਾਅਦ ਅੱਜ ਦੁਨੀਆ ਦੇ ਵਿੱਚ ਨੈਰੇਟਿਵ ਬਦਲਿਆ। ਤੁਸੀਂ ਅਮਰੀਕਾ ਦੀਆਂ ਲਾਅ ਐਨਫੋਰਸਮੈਂਟ ਏਜੰਸੀਜ਼ ਪਿਛਲੇ 1 ਸਾਲ 'ਚ ਮੈਨੂੰ 2 ਮੀਟਿੰਗਸ ਜਿਹੜੀਆਂ ਹਾਇਰ ਲੈਵਲ ਦੇ ਉੱਤੇ FBI, ਹੋਮਲੈਂਡ ਸਿਕਿਉਰਿਟੀ, ਜਸਟਿਸ ਡਿਪਾਰਟਮੈਂਟ ਔਰ ਕੁਝ ਉਹਨਾਂ ਦੇ ਵਿੱਚ CIA ਦੇ ਆਫੀਸ਼ੀਅਲਸ ਵੀ ਉਹਨਾਂ ਦੇ ਨਾਲ ਸਾਡੇ ਸਿੱਖ ਡੈਲੀਗੇਸ਼ਨਸ ਮਿਲੇ ਨੇ। ਉਹਨਾਂ ਦੋਨਾਂ ਮੀਟਿੰਗਸ ਤੋਂ ਇੱਕ ਗੱਲ ਜ਼ਾਹਰ ਹੈ, ਬੇਸ਼ੱਕ ਤੁਸੀਂ ਵਾਕਿਫ ਹੋ ਕਿ ਨਵੰਬਰ ਦੇ ਮਹੀਨੇ ਫਾਈਨੈਂਸ਼ੀਅਲ ਟਾਈਮਜ਼ ਨੇ ਇੰਕਸ਼ਾਫ ਕੀਤਾ ਹੈ ਕਿ ਕਿਵੇਂ ਅਮਰੀਕਾ ਦੇ ਜਸਟਿਸ ਡਿਪਾਰਟਮੈਂਟ ਨੇ ਨਿਊਯਾਰਕ ਦੀ ਅਦਾਲਤ ਦੇ ਵਿੱਚ ਨਿਖਲ ਗੁਪਤਾ ਦੇ ਖਿਲਾਫ ਕਿ ਕਿਵੇਂ ਉਹ ਇੱਕ ਕੰਟਰੈਕਟ ਕਿਲਰ ਗੁਰਪਤਵੰਤ ਸਿੰਘ ਪੰਨੂ ਮਰਡਰ ਪਲਾਟ ਜਿਹੜਾ ਅਮਰੀਕਨ ਏਜੰਸੀਆਂ ਦੀ ਮੁਸਤੈਦੀ ਨੇ ਜਿਸ ਨੂੰ ਫਾਈਲ ਕੀਤਾ ਕਿ ਕਿੰਨਾ ਵੱਡਾ ਉਹ ਕਾਂਡ ਕਰਨ ਜਾ ਰਹੇ ਸਨ। ਇਸ ਸਭ ਦੇ ਬਾਵਜੂਦ ਅੱਜ ਵੀ ਅਸੀਂ ਦੇਖਦੇ ਹਾਂ ਨਰਿੰਦਰ ਮੋਦੀ ਦੁਬਾਰਾ ਪ੍ਰਧਾਨ ਮੰਤਰੀ ਬਣੇ, ਭਾਵੇਂ ਸੀਟਾਂ 240 ਮਿਲੀਆਂ ਨੇ। ਪਹਿਲਾ ਆਰਡਰ ਉਹਨੇ ਕੀਤਾ ਕਿ ਅਜੀਤ ਡੋਵਾਲ ਜਿਹੜਾ ਕਿਲਰ ਸਪਾਈ ਮਾਸਟਰ ਹੈ ਉਸ ਦੀ ਟਰਮ ਵਧਾ ਦਿੱਤੀ ਗਈ ਹੈ ਇਨਡੈਫੀਨੇਟਲੀ ਜਦੋਂ ਤੱਕ ਇਹ ਪ੍ਰਧਾਨ ਮੰਤਰੀ ਰਹੇਗਾ। ਔਰ ਜੇ ਤੁਸੀਂ ਚੇਨ ਆਫ ਕਮਾਂਡ ਦੇਖੋ, ਜਦੋਂ ਟ੍ਰਾਂਸਨੈਸ਼ਨਲ ਰਿਪਰੈਸ਼ਨ ਦੀ ਅਸੀਂ ਗੱਲ ਕਰਦੇ ਹਾਂ, ਇਹ ਆਰਡਰ ਸਿੱਧੇ ਪ੍ਰਾਈਮ ਮਿਨਿਸਟਰ ਦੇ ਹੁੰਦੇ ਨੇ, ਮੋਦੀ, ਅਮਿਤ ਸ਼ਾਹ ਔਰ ਅਜੀਤ ਡੋਵਾਲ ਜਿਹਦੇ ਕੋਲ ਕੈਬਨਿਟ ਰੈਂਕ ਦਾ ਪੋਰਟਫੋਲੀਓ ਹੈ। ਫਿਰ ਦਿਨਕਰ ਗੁਪਤਾ ਜਿਹੜਾ ਪੰਜਾਬ ਦੇ ਵਿੱਚ DGP ਪੁਲਿਸ ਰਿਹਾ, ਤੇ ਤੁਹਾਨੂੰ ਯਾਦ ਹੋਏਗਾ ਕਿ ਜਦੋਂ 9 ਨਵੰਬਰ 2019 ਨੂੰ ਗੁਰੂ ਨਾਨਕ ਸਾਹਿਬ ਦੇ 550 ਸਾਲਾ ਪ੍ਰਕਾਸ਼ ਪੁਰਬ ਦੇ ਮੌਕੇ ਤੇ ਕਰਤਾਰਪੁਰ ਸਾਹਿਬ ਕੋਰੀਡੋਰ ਖੋਲਣ ਦਾ ਐਲਾਨ ਇਮਰਾਨ ਖਾਨ ਦੀ ਹਕੂਮਤ ਨੇ ਕੀਤਾ। ਦਿਨਕਰ ਗੁਪਤਾ ਪੰਜਾਬ ਦਾ DGP ਦਾ ਮੁਖੀ ਸੀ, DGP ਸੀ। ਇਸ ਨੇ ਕਿਹਾ ਸੀ ਕਿ ਦਹਿਸ਼ਤਗਰਦੀ ਦੇ ਦਰਵਾਜ਼ੇ ਖੋਲੇ ਗਏ, ਜਿਹੜਾ ਸਵੇਰੇ ਮੱਥਾ ਟੇਕਣ ਜਾਏਗਾ ਸ਼ਾਮ ਤੱਕ ਮੁੜਦਿਆਂ ਉਹ ਦਹਿਸ਼ਤਗਰਦ ਬਣੇਗਾ। ਉਹਨੂੰ ਬੰਬ ਅਸੈਂਬਲ ਕਰਨ ਦੀ ਟ੍ਰੇਨਿੰਗ ਵੀ ਦਿੱਤੀ ਜਾ ਸਕਦੀ ਹੈ, ਉਹਨੂੰ ਸ਼ੂਟਿੰਗ ਦੀ ਟ੍ਰੇਨਿੰਗ ਵੀ ਦਿੱਤੀ ਜਾ ਸਕਦੀ ਹੈ। ਉਹ NIA ਚੀਫ ਦਿਨਕਰ ਗੁਪਤਾ ਔਰ ਸਾਮੰਤ ਗੋਇਲ ਜਿਹੜਾ ਰਾਹ ਦਾ ਚੀਫ ਸੀ, ਜਿਹੜਾ 30 ਜੂਨ ਨੂੰ ਰਿਟਾਇਰ ਹੁੰਦਾ, ਜਦੋਂ ਕਿ 18 ਜੂਨ ਨੂੰ ਆਲਰੇਡੀ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਹੋ ਚੁੱਕੀ ਹੈ। ਔਰ ਜਿਹੜੀ ਰਿਪੋਰਟਿੰਗ ਵਾਸ਼ਿੰਗਟਨ ਪੋਸਟ ਨੇ ਕੀਤੀ ਹੈ, ਵਿਕਰਮ ਯਾਦਵ ਜਿਹੜਾ ਇਹਨਾਂ ਦਾ ਕੋਈ ਲੋ ਲੈਵਲ ਰਾਹ ਦਾ ਬੰਦਾ ਹੈ,
ਜਿਹਦੇ ਰਾਹੀਂ ਇਹ ਸਾਰਾ ਕੰਮ ਕਰਵਾਇਆ ਗਿਆ। ਸੋ ਅੱਜ ਇਹ ਲੜਾਈ ਸਿਰਫ ਪੰਜਾਬ ਦੀਆਂ ਜਾਂ ਭਾਰਤ ਦੀਆਂ ਹੱਦਾਂ ਤੱਕ ਨਹੀਂ ਹੈ, ਇਹ ਟ੍ਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮ ਕਿੱਥੋਂ ਤੱਕ ਪਹੁੰਚ ਚੁੱਕਾ ਹੈ ਤੁਹਾਡੇ ਸਾਹਮਣੇ ਹੈ। ਔਰ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ ਡਾਕਟਰ ਜਸਮੀਤ ਕੌਰ ਬੈਂਸ ਨੂੰ, ਜਿਹੜੇ ਲੋਕਲ ਜਿਹੜੇ ਨੇ ਅਸੈਂਬਲੀ ਵੂਮਨ ਨੇ, ਉਹਨਾਂ ਨੇ ਇਸ ਪੀਰੀਅਡ 'ਚ 3 ਬਿੱਲ ਅਸੈਂਬਲੀ ਦੇ ਵਿੱਚ ਕੈਲੀਫੋਰਨੀਆ ਦੀ ਪਾਸ ਕਰਵਾਏ ਨੇ। ਨਵੰਬਰ 84 ਨੂੰ ਸਿੱਖ ਜੈਨੋਸਾਈਡ ਰੈਕਗਨਾਈਜ਼ ਕਰਨਾ, ਟ੍ਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ। ਔਰ ਬੀਤੇ ਕੱਲ ਮੇਰੇ ਪਿੱਛੇ ਹੀ ਭਾਈ ਰਵਿੰਦਰ ਸਿੰਘ ਲਿਤੜਾ ਦੇ ਪਿਤਾ ਜੀ ਬਾਪੂ ਜੀ ਵੀ ਬੈਠੇ ਨੇ। ਪਿਛਲੇ ਕੱਲ ਜਿਹੜੀ ਕੈਲੀਫੋਰਨੀਆ ਅਸੈਂਬਲੀ ਨੇ 4 ਫਰਵਰੀ 1986 ਦਾ ਦਿਨ ਸਾਕਾ ਨਕੋਦਰ ਡੇ ਵਜੋਂ ਰੈਕਗਨਾਈਜ਼ ਕੀਤਾ। ਸੋ ਕੰਮ ਮਲਟੀਪਲ ਲੈਵਲਸ ਤੇ ਹੋ ਰਿਹਾ ਹੈ, ਨਿਰਾਸ਼ਤਾ ਦੀ ਲੋੜ ਨਹੀਂ ਹੈ। ਪਹਿਲੀ ਗੱਲ ਸਾਨੂੰ ਇਹ ਸਮਝ ਲੈਣੀ ਚਾਹੀਦੀ ਹੈ ਕਿ ਖਾਲਿਸਤਾਨ ਤੋਂ ਬਿਨਾਂ ਸਿੱਖਾਂ ਦਾ ਕੋਈ ਮਸਲਾ ਹੱਲ ਨਹੀਂ ਹੋਣਾ, ਇਸ ਦੇ ਉੱਤੇ ਕੋਈ ਡਿਬੇਟ ਨਹੀਂ ਹੈ। ਦੂਸਰਾ, ਮੈਂ ਸਮਝਦਾ ਹਾਂ ਸਾਡੇ ਸਾਹਮਣੇ ਅਨੰਦਪੁਰ ਸਾਹਿਬ ਦਾ ਮਾਡਲ ਹੈ, ਜਿੱਥੇ ਭਾਈ ਨੰਦ ਲਾਲ ਕਲਮ ਚਲਾ ਰਹੇ ਨੇ, ਆਪਣੇ ਪਿਆਰੇ ਪ੍ਰੀਤਮ ਨੂੰ ਰਿਝਾ ਰਹੇ ਨੇ, ਗੁਰੂ ਨੂੰ ਬਹੁਤ ਪਿਆਰੇ ਲੱਗਦੇ ਨੇ। ਜੇ ਫਾਈਨਲ ਘੇਰਾ ਪੈਂਦਾ, ਹਥਿਆਰ ਵੰਡੇ ਜਾ ਰਹੇ ਨੇ, ਭਾਈ ਨੰਦ ਲਾਲ ਵੀ ਸ਼ਸਤਰ ਮੰਗਦੇ ਨੇ, ਗੁਰੂ ਸਾਹਿਬ ਕਹਿੰਦੇ ਨੇ ਨਹੀਂ ਭਾਈ ਸਾਹਿਬ ਤੁਸੀਂ ਕਲਮ ਹੀ ਚਲਾਓ। ਭਾਈ ਕਨਈਆ ਜੀ ਜਿਹੜੇ ਪਾਣੀ ਦੀ ਮਸ਼ਕ ਨਾਲ ਸੱਜਣ ਔਰ ਦੁਸ਼ਮਣ ਹਰ ਇੱਕ ਨੂੰ ਜਦੋਂ ਕਹਿੰਦੇ ਨੇ ਕਿ ਤੈਨੂੰ ਪਿਆ ਪਿਲਾਵਾਂ ਪਾਣੀ ਮੇਰੇ ਦਿਲ ਦੇ ਸਾਈਂ, ਮੈਨੂੰ ਤੇਰੇ ਬਿਨਾ ਸਤਿਗੁਰੂ ਹੋਰ ਕੋਈ ਤੁਹਾਡੇ ਬਿਨਾ ਨਜ਼ਰ ਹੀ ਨਹੀਂ ਆਉਂਦਾ, ਉਹ ਵੀ ਆਨੰਦਪੁਰ ਦੀ ਸਿਟੀ ਆਫ ਬਲਿਸ ਚ ਵਸਦੇ ਨੇ। ਤੇ ਭਾਈ ਬਚਿੱਤਰ ਸਿੰਘ ਦਾ ਨਾਗਣੀ ਬਰਛਾ ਜਿਹੜਾ ਮਸਤ ਹਾਥੀਆਂ ਦੇ ਰਾਹ ਮੋੜ ਰਿਹਾ ਹੈ, ਉਹਨਾਂ ਦੇ ਹੰਕਾਰ ਨੂੰ ਭੰਨ ਰਿਹਾ ਹੈ, ਉਹ ਗੁਰੂ ਕਾ ਲਾਡਲਾ ਪੰਥ ਜਿਹੜਾ ਉਸੇ ਆਨੰਦਪੁਰ ਦੀ ਧਰਤੀ ਦੇ ਉੱਤੇ ਸਾਰੇ ਆਪੋ ਆਪਣੇ ਫਰਜ਼ ਸਰੰਜਾਮ ਦੇ ਰਹੇ ਨੇ। ਮੈਂ ਸਮਝਦਾ ਕਿ ਘਰਾਂ ਤੋਂ ਸਾਡੇ ਗੱਲ ਸ਼ੁਰੂ ਹੁੰਦੀ, ਅਸੀਂ ਬਹੁਤ ਵਾਰ ਨਿਰਾਸ਼ ਹੁੰਦੇ। ਸ਼੍ਰੋਮਣੀ ਕਮੇਟੀ ਦਿੱਲੀ, ਅੱਜ ਹਾਲ ਇਹ ਹੈ ਕਿ ਸਾਡੀਆਂ 4 ਪ੍ਰੋਮੀਨੈਂਟ ਕਮੇਟੀਆਂ ਤਖਤ ਹਜ਼ੂਰ ਸਾਹਿਬ ਬੋਰਡ, ਪਟਨਾ ਸਾਹਿਬ ਪ੍ਰਬੰਧਕ ਬੋਰਡ, ਦਿੱਲੀ ਗੁਰਦੁਆਰਾ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਧੀ RSS ਦੇ ਕੰਟਰੋਲ 'ਚ ਹੈ, ਇਹਦੇ ਬਾਰੇ ਕੋਈ ਸ਼ੱਕ ਨਹੀਂ। ਤੇ ਜਿਹੜਾ ਬਾਦਲਾਂ ਦਾ ਕੰਟਰੋਲ ਹੈ, ਇਹਨਾਂ ਨੇ ਸਿੱਖੀ ਦੀਆਂ ਜੜ੍ਹਾਂ 'ਚ ਕਿੰਨਾ ਤੇਲ ਦਿੱਤਾ ਹੈ ਤੁਹਾਡੇ ਤੋਂ ਬਿਹਤਰ ਕੋਈ ਨਹੀਂ ਜਾਣਦਾ। ਇਹਦੇ ਬਾਵਜੂਦ ਜੇ ਪੰਜਾਬ ਦੇ ਅੰਦਰ 2 ਹਲਕਿਆਂ 'ਚ ਫਰੀਦਕੋਟ ਔਰ ਖਡੂਰ ਸਾਹਿਬ, ਗੱਲ ਇਹ ਨਹੀਂ ਹੈ ਕਿ ਉਹਨਾਂ ਨੇ ਇਲੈਕਸ਼ਨ ਖਾਲਿਸਤਾਨ ਦੇ ਮੁੱਦੇ ਤੇ ਲੜੀ ਜਾਂ ਨਹੀਂ ਲੜੀ, ਜਾਂ ਕੱਲ ਨੂੰ ਉਹ ਖਾਲਿਸਤਾਨ ਦੀ ਗੱਲ ਕਰਨਗੇ ਜਾਂ ਨਹੀਂ ਕਰਨਗੇ। ਇਹ ਪੰਜਾਬ ਦੀ ਉਹ ਸਪਿਰਿਟ ਹੈ, ਪੰਜਾਬ ਦੀ ਧਰਤੀ ਦਾ ਬਦਲਿਆ ਹੋਇਆ ਉਹ ਖਮੀਰ ਹੈ, ਜਿਸ ਧਰਤੀ ਦੇ ਉੱਤੇ ਗੁਰੂ ਨਾਨਕ ਸਾਹਿਬ ਨੇ ਬਾਬਰ ਦੀਆਂ ਵਾਗਾਂ ਨੂੰ ਫੜ ਕੇ ਕਿਹਾ ਸੀ ਕਿ ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਏ ਸੀ ਸੱਚ ਕੀ ਬੇਲੇ। ਦਿੱਲੀ ਦੇ ਹਾਕਮਾਂ ਨੂੰ ਵੰਗਾਰਦਿਆਂ ਫਰਮਾਇਆ ਸੀ ਰਾਜੇਸ਼ੀ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਓ, ਰਤ ਪਿੱਤ ਕੁੱਤੇ ਹੋ ਚਟ ਜਾਓ। ਉਸ ਧਰਤੀ ਤੇ ਗੁਰੂ ਨਾਨਕ ਨਾਮ ਲੇਵਾ ਅੱਜ ਵੀ ਇਹ ਕੁਝ ਚੀਜ਼ਾਂ ਸਿੰਬੋਲਿਕ ਹੁੰਦੀਆਂ ਨੇ। ਖਡੂਰ ਸਾਹਿਬ ਫਰੀਦਕੋਟ ਦੇ ਸਧਾਰਨ ਕਿਰਤੀ ਗੁਰਸਿੱਖਾਂ ਨੇ ਦੱਸਿਆ ਕਿ ਉਸ ਧਰਤੀ ਦੇ ਉੱਤੇ, ਔਰ ਇਸ ਨੇ 2 ਗੱਲਾਂ ਜਦੋਂ ਮੈਂ ਖਾਲਿਸਤਾਨ ਰੈਫਰੈਂਡਮ ਦੀ ਔਰ ਖਾਸ ਤੌਰ ਤੇ ਸਿੱਖ ਫਾਰ ਜਸਟਿਸ ਦੀ ਸਰਾਹਨਾ ਕਰਦਾ, ਉਹਨਾਂ ਨੇ ਮਿੱਥ ਤੋੜੇ ਨੇ। 40 ਸਾਲ ਤੋਂ ਐਕਟਿਵਿਸਟ ਹੋਣ ਦੇ ਨਾਤੇ ਮੈਨੂੰ ਪਤਾ ਹੈ ਇੱਕ ਪੀਰੀਅਡ ਐਸਾ ਆਇਆ 1995 ਤੋਂ ਬਾਅਦ ਇੰਨੀ ਡੀਮੋਰਲਾਈਜੇਸ਼ਨ ਸੀ, ਜਦੋਂ ਅਸੀਂ ਗੱਲ ਵੀ ਕਰਨੀ ਤਾਂ ਬਹੁਤਿਆਂ ਨੇ ਕਹਿਣਾ ਆਪਣੀਆਂ ਦੁਕਾਨਾਂ ਖੋਲੀਆਂ ਹੋਈਆਂ ਨੇ, ਇਹਨਾਂ ਦੀ ਬ੍ਰੈਡ ਐਂਡ ਬਟਰ ਇਹਦੇ ਚੋਂ ਨਿਕਲਦਾ, ਇਹਨਾਂ ਕੋਲ ਕੋਈ ਹੋਰ ਚਾਰਾ ਨਹੀਂ। ਪਰ ਜਦੋਂ ਖਾਲਿਸਤਾਨ ਰੈਫਰੈਂਡਮ ਦੇ ਲਈ ਲੱਖਾਂ ਲੋਕ ਧਾ ਕੇ ਨਿਕਲੇ, ਇੰਗਲੈਂਡ ਤੋਂ ਸ਼ੁਰੂ ਹੋਇਆ, ਯੂਰਪ 'ਚ ਹੁੰਦਾ ਹੋਇਆ, ਕੈਨੇਡਾ, ਸੈਨ ਫਰਾਂਸਿਸਕੋ, ਸੈਕਰਾਮੈਂਟੋ, ਇਹ ਮਿੱਥ ਟੁੱਟ ਗਿਆ। ਇਹ ਮੈਸੇਜ ਗਿਆ ਕਿ 5 ਮਿਲੀਅਨ ਸਿੱਖ ਡਾਇਸਪੋਰਾ ਖਾਲਿਸਤਾਨ ਲੈਣ ਦੇ ਲਈ ਵਚਨਬੱਧ ਹੈ। ਦੂਸਰਾ, ਬੇਸ਼ੱਕ ਇੰਡੀਆ ਨੇ ਟ੍ਰਾਂਸਨੈਸ਼ਨਲ ਰਿਪਰੈਸ਼ਨ ਦਾ ਸਹਾਰਾ ਲੈ ਕੇ ਭਾਈ ਪਰਮਜੀਤ ਸਿੰਘ ਪੰਜਵੜ ਨੂੰ ਮਈ ਦੇ ਮਹੀਨੇ ਲਾਹੌਰ 'ਚ ਸ਼ਹੀਦ ਕੀਤਾ, ਭਾਈ ਅਵਤਾਰ ਸਿੰਘ ਖੰਡਾ ਨੂੰ ਅੱਜ ਦੇ ਦਿਨ ਬਰਮਿੰਗਮ ਸ਼ਹੀਦ ਕੀਤਾ, 18 ਜੂਨ ਨੂੰ ਭਾਈ ਹਰਦੀਪ ਸਿੰਘ ਨਿੱਜਰ ਨੂੰ ਸ਼ਹੀਦ ਕੀਤਾ। ਪਰ ਅੱਜ ਇੰਡੀਆ ਕਟਹਿਰੇ ਦੇ ਵਿੱਚ ਖੜਾ ਹੈ ਐਜ਼ ਏ ਰੋਗ ਸਟੇਟ। ਅਸੀਂ ਯਤਨ ਕਰ ਰਹੇ ਸੀ ਕਿ ਜੀ ਸਾਨੂੰ ਇਹ ਆਤੰਕਵਾਦੀ, ਅਲਗਾਵਵਾਦੀ, ਉਗਰਵਾਦੀ, ਪਤਾ ਨਹੀਂ ਕੀ ਵਾਦੀ ਬਣਾਇਆ ਹੋਇਆ, ਅਸੀਂ ਆਪਣਾ ਨੈਰੇਟਿਵ ਨਹੀਂ ਸੀ ਸਿੱਧ ਸਕਦੇ। ਅੱਜ ਇੰਡੀਆ ਰੌਕ ਸਟੇਟ ਹੈ। ਖਾਲਸਾ ਪੰਥ
ਸਾਡੀ ਪਛਾਣ ਦੁਨੀਆ ਭਰ ਦੇ ਵਿੱਚ ਕੋਵਿਡ-19 ਤੋਂ ਬਾਅਦ ਜਿਵੇਂ ਸਾਡਾ ਹਿਊਮੈਨਿਟੇਰੀਅਨ ਕੰਮ ਰੈਕਗਨਾਈਜ਼ ਹੋਇਆ ਹੈ, ਜਿਵੇਂ ਸਾਡੀ ਤਾਕਤ ਅੱਜ ਦੁਨੀਆ ਦੇ ਵਿੱਚ ਮੰਨੀ ਜਾਂਦੀ ਹੈ, ਇਹ ਗੁਰੂ ਦੀ ਕਲਾ ਹੈ। ਪੰਜਾਬ ਦੀ ਧਰਤੀ ਤੇ ਬੇਸ਼ੱਕ ਨੌਜਵਾਨ ਦੀਪ ਸਿੱਧੂ ਜਾਂ ਸਿੱਧੂ ਮੂਸੇਵਾਲਾ ਜਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਸ਼ਾਰਟ ਸਟਿੰਟ ਹੈ, ਪਰ ਪੰਜਾਬ ਬੋਲਦਾ ਹੈ, ਪੰਜਾਬ ਚੋਂ ਆਵਾਜ਼ ਨਿਕਲਦੀ ਹੈ। ਜੋ ਪ੍ਰੋਫੈਸਰ ਪੂਰਨ ਸਿੰਘ ਨੇ ਕਦੇ ਕਿਹਾ ਕਿ ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਅੱਜ ਵੀ ਗੁਰੂ ਨਾਨਕ ਸਾਹਿਬ ਦੀ ਉਸ ਸਰ ਜ਼ਮੀਨ ਦੇ ਉੱਤੇ ਤੇ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦੇ ਨੇ, ਖਾਲਿਸਤਾਨ ਇੱਕ ਰਿਐਲਿਟੀ ਵਾਂਗ ਹੈ। ਔਰ ਅੱਜ ਦਾ ਦਿਨ ਜਿੱਥੇ ਕਿ ਅਸੀਂ ਜੁੜ ਬੈਠੇ ਹਾਂ, ਸਾਡੇ ਲਈ ਇਹ ਪਰਖ ਦਾ ਦਿਨ ਵੀ ਹੈ। ਔਰ ਮੇਰੇ ਤੋਂ ਪਹਿਲਾਂ ਵੀ ਬੁਲਾਰਿਆਂ ਨੇ ਇਹ ਗੱਲ ਕਹੀ, ਵੱਡਾ ਘੱਲੂਘਾਰਾ, ਕੁੱਪ ਤੇ ਰਹੀੜੇ ਦਾ ਮੈਦਾਨ, ਮੀਲਾਂ ਤੱਕ ਫੈਲਿਆ ਘੇਰਾ, ਕਿਉਂਕਿ ਖਾਲਸਾ ਰਿਟਰੀਟ ਕਰ ਰਿਹਾ ਸੀ, ਅਕਾਲ ਤਖਤ ਤੇ ਪੰਥ ਜੁੜਿਆ ਸੀ, ਬਜ਼ੁਰਗ ਨਾਲ ਸਨ, ਬੀਬੀਆਂ ਸਨ, ਬੱਚੇ ਸਨ, ਉਹਨਾਂ ਨੂੰ ਘੇਰੇ ਦੇ ਵਿੱਚ ਲੈ ਕੇ ਸਲੋਲੀ ਜਿਹੜਾ, ਕਿਉਂਕਿ ਅਬਦਾਲੀ ਬੜੀ ਤੇਜ਼ੀ ਨਾਲ 72 ਘੰਟੇ ਜੋ ਕਾਬਲ ਤੋਂ ਕੁੱਪ ਰਹੀੜੇ ਪਹੁੰਚ ਕੇ ਉਹਨੇ ਘੇਰ ਲਿਆ ਖਾਲਸੇ ਦੇ ਦਲ ਨੂੰ। ਖਾਲਸਾ ਸੇਫ ਪੈਸੇਜ ਵੱਲ ਵੀ ਜਾ ਰਿਹਾ ਸੀ, ਘੇਰਾ ਟੁੱਟਾ। ਇੱਕ ਦਿਨ ਵਿੱਚ 40 ਤੋਂ 50 ਹਜ਼ਾਰ ਸਿੰਘ ਸਿੰਘਣੀਆਂ ਸੂਰਜ ਚੜ੍ਹਨ ਤੋਂ ਸੂਰਜ ਡੁੱਬਣ ਤੱਕ ਸ਼ਹਾਦਤਾਂ ਹੋਈਆਂ। ਜਿਹੜੇ ਸਰਵਾਈਵਰ ਸਨ ਇਨਕਲੂਡਿੰਗ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਉਹਨਾਂ ਦੇ ਸਰੀਰ ਤੇ ਵੀ 18 ਜ਼ਖਮ ਸਨ। ਔਰ ਉਦੋਂ ਜਿਹੜੀ ਇੱਕ ਕਾਲ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ, ਜਿਹੜੇ ਸਿੱਖ ਮਿਸਲਦਾਰ ਜਿਨ੍ਹਾਂ ਦੇ ਵਿੱਚ ਸਰਦਾਰ ਚੜ੍ਹਤ ਸਿੰਘ, ਜੱਸਾ ਸਿੰਘ ਰਾਮਗੜੀਆ, ਕਿ ਲੜਨ ਦੀ ਸਟ੍ਰੈਟਜੀ ਕੀ ਬਣਾਈਏ, ਤੇ ਉਹਨਾਂ ਨੇ ਕਿਹਾ ਸੀ ਮਿਸਲ ਵੰਡ ਅਬ ਕਬਹੂ ਨਾ ਪਾਓ, ਰਲ ਮਿਲ ਕੇ ਇਹ ਪੰਥ ਬਚਾਓ। ਕਿ ਇਸ ਵੇਲੇ ਲੜਾਈ ਸਰਵਾਈਵਲ ਦੀ ਹੈ ਕਿ ਅਸੀਂ ਕਿਵੇਂ ਸਰਵਾਈਵ ਕਰਨਾ ਹੈ। ਇਹੀ ਮੈਸੇਜ ਮੈਂ ਸਮਝਦਾ ਹੈ ਕਿ ਅੱਜ ਦੁਨੀਆ ਭਰ ਦੇ ਵਿੱਚ ਬਹੁਤ ਸਾਰੇ ਜਦੋਂ ਧਰਮ ਗਰੋ ਹੁੰਦੇ ਨੇ, ਕਲਚਰਲੀ ਬਹੁਤ ਸਾਰੇ ਚੈਲੰਜਸ ਨੇ, ਨਸ਼ਿਆਂ ਦੇ ਨਾਲ ਵੀ ਅਸੀਂ ਦੇਖ ਰਹੇ ਹਾਂ, ਹਿੰਦੂਤਵਾ ਦਾ ਪ੍ਰਭਾਵ ਵੀ ਦੇਖ ਰਹੇ ਹਾਂ, ਮੀਡੀਆ, ਸੋਸ਼ਲ ਮੀਡੀਆ ਦੇ ਨੈਗੇਟਿਵ ਇਫੈਕਟ ਵੀ ਦੇਖ ਰਹੇ ਹਾਂ। ਇਹ ਸਾਰਾ ਕੁਝ ਹੈ, ਪਰ ਸਾਡਾ ਫੋਕਸ ਇੱਕ ਨੁਕਤੇ ਤੇ ਰਹਿਣਾ ਚਾਹੀਦਾ ਹੈ। ਜਿਵੇਂ ਚੰਗਾ ਨਿਸ਼ਾਨੇਬਾਜ਼ ਸਿਰਫ ਉਹਨੂੰ ਆਪਣਾ ਟਾਰਗੇਟ ਨਜ਼ਰ ਆ ਰਿਹਾ ਹੁੰਦਾ ਹੈ, ਇਵੇਂ ਹੀ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਇਸ ਵੇਲੇ ਸਾਡੀ ਸਾਰੀ ਤਾਕਤ ਉਹ ਖਾਲਿਸਤਾਨ ਦੀ ਕਾਇਮੀ ਲਈ, ਤੇ ਜਿਹੜਾ ਜਿੱਥੇ ਜਿੱਥੇ ਵੀ ਕੰਮ ਕਰ ਰਿਹਾ, ਜੇ ਸੈਂਟਰਲ ਇੰਸਟੀਟਿਊਸ਼ਨਸ ਫੇਲ ਨੇ, ਆਪਣੇ ਘਰਾਂ ਨੂੰ ਸੰਭਾਲ ਲਓ, ਸੌਣ ਲੱਗੇ ਆਪਣੇ ਬੱਚੇ ਬੱਚੀਆਂ ਨੂੰ ਆਪਣੀ ਪ੍ਰਾਈਡ ਦਿਓ, ਆਪਣੀ ਹਿਸਟਰੀ ਦਾ। ਖਾਸ ਮੌਕਿਆਂ ਦੇ ਉੱਤੇ ਆ ਜੂਨ ਦਾ ਮਹੀਨਾ ਹੁੰਦਾ ਹੈ, ਦਸੰਬਰ ਦਾ ਮਹੀਨਾ ਹੈ, ਸਰਸਾ ਦੇ ਕੰਢੇ ਤੋਂ ਚਮਕੌਰ ਔਰ ਸਰਹੰਦ ਦੀ ਕੰਧ ਤੱਕ ਉਹਨਾਂ ਬੱਚੇ ਬੱਚੀਆਂ ਨੂੰ ਜਦੋਂ ਤੁਸੀਂ ਉਹਨਾਂ ਦੇ ਅੰਦਰ ਇਹ ਵਿਚਾਰ ਭਰ ਦਿਓਗੇ ਕਿ ਭਾਈ ਅਸੀਂ ਸੋਵਰਨ ਸੀ, ਸੋਵਰਨ ਹਾਂ। ਭਾਈ ਰਤਨ ਸਿੰਘ ਪੰਗੂ ਨੇ ਵੈਲ ਡਿਫਾਈਨ ਕੀਤਾ ਹੈ, ਖਾਲਸਾ ਬਾਦਸ਼ਾਹ ਜਾਂ ਬਾਗੀ, ਜਾਂ ਖਾਲਸਾ ਸੋਵਰਨ ਹੈ ਜਾਂ ਸੋਵਰਨਿਟੀ ਲਈ ਲੜ ਰਿਹਾ ਹੈ। ਗੁਲਾਮੀ ਸਟੇਟ ਆਫ ਮਾਈਂਡ ਹੈ। ਔਰ ਜਿੱਥੇ ਅੱਜ ਅਸੀਂ ਇਸ ਦਿਨ ਨੂੰ ਯਾਦ ਕਰ ਰਹੇ ਹਾਂ, ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਉੱਥੇ ਕੌਮੀ ਨਿਸ਼ਾਨੇ ਖਾਲਿਸਤਾਨ ਲਈ ਆਪਣਾ ਬਣਦਾ ਹੱਕ ਅਦਾ ਕਰੀਏ, ਸਿਰ ਜੋੜ ਕੇ ਬੈਠੀਏ। ਔਰ ਇਹ ਮੈਸੇਜ ਅੱਜ ਦੁਨੀਆ ਦੇ ਵਿੱਚ ਜਿਓਪੋਲਿਟੀਕਲ ਸਿਚੁਏਸ਼ਨ ਬਦਲ ਰਹੀ ਹੈ, ਨਵੇਂ ਮੈਪ ਬਣਨ ਜਾ ਰਹੇ ਨੇ। ਯੂਕਰੇਨ ਔਰ ਗਜ਼ਾ ਦੀਆਂ ਵਾਰਸ ਉਹ ਦੱਸ ਰਹੀਆਂ ਨੇ। ਪਿਛਲੇ ਕੱਲ G7 ਮੁਲਕਾਂ ਦਾ ਇਟਲੀ ਦੇ ਵਿੱਚ ਸੰਮੇਲਨ ਖਤਮ ਹੋਇਆ ਹੈ। ਤੁਸੀਂ ਦੇਖੋ ਬੜੀ ਵੱਡੀ ਨਿਰਾਸ਼ਤਾ ਹੈ, ਬਹੁਤ ਕੁਝ ਬਦਲਣ ਜਾ ਰਿਹਾ ਹੈ। ਔਰ ਉਹ ਮੌਕਾ ਹੈ ਜਿੱਥੇ ਕਿ ਅਸੀਂ 3 ਨਿਊਕਲੀਅਰ ਪਾਵਰਸ, ਚਾਈਨਾ, ਪਾਕਿਸਤਾਨ, ਇੰਡੀਆ ਦੇ ਵਿਚਾਲੇ ਖਾਲਿਸਤਾਨ ਇੱਕ ਬਫਰ ਸਟੇਟ, ਇੱਕੋ ਇੱਕ ਸੋਲੂਸ਼ਨ ਹੈ ਸਾਊਥ ਏਸ਼ੀਆ ਦੇ ਵਿੱਚ ਪਰਮਾਨੈਂਟ ਪੀਸ ਦਾ, ਪਰਮਾਨੈਂਟ ਸਟੇਬਿਲਿਟੀ ਦਾ ਔਰ ਪਰਮਾਨੈਂਟ ਪ੍ਰੋਸਪੈਰਿਟੀ ਦਾ। ਪੁਰਾਤਨ ਸਿੰਘਾਂ ਦਾ ਵਿਸ਼ਵਾਸ ਜੋ ਸਾਡੇ 1.5 ਲੱਖ ਤੋਂ ਜ਼ਿਆਦਾ ਖਾਲਿਸਤਾਨ ਦੇ ਸ਼ਹੀਦ ਸਿੰਘਾਂ ਸਿੰਘਣੀਆਂ ਦਾ ਵਿਸ਼ਵਾਸ ਸੀ, ਸੱਚ ਸਾਬਤ ਹੋਵੇਗਾ। ਦਿੱਲੀ ਤਖਤ ਪਰ ਬਹਿੇਗੀ ਆਪ ਗੁਰੂ ਕੀ ਫੌਜ, ਛਤਰ ਚੁਲੇਂਗੇ ਸੀਸ ਪਰ, ਬੜੀ ਕਰੇਗੀ ਮौज। ਕਿਸੇ ਵੀ ਭੁੱਲ ਚੁੱਕ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਤੁਸਾਂ ਖਾਲਿਸਤਾਨ ਅਫੇਅਰ ਸੈਂਟਰ ਵਾਸ਼ਿੰਗਟਨ DC ਦੇ ਸੰਚਾਲਕ ਡਾਕਟਰ ਅਮਰਜੀਤ ਸਿੰਘ ਤੇ TV 84 ਦੇ ਸੰਚਾਲਕ ਸੱਚੋ ਸੱਚ ਪ੍ਰੋਗਰਾਮ ਦੇ ਡਾਇਰੈਕਟਰ ਡਾਕਟਰ ਅਮਰਜੀਤ ਸਿੰਘ ਹੋਰਾਂ ਨੂੰ ਸੁਣਿਆ,
ਜਿਨ੍ਹਾਂ ਨੇ ਖਾਲਸਾ ਰਾਜ ਤੇ ਸਿੱਖ ਹਿਸਟਰੀ ਦੇ ਉੱਤੇ ਆਪਣੀ ਜੋ ਜਾਣਕਾਰੀ ਹੈ, ਜੋ ਸੱਚਾਈ ਹੈ, ਉਹ ਆਪ ਸੰਗਤਾਂ ਨੂੰ ਦੱਸੀ ਹੈ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਹੁਣ ਅਸੀਂ ਪਹਿਲੇ 5 ਜਿਹੜੇ ਸ਼ਹੀਦ ਪਰਿਵਾਰ ਨੇ ਜਿਨ੍ਹਾਂ ਨੂੰ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਨਮਾਨਿਤ ਕੀਤਾ ਜਾਣਾ ਹੈ, ਉਹਨਾਂ ਦੇ ਵਿੱਚ ਸ਼ਹੀਦ ਭਾਈ ਪੂਰਨ ਸਿੰਘ ਦੇ ਭੈਣ ਜੀ ਕਰਮਜੀਤ ਕੌਰ ਆ ਜਾਣ, ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਦੀ ਬੇਟੀ ਬੀਬੀ ਸਰਬਜੀਤ ਕੌਰ ਜੀ ਆ ਜਾਣ, ਸ਼ਹੀਦ ਭਾਈ ਬਲਜੀਤ ਸਿੰਘ ਬੱਬਰ ਦੇ ਭੈਣ ਜੀ ਬੀਬੀ ਜਸਵੰਦਰ ਕੌਰ ਖਾਲਸਾ ਆ ਜਾਣ, ਸ਼ਹੀਦ ਭਾਈ ਜਸਵਿੰਦਰ ਸਿੰਘ ਬੱਬਰ ਦੇ ਭਤੀਜੀ ਬੀਬੀ ਪੁਨੀਤ ਕੌਰ ਜੀ ਆ ਜਾਣ। ਉਹਨਾਂ ਨੂੰ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਨਮਾਨਿਤ ਕੀਤਾ ਜਾਏਗਾ। ਤੇ ਇਹਨਾਂ ਦੇ ਨਾਲ ਹੀ ਸ਼ਹੀਦ ਭਾਈ ਭੁਪਿੰਦਰ ਸਿੰਘ ਅਲੀਪੁਰ ਦੇ ਪਿਤਾ ਜੀ ਸਰਦਾਰ ਜੋਗਿੰਦਰ ਸਿੰਘ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆ ਜਾਣ, ਉਹਨਾਂ ਨੂੰ ਸਨਮਾਨ ਦਿੱਤਾ ਜਾਏਗਾ। ਇਹ ਸ਼ਹੀਦ ਜੋ ਕੌਮਾਂ ਦਾ ਸਰਮਾਇਆ ਹੁੰਦੇ ਨੇ, ਇਹਨਾਂ ਦੇ ਭਰਾਵਾਂ ਨੇ, ਮਾਤਾਵਾਂ ਨੇ, ਇਹਨਾਂ ਦੇ ਖਾਨਦਾਨ ਨੇ, ਇਹਨਾਂ ਦੇ ਪਰਿਵਾਰਾਂ ਦੀ ਜੋ ਕੁਰਬਾਨੀ ਹੈ, ਅੱਜ ਉਹਨਾਂ ਨੂੰ ਸੈਨ ਫਰਾਂਸਿਸਕੋ ਸਿਟੀ ਹਾਲ ਦੇ ਸਾਹਮਣੇ ਸਨਮਾਨਿਤ ਕੀਤਾ ਜਾ ਰਿਹਾ ਹੈ। ਕਿਉਂਕਿ ਇਹ ਜੋ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ, ਜੋ ਗੁਰੂ ਤੇਗ ਬਹਾਦਰ ਦੀ ਸ਼ਹਾਦਤ, ਜੋ ਸਾਹਿਬਜ਼ਾਦਿਆਂ ਦੀ ਸ਼ਹਾਦਤ ਸੀ, ਉਸੇ ਲੜੀ ਨੂੰ ਚੱਲਦਿਆਂ ਹੋਇਆਂ ਇਹਨਾਂ ਨੇ ਹਿੰਦੁਸਤਾਨ ਦੇ ਤਖਤ ਨੂੰ ਵੰਗਾਰ ਕੇ ਆਪਣੀ ਜੋ ਜਾਨ ਦਿੱਤੀ ਹੈ, ਉਸ ਨੂੰ ਸਿੱਖ ਕੌਮ ਪ੍ਰਵਾਨ ਕਰਦੀ ਹੈ। ਕਿਉਂਕਿ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਹ ਪਹਿਲਾਂ ਹੀ ਪ੍ਰਵਾਨ ਹੋ ਚੁੱਕੇ ਹਨ। ਇਹ ਜੋ ਇਹਨਾਂ ਦਾ ਸਨਮਾਨ ਖਾਲਸਾ ਪੰਥ ਵੱਲੋਂ ਕੀਤਾ ਜਾ ਰਿਹਾ ਹੈ, ਇਹ ਗੁਰੂ ਮਹਾਰਾਜ ਦਾ ਸ਼ੁਕਰਾਨਾ ਹੈ ਔਰ ਇਹ ਸਬੂਤ ਹੈ ਕਿ ਅਸੀਂ ਜਿਉਂਦੇ ਹਾਂ, ਅਸੀਂ ਜਾਗਦੇ ਹਾਂ ਔਰ ਅਸੀਂ ਟੱਕਰ ਦੇਵਾਂਗੇ ਬਰਾਬਰ ਦੀ। ਅੱਜ ਸੱਚੇ ਪਾਤਸ਼ਾਹ ਨੇ ਜੋ ਸਾਡੇ ਉੱਤੇ ਮਿਹਰ ਕੀਤੀ ਹੈ, ਉਹ ਮਿਹਰ ਇਹ ਕੀਤੀ ਹੈ ਕਿ ਅੱਜ ਦੁਨੀਆ ਦੇ ਤਾਕਤਵਰ ਦੇਸ਼ ਸਿੱਖ ਕੌਮ ਦੇ ਹੱਕ ਵਿੱਚ ਖੜੇ ਕਰ ਦਿੱਤੇ ਹਨ। ਅੱਜ ਅਮਰੀਕਾ ਸਾਡੀ ਗੱਲ ਕਰਦਾ ਹੈ, ਕੈਨੇਡਾ ਕਰਦਾ ਹੈ, ਆਸਟ੍ਰੇਲੀਆ ਕਰਦਾ ਹੈ, ਨਿਊਜ਼ੀਲੈਂਡ ਕਰਦਾ ਹੈ ਤੇ ਮੱਠੇ ਰੂਪ ਵਿੱਚ ਯੂਕੇ ਵੀ ਕਰਦਾ ਹੈ। ਇਹ ਸਾਰੀ ਜੋ ਤਾਕਤ ਇਕੱਠੀ ਹੋਈ ਹੈ, ਇਹ ਸੱਚੇ ਪਾਤਸ਼ਾਹ ਦੀ ਬਹੁਤ ਵੱਡੀ ਮਿਹਰ ਹੈ। ਕਿਉਂਕਿ ਸਿੱਖ ਕੌਮ ਅਰਦਾਸ ਦੇ ਵਿੱਚ ਖਾਲਸਾ ਰਾਜ ਦੇ ਲਈ ਬੇਨਤੀ ਕਰਦੀ ਹੈ ਤੇ ਬੇਨਤੀ ਕਰਦਿਆਂ ਹੋਇਆਂ ਜੋ ਸੱਚੇ ਪਾਤਸ਼ਾਹ ਦੀ ਸ਼ਹਾਦਤ ਦਾ ਸਭ ਤੋਂ ਉੱਚਾ ਰੁਤਬਾ ਹੈ, ਉਹ ਇਹਨਾਂ ਪਰਿਵਾਰਾਂ ਨੂੰ, ਇਹਨਾਂ ਦੇ ਧੀਆਂ ਪੁੱਤਰਾਂ, ਇਹਨਾਂ ਦੇ ਮਾਤਾ ਪਿਤਾ ਨੂੰ ਮਿਲਿਆ ਹੈ, ਜਿਸ ਵਾਸਤੇ ਅਸੀਂ ਇਹਨਾਂ ਪਰਿਵਾਰਾਂ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ। ਬਾਪੂ ਜੀ ਅੱਗੇ ਬੋਲੇ ਸੋਨਿਹਾ, ਬੋਲੇ ਸੋਨਿਹਾ, ਬੋਲੇ ਸੋਨਿਹਾ, ਬੋਲੇ ਸੋਨਿਹਾ, ਬੋਲੇ ਸੋਨਿਹਾ। ਅਸੀਂ ਇਹਨਾਂ ਪਰਿਵਾਰਾਂ ਦੇ ਖਾਲਸਾ ਪੰਥ ਵੱਲੋਂ, ਸਾਰੇ ਗੁਰਦੁਆਰਾ ਕਮੇਟੀਆਂ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਇਹਨਾਂ ਦੇ ਪਰਿਵਾਰਾਂ ਦੀ ਕੁਰਬਾਨੀ ਦਾ ਕੋਈ ਮੁੱਲ ਨਹੀਂ। ਇਹ ਜੋ ਸਨਮਾਨ ਹੈ, ਇਹ ਖਾਲਸਾ ਪੰਥ ਵੱਲੋਂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸੱਚੇ ਪਾਤਸ਼ਾਹ ਦਾ ਵਰਦਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੇ ਸ਼ਹੀਦਾਂ ਨੂੰ ਇਸ ਤੋਂ ਬਾਅਦ ਕਿਸੇ ਬੁਲਾਰੇ ਨੇ ਬੋਲਣਾ ਹੈ, ਉਸ ਬੁਲਾਰੇ ਤੋਂ ਬਾਅਦ ਉਹਨਾਂ ਨੂੰ ਆਵਾਜ਼ ਦਿੱਤੀ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪਿਛਲੇ ਬੁਲਾਰੇ ਬੋਲ ਕੇ ਗਏ ਹਨ ਕਿ ਹੁਣ ਕਾਮਯਾਬ ਹੋਣ ਦੀ ਲੋੜ ਆ, ਸਰਵਾਈਵਰ ਦੀ ਗੱਲ ਆ। ਤੇ ਜੇ ਅਸੀਂ ਸੋਵਰਨਟੀ ਦੀ ਗੱਲ ਕਰਨੀ ਆ ਤੇ ਜੇ ਰਾਜ ਦੀ ਗੱਲ ਕਰਨੀ ਆ, ਇਹ ਗੱਲ ਸਮਝਣੀ ਚਾਹੀਦੀ ਆ ਕਿ ਜਦੋਂ ਸਾਡੇ ਕੋਲ ਰਾਜ ਸਨ, ਉਦੋਂ ਹੀ ਸਾਡੇ ਇੰਸਟੀਟਿਊਸ਼ਨ ਬਣੇ ਆ। ਜਿਵੇਂ ਡਾਕਟਰ ਚੀਮਾ ਨੇ ਕਿਹਾ ਸੀ, ਜਦੋਂ ਸਾਡੇ ਕੋਲ ਰਾਜ ਸਨ, ਉਦੋਂ ਹੀ ਹਰਮੰਦਰ ਸਾਹਿਬ ਤੇ ਸੋਨਾ ਚੜਾਇਆ ਗਿਆ ਸਨ। ਪਰ ਰਾਜ ਦੀ ਗੱਲ ਕਰਦਿਆਂ ਅਤੇ ਸੋਵਰਨਟੀ ਦੀ ਗੱਲ ਕਰਦਿਆਂ ਸੱਚ ਦੀ ਗੱਲ ਕਰਦਿਆਂ ਦੁਸ਼ਮਣ ਵੀ ਬਹੁਤ ਬਣਦੇ ਨੇ। ਤੇ ਗੋਰੇ ਕਹਿੰਦੇ ਨੇ ਕਿ ਨੋ ਯੋਰ ਐਨਮੀ। ਇਦਾਂ ਹੀ ਸਾਡੇ ਅਗਲੇ ਬੁਲਾਰੇ ਭਾਈ ਅਨਮੋਲ ਸਿੰਘ ਨੇ ਕਾਫੀ ਡੂੰਘਾਈ 'ਚ ਇੰਡੀਅਨ ਕਨਸਟੀਟਿਊਸ਼ਨ ਤੇ ਖੋਜ ਕੀਤੀ, ਜਿਸ ਬਾਰੇ ਅੱਜ ਗੱਲ ਕਰਨਗੇ। ਬੇਨਤੀ ਹੈ ਕਿ ਭਾਈ ਅਨਮੋਲ ਸਿੰਘ ਜੀ ਸਟੇਜ ਤੇ ਆ ਜਾਣ ਅਤੇ ਉਹਨਾਂ ਦੇ ਵਿਚਾਰ ਸੰਗਤ ਨਾਲ ਪੇਸ਼ ਕਰਨ। ਉਹ ਲੱਗਦਾ ਹਲੇ ਸਟੇਜ ਦੇ ਕੋਲ ਆਏ ਨਹੀਂ।
ਉਹਨਾਂ ਚਿਰ ਸਾਡੇ ਕੋਲ ਡਾਕਟਰ ਪ੍ਰਭਜੋਤ ਸਿੰਘ ਜੋ ਯੂਥ ਵੱਲੋਂ ਉਹ ਬੋਲੂਗੇ ਤੇ ਉਹ ਕਾਫੀ ਡੂੰਘਾਈ 'ਚ ਖੋਜ ਕਰਦੇ ਰਹਿੰਦੇ ਨੇ ਤੇ ਕਹਿੰਦੇ ਕਿ the Sikh genocide is still going on। ਲੱਗਦਾ ਹੁਣ ਭਾਈ ਅਨਮੋਲ ਸਿੰਘ ਜੀ ਪਹੁੰਚ ਚੁੱਕੇ ਹਨ, ਸੋ ਬੇਨਤੀ ਹੈ ਕਿ ਪਹਿਲਾਂ ਭਾਈ ਅਨਮੋਲ ਸਿੰਘ ਨੂੰ ਹੀ ਟਾਈਮ ਦੇ ਦੂੰਗੇ ਜੀ, ਉਸ ਤੋਂ ਬਾਅਦ ਨਾਲ ਦੀ ਨਾਲ ਡਾਕਟਰ ਪ੍ਰਭਜੋਤ ਸਿੰਘ ਜੀ ਤਿਆਰ ਹਨ। ਭਾਈ ਅਨਮੋਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋ ਕੁ ਗੱਲਾਂ ਕਰਨੀਆਂ ਸੀ ਜੀ ਬਸ। ਪਹਿਲੀ ਤੇ ਕਿ 40 ਸਾਲ ਹੋ ਗਏ ਹੁਣ ਦਰਬਾਰ ਸਾਹਿਬ ਦੇ ਉੱਤੇ ਹਮਲੇ ਹੋਏ ਨੂੰ, ਤੇ ਅਸੀਂ ਉਸੇ ਯਾਦ ਦੇ ਵਿੱਚ ਇੱਥੇ ਇਕੱਠੇ ਹੋਏ ਆ। ਪਰ ਇਹ ਇੱਕ ਬਦਕਿਸਮਤੀ ਵਾਲੀ ਗੱਲ ਹੈ ਕਿ 40 ਸਾਲਾਂ ਬਾਅਦ ਵੀ ਜਿਨ੍ਹਾਂ ਨੇ ਇਹ ਹਮਲਾ ਕੀਤਾ, ਜਿਹੜੇ ਰਾਜ ਨੇ ਇਹ ਘਟੀਆ ਕੰਮ ਕੀਤਾ, ਉਹ ਦੁਨੀਆ ਦੇ ਵਿੱਚ ਕਾਫੀ ਹੱਦ ਤੱਕ ਜਾਇਜ਼ ਕਹਾਉਂਦਾ ਹੈ ਤੇ ਇੱਕ ਡੈਮੋਕ੍ਰੈਟਿਕ ਮੁਲਕ ਮੰਨਿਆ ਜਾਂਦਾ ਹੈ। ਇਹ ਸਾਡੇ ਮਨਾਂ ਦੇ ਵਿੱਚ ਕੋਈ ਭੁਲੇਖਾ ਨਹੀਂ ਗਾ ਇਸ ਚੀਜ਼ ਦਾ, ਪਰ ਅਸੀਂ ਦੁਨੀਆ ਨੂੰ ਚੰਗੀ ਤਰ੍ਹਾਂ ਦੱਸ ਨਹੀਂ ਸਕੇ ਕਿ ਇਹ ਡੈਮੋਕ੍ਰੇਸੀ ਨਹੀਂ ਆ, ਹਾਲਾਂਕਿ ਹਰ ਤਰ੍ਹਾਂ ਦਾ ਧੱਕਾ ਸਾਡੇ ਨਾਲ ਹੋ ਚੁੱਕਿਆ। ਕੁਛ ਮਿੰਟ ਲੈਣੇ ਬਸ ਇਹ ਸਵਾਲ ਉੱਤੇ ਕਿ ਭਾਰਤ ਡੈਮੋਕ੍ਰੇਸੀ ਹੈ ਕਿ ਨਹੀਂ, ਤੇ ਇਹਨੂੰ ਅਸੀਂ ਵੇਖਣਾ ਭਾਰਤ ਦੇ ਸੰਵਿਧਾਨ ਦੇ ਪੱਖ ਤੋਂ ਕਿ ਭਾਰਤ ਦਾ ਸੰਵਿਧਾਨ ਕੀ ਕਹਿੰਦਾ, ਇਹ ਭਾਰਤ ਦਾ ਸੰਵਿਧਾਨ ਕਿਹੋ ਜਿਹੇ ਰਾਜ ਦੀ ਸਥਾਪਨਾ ਕਰਦਾ। ਜਦੋਂ ਸੰਵਿਧਾਨ ਦੀ ਗੱਲ ਕਰਦੇ ਆ, ਸਾਨੂੰ ਸਿੱਖਾਂ ਨੂੰ ਇਹ ਪਤਾ ਆਰਟੀਕਲ 25B, ਇਹਦਾ ਨਾਂ ਅਸੀਂ ਹਰ ਜਗ੍ਹਾ ਲੈਂਦੇ ਕਿ ਇਹਨਾਂ ਨੇ ਸਾਨੂੰ ਧੋਖੇ ਦੇ ਨਾਲ ਸਿੱਖਾਂ ਨੂੰ ਹਿੰਦੂ ਬਣਾ ਦਿੱਤਾ, ਪਰ ਅਸੀਂ ਬਾਕੀ ਡਾਕੂਮੈਂਟ ਤੇ ਕਦੀ ਝਾਤੀ ਨਹੀਂ ਮਾਰੀ। 25B ਤੋਂ ਇਲਾਵਾ ਸੰਵਿਧਾਨ ਕੀ ਕਹਿੰਦਾ ਅਸੀਂ ਇਹ ਨਹੀਂ ਵੇਖਿਆ ਕਦੀ। ਅਸੀਂ ਆਰਟੀਕਲ 22 ਦੀ ਕਦੀ ਗੱਲ ਨਹੀਂ ਕੀਤੀ, ਜਿਹੜਾ ਕਹਿੰਦਾ ਕਿ ਤੁਹਾਨੂੰ ਕਦੀ ਵੀ ਬਿਨਾਂ ਕਾਰਨ ਦੱਸਿਆ ਜੇਲ੍ਹ 'ਚ ਪਾਇਆ ਜਾ ਸਕਦਾ, ਤੇ ਸਾਨੂੰ ਪਤਾ ਇਹ ਕੰਮ ਹੁੰਦਾ ਵੀ ਹੈ। ਅਸੀਂ ਆਰਟੀਕਲ 31C ਦੀ ਗੱਲ ਨਹੀਂ ਕੀਤੀ, ਜਿਹੜਾ ਕਹਿੰਦਾ ਕਿ ਤੁਹਾਨੂੰ ਕੋਈ ਹੱਕ ਨਹੀਂ ਕਿਸੇ ਵੀ ਕਾਨੂੰਨ ਨੂੰ ਚੈਲੰਜ ਕਰਨ ਦਾ। ਤੇ ਇੱਕ ਮੈਂ ਐਗਜ਼ਾਮਪਲ ਦੇਣੀ ਕਾਨੂੰਨ ਦੀ, ਜਿਹੜੇ ਇਹਨਾਂ ਧਾਰਾਵਾਂ ਦੇ ਹੇਠ ਬਣੇ ਆ, ਤੇ ਕੁਝ ਤੁਹਾਨੂੰ ਚੇਤਾ ਹੋਣਾ, ਇੱਕ ਕਾਨੂੰਨ ਸੀ ਪੰਜਾਬ ਡਿਸਟਰਬਡ ਏਰੀਆਸ ਐਕਟ। ਉਹ ਕਾਨੂੰਨ ਬੇਸਿਕਲੀ ਇਹ ਕਹਿੰਦਾ ਕਿ ਪੁਲਿਸ ਵਾਲਿਆਂ ਕੋਲ ਪੂਰਾ ਹੱਕ ਆ ਜਿਹਨੂੰ ਮਰਜ਼ੀ ਗੋਲੀ ਮਾਰ ਕੇ ਕਤਲ ਕਰਨ, ਜੋ ਮਰਜ਼ੀ ਕਰਨ, ਕਿਸੇ ਪੁਲਿਸ ਵਾਲੇ ਤੇ ਕੋਈ ਕਾਰਵਾਈ ਨਹੀਂ ਹੋ ਸਕਦੀ। ਤੇ ਇਹ ਵੱਡਾ ਕਾਰਨ ਆ ਕਿ ਉਸ ਵੇਲੇ ਪੁਲਿਸ ਵਾਲਿਆਂ ਨੇ ਜਮਾ ਧੱਕਾ ਕੀਤਾ ਤੇ ਅਸੀਂ ਉਹਨਾਂ ਦੇ ਖਿਲਾਫ ਕੁਝ ਕਰ ਨਹੀਂ ਸਕੇ ਲੀਗਲ ਤਰੀਕੇ ਨਾਲ। ਗੱਲ ਸਮਝਣ ਵਾਲੀ ਇਹ ਹੈ ਕਿ ਇਹ ਏਕਾ ਦੋਕਾ ਨਹੀਂ ਗਾ, ਇਹ ਕਾਨੂੰਨ ਬਣਾ ਕੇ ਉਹਨਾਂ ਨੇ ਕੰਮ ਕੀਤੇ ਨੇ, ਔਰ ਇਹ ਕਾਨੂੰਨ ਸਾਰੇ ਸੰਵਿਧਾਨਕ ਨੇ। ਸੰਵਿਧਾਨ ਇਹ ਹਰ ਚੀਜ਼ ਦੀ ਇਹਨਾਂ ਨੂੰ ਮਨਜ਼ੂਰੀ ਦਿੰਦਾ। ਇਹਨਾਂ ਦੋਵਾਂ ਤੋਂ ਇਲਾਵਾ ਅਸੀਂ ਕਦੀ ਆਰਟੀਕਲ 163 ਦੀ ਗੱਲ ਵੀ ਨਹੀਂ ਕੀਤੀ, ਜਿਹੜਾ ਕਹਿੰਦਾ ਕਿ ਸੂਬੇ ਦੇ ਵਿੱਚ ਸਾਰੀ ਜਿਹੜੀ ਪਾਵਰ ਆ ਉਹ ਸੈਂਟਰ ਦੇ ਲਾਏ ਹੋਏ ਗਵਰਨਰ ਕੋਲ ਆ, ਤੁਹਾਡੇ MLA ਕੋਲ ਨਹੀਂ ਆ, ਤੁਹਾਡੇ ਚੀਫ ਮਿਨਿਸਟਰ ਕੋਲ ਪਾਵਰ ਨਹੀਂ ਕੋਈ। ਤੇ ਇਹ ਗੱਲ ਨੂੰ ਸਮਝਣ ਦੀ ਲੋੜ ਆ। ਤੁਸੀਂ ਭਾਵੇਂ ਸਾਰੇ MLA, ਸਾਰੇ MP ਪੰਜਾਬ ਦੇ ਆਪਣੀ ਮਰਜ਼ੀ ਨਾਲ ਬਣਾ ਲਓ, ਤੁਹਾਡੇ ਪੱਲੇ ਤਾਂ ਵੀ ਕੁਛ ਨਹੀਂ ਆ, ਤੁਸੀਂ ਕੁਛ ਨਹੀਂ ਕਰ ਸਕਦੇ। ਮੁੱਖ ਦੀ ਗੱਲ ਇਹ ਆ ਵੀ ਜਿਹੜਾ ਸੰਵਿਧਾਨ ਆ, ਇਹਦੇ ਹਿਸਾਬ ਨਾਲ ਤੁਹਾਡੇ ਕੋਲ ਕੋਈ ਹੱਕ ਨਹੀਂ ਗੇ, ਕੋਈ ਪਾਵਰ ਨਹੀਂ ਆ, ਤੁਹਾਨੂੰ ਜਦੋਂ ਮਰਜ਼ੀ ਜੇਲ੍ਹ ਦੇ ਵਿੱਚ ਪਾਇਆ ਜਾ ਸਕਦਾ, ਜਦੋਂ ਮਰਜ਼ੀ ਮਾਰਿਆ ਜਾ ਸਕਦਾ। ਇਹ ਸਭ ਕੁਝ ਕਾਨੂੰਨਕ ਆ, ਤੇ ਇਹ ਚੀਜ਼ ਆਪਾਂ ਦੁਨੀਆ ਨੂੰ ਦੱਸਣ ਦੇ ਵਿੱਚ ਸਫਲ ਨਹੀਂ ਰਹੇ, ਕਿਉਂਕਿ ਪਹਿਲਾਂ ਅਸੀਂ ਆਪ ਹੀ ਇਹ ਗੱਲ ਨਹੀਂ ਸਮਝੀ। ਕੁਝ ਸਾਲ ਪਹਿਲਾਂ ਜਦੋਂ ਖੇਤੀ ਕਾਨੂੰਨ ਵਾਪਸ ਕਰਾ ਲਏ ਗਏ ਸੀ, ਸਾਨੂੰ ਲੱਗਾ ਕਿ ਉਹ ਬਹੁਤ ਵੱਡੀ ਕਾਮਯਾਬੀ ਆ। ਉਹ ਕਾਮਯਾਬੀ ਜ਼ਰੂਰ ਸੀ, ਪਰ ਇੱਕ ਵਾਰੀ ਉਹਦਾ ਗੌਰ ਕਰੇ ਉਹਦਾ ਮੁੱਲ ਕੀ ਤਾਰਨਾ ਪਿਆ। ਸਾਨੂੰ ਕਿੰਨਾ ਚਿਰ ਉੱਥੇ ਜਾ ਕੇ ਬਹਿਣਾ ਪਿਆ, ਕਿੰਨੇ ਪੈਸੇ ਲੱਗੇ, ਕਿੰਨੇ ਬੰਦੇ ਸ਼ਹੀਦ ਹੋਏ। ਜੇ ਦੁਬਾਰਾ ਕੱਲ ਨੂੰ ਖੇਤੀ ਕਾਨੂੰਨ ਲੈ ਆਉਣ, ਕੀ ਆਪਾਂ ਤਿਆਰ ਹਾਂ ਸਾਰਾ ਕੁਝ ਦੁਬਾਰਾ ਕਰਨ ਲਈ? ਉਹ ਭਾਵੇਂ ਨਿੱਤ ਨਵੇਂ ਕਾਨੂੰਨ ਲਿਆਈ ਜਾਣ, ਜੇ ਸਬਰ ਵੇਖਣਾ ਹੈ ਪਹਿਲਾਂ ਕਿਹਦਾ ਖਤਮ ਹੋਊਗਾ, ਤੇ ਤੁਹਾਨੂੰ ਕੀ ਲੱਗਦਾ ਕੌਣ ਟੁੱਟੂਗਾ? ਇਦਾਂ ਧਰਨੇ ਲਾ ਕੇ ਬਹੁਤ ਵੱਡੇ ਆਪਣੇ 200 ਬੰਦੇ ਮਰਵਾ ਕੇ ਕੋਈ ਕਾਨੂੰਨ ਵਾਪਸ ਕਰਾਉਣਾ, ਇਹ ਪਾਵਰ ਨਹੀਂ ਹੈ ਜੀ। ਇਹਨੂੰ ਪਾਵਰ ਨਹੀਂ ਕਹਿੰਦੇ। ਪਾਵਰ ਉਹਨਾਂ ਕੋਲ ਆ ਜਿਨ੍ਹਾਂ ਦੇ ਸਾਈਨ ਚੱਲਦੇ ਆ। ਤੇ ਫਿਰ ਉਹ ਮੈਂ ਗੱਲ ਤੇ ਵਾਪਸ ਆਉਣਾ। ਹਿੰਦੁਸਤਾਨ ਦੇ ਵਿੱਚ ਸਿੱਖਾਂ ਦੀ ਖਾਸ ਕਰਕੇ, ਪਰ ਇਕੱਲੇ ਸਿੱਖਾਂ ਦੀ ਨਹੀਂ, ਬਾਕੀ ਸਾਰਿਆਂ ਦੀ ਵੀ, ਜਿਹੜੀ ਜ਼ਿੰਦਗੀ ਦੀ ਕੀਮਤ ਆ ਇੱਕ ਕੀੜੀ ਜਿੰਨੀ ਆ ਇਸ ਸੰਵਿਧਾਨ ਦੇ ਮੁਤਾਬਕ। ਜਿੱਦਾਂ ਇੱਥੇ ਕਿਸੇ ਕੀੜੇ ਦੇ ਉੱਤੇ ਪੈਰ ਰੱਖ ਦਿਓ ਉਹਦੀ ਕੋਈ ਸਜ਼ਾ ਨਹੀਂ ਆ, ਉਦਾਂ ਹੀ ਭਾਰਤ ਦਾ ਸੰਵਿਧਾਨ ਕਹਿੰਦਾ ਕਿ ਸਟੇਟ ਜੋ ਮਰਜ਼ੀ ਕਰੇ ਕਿਸੇ ਨੂੰ ਕੋਈ ਸਜ਼ਾ ਨਹੀਂ।
ਇਹ ਜੇ ਗੱਲ ਅਸੀਂ ਦੁਨੀਆ ਨੂੰ ਨਹੀਂ ਦੱਸਾਂਗੇ ਤੇ ਕੌਣ ਦੱਸੂਗਾ। ਤੇ ਬਸ ਹੁਣ ਅਖੀਰਲੀ ਗੱਲ ਇਹ ਕਹਿਣੀ ਸੀ, ਜੇ ਸਿੱਖੀ ਦੇ ਪੱਖ ਤੋਂ ਵੇਖੀਏ, ਸਿੱਖੀ ਦੇ ਹਿਸਾਬ ਨਾਲ ਸੰਵਿਧਾਨ ਕਿਹੋ ਜਿਹਾ ਹੋਣਾ ਚਾਹੀਦਾ, ਇੱਕ ਮਨੁੱਖ ਦੀ ਕੀ ਕੀਮਤ ਹੋਣੀ ਚਾਹੀਦੀ ਹੈ, ਇਹ ਸਾਨੂੰ ਪਤਾ। ਗੁਰੂ ਗ੍ਰੰਥ ਸਾਹਿਬ ਕਿਸੇ ਵੀ ਅੰਗ ਤੋਂ ਪੜ੍ਹਨਾ ਸ਼ੁਰੂ ਕਰ ਦੋ, ਤੁਹਾਨੂੰ ਇੱਕ ਆਈਡੀਆ ਜ਼ਰੂਰ ਮਿਲੂਗਾ, ਬਾਰ-ਬਾਰ ਮਿਲੂਗਾ। ਗੁਰੂ ਸਾਹਿਬ ਕਹਿੰਦੇ ਨੇ ਕਿ ਹਰ ਮਨੁੱਖ ਦੇ ਵਿੱਚ ਰੱਬ ਵਸਦਾ। ਤੇ ਮੈਂ ਬਸ ਇਹੋ ਮੁਕਾਉਣਾ ਚਾਹੁੰਦਾ ਗੱਲ ਇੱਥੇ, ਇਹ ਫਰਕ ਆ ਸਾਡੇ 'ਚ ਤੇ ਇਹਨਾਂ ਦੇ ਵਿੱਚ। ਇਹਨਾਂ ਦੇ ਹਿਸਾਬ ਨਾਲ ਮਨੁੱਖ ਦੀ ਕੀਮਤ ਹੈ ਕਿ ਜਾਨਵਰ ਤੋਂ ਵੀ ਘੱਟ ਆ, ਤੇ ਸਿੱਖੀ ਦੇ ਹਿਸਾਬ ਨਾਲ ਹਰ ਮਨੁੱਖ ਦੇ ਵਿੱਚ ਰੱਬ ਵਸਦਾ। ਬਸ ਇਹੋ ਲੜਾਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਅਨਮੋਲ ਸਿੰਘ ਜੀ ਦਾ। ਹੁਣ ਅਗਲੇ ਬੁਲਾਰੇ, ਟਾਈਮ ਜ਼ਿਆਦਾ ਨਾ ਲੈਣ ਹੁੰਦੇ, ਅਗਲੀ ਵਾਰ ਅਸੀਂ ਭਾਈ ਤਰਸੇਮ ਸਿੰਘ ਜੀ ਟਲੇਰਨ ਨੂੰ ਅਸੀਂ ਦਵਾਂਗੇ 2 ਮਿੰਟ, ਤੇ ਨਾਲ ਦੀ ਨਾਲ ਉਹਨਾਂ ਤੋਂ ਬਾਅਦ ਭਾਈ ਗੁਰਦੀਪ ਸਿੰਘ ਫਰੇਜ਼ਨ ਨੂੰ ਬੇਨਤੀ ਕਰਦੇ ਕਿ ਨਾਲ ਦੀ ਨਾਲ ਉਹ ਵੀ 2 ਮਿੰਟ ਲੈ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦਾ ਦਰਦ ਸੀਮ ਨੇ ਸਮੋਈ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਤਿਗੁਰ ਨੂੰ ਸੀਸ ਨਵਾਈਏ, ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ 40ਵਾਂ ਘੱਲੂਘਾਰਾ ਦਿਵਸ ਮਨਾਉਣ ਇਸ ਧਰਤੀ ਤੇ ਪਹੁੰਚੇ ਹਾਂ। ਜੋ ਉਪਰਾਲਾ ਇਹਨਾਂ ਪ੍ਰਬੰਧਕ ਸੱਜਣਾਂ ਨੇ ਕੀਤਾ ਸ਼ਲਾਘਾਯੋਗ ਹੈ, ਕਿਉਂਕਿ ਕੰਮ ਕਰਨਾ ਬਹੁਤ ਔਖਾ ਹੁੰਦਾ, ਗੱਲਾਂ ਕਰਨੀਆਂ ਬਹੁਤ ਸੌਖੀਆਂ। ਮੈਂ ਅਕਸਰ ਬੇਨਤੀ ਕੀਤੀ ਸਿੱਖਾਂ ਨੂੰ, ਇਹਨਾਂ ਨੂੰ ਵੀ ਸਾਨੂੰ ਬੁਲਾਉਣਾ ਹੁਣ ਛੱਡ ਦਿਓ, ਅਸੀਂ ਬੋਲ ਕੇ ਇੱਥੇ ਕੀ ਕਰਨਾ ਸਟੇਜ ਤੇ। ਆਹ ਮੁੰਡੇ ਨੌਜਵਾਨ ਉੱਭਰ ਰਹੇ ਆ, ਇਹਨਾਂ ਨੂੰ ਮੋਹਰੇ ਲਿਆਓ ਜਿਨ੍ਹਾਂ ਨੇ ਅੱਗਾ ਸਾਂਭਣਾ। ਸਾਡੀ ਤਾਂ ਹੁਣ ਜਾਣ ਦੀ ਤਿਆਰੀ ਹੋਈ ਆ। ਚਲੋ ਖੈਰ, ਇਹਨਾਂ ਨੇ ਸਤਿਕਾਰ ਕੀਤਾ ਗੁਰਮੁਖਾਂ ਨੇ, ਇਹਨਾਂ ਦਾ ਧੰਨਵਾਦ। ਬੇਨਤੀ ਕਰੂੰਗਾ, ਜਿਸ ਤਰ੍ਹਾਂ ਆਪਾਂ ਇਹ ਘੱਲੂਘਾਰਾ ਦਿਵਸ ਗੁਰੂ ਅਰਜਨ ਦੇਵ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਇਸ ਨੂੰ ਸੀਨੇ ਵਿੱਚ ਸਮੋ ਕੇ ਲੈ ਕੇ ਜਾਈਏ, ਕਿਉਂਕਿ ਸਾਡੇ ਕਰਕੇ ਸਾਡੇ ਵੱਡਿਆਂ ਨੇ ਸਾਡੇ ਇਤਿਹਾਸ ਨੂੰ ਜਿੰਦਾ ਰੱਖਣ ਵਾਸਤੇ ਸ਼ਹਾਦਤਾਂ ਦਿੱਤੀਆਂ। ਉਹਨਾਂ ਸ਼ਹਾਦਤਾਂ ਨੂੰ ਆਪਦੇ ਸੀਨੇ ਵਿੱਚ ਪਰੋ ਕੇ ਰੱਖੀਏ ਤੇ ਯਾਦ ਰੱਖੀਏ ਕਿ ਅਸੀਂ ਕੌਮ ਦੀ ਆਜ਼ਾਦੀ ਵਾਸਤੇ ਸੰਘਰਸ਼ ਚੱਲਿਆ। ਇਹ ਉਹਨਾਂ ਚਿਰ ਸੰਘਰਸ਼ ਚੱਲਦਾ ਰਹੇ ਜਿੰਨਾ ਚਿਰ ਸਾਡੇ ਸਵਾਸ ਚੱਲਦੇ ਆ, ਤਾਂ ਕੌਮ ਆਜ਼ਾਦ ਨਹੀਂ ਹੋ ਜਾਂਦੀ। ਇਹ ਆਪਦੇ ਸਵਾਸਾਂ ਨਾਲ ਨਿਭਾ ਜਾਈਏ ਕੌਮ ਦੀ ਆਜ਼ਾਦੀ ਤੱਕ। ਸੋ ਮੈਂ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਛੋਟਾ ਜਿਹਾ ਸੇਵਾਦਾਰ ਹਾਂ, ਸਰਦਾਰ ਸਿਮਰਨ ਸਿੰਘ ਮਾਨ ਵੱਲੋਂ, ਉਹਨਾਂ ਵੱਲੋਂ ਵੀ ਇੱਥੋਂ ਦੀ ਜਥੇਬੰਦੀ ਵੱਲੋਂ, ਅਮਰੀਕਾ ਦੀ ਵੱਲੋਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ, ਔਰ ਆਪਣੇ ਵੱਲੋਂ 2 ਕੁ ਗੱਲਾਂ ਯਾਦ ਆ ਰਹੀਆਂ ਜੋ ਮਹਿਲ ਸਾਹਿਬ ਬੋਲ ਰਿਹਾ ਸੀ ਸਟੇਜ ਦੇ ਉੱਤੇ, ਢਾਡੀ ਅਮਰਜੀਤ ਸਿੰਘ ਜੌਲ ਨੇ ਲਿਖੀਆਂ। ਉਹ ਕਹਿੰਦਾ ਹੱਦ ਹੋ ਗਈ, ਅਸੀਂ ਜਿਨ੍ਹਾਂ ਲਈ ਤਲੀ ਤੇ ਜਾਨ ਰੱਖੀ, ਨਾ ਕੋਈ ਨੀਂਦ ਦੇਖੀ ਨਾ ਕੋਈ ਭੁੱਖ ਯਾਰੋ। ਹੱਦ ਹੋ ਗਈ, ਅਸੀਂ ਜਿਨ੍ਹਾਂ ਲਈ ਤਲੀ ਤੇ ਜਾਨ ਰੱਖੀ, ਨਾ ਕੋਈ ਨੀਂਦ ਦੇਖੀ ਨਾ ਕੋਈ ਭੁੱਖ ਯਾਰੋ। ਛਾਂ ਜਿਨ੍ਹਾਂ ਦੇ ਸਿਰਾਂ ਤੇ ਕਰਨ ਦੇ ਲਈ ਧੁੱਪੇ ਖੜਦੇ ਰਹੇ ਬਣ ਕੇ ਰੁੱਖ ਯਾਰੋ। ਘਰ ਆਪਣੇ ਭਾਵੇਂ ਉਜਾੜ ਲੈ, ਪਰ ਇਹਨਾਂ ਤੇ ਵੰਡੇ ਸੀ ਸੁੱਖ ਯਾਰੋ। ਉਹੋ ਹੀ ਕਰਨ ਦੁਸ਼ਮਣੀ ਦੁੱਖ, ਇਸ ਗੱਲ ਦਾ ਜੌਲ ਹੋਰ ਮਰਨ ਦਾ ਨਹੀਂ ਕੋਈ ਦੁੱਖ ਯਾਰੋ, ਹੋਰ ਮਰਨ ਦਾ ਨਹੀਂ ਕੋਈ ਦੁੱਖ ਯਾਰੋ। ਸੋ ਸਾਨੂੰ ਮਰਨ ਦਾ ਨਹੀਂ ਦੁੱਖ, ਸਾਨੂੰ ਸ਼ਹੀਦੀਆਂ ਦਾ ਦੁੱਖ ਨਹੀਂ। ਦੁੱਖ ਉਦੋਂ ਲੱਗਦਾ ਜਦੋਂ ਕਿਰਤਕਾਨ ਲੋਕ ਸਾਡੀਆਂ ਦਿੱਤੀਆਂ ਹੋਈਆਂ ਸ਼ਹਾਦਤਾਂ ਨੂੰ, ਸਾਡੇ ਬਜ਼ੁਰਗਾਂ ਦੇ ਕੀਤੇ ਹੋਏ ਕਾਰਨਾਮਿਆਂ ਨੂੰ ਭੁੱਲ ਕੇ ਸਾਨੂੰ ਨਿਤ ਨਵੇਂ ਸੁਨੇਹੇ ਦਿੰਦੇ ਹਨ। ਸੋ ਉਹਨਾਂ ਨੂੰ ਯਾਦ ਰੱਖ ਕੇ ਹੋਏ ਕੌਮ ਦੀ ਆਜ਼ਾਦੀ ਵਾਸਤੇ ਸੰਘਰਸ਼ ਜਿਹੜਾ ਚੱਲ ਰਿਹਾ, ਉਹਦੇ ਵਿੱਚ ਆਪਣਾ ਯੋਗ, ਇੱਕ ਸਵਾਸ ਯੋਗਦਾਨ ਇਹੀ ਹੈ ਕਿ ਆਪਣਾ ਸਵਾਸ ਵੀ ਇੱਕ ਜਿਹੜਾ ਕੌਮ ਦੇ ਲੇਖੇ ਲਾ ਕੇ ਜਾਈਏ, ਸਾਡਾ ਆਇਆ ਹੋਇਆ ਇਸ ਧਰਤੀ ਤੇ ਉੱਤੇ ਆ ਸਫਲ ਹੋ ਸਕੇ ਕਿਸੇ ਵੀ ਭੁੱਲ ਚੁੱਕ ਲਿਖੇ ਕਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖਾਂ ਕਰੋੜਾਂ ਤੇ ਅਰਬਾਂ ਨਾਲ ਬਣਾਈਆਂ ਤੇਰੀਆਂ ਤੋਪਾਂ ਦਾ, ਸਾਡੀ ਤੇਗ ਨੇ ਮੂੰਹ ਮੋੜ ਦਿੱਤੇ। ਹਜ਼ਾਰਾਂ ਕਰੋੜਾਂ ਤੇਰੇ ਦਿੱਤੇ ਹੋਏ ਦੁੱਖਾਂ ਨੂੰ ਸਾਡੀ ਗੁਰੂ ਦੀ ਦੇਗ ਨੇ ਦੁੱਖ ਤੋੜ ਦਿੱਤੇ। ਖਾਲਸਾ ਜੀ, ਅੱਜ ਆਪਾਂ ਉਹਨਾਂ ਮਰਜੀਵੜਿਆਂ ਦੀ ਯਾਦ ਵਿੱਚ ਇਸ ਧਰਤੀ ਤੇ ਇਕੱਠੇ ਹੋਏ ਆ, ਜਿਸ ਧਰਤੀ ਤੇ 28 ਜਨਵਰੀ ਨੂੰ
ਲੱਖਾਂ ਦੀ ਹਜ਼ਾਰ ਤਾਦਾਦ ਵਿੱਚ ਇੱਥੇ ਲਾਈਨਾਂ ਲੱਗੀਆਂ ਸੀ ਤੇ ਤੁਸੀਂ ਵੋਟਾਂ ਪਾਈਆਂ ਸੀ ਖਾਲਿਸਤਾਨ ਲਈ। ਆਓ ਉਹਨਾਂ ਮਰਜੀਵੜਿਆਂ ਨੂੰ ਯਾਦ ਕਰਦੇ ਹੋਏ, ਸਤਿਗੁਰੂ ਦੇ ਬਖਸ਼ੇ ਹੋਏ ਉਹਨਾਂ ਅਸੂਲਾਂ ਨੂੰ ਯਾਦ ਕਰਦੇ ਹੋਏ ਆਪਾਂ ਗੁਰੂ ਸਾਹਿਬ ਨੂੰ ਸੀਸ ਝੁਕਾ ਕੇ ਫਤਿਹ ਦੀ ਗੱਜ ਵੱਜ ਕੇ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਾਂ 2-3 ਪੁਆਇੰਟਾਂ ਦੇ 5 ਮਿੰਟਾਂ 'ਚ ਕਰਨੀਆਂ ਨੇ। ਉਹ ਇਹ ਕਿ ਜੋ ਸਾਡਾ ਜੈਨੋਸਾਈਡ ਜਿਹਦੇ ਤੇ ਅੱਜ ਅਸੀਂ ਇਕੱਤਰ ਹੋਏ ਆ ਇੱਥੇ, ਇਹ ਮੁਹਿੰਮ 2007 ਦੇ ਵਿੱਚ ਸਿਕਸ ਫॉर ਯਾਸ਼ਰ ਦੇ ਰੂਪ ਵਿੱਚ ਸ਼ੁਰੂ ਹੋਈ ਸੀ। ਜਿਹੜਾ ਮੁੱਦਾ ਉਸ ਵੇਲੇ ਅਸੀਂ ਲੈ ਕੇ ਤੁਰੇ ਸੀ, ਅਸੀਂ ਦਿੱਤਾ ਸੀ ਮੁੱਦਾ, ਸੰਗਤ ਨੂੰ ਦੱਸਿਆ ਸੀ ਵੀ ਸੰਗਤ ਜੀ ਸਾਡਾ ਜੈਨੋਸਾਈਡ ਹੋਇਆ ਹੈ, ਜਿਹਨੂੰ ਰਾਈਟਸ ਕਿਹਾ ਜਾਂਦਾ, ਦੰਗੇ ਕਿਹਾ ਜਾਂਦਾ। ਇਹ ਦੰਗੇ ਨਹੀਂ, ਸਾਡਾ ਜੈਨੋਸਾਈਡ ਹੋਇਆ ਹੈ। ਉਹਦਾ ਪਹਿਲਾ ਪੜਾਅ ਜੁੱਬਾ ਸਿਟੀ ਦਾ ਨਗਰ ਕੀਰਤਨ ਸੀ। ਅੱਜ ਤੇ ਸਰੋਪੇ ਪਾਉਣ ਲਈ ਜਾਂ ਬੜੇ ਬੜੇ ਲੀਡਰ ਬਣਨ ਲਈ ਹਰੇ ਕੋਈ ਤਿਆਰ ਹੋਇਆ ਫਿਰਦਾ। ਖਾਲਸਾ ਜੀ, 2007 ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਸੰਗਤ ਦੇ ਵਿੱਚ ਜਦੋਂ ਜੁੱਬਾ ਸਿਟੀ ਗਏ ਸੀ, ਸਿਰਫ 4 ਜਣੇ ਸੀ। ਉਹ ਕੌਣ ਸੀ? ਜਿਹਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਵਕੀਲ, ਜਿਹਦੇ ਵਿੱਚ ਸੁਖਵਿੰਦਰ ਸਿੰਘ ਠਾਣਾ ਜੋ ਇੱਥੇ ਸਾਡੇ ਵਿੱਚ ਨੇ ਪਿੱਛੇ, ਜਿਹਦੇ ਵਿੱਚ ਜਸਵੀਰ ਸਿੰਘ ਦਿੱਲੀ, ਜਿਹਦੇ ਵਿੱਚ ਦਾਸ ਵੀ ਸੀ। ਮੈਨੂੰ ਅੱਜ ਵੀ ਚੇਤਾ ਹੈ ਜਦੋਂ ਇੱਕ ਸਿੰਘ ਨੂੰ ਮੈਂ ਪੇਪਰ ਫੜਾਇਆ ਵੀ ਸਾਡਾ ਮੁੱਦਾ ਅਸੀਂ ਆਪਣਾ ਨਿਸ਼ਾਨਾ ਲੈ ਕੇ ਚੱਲੇ ਆਂ ਕਿ ਆਪਣਾ ਜੈਨੋਸਾਈਡ ਪ੍ਰੂਵ ਕਰਾਉਣਾ ਦੁਨੀਆ ਤੇ, ਇਹ ਦੱਸਣਾ ਲੋਕਾਂ ਨੂੰ ਕਿ ਸਾਡਾ ਜੈਨੋਸਾਈਡ ਹੋਇਆ, ਰਾਈਟਸ ਨਹੀਂ। ਖਾਲਸਾ ਜੀ, ਮੈਨੂੰ ਉਸ ਸਿੰਘ ਦੇ ਇੱਕ ਬੋਲ ਸੀ, ਕਹਿੰਦਾ ਸਿੰਘਾ ਕਰੇ ਟੇਕੇ ਵੀ ਬਹਿਣ ਦੋਗੇ ਕਿ ਨਹੀਂ? ਮੈਂ ਕਿਹਾ ਵੀ ਸਾਡਾ ਤਾਂ ਗੁਰੂ ਹੀ ਕਹਿ ਗਿਆ ਹੈ ਜਿੰਨਾ ਚਿਰ ਰਾਜ ਨਹੀਂ ਮਿਲਦਾ ਉਹਨਾਂ ਚਿਰ ਅਸੀਂ ਟੇਕੇ ਨਹੀਂ ਬਹਿਣਾ। ਅੱਜ ਸਾਡੀ ਰੈਲੀ ਵੀ ਰਾਜ ਦੀ ਹੈ। ਜਿਹਦਾ ਤਖਤਿਆਰ ਚੀਮਾ ਜੀ ਕਹਿ ਕੇ ਗਏ ਨੇ ਰਾਜ ਦੀ ਗੱਲ ਨਹੀਂ ਕਰਨੀ, ਫੇ ਇਹਨਾਂ ਰੈਲੀਆਂ ਦਾ ਵੀ ਕੋਈ ਫਾਇਦਾ ਨਹੀਂ। ਜਿਹਦੀਆਂ ਲੱਤਾਂ ਭਾਰ ਨਹੀਂ ਚੱਲਦੀਆਂ ਉਹ ਨਾ ਆਵੇ ਸਟੇਜ ਤੇ, ਲੋੜ ਕੋਈ ਨਹੀਂ। ਖਾਲਸਾ ਜੀ, ਇੱਥੇ ਅੱਜ ਤੋਂ 5 ਸਾਲ ਪਹਿਲਾਂ ਇੱਕ ਗੋਰੇ ਨੇ ਇਹ ਗੱਲ ਕਹੀ ਸੀ। ਮੈਨੂੰ ਕਹਿੰਦਾ ਮਿਸਟਰ ਸਿੰਘ ਤੁਸੀਂ ਲੱਖਾਂ ਹਜ਼ਾਰਾਂ ਡਾਲਰ ਖਰਚ ਕਰਦੇ ਹੋ, ਮੈਨੂੰ ਆ 5ਵਾਂ 6ਵਾਂ ਨਗਰ ਕੀਰਤਨ ਤੁਹਾਡਾ ਦੇਖਦਿਆਂ ਹੋ ਗਿਆ। ਤੁਸੀਂ ਆਉਂਦੇ ਹੋ, ਉਹੀ ਫੋਟੋ ਲਾਈਆਂ ਹੁੰਦੀਆਂ, ਉਹੀ ਤੁਸੀਂ ਖਾਣਾ ਖਾ ਕੇ ਲੈਣਾ ਬੰਨ ਕੇ ਚਲੇ ਜਾਂਦੇ ਹੋ। ਤੁਹਾਡਾ ਮੁੱਦਾ ਕੀ ਹੈ? ਤੁਸੀਂ ਅਚੀਵ ਕੀ ਕਰਨਾ ਚਾਹੁੰਦੇ ਹੋ? ਤੁਸੀਂ ਕੌਮ ਨੂੰ ਨਿਸ਼ਾਨਾ ਕੀ ਦੇਣਾ ਚਾਹੁੰਦੇ ਹੋ? ਕੀ ਦੱਸਣਾ ਚਾਹੁੰਦੇ ਹੋ? ਇਹਨਾਂ ਦੇ ਵਿੱਚੋਂ ਕੱਢਿਆ ਕੀ ਆ ਤੁਸੀਂ? ਖਾਲਸਾ ਜੀ, ਅੱਜ ਚੀਮਾ ਸਾਹਿਬ ਵੀ ਉਹੀ ਗੱਲ ਕਹਿ ਕੇ ਗਏ ਨੇ ਜਿਵੇਂ ਉਹਨਾਂ ਦੀ ਟੀਮ ਲੱਗੀ ਹੋ, ਉਹ ਨਿਸ਼ਾਨੇ ਕੱਢਣ ਨੂੰ ਲੱਗੀ ਹੋ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ। ਉਹਨੇ ਗੱਲ ਮੁਕਾਤੀ ਖਾਲਿਸਤਾਨ ਤੇ, ਤੁਹਾਡੀ ਪੂਰਨ ਆਜ਼ਾਦੀ ਤੇ। ਇਹ ਗੱਲ ਸਾਡੇ ਗੁਰੂ ਸਾਹਿਬ ਕਹਿ ਕੇ ਗਿਆ, ਖਾਲਸਾ ਬਾਗੀ ਜਾਂ ਬਾਦਸ਼ਾਹ, ਅਸੀਂ ਬਾਦਸ਼ਾਹ ਆ, ਸਾਨੂੰ ਪਾਤਸ਼ਾਹੀ ਗੁਰੂ ਨੇ ਬਖਸ਼ੀ ਹੈ ਤੇ ਅਸੀਂ ਲੈਣੀ ਹੈ। ਅੱਜ ਵੀ ਮੈਂ ਆ ਪੇਪਰ ਲੈ ਕੇ ਆਇਆ, ਜਿਹੜਾ ਅਸੀਂ ਜੈਨੋਸਾਈਡ ਪ੍ਰੂਵ ਕੀਤਾ ਹੈ ਫਰਿਜਨੋਂ ਦੀ ਧਰਤੀ ਦੇ ਉੱਤੇ। ਇਹ ਸਾਰੇ ਗੁਰਦੁਆਰਿਆਂ ਵੱਲੋਂ ਇਹ ਪੁਰਾਤਨ ਜੈਨੋਸਾਈਡ ਨਹੀਂ, ਹੁਣ ਤੱਕ ਦੀ ਕੱਲੀ ਗੱਲ ਇਹਦੇ ਵਿੱਚ ਲਿਖੀ ਗਈ ਹੈ। ਮੈਂ ਬੇਨਤੀ ਕਰੂੰਗਾ ਸਾਰੇ ਗੁਰਦੁਆਰੇ ਦੇ ਪ੍ਰਬੰਧਕ ਸੱਜਣਾ ਨੂੰ ਵੀ, ਇੱਥੇ ਵੀ ਬੇਰੀਏ 'ਚ ਵੀ ਸਾਰੇ ਜ਼ਰੂਰ ਕਰਕੇ ਚਿੱਠੀਆਂ ਜਿਵੇਂ ਚੀਮਾ ਜੀ ਕਹਿ ਕੇ ਗਏ ਨੇ ਇਹ ਉੱਪਰਦੀਆਂ ਕਰੋ ਸਾਰੇ ਸਰਕਾਰੀ ਦਰਬਾਰੇ ਦੇ ਵਿੱਚ, ਤੁਹਾਡੀ ਗੱਲ ਸੁਣੀ ਜਾਵੇ, ਤੁਹਾਡੇ ਤੇ ਕਿੰਤੂ ਨਾ ਹੋਵੇ, ਲੋਕਾਂ ਨੂੰ ਪਤਾ ਲੱਗੇ ਤੁਸੀਂ ਰਾਜ ਲੈਣਾ। ਖਾਲਸਾ ਜੀ, ਇਹ ਰਾਜ ਤੋਂ ਬਿਨਾਂ ਤੁਹਾਡੀ ਗੱਲ ਨਹੀਂ ਮੁੱਕਣੀ। ਸੋ ਰਹੋ ਵਿਚਾਰ, ਜੇ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਚਾਹੁੰਦੇ ਆ, ਜਿਵੇਂ ਕਿ ਪਿਓ ਆਜ਼ਾਦ ਹੋਣ, ਤੇ ਸਾਨੂੰ ਘਰ ਘਰ ਵਿੱਚ ਆਜ਼ਾਦੀ ਦੀ ਗੱਲ ਕਰਨੀ ਪਏਗੀ, ਬੱਚਿਆਂ ਦੇ ਮਨਾਂ 'ਚ ਪਾਉਣੀ ਪਏਗੀ ਅਸੀਂ ਗੁਲਾਮ ਆ। ਬਾਹਲਾ ਸਮਾਂ ਨਾ ਲਵਾਂ, ਸੰਗਤ ਨੂੰ ਬਹੁਤ ਬੈਠਿਆਂ ਨੂੰ ਸਮਾਂ ਹੋ ਗਿਆ। ਆਓ ਇਸ ਚੀਜ਼ ਨੂੰ ਜ਼ਰੂਰ ਚੇਤੇ ਰੱਖੋ, 12 ਜੂਨ ਨੂੰ ਭਾਈ ਰਛਪਾਲ ਸਿੰਘ ਛੰਗੜੇ ਦੀ ਸ਼ਹੀਦੀ ਹੋਈ ਸੀ। ਉਦੋਂ ਬਾਅਦ 15 ਜੂਨ ਨੂੰ ਆ ਜਾਓ
ਅਵਤਾਰ ਸਿੰਘ ਖੰਡਾ, 18 ਜੂਨ ਨੂੰ ਇਧਰ ਭਾਈ ਹਰਦੀਪ ਸਿੰਘ ਨਿੱਜਰ। ਖਾਲਸਾ ਜੀ, ਜਦੋਂ ਪਹਿਲੀ ਵਾਰੀ ਸਿੰਘ ਨਾਲ ਮੁਲਾਕਾਤ ਹੋਈ ਸੀ, ਇਹਦੇ ਬਚਨ ਉਹ ਸੀ ਅਖੀਰਲੇ ਸਵਾਸਾਂ ਤੱਕ ਨਿਭਾਵਾਂਗੇ। ਨਿਭਾ ਗਿਆ ਸਿੰਘ। ਇੱਕ ਗੱਲ ਦੀ ਬਚਨ ਦੀ ਸਾਂਝ ਪਾ ਕੇ ਮੈਂ ਖਿਮਾ ਦਾ ਜਾਚਕ ਹੋ ਜਾਣਾ। ਜਿੱਦਣ ਖਾਲਸੇ ਦਾ ਫਿਊਨਲ ਸੀ ਨਾ, ਅਸੀਂ ਉੱਥੇ ਹਾਜ਼ਰ ਸਾਂ। ਖਾਲਸਾ ਜੀ, ਉਹਨਾਂ ਮਾਮਾ ਦੀ ਗੱਲ, ਮਾਮਾ ਭਾਗੋ ਵਰਗੀਆਂ ਦੀ, ਉਹ ਇਹ ਸਾਡੇ ਲਾਗੇ ਮੇਰੇ ਦਾ ਬਿਲਕੁਲ ਨਾਲ ਇੱਕ ਬੀਬੀ ਭੈਣ ਖੜੀ ਸੀ ਸਾਡੀ। ਜਦੋਂ ਇਹ ਗੱਲ ਕਰਦਾ ਮਨ ਭਰ ਆਉਂਦਾ ਖਾਲਸਾ ਜੀ। ਉਹਦੇ ਕੋਲ 8-9 ਸਾਲ ਦਾ ਬੱਚਾ ਹੱਥ ਫੜ ਕੇ ਨਾਲ ਖੜਾ, ਥੱਲੇ ਬੱਟੀਆਂ ਸੀ, ਫੁੱਲਾਂ ਦੇ ਕੋਲ ਹੀ ਕਿਆਰੀ 'ਚ ਖੜੇ ਸੀ ਖਾਲਸਾ ਜੀ। ਉਹ ਕਹਿੰਦਾ, ਭੈਣ ਵੀ ਕਦੇ ਮਨ ਨੂੰ ਭਿੱਜਿਓ ਸੀ ਗੁਰੂ ਸਾਹਿਬ ਦੇ ਨਾਲ ਉਸ ਸਿੰਘ ਦੀ ਸ਼ਹਾਦਤ ਵਿੱਚ। ਉਹ ਕਹਿੰਦਾ, ਮੰਮਾ, ਕਹਿੰਦਾ ਥੱਲੇ ਪੈਰ 'ਚੋਂ ਬੱਟੀਆਂ ਚੁੱਭ ਕੇ ਪੈਰ 'ਚ ਦਰਦ ਹੁੰਦਾ। ਖਾਲਸਾ ਜੀ, ਭੈਣ ਦੇ ਬੋਲ ਸੁਣ ਲਿਓ। ਜੇ ਰੌਂਗਟੇ ਖੜੇ ਹੋ ਜਾਣਗੇ ਤੁਹਾਡੇ, ਤੇ ਇੱਕ ਵਾਰੀ ਉਹ ਸਿੰਘ ਲਈ ਜਕਾਰਾ ਜ਼ਰੂਰ ਬੁਲਾ ਦਿਓ ਖਾਲਸਾ ਜੀ। ਉਹ ਭੈਣ ਕਹਿੰਦੀ, ਪੁੱਤਰਾ, ਅੱਜ ਤੈਨੂੰ ਇਹ ਪੈਰ ਦੇ ਵਿੱਚ ਬੱਟੀਆਂ ਚੁੱਭਦੀਆਂ ਦਾ ਦਰਦ ਆ, ਉਹ ਦਿਨ ਕਿੱਦਣ ਆਵੇਗਾ ਜਿੱਦਣ ਆਪਣੇ ਇਸ ਭਰਾ ਵਾਂਗੂ ਗੋਲੀਆਂ ਖਾਵੇਂਗਾ, ਪੰਥਲੇ ਚੀਜ਼ ਹੋਵੇਂਗਾ। ਇਹ ਬੋਲ ਸੀ ਉਹ ਭੈਣ ਦੇ। ਸਤਿ ਸ੍ਰੀ ਅਕਾਲ। ਖਾਲਸਾ ਜੀ, ਇਹ ਸੀਗੀਆਂ ਸਾਡੀਆਂ ਮਾਵਾਂ, ਇਹ ਸੀ ਸਾਡੀਆਂ ਭੈਣਾਂ ਜਿਨ੍ਹਾਂ ਨੇ ਸਾਨੂੰ ਸਿੱਖੀ ਜਨਮ ਤੋਂ ਦਿੱਤੀ ਹੈ। ਸਾਡੇ ਰੋਮ ਰੋਮ ਵਿੱਚ ਭਰੀ ਆ ਸਿੱਖੀ। ਇਹ ਆ ਸਾਡੇ ਪਲਾਨ। ਕਿਹੜੇ? ਸਿਰ ਜੋੜ ਕੇ, ਜਿਵੇਂ ਕੈਨੇਡਾ ਵਾਲੇ ਸਿੰਘ ਨੇ ਕਿਹਾ ਸੀ, ਜਿਹੜਾ ਪਹਿਲਾ ਸਾਡਾ ਬੁਲਾਰਾ ਸੀ, ਕਿ ਸਾਡੇ 3 ਪੜਾਅ ਨੇ, 2 ਅਸੀਂ ਕਰ ਲੈਨੇ, ਤੀਜਾ ਮਿਸਿੰਗ ਆ, ਕਿ ਅਸੀਂ ਆਪਣੀ ਰਣਨੀਤੀ ਅੱਗੇ ਨਹੀਂ ਕਰਦੇ। ਜਿੰਨਾ ਚਿਰ ਰਣਨੀਤੀ ਨਹੀਂ ਬਣਾਉਂਦੇ, ਜੋ ਮਰਜ਼ੀ ਕਰ ਲਓ, ਇਕੱਠੇ ਹੋਵੋ, ਗੁਰੂ ਦੀ ਹਜ਼ੂਰੀ 'ਚ ਪ੍ਰਣ ਕਰੋ, ਅਸੀਂ ਆਪਣੇ ਰਾਜ ਤੋਂ ਬਿਨਾਂ ਗੱਲ ਕੋਈ ਨਹੀਂ ਕਰਨੀ। ਆਓ, ਬੋਲ ਦੇ ਖਿਮਾ ਦੇ ਜਾਚਕ ਹੋ ਜਾਂਦੇ। ਖਾਲਸਾ ਜੀ, ਵੱਧ ਘੱਟ ਬੋਲ ਹੋ ਜਾਂਦਾ ਗੁਰੂ ਸਾਹਿਬ ਦੀ ਹਜ਼ੂਰੀ 'ਚ। ਗੁਰੂ ਕਿਰਪਾ ਕਰੇ, ਜਿਹੜੇ ਬਚਨ ਤੁਹਾਡੇ ਨਾਲ ਸਟੇਜ ਤੇ ਸਾਂਝੇ ਕਰਦੇ ਤੇ ਪੂਰੇ ਉਤਰਾਈਏ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਿਓ। ਗੁਰੂ ਸਾਹਿਬ ਕਹਿੰਦੇ, ਸੰਗਤ 21 ਬਿਸਵੇ ਆ, ਤੁਹਾਡੀਆਂ ਅਰਦਾਸਾਂ ਨਾਲ ਸਾਡੀਆਂ ਵੀ ਨਿਭਾਉਣਗੀਆਂ। ਖਾਲਸਾ ਜੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਆਪਨੇ ਭਾਈ ਗੁਰਦੀਪ ਸਿੰਘ ਹੋਰਾਂ ਦੇ ਬਹੁਤ ਕੀਮਤੀ ਵਿਚਾਰ ਸੁਣੇ ਹਨ, ਜੋ ਬਾਦਸ਼ਾਹ ਦੀ ਤੇ ਬਾਗੀ ਦੀ ਗੱਲ ਕਰਦੇ ਹਨ। ਅਸੀਂ ਉਹਨਾਂ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ ਤੇ ਉਹ ਮਹਾਰਾਜ ਦੀ ਹਜ਼ੂਰੀ ਵਿੱਚ ਪੇਸ਼ ਹੋ ਕੇ ਸਰੂਪਾ ਸਾਹਿਬ ਦੀ ਬਖਸ਼ਿਸ਼ ਹਾਸਲ ਕਰਨ। ਇਹਨਾਂ ਦੇ ਨਾਲ ਹੀ ਭਾਈ ਬੱਸਾਂ ਦੀ ਸੇਵਾ ਲੈ ਕੇ ਆਉਣ ਵਾਲੇ ਭਾਈ ਰਵਿੰਦਰਪਾਲ ਸਿੰਘ ਫਰਿਜ਼ਨੋ ਤੋਂ, ਰਾਜਵਿੰਦਰਪਾਲ ਸਿੰਘ। ਸੋ ਅਸੀਂ ਇਹਨਾਂ ਸਾਰਿਆਂ ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਆਪਣਾ ਸਰਮਾਇਆ ਤੇ ਆਪਣਾ ਸਮਾਂ ਖਾਲਸਾ ਪੰਥ ਨੂੰ ਦਿੱਤਾ। ਹੁਣ ਅਸੀਂ ਅਗਲੇ ਸ਼ਹੀਦਾਂ ਦੇ ਨਾਂ ਬੋਲਾਂਗੇ, ਉਹ ਇੱਥੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਪਹੁੰਚਣ ਦੀ ਕਿਰਪਾ ਕਰਨ। ਸੋ ਉਹਨਾਂ ਦੇ ਵਿੱਚ ਭਾਈ ਰਵਿੰਦਰ ਸਿੰਘ ਲਿੱਤਰਾਂ ਦੇ ਪਿਤਾ ਜੀ ਸਰਦਾਰ ਬਲਦੇਵ ਸਿੰਘ, ਸ਼ਹੀਦ ਭਾਈ ਦਰਸ਼ਨ ਸਿੰਘ ਅਕਲੀਆਂ ਦੇ ਬੇਟੇ ਭਾਈ ਗੁਰਮੀਤ ਸਿੰਘ, ਸ਼ਹੀਦ ਭਾਈ ਗੁਰਨਾਮ ਸਿੰਘ ਬੱਬਰ ਦੇ ਭਰਾਤਾ ਭਾਈ ਹਰਜਿੰਦਰ ਸਿੰਘ, ਸ਼ਹੀਦ ਭਾਈ ਸਤਨਾਮ ਸਿੰਘ ਫੌਜੀ ਦੇ ਭਰਾ ਭਾਈ ਸੀਤਲ ਸਿੰਘ, ਸ਼ਹੀਦ ਭਾਈ ਹਰਜੀਤ ਸਿੰਘ ਬੱਬਰ ਦੇ ਫਾਦਰ ਜਥੇਦਾਰ ਬਲਦੇਵ ਸਿੰਘ, ਸ਼ਹੀਦ ਭਾਈ ਸੁਖਦੇਵ ਸਿੰਘ ਝਾਮਕੇ ਦੇ ਬੇਟੇ ਭਾਈ ਬਲਕਾਰ ਸਿੰਘ ਤੇ ਭਾਈ ਕਰਤਾਰ ਸਿੰਘ। ਸਾਨੂੰ ਇਹ ਯਾਦ ਰਵੇ, ਜਦੋਂ ਕੌਮਾਂ ਦੇ ਵਿੱਚ ਸ਼ਹੀਦੀਆਂ ਮੁੱਕਦੀਆਂ ਹਨ ਜਾਂ ਸ਼ਹੀਦੀਆਂ ਦੀ ਲਾਈਨ ਸੁੱਕ ਜਾਂਦੀ ਹੈ, ਤਾਂ ਮਹਾਰਾਜ ਦੀ ਜਿਹੜੀ ਬਖਸ਼ਿਸ਼ ਹੈ, ਉਹ ਬਖਸ਼ਿਸ਼ ਸਾਡੇ ਤੋਂ ਹੌਲੀ ਹੌਲੀ ਦੂਰ ਜਾਣੀ ਸ਼ੁਰੂ ਹੋ ਜਾਂਦੀ ਹੈ। ਇਸੇ ਕਰਕੇ ਹੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਨ੍ਹਾਂ ਪਰਿਵਾਰਾਂ ਦੇ ਵਿੱਚੋਂ ਇਹ ਸ਼ਹੀਦ ਹੋਏ ਹਨ, ਉਹਨਾਂ ਦਾ ਸਨਮਾਨ ਕਰਕੇ, ਉਹਨਾਂ ਨੂੰ ਇੱਥੇ ਸਾਰਿਆਂ ਦੇ ਰੂਬਰੂ ਪੇਸ਼ ਕਰਕੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਸੀਂ ਵੀ ਧੰਨ ਧੰਨ ਹੁੰਦੇ ਹਾਂ। ਸਾਡੇ ਅੰਦਰ ਵੀ ਮਹਾਰਾਜ ਦਾ ਨਾਮ ਆਉਂਦਾ ਹੈ, ਜੋ ਏਕ ਓੰਕਾਰ ਸਤਨਾਮ ਤੋਂ ਚੱਲਦਾ ਹੋਇਆ ਗੁਰਪ੍ਰਸਾਦ ਤੱਕ ਜਾਂਦਾ ਹੈ। ਇਸ ਦਾ ਮਤਲਬ ਇਹ ਹੈ ਕਿ ਅਕਾਲ ਪੁਰਖ ਦੀ ਬਹੁਤ ਮਿਹਰ ਹੈ, ਬਹੁਤ ਬਖਸ਼ਿਸ਼ ਹੈ। ਅਸੀਂ ਇਹਨਾਂ ਪਰਿਵਾਰਾਂ ਦੇ ਬਹੁਤ ਧੰਨਵਾਦੀ ਹਾਂ। ਅੱਗੇ ਹੋ, ਅੱਗੇ
ਬੋਲੇ ਸੋ ਨਿਹਾਲ। ਆ 2 ਮਿੰਟ ਵਾਸਤੇ ਸਰਦਾਰ ਬਲਦੇਵ ਸਿੰਘ ਜੋ ਭਾਈ ਰਵਿੰਦਰ ਸਿੰਘ ਲਿੱਤਰਾਂ ਦੇ ਪਿਤਾ ਜੀ ਹਨ, ਨਕੋਦਰ ਗੋਲੀ ਕਾਂਡ ਤੇ ਬੇਅਦਬੀ ਕਾਂਡ ਦੇ ਜੋ ਮਹਾਨ ਸ਼ਹੀਦ ਹਨ, ਉਹ 1 ਮਿੰਟ ਸੰਗਤ ਦੇ ਦਰਸ਼ਨ ਕਰਨਾ ਚਾਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਮੂਹ ਸੰਗਤ 1984 ਦੇ ਸ਼ਹੀਦਾਂ ਦੀ ਯਾਦ ਵਿੱਚ ਇਕੱਠੇ ਹੋਏ ਹਾਂ। ਮੈਂ ਸਿਰਫ 2 ਕੀ ਲਾਈਨਾਂ ਕਹਿਣੀਆਂ। ਅੱਜ ਸਾਡੀ ਕੌਮ ਨੂੰ ਅੱਤਵਾਦੀ ਦਾ ਖਿਤਾਬ ਦਿੱਤਾ ਹੈ, ਉਹਦੇ ਬਾਰੇ 2 ਲਾਈਨਾਂ ਮੈਂ ਕਹਿ ਕੇ ਤਾਂ ਬਾਕੀ ਦੀਆਂ ਗੱਲਾਂ ਬਾਅਦ 'ਚ ਕਰਦਾ। ਬਾਗੀ ਬੱਬਰ ਗਦਰੀ ਬਾਬਾ, ਬਾਗੀ ਬੱਬਰ ਗਦਰੀ ਬਾਬਾ 3 ਨਾਮ ਸੀ ਮੇਰੇ। ਅੱਜ ਇਸ ਕਪਟੀ ਆਗੂ ਅੱਤਵਾਦੀ ਲਾਇਆ ਨਾ ਮੇਰੇ। ਅੱਜ ਸਾਨੂੰ ਅੱਤਵਾਦੀ ਕਿਹਾ ਜਾਂਦਾ। ਕਿਉਂ? ਕਿਉਂਕਿ ਅੱਜ ਅਸੀਂ ਗੁਲਾਮ ਹੈ। ਜਿਹੜੀ ਗੱਲ ਡਾਕਟਰ ਅਖਤਿਆਰ ਜੀ ਨੇ, ਡਾਕਟਰ ਆਪਣੇ ਅਮਰਜੀਤ ਸਿੰਘ ਉਹਨਾਂ ਨੇ ਇੱਥੇ ਕਹਿ ਕੇ ਗਏ, ਜਿੰਨਾ ਚਿਰ ਤੁਹਾਡਾ ਆਪਣਾ ਘਰ ਨਹੀਂ ਨਾ ਬਣਨਾ, ਜਿੰਨਾ ਚਿਰ ਤੁਹਾਡੀ ਆਪਣੀ ਸਰਕਾਰ ਨਹੀਂ ਬਣਨੀ, ਉਹਨਾਂ ਚਿਰ ਤੁਹਾਡਾ ਕੋਈ ਮਸਲਾ ਹੱਲ ਨਹੀਂ ਹੋਣਾ। ਮੈਂ ਸਿਰਫ ਇੰਨੀ ਗੱਲ ਹੀ ਕਹਿਣੀ। ਤੇ ਉਹਦੇ ਲਈ ਪੰਚ ਪ੍ਰਧਾਨੀ ਜਿਹੜਾ ਪੰਥ ਗੁਰੂ ਨਾਨਕ ਦੇਵ ਜੀ ਤੋਂ ਚੱਲਿਆ ਆ, 5 ਪ੍ਰਵਾਨ 5 ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ, ਪੰਚੇ ਸੋਹੇ ਦਰ ਰਾਜਾਨ, ਪੰਚਾਂ ਕਾ ਗੁਰੇਕ ਧਿਆਨ। ਜਿੰਨਾ ਚਿਰ ਅਸੀਂ ਇੱਕ ਗੁਰੂ ਦੀ ਕਮਾਂਡ ਦੇ ਥੱਲੇ ਨਹੀਂ ਹੁੰਦੇ, ਜਿੰਨਾ ਚਿਰ ਅਸੀਂ ਪ੍ਰਧਾਨਗੀਆਂ ਪਿੱਛੇ ਦੌੜੇ ਫਿਰਦੇ ਆ। ਅੱਜ ਜਿਨ੍ਹਾਂ ਬੰਦਿਆਂ ਨੇ ਰਾਜ ਦੀ ਸਤਾ ਭੋਗੀ 25-30 ਸਾਲ, ਤੁਸੀਂ ਸ਼ਾਇਦ ਕੱਲ ਦੀਆਂ ਖਬਰਾਂ ਸੁਣੀਆਂ ਹੋਈਆਂ, ਉਹਨਾਂ ਨੇ ਵੀ ਹੁਣ ਕਿਹਾ ਕਿ ਪੰਚ ਪ੍ਰਧਾਨੀ ਜੀ ਮਤਾ ਲਿਆਓ, ਤੇ ਪਰ ਉਹਦਾ ਪ੍ਰਧਾਨ ਉਹਦਾ ਲੜਕਾ ਹੀ ਹੋਊਗਾ ਜਿਹੜਾ ਅੱਗੇ ਡਿਪਟੀ ਚੀਫ ਮਿਨਿਸਟਰ ਆ ਪੰਜਾਬ ਦਾ, ਔਰ ਜਿਹਦੇ ਆਂਦਿਆਂ ਸਦਕਾ ਹੀ ਸਾਰਾ ਸਾਡਾ ਘਾਣ ਹੋਇਆ। ਪੰਚ ਪ੍ਰਧਾਨੀ ਜਦੋਂ ਬਣਦੀ ਹੈ, ਜਦੋਂ 5 ਬੰਦੇ ਚੁਣੇ ਜਾਂਦੇ, ਉਹਨਾਂ 'ਚ ਕੋਈ ਪ੍ਰਧਾਨ ਨਹੀਂ ਹੁੰਦਾ। ਉਸ ਵੇਲੇ ਉਹਨਾਂ ਨੇ ਗੁਰੂ ਤੇ ਮਹਾਰਾਜ ਜੀ ਦਾ ਹਜ਼ੂਰੀ ਵਿੱਚ ਬੈਠ ਕੇ ਉੱਥੋਂ ਹੁਕਮਨਾਮਾ ਲੈ ਕੇ ਉਹਦਾ ਫੈਸਲਾ ਕਰਨਾ ਹੁੰਦਾ। ਪੰਜ ਪ੍ਰਧਾਨੀ ਨੂੰ ਖਤਮ ਕਰ ਲਈ ਗੁਰੂ ਗੋਬਿੰਦ ਸਿੰਘ ਨੇ 5 ਪਿਆਰੇ ਬਣਾਏ ਸੀ, ਔਰ ਉਹਨਾਂ 5 ਪਿਆਰਿਆਂ ਦਾ ਆਪ ਹੁਕਮ ਮੰਨਿਆ। ਜਿੰਨਾ ਚਿਰ ਸਾਡੇ ਵਿੱਚੋਂ ਇਹ ਚੀਜ਼ਾਂ ਨਹੀਂ ਜਾਂਦੀਆਂ, ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ, ਜਿੰਨਾ ਚਿਰ ਅਸੀਂ ਇੱਕ ਦੇ ਲੜ ਨਹੀਂ ਲੱਗਦੇ, ਜਿੰਨਾ ਚਿਰ ਅਸੀਂ ਵੱਖਰੇ ਵੱਖਰੇ ਤੁਰੇ ਫਿਰਾਂਗੇ, ਉਹਨਾਂ ਚਿਰ ਅਸੀਂ ਮਤਲਬ ਧੱਕੇ ਹੀ ਖਾਵਾਂਗੇ। ਦੂਸਰੀ ਗੱਲ, ਜਿਹੜੇ ਕੌਮ ਦੇ ਸ਼ਹੀਦ ਹੁੰਦੇ ਆ, ਉਹ ਕੌਮ ਦੇ ਹੁੰਦੇ ਆ। ਨਕੋਦਰ ਗੋਲੀ ਕਾਂਡ ਦੇ ਵਿੱਚ 4 ਬੱਚੇ ਸ਼ਹੀਦ ਹੋਏ, 450 ਗੋਲੀ ਚੱਲੀ ਸੀ ਉਦਣ। 14 ਦਿਨ ਕਰਫਿਊ ਲੱਗਾ ਰਿਹਾ ਸੀ ਨਕੋਦਰ, ਤੇ ਉਸ ਵੇਲੇ ਸਰਕਾਰ ਜਿਹੜੀ ਸੀ ਉਹ ਵੀ ਸਾਡੇ ਆਪਣਿਆਂ ਦੀ ਸਰਕਾਰ ਸੀ। ਮੈਂ ਦੱਸਣਾ ਚਾਹੁੰਦਾ, ਮੈਂ ਹੁਣ ਵੀ ਇੱਥੇ ਪ੍ਰਬੰਧਕਾਂ ਨੂੰ, ਸਾਰਿਆਂ ਨੂੰ, ਜਿੰਨੇ ਵੀ ਜਥੇਬੰਦੀਆਂ ਆ, ਜਿੰਨੇ ਵੀ ਘੋਲ ਲੜ ਰਹੀਆਂ ਆ, ਮੈਂ ਬਾਰ-ਬਾਰ ਬੇਨਤੀ ਕਰਦਾ ਹੁੰਦਾ ਕਿ ਜਿੰਨਾ ਚਿਰ ਤੁਸੀਂ ਇਕੱਠੇ ਨਾ ਹੋਏ, ਜਿੰਨਾ ਚਿਰ ਤੁਹਾਨੂੰ ਸਾਰਿਆਂ ਦਾ ਸਤਿਕਾਰ ਬਰਾਬਰ ਕਰਨਾ ਨਾ, ਉਹਨਾਂ ਚਿਰ ਤੁਸੀਂ ਤਰੱਕੀ ਨਹੀਂ ਕਰ ਸਕਦੇ। ਮੈਂ ਉਸ ਅਕਾਲ ਪੁਰਖ ਤੋਂ ਇਹ ਅਰਦਾਸ ਕਰਦਾ ਕਿ ਸਾਡੀ ਕੌਮ ਨੂੰ ਸਮਤ ਬਖਸ਼ੇ। ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਦਾ ਦੂਰ ਕਰੋ ਲਿਵਲਾਈ। ਇਕੱਠੇ ਹੋ ਕੇ ਬੈਠੋ, ਇੱਕ ਫੈਸਲਾ ਕਰੋ, 5 ਜਾਣੇ ਬੈਠਿਆ ਕਰੋ, 5 ਦਾ ਫੈਸਲਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਵਿਚਾਰ ਕੇ ਫਿਰ ਉਹਨੂੰ ਲਾਗੂ ਕਰਾਇਆ ਕਰੋ। ਔਰ ਉਹ ਦਿਨ ਦੂਰ ਨਹੀਂ, ਦਿਨ ਬਹੁਤ ਦੂਰ ਹੁੰਦੇ ਆ। ਗੁਰੂਆਂ ਨੇ 10 ਪਾਤਸ਼ਾਹੀਆਂ ਜਿਹੜੀਆਂ ਹੋਈਆਂ ਸਾਡੀਆਂ, 10 ਜੀਵਨੀਆਂ ਲੱਗੀਆਂ ਸੀ। ਸੰਤ ਤੋਂ ਲੈ ਕੇ ਸਿਪਾਹੀ ਤੱਕ ਦਾ ਸਾਡਾ ਰਸਤਾ ਆ, ਔਰ ਉਹਦੇ ਵਿੱਚ ਸ਼ਾਂਤੀ ਦੇ ਪੁੰਜ 5ਵੇਂ ਗੁਰੂ ਅਰਜਨ ਦੇਵ ਜੀ ਜਿਨ੍ਹਾਂ ਨੇ ਤੱਤੀ ਤਵੀ ਤੇ ਬੈਠ ਕੇ ਆਪਣਾ ਸੀਸ ਦਿੱਤਾ, ਉਹ ਦਾ ਸਾਨੂੰ ਥਾਪੜਾ ਆ। ਸਾਡੇ ਸਰਤਾਜ ਉਹ ਆ, ਔਰ ਸਾਰੇ ਸ਼ਹੀਦ ਜਿਹੜੇ ਹੁੰਦੇ ਆ ਉਹ ਉਹਨਾਂ ਦੇ ਚਰਨਾਂ ਦੀ ਧੂੜ ਆ, ਤੇ ਉਹਨਾਂ ਦੇ ਪਦ ਕਰਮਾਂ ਤੇ ਚੱਲਦੇ ਸ਼ਹਾਦਤਾਂ ਅੱਜ ਤੱਕ ਦਿੰਦੇ ਆਏ ਆ ਤੇ ਜਿੰਦੇ ਰਹਿਣਗੇ। ਉਹਨਾਂ ਵਿੱਚ ਮੈਂ ਇੱਕ ਨਿਮਾਣਾ ਜਿਹਾ ਹੈਗਾ, ਜਿਹਦਾ ਇੱਕ
ਬੱਚਾ ਜਿਹੜਾ ਸੀਗਾ ਉਹਨਾਂ ਬੱਚਿਆਂ ਦੇ ਨਾਲ ਸੀ। ਮੈਂ ਉਦੋਂ ਦਾ ਉਹਨਾਂ ਚਾਰੇ ਬੱਚਿਆਂ ਨੂੰ ਆਪਣੇ ਚਾਰੇ ਬੱਚੇ ਸਮਝਦਾ ਔਰ ਮੈਂ ਉਹਨਾਂ ਚਾਰੇ ਬੱਚਿਆਂ ਲਈ ਜਿੱਥੇ ਤੱਕ ਵੀ ਮੇਰਾ ਆਪਣਾ ਜੀਵਨ ਹੈਗਾ ਮੈਂ ਉਹਨਾਂ ਲਈ ਤੇ ਬਾਕੀ ਸਿੱਖ ਕੌਮ ਲਈ ਸਾਰਾ ਖਰਚਣਾ ਚਾਹੁੰਦਾ। ਮੈਂ ਇਹਨਾਂ ਨੂੰ ਇੱਕੋ ਹੀ ਬੇਨਤੀ ਫੇਰ ਕਰਦਾ, ਸਤਿਕਾਰ ਕਰਨਾ ਸਿੱਖੋ, ਪਿਆਰ ਕਰਨਾ ਸਿੱਖੋ, ਇਕੱਠੇ ਹੋਣਾ ਸਿੱਖੋ, ਲੜਨਾ ਸਿੱਖੋ, ਭਿੜਨਾ ਸਿੱਖੋ ਤੇ ਇਕੱਠੇ ਬੈਠਣਾ ਵੀ ਸਿੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਦਾ ਹਾਂ ਕਿ ਭਾਈ ਡਾਕਟਰ ਪ੍ਰਭਜੋਤ ਸਿੰਘ ਜੀ ਹੁਣ ਸਟੇਜ ਸੰਭਾਲੋਗੇ ਤੇ ਉਹ ਨਾਲ ਉਹ ਵਿਚਾਰ ਉਹਨਾਂ ਦੇ ਸਾਂਝੇ ਕਰੋਗੇ ਸੰਗਤ ਨਾਲ ਬੇਨਤੀ ਕਰਦਾ ਉਹਨਾਂ ਤੋਂ ਪਹਿਲਾਂ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੰਡੀ ਅਤੇ ਭਾਈ ਜਤਿੰਦਰ ਸਿੰਘ ਫਰੇਜ਼ਨੋ ਵੀ ਸਟੇਜ ਦੇ ਕੋਲ ਆ ਜਾਣ। ਉਹਨਾਂ ਦੀ ਫਿਰ ਵਾਰੀ ਨਾਲ ਦੀ ਨਾਲ ਅਸੀਂ ਉਹਨਾਂ ਨੂੰ ਵੀ ਟਾਈਮ ਦਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਕਾਫੀ ਚਿਰ ਦੇ ਇੱਥੇ ਬੈਠੇ ਆ, ਇੱਕ ਵਾਰੀ ਹੋਰ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I'm going to try and speak in English a little bit so that we have some diversity in what we say. To the folks that only understand English or the folks that are walking by, I'm going to talk a little bit about why we're having this rally. There's a few common misconceptions that are spoken about regularly. A lot of people say, Modi. They think India's problems started with Modi. But our community knows that India's problems began in 1947 when the Indian state came to being. Our community has witnessed hundreds and thousands massacred, eliminated by the Indian government. Indira Gandhi, Nehru, Mohandas Gandhi, to now Modi, the agenda has remained the same. ਉਹਨਾਂ ਨੂੰ ਪਤਾ ਕਿ ਕਿਸੇ ਨੇ ਸਾਡੇ ਰਸਤੇ ਵਿੱਚ ਖੜਨਾ ਤੇ ਉਹ ਸਿੱਖਾਂ ਨੇ ਖੜਨਾ ਆ। ਸਿੱਖਾਂ ਨੂੰ ਕਿੱਦਾਂ ਖਤਮ ਕੀਤਾ ਜਾਵੇ। This is happening in many different ways. One of them is by enforcing poverty on Punjab. Punjab is intentionally being turned into a desert. ਕਿਸਾਨਾਂ ਨੂੰ ਕਿਹਾ ਜਾਂਦਾ ਤੁਸੀਂ ਪਾਣੀ ਜੇ ਜ਼ਮੀਨ ਹੇਠੋਂ ਕੱਢਣਾ ਤੁਹਾਨੂੰ ਫ੍ਰੀ ਦਾ ਕੱਢਿਆ ਜਾ ਸਕਦਾ, ਪਰ ਤੁਹਾਨੂੰ ਆਪਣੇ ਦਰਿਆਵਾਂ ਦਾ ਪਾਣੀ ਨਹੀਂ ਮਿਲੂਗਾ। ਪੰਜਾਬ ਜਿਹਦੀ ਹੋਂਦ ਪਾਣੀਆਂ ਦੇ ਨਾਂ ਤੇ ਬਣੀ ਆ, ਉਹਨੂੰ ਆਪਣੇ ਦਰਿਆਵਾਂ ਤੇ ਨਹੀਂ ਹੱਕ। ਉਹਦੇ ਕਿਸਾਨ ਜ਼ਮੀਨ ਵਿੱਚ 3-3, 400 ਫੁੱਟ ਬੋਰ ਕਰਕੇ ਪਾਣੀ ਕੱਢਦੇ ਆ। In a period of 10 years, Punjab will be a desert. 75% of Punjab relies on agriculture for livelihood. 75% ਜਿੱਥੇ ਪੰਜਾਬ ਆ ਉੱਥੇ ਕਿਸਾਨ ਵਸਦਾ ਆ, ਤੇ ਜੇ ਕਿਸਾਨ ਦੇ ਹੱਥ ਵਿੱਚ ਪਾਣੀ ਨਾ ਰਿਹਾ ਤਾਂ ਕਿਸਾਨੀ ਕਿੱਥੋਂ ਕਰੂਗਾ। ਤੁਹਾਨੂੰ ਆਪਣੇ ਦਰਿਆਵਾਂ ਤੇ ਹੱਕ ਨਹੀਂ ਹੈਗਾ। International riparian law says if water flows by your state has right over that water. ਤੁਹਾਨੂੰ ਉਸ ਪਾਣੀ ਤੇ ਹੱਕ ਹੁੰਦਾ ਆ। But the Indian state has been taking Punjab's water since the 50s for free and without royalty. They understand that to cripple Punjab, you have to cripple farming. And all farmers need water. This is one of the methodologies. Second point. ਜਦੋਂ ਲੋਕ ਸਾਨੂੰ ਪੁੱਛਦੇ ਆ ਤੁਸੀਂ ਕੀ ਆ, ਤੁਸੀਂ ਕਿੱਥੋਂ ਆਏ ਆ, people ask us, who are you? Where did you come from? If our response is that we are from India and that we are Indian, then you must accept and you must acknowledge that you are part of the ongoing Sikh genocide. You must accept that the massacre of your brothers and sisters, your Sikh prisoners who are languishing in Indian prisons beyond their jail sentences, your water that is being looted,
your takht that are being taken over, that are being desecrated by the government of India. How can you identify with your oppressor? ਤੁਸੀਂ ਕਿੱਦਾਂ ਕਹਿ ਸਕਦੇ ਆ ਕਿ ਅਸੀਂ ਹਿੰਦੁਸਤਾਨੀ ਆ? And that brings me to my final point. ਜਦੋਂ ਉਸ ਧਰਤੀ ਤੇ ਕੋਈ ਸੁਣਦਾ ਕਿ ਕਿਸੇ ਨੇ ਮੈਨੂੰ ਖਾਲਿਸਤਾਨੀ ਕਿਹਾ, ਉਹ ਗਾਲ ਦੀ ਤਰ੍ਹਾਂ ਉਹਨੂੰ ਲੈਂਦੇ ਆ ਕਿ ਪਤਾ ਨਹੀਂ ਮੈਨੂੰ ਖਾਲਿਸਤਾਨੀ ਕਹਿਤਾ, ਕਿੰਨੀ ਗੱਲ ਹੋ ਗਈ। ਪਰ ਮੈਂ ਤੁਹਾਨੂੰ ਸਵਾਲ ਪੁੱਛਦਾ, I ask you a question. Would you rather be proud of being called Khalistani, of a movement which represents your freedom? Or do you want to recognize with your oppressor who has been eliminating you and your community for the good part of the last century? So, ਇਹ ਜਿਹੜੇ ਭੁਲੇਖੇ ਸਾਡੇ ਮਨਾਂ ਵਿੱਚ ਪਾਏ ਗਏ ਆ, these doubts that have been placed in our minds that being Khalistani is a bad thing. The larger agenda of the Indian state is the elimination of Sikhs. And while we are speaking about this in Western countries, ਇੱਥੇ ਗੱਲ ਜਿਹੜੀ ਹੋ ਰਹੀ ਪੰਜਾਬ ਵਿੱਚ ਵੀ ਇਹ ਗੱਲ ਹੋਣੀ ਚਾਹੀਦੀ ਆ ਤੇ ਕਰ ਰਹੇ ਆ। ਜਿੰਨੇ ਖਾਲਿਸਤਾਨੀ ਅਸੀਂ ਬਾਹਰ ਬੈਠੇ ਆ, ਉਹ ਤੋਂ ਕਈ ਗੁਣਾ ਜ਼ਿਆਦਾ ਪੰਜਾਬ ਦੀ ਧਰਤੀ ਵਿੱਚ ਬੈਠੇ ਆ। ਇਹ ਵੀ ਸਾਨੂੰ ਭੁਲੇਖਾ ਆਪਣੇ ਮਨਾਂ ਚੋਂ ਦੂਰ ਕਰਨਾ ਪੈਣਾ। So, saying these words, I hope we understand that our identity is not tied to India, the same country that has been committing our genocide and that is committing our genocide today. ਇਹ 1984 ਦੀ ਨਸਲਕੁਸ਼ੀ ਨਹੀਂ, ਇਹ ਅੱਜ ਵੀ ਚੱਲ ਰਹੀ ਆ ਵੱਖਰੇ ਵੱਖਰੇ ਤਰੀਕਿਆਂ ਨਾਲ। Our genocide is not over. So while we remember genocides of the past that have happened to different communities, our genocide is still happening. So let's move forward with that clarity. Waheguru Ji Ka Khalsa, Waheguru Ji Ki Fateh. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਡਾਕਟਰ ਪ੍ਰਭਜੋਤ ਸਿੰਘ ਹੋਣਾ ਦੇ, ਜਿਨ੍ਹਾਂ ਨੇ ਸਿੱਖ ਯੂਥ ਦੇ ਵਿਚਾਰ, ਸਿੱਖ ਯੂਥ ਦੀਆਂ ਓਪੀਨੀਅਨਸ, ਸਿੱਖ ਯੂਥ ਦੀਆਂ ਜੋ ਸੰਭਾਵਨਾਵਾਂ ਨੇ ਉਹ ਆਪ ਖਾਲਸਾ ਪੰਥ ਨਾਲ ਸਾਂਝੀਆਂ ਕੀਤੀਆਂ ਨੇ। ਹੁਣ ਸਾਡੀ ਬੇਨਤੀ ਹੈ ਕਿ ਉਹ ਮਹਾਰਾਜ ਦੀ ਹਜ਼ੂਰੀ ਵਿੱਚ ਸਿਰੋਪਾਓ ਹਾਸਲ ਕਰਨ। ਇਸ ਤੋਂ ਇਲਾਵਾ ਅਸੀਂ ਅਗਲੇ ਸ਼ਹੀਦਾਂ ਨੂੰ ਸੱਦਾ ਦਿੰਦੇ ਹਾਂ ਕਿ ਉਹ ਸਟੇਜ ਦੇ ਉੱਤੇ ਆ ਜਾਣ, ਜਿਨ੍ਹਾਂ ਦੇ ਵਿੱਚ ਸ਼ਹੀਦ ਭਾਈ ਗੁਰਵਿੰਦਰ ਸਿੰਘ ਗਿੰਦਾ ਦੇ ਬੇਟੇ ਭਾਈ ਮੋਹਨਵੀਰ ਸਿੰਘ, ਸ਼ਹੀਦ ਭਾਈ ਗੁਰਮੀਤ ਸਿੰਘ ਪਟਵਾਰੀ ਦੇ ਡਾਕਟਰ ਕਰਮਦੀਪ ਕੌਰ, ਸ਼ਹੀਦ ਭਾਈ ਸਤਬਚਨ ਸਿੰਘ ਸਕਰੂਲੀ ਦੇ ਚਾਚਾ ਜੀ ਬਲਕਾਰ ਸਿੰਘ ਸੰਘਾ, ਸ਼ਹੀਦ ਭਾਈ ਬਲਬੀਰ ਸਿੰਘ ਰਾਏਪੁਰ ਦੇ ਕਜ਼ਨ ਜਸਵਿੰਦਰ ਸਿੰਘ ਜੰਡੀ, ਸ਼ਹੀਦ ਭਾਈ ਸੁਖਦੇਵ ਸਿੰਘ ਚੱਬਾ ਦੀ ਸਿੰਘਣੀ ਬੀਬੀ ਕਸ਼ਮੀਰ ਕੌਰ, ਸ਼ਹੀਦ ਭਾਈ ਕੁਲਜੀਤ ਸਿੰਘ ਢੱਠ ਦੇ ਭੈਣ ਜੀ ਹਰਿੰਦਰ